Hello everyone, welcome back to another podcast. मैं हरप ढिल्लों मेरे नाल ਅਮਨ ਢਿੱਲੋਂ and today we have a guest. I guess controversial ਨੇ ਥੋੜੇ ਉਹ but off the camera ਜਿੰਨੀ ਅਸੀਂ already ਗੱਲ ਕਰ ਚੁੱਕੇ ਹਾਂ. ਸਾਡਾ ਇੱਕ podcast already record ਹੋ ਚੁੱਕਿਆ kind of, but it was not recorded. So let's welcome Joty Kay. ਜੋਤੀ ਕੇ ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ ਤੁਸੀਂ ਮੈਨੂੰ ਬੁਲਾਇਆ ਪੋਡਕਾਸਟ ਤੇ। ਨਾ thanks for you too. ਕਈ ਮੰਗਦੇ ਨਹੀਂ ਕਦੇ ਜ਼ਿਆਦਾ ਕੰਟਰੋਵਰਸ਼ੀਅਲ ਆ ਬਟ ਕਈ ਕੰਟਰੋਵਰਸੀ ਕਹਿੰਦੇ ਕਈ ਰੀਅਲ ਕਹਿੰਦੇ ਆ। We have seen both phases. ਸਾਨੂੰ controversial ਵੀ ਲੱਗਿਆ ਤੇ ਬਾਕੀ ਦੇਖਦੇ ਹਾਂ ਅੱਜ ਰੀਅਲ ਤਾਂ ਅੱਜ ਬਿਗਿਨ ਕਰਦੇ ਹਾਂ। ਲੈਟਸ ਸੀ ਔਰ ਐਗਜ਼ੈਕਟਲੀ। ਸੋ ਤੁਸੀਂ ਬੌਰਨ ਕਿੱਥੇ ਹੋਏ? ਫੈਮਿਲੀ ਦੀ ਹਿਸਟਰੀ ਤੋਂ ਸਟਾਰਟ ਕਰੋ। ਹਾਂਜੀ ਜ਼ਰੂਰ। ਸੋ ਮੈਂ ਬੌਰਨ ਹੋਈ ਹਾਂ ਨਿਊਯਾਰਕ, ਕੁਈਨਜ਼ ਨਿਊਯਾਰਕ, ਤੇ ਮੇਰੇ ਡੈਡੀ ਕਬੱਡੀ ਪਲੇਅਰ ਸੀ ਜਖੇਪਲ ਪਿੰਡ ਸੰਗਰੂਰ ਤੋਂ। ਉਹ ਇੰਟਰਨੈਸ਼ਨਲ ਗਏ ਸੀ ਤੇ ਉਹ ਤੇ ਥੋੜ੍ਹੇ ਜਿਹੇ ਮੁੰਡੇ ਨਿਊਯਾਰਕ ਇੰਟਰਨੈਸ਼ਨਲ ਗਏ ਸੀ, ਫਿਰ ਮੁੜ ਕੇ ਗਏ ਨਹੀਂ ਵਾਪਸ ਤੇ ਮੁੜ ਕੇ ਗਈ ਨਹੀਂ। ਫਿਰ ਡੈਡੀ ਨੇ ਮੰਮੀ ਨਾਲ ਵਿਆਹ ਕੀਤਾ ਤੇ ਫਿਰ ਮੈਂ ਹੁਣ ਉਮਰ ਨਹੀਂ ਦੱਸਣਾ ਮੰਗਦੀ ਸੋ ਮੈਂ ਇਹ ਦੱਸਦੀ ਨਹੀਂ ਕਿਹੜੀ ਉਮਰ ਕਿਹੜੇ ਸਾਲ ਦੇ ਵਿੱਚ ਆਏ ਸੀ। ਬਟ ਸੋ ਨਿਊਯਾਰਕ ਆਏ ਤੇ ਮੈਂ ਤੇ ਮੇਰੇ ਬ੍ਰਦਰ ਉੱਥੇ ਬੌਰਨ ਹੋਏ ਤੇ ਨਿਊਯਾਰਕ ਤੋਂ ਫਿਰ ਕੈਲੀਫੋਰਨੀਆ ਗਏ ਅਸੀਂ। ਸੋ ਮੋਸਟ ਆਫ ਮਾਈ ਲਾਈਫ ਮੈਂ ਕੈਲੀਫੋਰਨੀਆ ਰਹੀ ਹਾਂ। Never ask a man his salary and woman his age. Never. And so mom ਤੁਹਾਡੇ USA ਦੇ ਸੀਗੇ? ਨਹੀਂ, ਮੰਮੀ ਬਠਿੰਡੇ ਤੋਂ, ਕੋਟਲੀ ਪਿੰਡ। ਮੰਮੀ ਡੈਡੀ ਲਾਈਕ ਕਰਦੇ ਸੀ, ਮੰਮੀ ਨੂੰ ਡੈਡੀ ਕਬੱਡੀ ਖੇਡ ਰਹੇ ਸੀ ਐਕਚੁਅਲੀ ਕਿਤੇ, ਤੇ ਮੰਮੀ ਗਿੱਧਾ ਪਾ ਰਹੇ ਸੀ। ਸੋ ਡੈਡੀ ਨੇ ਵਿਚੋਲੇ ਨੂੰ ਪੈਸੇ ਦਿੱਤੇ ਤੇ ਉਹ ਕੁੜੀ ਦਿਖਾਇਓ। ਸੋ ਉਹਨਾਂ ਨੇ ਮੰਮੀ ਐਕਚੁਅਲੀ ਕਿਸੇ ਹੋਰ ਨੂੰ ਦੇਖ ਰਹੀ ਸੀ ਤੇ ਤੁਹਾਨੂੰ ਪਤਾ ਅਮਰੀਕਾ ਦਾ ਨਾਂ ਲੈ ਕੇ ਫਿਰ ਅਮੀ ਡੈਡੀ ਨੂੰ ਵਧੀਆ ਦਿਖਾਤਾ। ਅਮਰੀਕਾ ਗਿਆ, ਕਬੱਡੀ ਪਲੇਅਰ ਹੈ ਵਧੀਆ। ਤੇ ਯਾ ਚਮਕੀਲਾ ਵਾਜ਼ ਐਟ ਦ ਵੈਡਿੰਗ। Oh wow. Yeah, actually. And you were born Queens? Queens, New York. Queens girl. I mean, Queens ਹੈਗਾ ਥੋੜੇ ਦੇ ਵਿੱਚ ਮੇਰੇ ਵਿੱਚ, but most of my life I've lived in California. How far is Carteret? Is it Queens Carteret? Carteret. New York ਚ ਹੈ ਨਾ? ਨਿਊ ਜਰਸੀ ਆਈ ਥਿੰਕ। ਨਿਊ ਜਰਸੀ, okay. Yeah, ਮੈਂ ਜਮੈਕਾ ਕੁਈਨਸ 50 ਸੈਂਟ ਜਿੱਥੇ ਸੀ, ਫਿਰ ਨਿੱਕੀ ਮਨਾਜ, all the ਦੇਸੀਜ਼ actually Queens, Jamaica Queens. So how was ਜਦੋਂ ਤੁਹਾਡਾ born ਹੋਇਆ? ਜਦੋਂ ਉੱਥੇ born ਹੋਈ ਸੀ ਆ, ਪਰ ਮੰਮੀ ਡੈਡੀ ਉਸ ਟਾਈਮ ਤੇ like ਬਹੁਤ ਖਰਾਬ ਸੀ ਉੱਥੇ ਨਿਊਯਾਰਕ ਦੇ ਵਿੱਚ, like a lot of like gangs, violence, ਹੈ ਨਾ। ਫਿਰ ਡੈਡੀ ਕਬੱਡੀ ਪਲੇਅਰ ਸੀ, ਸੋ ਉਹਨਾਂ ਦੇ ਦੋਸਤ ਥੋੜ੍ਹੇ ਜਿਹੇ ਕੈਲੀਫੋਰਨੀਆ ਦੇ ਵਿੱਚ ਸੀ, ਸੋ ਕਹਿੰਦੇ ਤੇ ਤੁਸੀਂ ਕੈਲੀਫੋਰਨੀਆ ਆ ਜਾਓ। ਸੋ ਅਸੀਂ ਕੈਲੀਫੋਰਨੀਆ ਗਏ, ਕਿਸੇ ਨਾਲ ਰਹੇ ਤੇ ਫਿਰ ਤੁਹਾਨੂੰ ਪਤਾ ਕਿਵੇਂ ਹੁੰਦਾ, ਕਿਸੇ ਫੈਮਿਲੀ ਨਾਲ ਰਹੀਦਾ, ਫਿਰ ਆਪਦੀ ਘਰ ਲਈਦਾ ਇੱਦਾਂ ਫਿਰ ਅਸੀਂ ਬੌਰਨ ਹੋਏ। ਤੇ how was your childhood? And ਸ਼ੁਰੂ 'ਚ ਤਾਂ ਠੀਕ ਸੀ childhood, right, really good. Dad was still playing kabaddi? Daddy ਖੇਡਦੇ ਸੀ for like a couple years after I was born. ਤੇ ਮੰਮੀ ਆਈ ਥਿੰਕ ਮੰਮੀ ਨੂੰ ਸ਼ੁਰੂ 'ਚ ਪਤਾ ਲੱਗ ਗਿਆ ਸੀ that daddy was ਕਬੱਡੀ player ਹੀ ਆ, you know what I mean? So mommy went back to school to become a nurse and stuff like that. So childhood good ਸੀ। Daddy was really good. Daddy ਬਹੁਤ ਵਧੀਆ dad ਸੀ, ਉਹਨਾਂ ਨੂੰ dad ਬਣ ਕੇ ਬਹੁਤ ਖੁਸ਼ੀ ਹੋਈ ਸੀ, you know, he was a good guy. But you know, throughout the years daddy ਦੀ ਸ਼ਰਾਬ ਦੀ ਪ੍ਰੋਬਲਮ ਸੀ, ਜਿਵੇਂ ਜ਼ਿਆਦਾ ਆਪਣੇ ਪੰਜਾਬੀਆਂ 'ਚ ਹੁੰਦੀ ਹੈ, ਤੇ ਲੋਕ ਰੈਕਗਨਾਈਜ਼ ਨਹੀਂ ਕਰਦੇ ਜਦੋਂ ਸ਼ਰਾਬ ਪੀਂਦਾ ਹੀ ਆ ਫਿਰ ਜ਼ਿਆਦਾ ਖਰਾਬ ਹੋ ਗਿਆ। But as you were saying ਕਿ ਉਹ ADHD kind of ਕੀ so ਉਦੋਂ ਮੈਨੂੰ ਪਤਾ ਨਹੀਂ ਸੀ, right? So obviously I'm actually, a lot of people don't know, ਮੇਰੀ ਜੌਬ ਜਿਹੜੀ ਹੈ behavior therapist ਦੀ ਹੈ। ਮੈਂ work ਕਰਦੀ ਹਾਂ a lot of kids that have autism and on the spectrum. I don't put that online ਕਿਉਂਕਿ ਤੁਹਾਨੂੰ ਪਤਾ ਲੋਕੀ ਕਿੱਦਾਂ ਦੇ ਹੁੰਦੇ ਆ, but that's actually my job. ਮੈਂ ਸਕੂਲ ਗਈ ਹਾਂ psychology ਵਾਸਤੇ। I have a bachelor's of science. ਤੇ ਜਦੋਂ ਤੁਸੀਂ ਵੱਡੇ ਹੁੰਦੇ ਯੂ ਡੋਂਟ ਥਿੰਕ ਦੈਟ ਤੁਹਾਡੇ ਮੰਮੀ ਡੈਡੀ ਤੁਹਾਡੇ ਸੁਪਰ ਹੀਰੋ ਹੁੰਦੇ ਨੇ, ਰਾਈਟ? ਤੁਸੀਂ ਸੋਚਦੇ ਨਹੀਂ ਉਹਨਾਂ ਨਾਲ ਕੁਛ ਹੋਇਆ, ਉਹਨਾਂ ਦੀ ਵੀ ਕੋਈ ਲਾਈਫ ਤੁਹਾਡੇ ਤੋਂ ਪਹਿਲਾਂ ਹੁੰਦੀ ਹੈ। ਤੁਹਾਨੂੰ ਆਏ ਹੁੰਦਾ ਮੇਰੇ ਮੰਮੀ ਡੈਡੀ ਹੈ, ਤੁਸੀਂ ਮੇਰੇ ਮੰਮੀ ਡੈਡੀ ਬਣੋ। ਆਈ ਨਹੀਂ ਹੁੰਦਾ ਲਾਈਕ ਮੰਮੀ ਡੈਡੀ ਨੇ ਕੀ ਕੀਤਾ ਹੈ, ਕਿਵੇਂ ਆਇਆ ਇੱਥੇ, ਇਹ ਵੋ, ਰਾਈਟ? ਸੋ ਡੈਡੀ ਆਲਵੇਜ਼ ਲਾਈਕ ਮਸਤ ਜੇ ਬੰਦੇ ਰਹਿੰਦੇ ਸੀ। ਮੇਰੇ ਵਾਸਤੇ ਤਾਂ ਚੱਲ ਜਾਂਦਾ ਸੀ ਮੇਰੇ ਡੈਡੀ, ਪਰ ਮੰਮੀ ਵਾਸਤੇ ਨਹੀਂ ਚੱਲਦਾ ਸੀ, ਰਾਈਟ? ਮੰਮੀ ਨੂੰ ਆਏ ਸੀ ਮੈਂ ਕੰਮ ਕਰਦੀ, ਤੂੰ ਕਿਉਂ ਨਹੀਂ ਕੰਮ ਕਰਦਾ? ਸੋ ਡੈਡੀ ਬਸ ਮਸਤ ਰਹਿੰਦੇ ਸੀ। ਲੜਾਈ ਬਹੁਤ ਹੁੰਦੀ ਸੀ ਸਾਡੇ ਘਰੇ। ਸੋ ਆਲਵੇਜ਼ ਲਾਈਕ ਮੰਮੀ ਨੇ ਡੈਡੀ ਨੂੰ ਬੁਰਾ ਕਹਿਣਾ, ਅਤੇ ਮੇਰੇ ਡੈਡੀ ਮੇਰੇ ਫੇਵਰੇਟ ਸੀ, ਸੋ ਮੰਮੀ ਨਾਲ ਲੜਨਾ, ਮੇਰੇ ਡੈਡੀ ਨੂੰ ਬੁਰਾ ਨਾ ਕਹੋ। ਅਤੇ ਫਿਰ ਜਦੋਂ ਤੁਸੀਂ ਵੱਡੇ ਹੋ ਜਾਂਦੇ ਹੋ, ਫਿਰ ਡੈਡੀ ਦੀ ਸ਼ਰਾਬ ਜ਼ਿਆਦਾ ਮਾੜੀ ਹੋਏਗੀ। ਫਿਰ ਆਈ ਸੀ ਲਾਈਕ ਮੇਬੀ ਡੈਡੀ ਗਲਤ ਨੇ, ਫਿਰ ਡੈਡੀ ਨਾਲ ਲੜਨਾ, ਹੈ ਨਾ? ਅਤੇ ਤੁਸੀਂ ਡੈਡੀ ਕਿਉਂ ਨਹੀਂ ਕੰਮ ਕਰਦੇ, ਡੈਡੀ ਤੁਸੀਂ ਕਿਉਂ ਨਹੀਂ ਘਰੇ ਹੁੰਦੇ ਜਦੋਂ ਕ੍ਰਿਸਮਸ ਹੁੰਦੀ ਆ ਜਾਂ ਹਾਲੀਡੇ ਹੁੰਦਾ, ਭੱਜ ਜਾਂਦੇ, ਯੂ ਨੋ, ਆਲਵੇਜ਼ ਲਾਈਕ ਆਲ ਓਵਰ ਦ ਪਲੇਸ ਹੁੰਦੇ, ਹੈ ਨਾ? ਸੋ ਪਤਾ ਜਾਂ ਨਹੀਂ ਸੀ ਉਦੋਂ ਲਾਈਕ ਡੈਡੀ ਨੂੰ ADHD ਹੈ।
but as I got older ਮੈਨੂੰ ਸਮਝ ਜੀ ਆਈ that ਡੈਡੀ ਨੂੰ like ਪਤਾ ਨਹੀਂ ਸੀ ਉਹਨਾਂ ਨਾਲ ਕੀ ਹੋਇਆ ਫਿਰ ਸ਼ਰਾਬ ਪੀ ਲੈਂਦੇ ਸੀ ਰਾਈਟ ਉਹਨਾਂ ਨੂੰ ਕੰਟਰੋਲ ਨਹੀਂ ਕਰਨੀ ਆਉਂਦੀ ਹਾਈਪਰ ਸੀ ਬਹੁਤ ਬਚਪਨਾ ਬਹੁਤ ਸੀ ਮੇਰੇ ਡੈਡੀ ਦੇ ਵਿੱਚ ਤਾਂ ਹੀ ਸਾਡੇ ਨਾਲ ਬਣਦੀ ਸੀ ਪਰ ਜਦੋਂ ਅਸੀਂ ਵੱਡੇ ਹੋ ਗਏ ਬਚਪਨਾ ਡੈਡੀ ਦਾ ਰਹਿ ਗਿਆ ਅਸੀਂ ਹਲੇ ਵੱਡੇ ਹੋਈ ਜਾਂਦੇ ਹਾਂ ਨਾ ਸੋ ਡੈਡੀ ਨੂੰ ਪਤਾ ਨਹੀਂ ਲਾਈਕ I think drug ਦੇ ਵਿੱਚ ਪੈ ਗਈ ਸੀ ਪਤਾ ਨਹੀਂ ਕਿੱਥੇ ਕਿਹੜੀ ਲਾਈਕ I would say high school ਦੇ ਵਿੱਚ ਹੈ ਨਾ ਥੋੜਾ ਜਦੋਂ ਕੋਈ ਬੈਸਟ ਫਰੈਂਡ ਹੁੰਦਾ ਲਾਈਕ ਮੇਰਾ ਡੈਡੀ ਮੇਰਾ ਬੈਸਟ ਫਰੈਂਡ ਸੀ ਮੇਰਾ ਡੈਡੀ ਬਸ ਐਗਜ਼ੈਕਟਲੀ ਸੋ ਮੇਰੇ ਡੈਡੀ such a good daddy ਸੀ grow up ਹੈ ਨਾ ਲਾਈਕ ਮੈਂ ਪਹਿਲੀ ਕੁੜੀ ਸੀ ਡੈਡੀ ਨੂੰ ਆਏ ਕਦੇ ਨਹੀਂ ਹੋਣਾ ਦਰ ਕੁੜੀ ਬੋਰਨ ਹੋਈ ਹੈ ਡੈਡੀ ਇੰਨਾ ਪਿਆਰ ਕੀਤਾ ਮੈਨੂੰ ਮੁੰਡਾ ਤਾਂ ਆਖਦੇ ਸੀ ਪਰ always loved me always good dad ਹੈ ਨਾ ਹਾਈ ਸਕੂਲ ਦੇ ਵਿੱਚ ਡੈਡੀ ਬਦਲਣ ਲੱਗ ਗਏ ਲਾਈਕ ਜਿਵੇਂ ਮੇਰੇ ਡੈਡੀ ਨਹੀਂ ਸੀ ਐਨੀਮੋਰ ਹੈ ਨਾ ਗਲਤ ਗੱਲਾਂ ਮੈਨੂੰ ਕਹਿਣੀਆਂ ਗੰਦੀਆਂ ਗੱਲਾਂ ਕਹਿਣੀਆਂ ਮੰਮੀ ਨਾਲ ਲੜਨਾ ਇਹ ਵੋ ਤੇ ਹਾਰਡ ਹੋ ਜਾਂਦਾ ਟੀਨੇਜਰ ਏਅਰ ਦੇ ਵਿੱਚ ਰਾਈਟ ਲਾਈਕ ਮੈਂ ਕੰਮ ਤੇ ਜਾਣਾ ਰਾਤ ਨੂੰ ਤੇ ਡੈਡੀ ਨੇ ਮੈਨੂੰ ਗੰਦੀਆਂ ਗੱਲਾਂ ਕਿ ਕਿੱਥੇ ਚੱਲੀ ਆ ਪਰ ਮੈਂ ਕੰਮ ਕਰਦੀ ਸੀ ਬਹੁਤ ਲਾਈਕ ਤੇ ਤੁਹਾਨੂੰ ਫਿਰ ਹੇਟਰੇਟ ਜੀ ਹੋ ਜਾਂਦੀ ਤੇ ਮੇਰੇ ਡੈਡੀ ਮੈਨੂੰ ਏਦਾਂ ਕਿਉਂ ਕਹਿੰਦੇ ਨੇ ਤੁਹਾਨੂੰ ਪਤਾ ਡੈਡੀ ਮੈਂ ਤੁਹਾਡੀ ਬੈਸਟ ਫਰੈਂਡ ਆ ਹੈ ਨਾ ਸੋ ਫਿਰ ਦੁੱਖ ਜਾ ਹੋਣਾ ਤੇ ਮੰਮੀ ਨੇ ਲੜਨਾ ਤੇ ਫਿਰ ਜਦੋਂ ਮੰਮੀ ਲੜਦੀ ਹੈ ਤੁਹਾਨੂੰ ਗੁੱਸਾ ਹੁੰਦਾ ਲਾਈਕ ਤੁਸੀਂ ਮੇਰੇ ਡੈਡੀ ਨਾਲ ਕਿਉਂ ਲੜਦੇ ਹੋ ਸੋ ਫਿਰ ਮੈਨੂੰ ਲਾਈਕ ਸ਼ੱਕ ਜਾ ਹੋਣ ਲੱਗ ਗਿਆ ਡੈਡੀ ਕੁਛ ਕਰਦੇ ਨੇ ਸੋ ਹੋਰ ਕੁਛ ਕਰਦੇ ਸ਼ਰਾਬ ਪੀਣ ਤੋਂ ਹੈ ਨਾ ਫਿਰ ਮੈਂ ਉਹਨਾਂ ਦਾ ਸਮਾਨ ਫਰੋਲਣ ਲੱਗ ਗਈ ਕੀ ਹੋ ਰਿਹਾ ਤੇ ਫਿਰ he used to work then I was working he used that ਜਦੋਂ ਮੂਡ ਹੁੰਦਾ ਸੀ ਟਰੱਕ ਚਲਾਉਂਦੇ ਸੀ ਹੈ ਨਾ ਉਹ ਕੀ ਪਤਾ ਜਿਵੇਂ ਟਰੱਕ ਡਰਾਈਵਰ ਵੀ ਲਾਈਕ ਮੈਂ ਬੁਰਾ ਨਹੀਂ ਕਹਿਣਾ ਮੰਗਦੀ ਲਾਈਕ ਇੰਨਾ ਚਿਰ ਉਹ ਉੱਠੇ ਰਹਿੰਦੇ ਨੇ ਉਹਨਾਂ ਨੂੰ ਕਦੇ ਕੁਛ ਕਰਨ ਲੱਗ ਜਾਂਦੇ ਨੇ ਰਾਈਟ ਸੋ ਮੇਬੀ ਉੱਥੋਂ ਸਿੱਖੇ ਹੋਣੇ ਸੀ ਆਈ ਡੋਂਟ ਨੋ ਸੋ ਸੋ ਡੈਡੀ ਕਦੇ ਕੰਮ ਕਰਦੇ ਸੀ ਕਦੇ ਨਹੀਂ ਕਰਦੇ ਸੀ ਕਦੇ ਪੀ ਲੈਂਦੇ ਸੀ ਕਦੇ ਲਾਈਕ ਹੀ ਵਾਜ਼ ਜਸਟ ਵੈਰੀ ਮੂਡੀ ਹੈ ਨਾ ਵਿਚਾਰੇ ਮੰਮੀ 12 ਘੰਟੇ ਕੰਮ ਕਰਦੇ ਉਹਨਾਂ ਨੂੰ ਗੁੱਸਾ ਹੋਣਾ ਹੀ ਆ ਦਾ ਮੈਂ ਇਕੱਲੀ ਕੰਮ ਕਰਦੀ ਹਾਂ ਸੋ ਮੈਂ ਡੈਡੀ ਦਾ ਸਮਾਨ ਜਿਹਾ ਫਰੋਲਣ ਲੱਗ ਗਈ ਹੈ ਨਾ ਅਤੇ ਫਿਰ ਮੈਨੂੰ ਡਰੱਗ ਲੱਭ ਗਈ ਅਤੇ ਇਮੈਜਿਨ 16 ਸਾਲ ਦੀ ਕੁੜੀ ਆਪਦੇ ਡੈਡੀ ਦੇ ਸਮਾਨ ਫਰੋਲਦੀ ਨੋ ਮੈਥ straight to meth I mean maybe it was a gateway maybe he started coke meth you know whatever ਤੇ ਮੈਂ ਪੁੱਛਿਆ ਲਾਈਕ ਡੈਡ ਕੀ ਆ ਇਹ ਲਾਈਕ ਮੇਰੇ ਦੋਸਤ ਦਾ ਆ ਮੈਂ ਕਿਹਾ ਤੁਹਾਡੇ ਦੋਸਤ ਦਾ ਕਿਵੇਂ ਲਾਈਕ ਯੂ ਨੋ ਅਤੇ ਫਿਰ ਮੈਂ ਗੂਗਲ ਕਰਨ ਲੱਗੀ ਕਿਉਂਕਿ ਤੁਸੀਂ ਹੁਣ ਬੋਰਨ ਹੁੰਦੇ ਹੋ ਯੂ ਡੋਂਟ ਲਰਨ ਅਬਾਊਟ ਦੋਸ ਥਿੰਗਸ ਤੁਹਾਨੂੰ ਕੀ ਪਤਾ ਹੁੰਦਾ ਰਾਈਟ ਤੁਹਾਨੂੰ ਸ਼ਰਾਬ ਬਾਰੇ ਪਤਾ ਮੈਂ ਗੂਗਲ ਕਰਨ ਲੱਗ ਗਈ ਲਾਈਕ ਹਰਕਤਾਂ ਕਿਵੇਂ ਹੁੰਦੀਆਂ ਇਹ ਹੁੰਦੀਆਂ ਅਤੇ ਸਾਰਾ ਕੁਛ ਜਿਹੜਾ ਮੈਂ ਗੂਗਲ ਕੀਤਾ ਐਵਰੀਥਿੰਗ ਮੇਰੇ ਡੈਡੀ ਕਰਦੇ ਸੀ ਰਾਈਟ ਫਿਰ ਮੈਂ ਮੰਮੀ ਨੂੰ ਕਹਿਣਾ ਮੰਮੀ ਮੰਨਦੇ ਨਹੀਂ ਸੀ ਅਫਕੋਰਸ ਪੰਜਾਬ ਤੋਂ ਉਹਨਾਂ ਨੂੰ ਕੀ ਪਤਾ ਇਹਨਾਂ ਚੀਜ਼ਾਂ ਬਾਰੇ ਨਹੀਂ ਪੀਂਦਾ ਆ ਅਤੇ ਬਸ ਲਾਈਕ ਹੋਮ ਲਾਈਫ ਬਹੁਤ ਖਰਾਬ ਹੋ ਗਈ ਸੀ ਹੈ ਨਾ ਅਤੇ ਫਿਰ ਜਿਹੜੇ ਆਪਣੀ ਕਮਿਊਨਿਟੀ ਸੀ ਹੁਣ ਆਏ ਜਦੋਂ ਡੈਡੀ ਕਬੱਡੀ ਪਲੇਅਰ ਸੀ ਉਦੋਂ ਸਾਰਿਆਂ ਨੇ ਤੇਰਾ ਡੈਡੀ ਇੱਦਾਂ ਆ ਇਹ ਸਾਡਾ ਦੋਸਤ ਹੈ ਇਹ ਵੋ ਹੈ ਨਾ ਇਹ ਉਹ ਸਾਰਾ ਕੁਛ ਬਸ ਭੁੱਲ ਗਏ ਸਾਰੇ ਹੈ ਨਾ ਇਹਨਾਂ ਨਾਲ ਗੱਲ ਨਹੀਂ ਕਰਨੀ ਇਹ ਇੱਦਾਂ ਦਾ ਆ ਇਹ ਇਹਨਾਂ ਦੀ ਕੁੜੀ ਮਾੜੀ ਹੋਣੀ ਆ ਤਾਂ ਹੀ ਇੱਦਾਂ ਕਰਦਾ ਹੈ ਇਹਨਾਂ ਦੀ ਮੇਰੀ ਘਰ ਵਾਲੀ ਮਾੜੀ ਹੁੰਦੀ ਹੈ ਤਾਂ ਹੀ ਇੱਦਾਂ ਕਰਨਾ ਇਹ ਦੋਨਾਂ ਦਾ ਕੀ ਲੈਣਾ ਦੇਣਾ ਵਿੱਚ ਕਿਉਂਕਿ ਆਪਣੀ ਸੁਸਾਇਟੀ ਨੂੰ ਆਏ ਨਹੀਂ ਪਤਾ ਕਦੇ ਲੋਕ ਕਰ ਸਕਦੇ ਇੱਦਾਂ ਦੀਆਂ ਚੀਜ਼ਾਂ ਹੈ ਨਾ ਕਦੇ ਹੋ ਜਾਂਦਾ ਗੇਟਵੇ ਡਰੱਗ ਹੈ ਤੁਸੀਂ ਸਾਰੀ ਉਮਰ ਲੋਕਾਂ ਨੂੰ ਸ਼ਰਾਬ ਪੀਣ ਦਿੰਦੇ ਹੋ ਜਦੋਂ ਸ਼ਰਾਬ ਨਹੀਂ ਅਸਰ ਕਰਦੀ ਹੋਰ ਚੀਜ਼ਾਂ ਕਰਨ ਲੱਗ ਜਾਂਦੇ ਆ ਹੈ ਨਾ ਪਰ ਇਹ ਨਹੀਂ ਸੋਚਣਾ ਇਹ ਨਹੀਂ ਪੁੱਛਣਾ ਹੈ ਜੋਤੀ ਤੂੰ ਠੀਕ ਆ ਈਵਨ ਦੋ ਤੁਸੀਂ ਸ਼ਰਾਬ 'ਤੇ ਕਹਿ ਰਹੇ ਹੋ ਨਾ ਕਿ ਸ਼ਰਾਬ ਤੋਂ ਬਾਅਦ ਡਰੱਗਸ 'ਤੇ ਕਿੰਨੀ ਫੈਮਲੀਜ਼ ਐਵੇਂ ਹੈ ਜਿਨ੍ਹਾਂ ਦੇ ਹਸਬੈਂਡ ਸ਼ਰਾਬ ਥੋੜ੍ਹੀ ਐਕਸਟਰੀਮ ਲੈਵਲ 'ਤੇ ਹੋ ਜਾਂਦੇ ਨੇ ਨਾ ਫੈਮਲੀਜ਼ ਕੀ ਕਰਦੀਆਂ ਨੇ ਆਪਣੇ ਸਕੇ ਹੀ ਉਹ ਫੈਮਲੀ ਤੋਂ ਕੱਟ ਆਫ ਕਰਨ ਲੱਗ ਜਾਂਦੇ ਨੇ ਸਹੀ ਗੱਲ ਉਹ ਸਾਡੇ ਨਾਲ ਵੀ ਇੱਦਾਂ ਕੀਤਾ ਮੇਰੇ ਡੈਡੀ ਦੇ ਦੋਸਤ ਇੰਨੇ ਦੋਸਤ ਕਿੰਨੇ 20-25 ਸਾਲਾਂ ਦੇ ਗੱਲ ਕਰਨੋਂ ਹਟ ਗਏ ਪੁੱਛਣੋਂ ਹਟ ਗਏ ਸਾਡੇ ਬਾਰੇ ਹੈ ਨਾ ਅਤੇ ਜਿਹੜੇ ਅੰਕਲ ਫੋਨ ਕਰਦੇ ਸੀ ਗਲਤ ਗੱਲਾਂ ਕਰਦੇ ਸੀ ਮੰਮੀ ਨੂੰ ਫੋਨ ਹੈ ਨਾ ਹੁਣ ਜਦੋਂ ਹੁਣ ਮੇਰਾ ਭਰਾ ਛੋਟਾ ਆ ਮੈਂ ਇਕੱਲੀ ਹਾਂ ਹੁਣ ਭਰਾ ਵੀ ਬਣਨਾ ਪੈਂਦਾ ਮੈਨੂੰ ਮੁੰਡਾ ਵੀ ਬਣਨਾ ਪੈਂਦਾ ਸਾਰਾ ਕੁਛ ਫਿਰ ਮੰਮੀ ਨੂੰ ਪ੍ਰੋਟੈਕਟ ਕਰਨਾ ਪੈਂਦਾ ਗੁੱਸਾ ਤਾਂ ਚੜ੍ਹਦਾ ਹੀ ਕਮਿਊਨਿਟੀ ਦੇ ਵਿੱਚ ਅਤੇ ਤੁਸੀਂ ਨਾ ਪੁੱਛਦੇ ਹੋ ਸਾਨੂੰ ਕਿਵੇਂ ਆ ਅਸੀਂ ਜਾਂ ਕੀ ਆ ਤੁਸੀਂ ਹੁਣ ਮੇਰੀ ਮੰਮੀ 'ਤੇ ਲਾਈਨ ਮਾਰਦੇ ਹੋ ਤੁਸੀਂ ਸ਼ਰਮ ਨਹੀਂ ਆਉਂਦੀ ਅਤੇ ਦੋਸਤ ਜਿਹੜੇ ਨੇ ਉਹਨਾਂ ਦੇ ਮੰਮੀ ਡੈਡੀ ਕਹਿੰਦੇ ਗੱਲ ਨਾ ਕਰੋ ਇਹਦਾ ਡੈਡੀ ਇੱਦਾਂ ਦਾ ਆ ਸੋ ਲਾਈਕ ਇਹ ਕਿੱਦਾਂ ਦੀ ਕਮਿਊਨਿਟੀ ਆ ਇਹ ਹੈ ਨਾ ਆਪਾਂ ਨੂੰ ਇੱਕ ਜਦੋਂ ਸਾਰਾ ਕੁਛ ਠੀਕ ਹੁੰਦਾ ਫਿਰ ਆਪਾਂ ਇਕੱਠੇ ਹੋ ਜਾਂਦੇ ਹਾਂ ਅਤੇ ਜਦੋਂ ਹੁਣ ਇੱਦਾਂ ਪੁੱਛਣ ਨੂੰ ਪਏ ਜੋਤੀ ਪੁੱਤ ਤੂੰ ਠੀਕ ਆ ਤੇਰੀ ਮੈਂਟਲ ਹੈਲਥ ਠੀਕ ਹੈ ਤੇਰੀ ਮੰਮੀ ਕਿਵੇਂ ਆ ਉਹ 12 ਘੰਟੇ ਕੰਮ ਕਰਦੀ ਆ ਉਹ ਕਿਵੇਂ ਆ ਤੇਰਾ ਭਰਾ ਕਿਵੇਂ ਆ ਉਹ ਛੋਟਾ ਆ ਤੇਰਾ ਡੈਡੀ ਕਿਵੇਂ ਆ ਆਪਾਂ ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ ਇਹ ਮੈਂ ਵੀ 2-3 ਕਨੇ ਕੀਤੀ ਹੋਣੀ ਆ ਪਰ ਜਿਹੜੇ ਬਾਕੀ ਸੀ ਕਿਸੇ ਨੇ ਨਹੀਂ ਹੈਲਪ ਕੀਤੀ ਹੈ ਨਾ ਰੋਜ਼ ਮੈਨੂੰ ਕਲੇਸ਼ ਦੇਖਣਾ ਪਿਆ ਲੋਕਾਂ ਬਾਰੇ ਸੁਣਨਾ ਪਿਆ ਜਿਹੜੇ ਗੋਰੇ ਮਕਸੀਕੇ ਜਿਹੜੇ ਲੋਕ ਗਲਤ ਕਹਿੰਦੇ ਹਨ ਉਹ ਮੇਰੇ ਦੋਸਤ ਸੀ
ਜਿਹੜੇ ਪੰਜਾਬੀ ਸੀ ਉਹਨਾਂ ਨੇ ਕਿਸੇ ਨੇ ਨਹੀਂ ਪੁੱਛੀ ਮੇਰੀ ਹੈ ਨਾ I guess that's how it is ਤੇ ਮਮ ਤੁਹਾਡੇ ਕਿਵੇਂ ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਸੀ observe ਕਰਦੇ ਸੀ how she was behaving ਬਹੁਤ ਡਿਪਰੈਸ ਸੀ ਜਿਹੜੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਜਿਹੜੀ ਪੰਜਾਬੀ ਮਾਂ ਹੈ ਨਾ ਸਭ ਤੋਂ ਸਟਰੋਂਗ ਵੂਮਨ ਐਂਡ ਮੈਨ ਆ ਬੰਦੇ ਨਾਲੋਂ ਵੀ ਵੂਮਨ ਨਾਲੋਂ ਵੀ ਸਭ ਤੋਂ ਸਟਰੋਂਗ ਪਰਸਨ ਹੈ ਮਮ ਰਾਈਟ ਉਹ ਵਿਚਾਰੇ ਲਾਈਕ ਉਹਨਾਂ ਨੂੰ ਫੇਸ ਪਾਉਣਾ ਪਿਆ ਰਾਈਟ ਲਾਈਕ ਮੈਂ ਫੈਮਿਲੀ ਦੀ ਫੇਸ ਆ ਸੋ 12 ਘੰਟੇ ਕੰਮ ਕਰਨਾ ਫਿਰ ਘਰੇ ਆ ਕੇ ਸੌਂ ਜਾਣਾ Who was taking care of you guys ਕਿਉਂਕਿ ਤੁਹਾਡਾ ਇੱਕ ਬ੍ਰਦਰ ਵੀ ਹੈ ਨਾ ਛੋਟਾ ਹਾਂਜੀ ਮੈਂ ਤੇ ਮੇਰਾ ਭਰਾ ਲਾਈਕ that's why ਅਸੀਂ ਇੰਨੇ ਕਲੋਜ਼ ਆ ਮੈਂ ਤੇ ਮੇਰੇ ਬ੍ਰਦਰ ਰਾਈਟ ਲਾਈਕ ਕਦੇ ਲੋਕ ਸਮਝਦੇ ਨਹੀਂ ਪਰ ਮੇਰਾ ਬ੍ਰਦਰ ਲਾਈਕ ਮੇਰਾ ਬੈਸਟ ਫਰੈਂਡ ਆ ਅਸੀਂ ਸਾਰਾ ਕੁਝ ਇਕੱਠੇ ਦੇਖਿਆ ਰਾਈਟ ਉਹ ਵੀ ਮੈਂ ਉਹਨੂੰ ਬੇਬੀ ਸਿਟ ਕੀਤਾ ਉਹਨੂੰ ਐਕਚੁਅਲੀ I mean, I don't want to say this ਜਿਵੇਂ ਮੇਰੇ ਮੰਮੀ ਡੈਡੀ ਗੁੱਡ ਪੇਰੈਂਟਸ ਨਹੀਂ ਸੀ ਬਟ ਜਦੋਂ ਤੁਸੀਂ ਵੱਡੀ ਭੈਣ ਹੁੰਦੇ ਹੋ your mom dad everything right so ਉਹਨੂੰ ਮੈਂ ਸਾਰਾ ਕੁਝ ਮੈਂ ਸਿਖਾਇਆ ਜਦੋਂ ਮੰਮੀ ਡੈਡੀ ਨਹੀਂ ਹੁੰਦੇ ਸੀ ਮੈਂ ਬਣਾਉਣਾ ਮੈਂ ਸਿਖਾਉਣਾ everything ਤੇ ਡੈਡੀ ਪਤਾ ਨਹੀਂ ਕਿੱਥੇ ਹੁੰਦੇ ਮੰਮੀ ਕੰਮ ਤੇ ਹੁੰਦੇ so imagine 15-16 ਸਾਲ ਦੀ ਕੁੜੀ 14 whatever has to be a mom a dad a sister everything right so already survival mode 'ਚ ਹੋ ਜਾਂਦਾ ਬੰਦਾ right like already ਜਿਵੇਂ ਹੁਣ ਮੈਂ ਹੋਣਾ I had to be in survival mode since I was in the teens. Even now? Now I mean, honta like. Relax. Now you have compromised and everything. You have seen everything. Yeah. I've seen everything, but फिर भी like I feel like I have to take care of my mom and brother, है ना? फिर भी मैंने इतना लगता है that मैं उन्ना दा ख्याल रखना है, like मेरी responsibility है. But it's not. But Jimmy, culture if you think about it, it's really not, right? But अपने culture दे विच आपां नू But I guess that's a sweet part. Yeah. So it's really not, but I don't know what I would do. If you feel like, if you love to. 100%. I mean. ਇਹ ਸਿਰਫ ਇਹ ਵੀ ਨਹੀਂ ਹੈ ਕਿ ਸਾਡੇ ਪੰਜਾਬੀ ਕਲਚਰ ਦੇ ਅੰਦਰ ਇਹ ਐਮਫਸਿਸ ਕੀਤਾ ਗਿਆ ਜੇ ਨੈਚੁਰਲੀ ਸੋਚਿਆ ਜਾਵੇ ਨਾ ਜੇ ਤੁਹਾਡਾ ਬੌਂਡ ਬਹੁਤ ਵਧੀਆ ਹੈ ਪੇਰੈਂਟਸ ਉਸ ਹਿਸਾਬ ਨਾਲ ਟੇਕ ਕੇਅਰ ਜਾਂ ਤੁਸੀਂ ਦੇਖਿਆ ਉਹ ਸਿਨੈਰੀਓ ਵੀ ਹਾਂ ਫੈਮਲੀਜ਼ ਇਦਾਂ ਹੁੰਦੀਆਂ ਨੇ ਦੈਨ ਕੀ ਹੈ ਐਕਚੁਅਲੀ ਮੈਂ ਇੱਕ ਬਹੁਤ ਵਧੀਆ ਕੋਟ ਪੜ੍ਹਿਆ ਸੀ ਰਾਈਟ ਲਾਈਕ ਮੈਂ ਬਹੁਤ ਗੁੱਸੇ ਹੁੰਦੇ ਸੀ ਆਪਣੇ ਮੰਮੀ ਡੈਡੀ ਦੇ ਉੱਤੇ ਲਾਈਕ ਕਦੇ ਲਾਈਕ ਕਿੱਦਾਂ ਦੀ ਲਾਈਫ ਦਿੱਤੀ ਹੈ ਤੁਸੀਂ ਮੈਨੂੰ ਹੈ ਨਾ ਅਤੇ ਮੈਂ ਪੜ੍ਹਿਆ ਸੀ ਇੱਕ quote and it said be nice to your parents it's their first time too yeah ਤੇ ਮੈਂ ਪੜ੍ਹਿਆ it was just like mind blown right because ਜੇ ਸੋਚਿਆ ਜਾਵੇ like ਆਪਾਂ ਨੂੰ always ਲੱਗਦਾ that ਆਪਣੇ ਮੰਮੀ ਡੈਡੀ this are superhero ਨੇ right why ਉਹਨਾਂ ਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਪਰ ਕੋਈ ਮੈਨੂਅਲ ਨਹੀਂ ਹੈਗਾ ਹੁਣ ਜਿਵੇਂ ਲਾਈਕ ਹੁਣ ਮੈਂ ਸਾਰਾ ਕੁਝ ਸੋਚਦੀ ਹਾਂ ਆਪਣੇ ਮੰਮੀ ਡੈਡੀ ਬਾਰੇ ਰਾਈਟ ਮੇਰੇ ਡੈਡੀ I'm 100% sure ਉਹਨਾਂ ਨੂੰ ADHD ਸੀ ਰਾਈਟ ਪਰ ਉਹਨਾਂ ਦਾ ਜਿਹੜੇ ADHD ਚੱਲਦੇ ਹੁੰਦੇ ਨੇ ਜਿਹੜੇ ਜਦੋਂ ਉਹ ਧਿਆਨ ਪਾ ਲੈਂਦੇ ਇੱਕ ਚੀਜ਼ ਨੂੰ ਉਹ 100% ਬ੍ਰਾਈਟ ਮੇਰੇ ਡੈਡੀ ਨੇ ਕਬੱਡੀ ਪਿਕ ਕੀਤੀ ਨੰਬਰ 1 ਪਲੇਅਰ ਬਣ ਗਏ ਹੈ ਨਾ ਅਮਰੀਕਾ ਚਲੇ ਗਏ ਐਵਰੀਥਿੰਗ ਪਰ ਜਿਹੜੇ ਡੈਡੀ ਦੀ ਫੈਮਿਲੀ ਸੀ ਫਾਰਮਰ ਨੋ ਸਕੂਲ ਨੋ ਨਥਿੰਗ ਅਮਰੀਕਾ ਚਲਾ ਗਿਆ ਵਿਆਹ ਕਰਾ ਦਿਓ ਇਹਦਾ ਹੁਣ ਰਾਈਟ ਆਈ ਨਹੀਂ ਦੈਟ ਮੁੰਡੇ ਨੂੰ ਪਤਾ ਵੀ ਆ ਵਿਆਹ ਕਿਵੇਂ ਕਰੀਦਾ ਫੈਮਿਲੀ ਟੇਕ ਕੇਅਰ ਕਰਨੀ ਆਉਂਦੀ ਆ ਕੁਛ ਨਹੀਂ ਰਾਈਟ ਵਿਆਹ ਕਰਾ ਦਿਓ ਅਤੇ ਮੇਰੇ ਡੈਡੀ ਹੁਣ ਆਪਦੀ ਫੈਮਿਲੀ ਨੂੰ ਸੈਟਿਸਫਾਈ ਕਰਨ ਵਾਸਤੇ ਕਰ ਲਿਆ ਮੰਮੀ ਨੂੰ ਲਿਆਉਂਦਾ ਅਮਰੀਕਾ Dad doesn't know what the fuck to do like ਮੈਨੂੰ ਡੈਡੀ ਨੇ like ਡੈਡੀ ਨੂੰ ਕੀ ਪਤਾ ਹੈ ਬੇਚਾਰਿਆਂ ਨੂੰ ਰਾਈਟ ਤੇ ਫਿਰ ਮੰਮੀ ਗੁੱਸੇ ਮੰਮੀ ਨੂੰ ਹੁਣ ਵਿਆਹ ਕੇ ਲਿਆਂਦਾ ਹੁਣ ਮੰਮੀ ਸਕੂਲ ਗਈ ਸੀ ਇੰਟੈਲੀਜੈਂਟ ਸੀ ਮੰਮੀ ਨੂੰ ਵਿਆਹ ਕਰਾਤਾ ਕਬੱਡੀ ਪਲੇਅਰ ਨਾਲ ਉਹ ਸਕੂਲ ਬਸ ਫੇਲ ਹੋ ਕੇ ਪਾਸ ਹੋਏ ਨੇ ਰਾਈਟ ਲਾਈਕ ਹੁਣ ਦੋਨਾਂ ਦੀ ਲਾਈਫ ਤੁਸੀਂ ਖਰਾਬ ਕਰਤੀ ਯੂ ਨੋ not ਖਰਾਬ but you know what I mean like ਪਰ ਵਿਆਹ ਉਹਨਾਂ ਨੇ ਕਰਾਤਾ ਡੈਡੀ ਦਾ ਤੇ ਡੈਡੀ ਆਪੋਜ਼ਿਟ ਪਰਸਨੈਲਿਟੀਜ਼ ਇਕੱਠੀਆਂ ਕਰਤੀਆਂ ਟੂ ਆਪੋਜ਼ਿਟ ਕਰਤੀਆਂ ਤੇ ਮੇਰੇ ਡੈਡੀ ਬਸ ਕਬੱਡੀ ਜਾਣਦੇ ਸੀ ਤੇ ਹੁਣ ਤੁਸੀਂ ਨਾਲ ਬੱਚਾ ਨਾਲੇ ਵਿਆਹ ਨਾਲੇ ਇਹ ਨਾਲੇ ਉਹ ਮੈਂਟਲ ਹੈਲਥ ਖਰਾਬ ਹੁੰਦੀ ਆ ਆਈ ਗੈਸ ਹੁੰਦਾ ਤਾਂ ਦੇਖੋ ਏਦਾਂ ਹੀ ਆ ਵਿਆਹ ਤਾਂ ਸਮ ਡੇ ਈਵਨ ਆਈ ਵਿਸ਼ ਆਈ ਹੋਪ ਐਂਡ ਤੁਹਾਡੇ ਦਿਮਾਗ 'ਚ ਹੋਊਗਾ ਜਿੱਦਾਂ ਵਿਆਹ ਹੋਊਗਾ ਉਸ ਤੋਂ ਬਾਅਦ ਇਟਸ ਅ ਰਿਸਪੋਂਸਿਬਿਲਿਟੀ ਯੂ ਕੈਨ ਉਹਨੂੰ ਤੁਸੀਂ ਮਨਾ ਕਰ ਦਿਓ ਵੀ ਮੈਂ ਹਾਲੇ ਪ੍ਰੀਪੇਅਰਡ ਨਹੀਂ ਹਾਂ ਬਟ ਜਦੋਂ ਵਿਆਹ ਹੋ ਗਿਆ ਫਿਰ ਬੱਚਿਆਂ ਲਈ ਵੀ ਸੋਚੋ ਹਾਂਜੀ ਇਟਸ ਨਾਟ ਬਾਈ ਡਿਫਾਲਟ ਕਿ ਵਿਆਹ ਹੋ ਗਿਆ ਹੁਣ ਤਾਂ ਦੇਖੋ ਹੁਣ ਆਪਾਂ ਕਰਾਂਗੇ ਤੇ ਮੈਨੂੰ ਲੱਗਦਾ that ਹੁਣ ਅਸੀਂ ਕਰਾ ਤਾਂ ਹੁਣ ਆਪ ਹੀ ਫਿਗਰ ਆਊਟ ਕਰ ਲੈਣਗੇ ਨੋ ਡੰਡਾ ਚੜਦਾ ਪਿੱਛੋਂ ਨਿਆਣੇ ਇੱਕ ਹੋ ਗਿਆ 2 ਕਰੋ 2 ਹੋ ਗਿਆ 3 ਕਰੋ ਫਿਰ ਉਹਦੇ ਤੇ ਵੀ ਅਮਰੀਕਾ ਚਲਾ ਗਿਆ ਵਿਆਹ ਕਰ ਲਾ ਹੁਣ ਤੇਰੀ ਮਕਸਦ ਪੂਰਾ ਹੋ ਗਿਆ ਲਿਓ ਹਾਂ ਹੁਣ ਨਿਆਣੇ ਹੋ ਗਏ ਹੁਣ ਮੈਂ ਇੱਕ ਗੱਲ ਕਹਿ ਸਕਦੀ ਹਾਂ ਲਾਈਕ ਮੈਂ ਕਦੇ ਨਹੀਂ ਡਾਊਟ ਕੀਤਾ ਤਾਂ ਮੇਰੇ ਡੈਡੀ ਮੈਨੂੰ ਪਿਆਰ ਨਹੀਂ ਕਰਦੇ ਸੀ ਇੰਨਾ ਪਿਆਰ ਕਰਦੇ ਸੀ ਡੈਡੀ ਰਾਈਟ ਪਰ ਅੰਟਲ ਮੈਥ ਪਿਆਰ ਉਦੋਂ ਵੀ ਕਰਦੇ ਸੀ ਬਟ ਨਾਟ ਲਾਈਕ ਹੀ ਯੂਜ਼ਡ ਟੂ ਰਾਈਟ ਤਾਂ ਹੀ ਫਿਰ ਮੈਂ ਲਾਈਕ ਮੈਨੂੰ ਕੰਪਲੈਕਸ ਹੋ ਗਿਆ ਰਾਈਟ ਆਈ ਸਟਾਰਟਡ ਗੈਟਿੰਗ ਇਨ ਬੈਡ ਰਿਲੇਸ਼ਨਸ਼ਿਪਸ ਕਿਉਂਕਿ ਮੈਨੂੰ ਉਹ ਪਿਆਰ ਚਾਹੀਦਾ ਸੀ ਡੈਡੀ ਦਾ ਹੈ ਨਾ ਅਤੇ ਮਿਲਦਾ ਨਹੀਂ ਸੀ ਬਟ ਫਿਰ ਡੈਡੀ ਇਸ਼ੂਜ਼ ਹੋ ਜਾਂਦੇ ਆ whatever
but I never doubted ਉਹ ਪਿਆਰ ਕਰਦੇ ਸੀ but ਪਿਆਰ is not everything right ਹੁਣ like ਪਿਆਰ is in everything ਹੁਣ ਮੇਰੇ ਭਰਾ ਨੂੰ ਪਤਾ ਸੀ ਮੇਰੇ ਡੈਡੀ ਪਿਆਰ ਕਰਦੇ ਨੇ ਉਹਦਾ ਡੈਡੀ ਕਿੱਥੇ ਸੀ when he needed to talk about sex he needed to talk about girls when he needed to talk about things that men talk about right ਮੈਂ ਤਾਂ ਨਹੀਂ ਮੇਰੇ ਨਾਲ ਥੋੜ੍ਹੀ ਗੱਲ ਕਰੂੰਗਾ ਇੱਦਾਂ ਦੀਆਂ ਚੀਜ਼ਾਂ ਬਾਰੇ ਮੰਮੀ ਨਾਲ ਥੋੜ੍ਹੀ ਇੱਦਾਂ ਦੀਆਂ ਚੀਜ਼ਾਂ ਦੀ ਗੱਲ ਕਰੂਗਾ ਭਰਾ ਵੀ ਨਹੀਂ ਹੈਗਾ ਉਹਦੇ ਕੋਲੇ ਸੋ ਹੁਣ ਉਹ ਸਫਰ ਕਰਦਾ ਮੇਰਾ ਭਰਾ ਮੈਂ ਦੇਖਦੀ ਹਾਂ I guess even more than that how to live a life like he's not gonna come sex, to me relationship everything comes later on it's a part of life but basic education the figure ਹੈ ਨਾ ਵਿਚਾਰਾ like ਜਦੋਂ ਹੁਣ ਮੈਂ ਮੇਰੇ ਕੋਲੇ ਹੁਣ ਮੈਂ ਸਟਰੋਂਗ ਆ ਕਿਉਂਕਿ ਮੇਰੇ ਡੈਡੀ ਮੇਰੀ ਮੰਮੀ ਜਦੋਂ ਮੇਰੇ ਡੈਡੀ ਆਪਦੇ ਕਬੱਡੀ ਪਲੇਅਰ ਨਾਲ ਸ਼ਰਾਬ ਪੀਂਦੇ ਸੀ ਮੇਰੀ ਪੰਜਾਬੀ ਤਾਂ ਹੀ ਵਧੀਆ ਆ ਆਪਦੀ ਕੁੜੀ ਨੂੰ ਨਾਲ ਲੈ ਕੇ ਜਾ ਸੋ ਮੇਰੇ ਡੈਡੀ ਨੇ ਮੈਨੂੰ ਐਂ ਫੜਿਆ ਹੋਇਆ ਇੱਥੇ ਬੰਦਿਆਂ ਨਾਲ ਇੱਥੇ ਚਿਕਨ ਚਾਕਨ ਖਾਈ ਜਾਂਦੇ ਲਾਈਕ ਆਈ ਵਾਸ ਫਰਸਟ ਜਨਰੇਸ਼ਨ ਰਾਈਟ ਸੋ ਮੈਂ ਸਾਰਾ ਕੁਛ ਦੇਖਿਆ ਆਈ ਕਾਲ ਮਾਈਸੈਲਫ ਗੈਟੋ ਬੇਬੀ ਮੈਂ ਸਾਰਾ ਕੁਛ ਦੇਖਿਆ ਹੋਇਆ ਆ ਰਾਈਟ ਮੈਂ ਰੋਟੀ ਤੇ ਪਲੀ ਹਾਂ ਸੋ ਮੇਰਾ ਭਰਾ ਜਿਹੜਾ ਵਿਚਾਰਾ ਆ ਜਦੋਂ ਹੁਣ ਥੋੜ੍ਹੇ ਜਿਹੇ ਪੈਸੇ ਹੋ ਗਏ ਐਂਡ ਐਵਰੀਥਿੰਗ ਜਦੋਂ ਉਹਨੂੰ ਲੋੜ ਸੀ ਮੰਮੀ ਡੈਡੀ ਦੀ ਮੰਮੀ ਤਾਂ ਹੈਗੀ ਮੰਮੀ ਤੇ ਸਿਸਟਰ ਹੈਗੀ ਸੀ ਡੈਡੀ ਦੀ he didn't get that what he needed right daddy buy ਕਰ ਦਿੰਦੇ ਸੀ ਜਿਹੜਾ ਕੁਛ ਪੈਸੇ ਦੇ ਦਿੰਦੇ ਸੀ ਜਿਹੜਾ ਕੁਛ ਚਾਹੀਦਾ but that's not it right so ਮੈਂ ਹੁਣ ਦੇਖਦੀ ਹਾਂ ਵਿਚਾਰੇ ਨੂੰ ਸਫਰ ਕਰਦੇ ਨੂੰ but I go back to say this that ਵਿਆਹ answer ਨਹੀਂ ਆ right I saw that in my life growing up daddy ਪਿਆਰ ਕਰਦੇ ਸੀ ਮੈਨੂੰ ਤੇ ਮੰਮੀ ਨੂੰ ਸਹੀ ਗੱਲ ਆ ਪਰ ਮੰਮੀ ਕੋਲੇ ਜਿਹੋ ਜਿਹਾ ਪਾਰਟਨਰ ਚਾਹੀਦਾ ਸੀ ਮੇਰੇ ਡੈਡੀ ਨਹੀਂ ਸੀ ਮੇਰੇ ਡੈਡੀ good person ਸੀ ਦਿਲ ਉਹਨਾਂ imagine ਜੇ ਤੁਹਾਡੀ ਮੰਮੀ ਵੀ ਨਰਸਿੰਗ ਦਾ ਲਾਇਸੈਂਸ ਵਗੈਰਾ ਨਾ ਕਲੀਅਰ ਕਰਦੇ that's what I'm saying ਸਾਡੀ ਲਾਈਫ ਕੀ ਹੋਣੀ ਸੀ right ਮੰਮੀ like my whole life I had a roof over my head ਮੰਮੀ ਕਰਕੇ ਸਾਰਾ ਕੁਝ ਸੀ ਡੈਡੀ ਨੇ ਵੀ ਕੀਤਾ ਸੀ ਪਰ ਡੈਡੀ ਨੇ ਉਹਨਾਂ ਦੀ ਐਡਿਕਸ਼ਨ ਬਹੁਤ ਖਰਾਬ ਹੋ ਗਈ ਸੀ ਡੈਡੀ ਕਰਕੇ ਅਸੀਂ ਇੱਥੇ ਆਏ ਡੈਡੀ ਕਰਕੇ ਮੇਰਾ ਨਾਂ ਹਲੇ ਵੀ you know at least ਡੈਡੀ ਕੋਲ ਕਬੱਡੀ ਹੈਗੀ ਸੀ ਤਾਂ ਹਲੇ ਤੱਕ ਵੀ ਨਾ ਚੱਲਦਾ right but life according to life ਕਿੰਨੀ ਹਾਰਡ ਸੀ ਸਾਡੀ ਲਾਈਫ ਹੈ ਨਾ ਤੇ ਫਿਰ ਵੀ ਲਾਈਕ where I go back to saying is like a lot of people ਮੈਨੂੰ ਕਹਿੰਦੇ ਆ ਤੂੰ ਹਮੇਸ਼ਾ ਲੋਕਾਂ ਨੂੰ ਬੈਸ਼ ਕਿਉਂ ਕਰਦੀ ਹੈ ਇਹ ਕਦੀ ਇੰਨਾ ਕੁਛ ਦੇਖਿਆ ਤੁਸੀਂ in real life ਫਿਰ ਜਦੋਂ ਤੁਸੀਂ online ਬਸ ਜਿਉਣਾ ਮੰਗਦੇ ਹੋ ਆਪਦੀ ਲਾਈਫ ਜਿਉਣਾ ਮੰਗਦੇ ਹੋ ਫਿਰ ਵੀ ਲੋਕ ਤੁਹਾਨੂੰ ਬੈਸ਼ ਕਰਦੇ ਨੇ just because I want to be myself ਹੈ ਨਾ ਪਰ ਮੈਨੂੰ ਆਏ ਹੁੰਦਾ that ਤੁਸੀਂ ਮੈਨੂੰ ਕੀ ਕਹਿੰਦੇ ਹੋ ਮੈਂ ਇੰਨਾ ਕੁਛ ਦੇਖਿਆ ਆ ਮੈਂ ਇੰਨਾ ਕੁਛ ਜਰਿਆ ਤੁਹਾਡੇ ਕਰਕੇ ਤੁਸੀਂ ਮੈਨੂੰ ਇੱਕ ਦੋ ਲਫ਼ਜ਼ ਕਹਿ ਕੇ I don't give a fuck they try to judge you on that 60-second video judge me on what like ਜਦੋਂ that's on a 60-second video ਹੈ ਨਾ ਆਪ like ਆਪਾਂ ਗੱਲ ਕਰਦੇ ਸੀ off air ਆਪ ਕੜੇ ਨਾਲ ਸ਼ਰਾਬ ਖੋਲੀ ਜਾਣਗੇ ਮੈਨੂੰ ਕਹਿਣਗੇ ਮੈਂ ਡਿਸਗ੍ਰੇਸ ਆ ਰੇਸ ਨੂੰ ਹੁਣ ਦੱਸੋ ਤੁਸੀਂ we'll be coming to that sorry ਨਹੀਂ go ahead anyway no but it was like ਜਦੋਂ even though ਮੈਂ ਤੁਹਾਡੇ ਫਾਦਰ ਨੂੰ ਵੀ ਇਸ ਚੀਜ਼ ਇਦਾਂ ਡਿਸਕ੍ਰਾਈਬ ਕਰੂੰਗਾ ਕਿ he was not wrong ਕਿੱਦਾਂ ਹੁੰਦਾ ਕੀ ਆ not at all right ਹੁੰਦਾ ਕੀ ਆ ਈਵਨ ਨਾਓ ਤੁਹਾਡੇ ਫਾਦਰ ਵਰਗੇ ਕਿੰਨੇ ਫਾਦਰ ਜਿਵੇਂ ਦੇ ਹੋਣਗੇ ਜਿਨ੍ਹਾਂ ਦਾ ਵਿਆਹ ਹੋਇਆ ਹੋਣਾ 100% ਯਾਰ ਕਿਵੇਂ ਉਸ ਬੰਦੇ ਨੂੰ ਤੁਸੀਂ ਗਲਤ ਕਹਿ ਦਿਓਗੇ ਜਿਹਨੇ ਕਬੱਡੀ ਦੇ ਟੌਪ ਕੀਤਾ ਉਹਨੂੰ ਇੱਕ ਫੀਲਡ ਮਿਲੀ ਕਬੱਡੀ ਇੱਥੇ ਜੇ ਮੰਨ ਲਓ ਤੁਸੀਂ ਜੇ ਹੁਣ ਡਾਕਟਰ ਕਾਈਂਡ ਆਫ ਲਾਈਕ ਜੋ ਵੀ ਤੁਸੀਂ ਕਰ ਰਹੇ ਹੋ ਆਟਿਜ਼ਮ ਦਾ ਤੁਹਾਡਾ ਉਹ ਖਿੱਤਾ ਸੀਗਾ ਤੁਸੀਂ ਉਹਦੇ ਅੰਦਰ ਤੁਸੀਂ ਬੈਸਟ USA ਦੇ ਨੰਬਰ 1 ਬਣ ਜਾਓ ਐਟਲੀਸਟ ਕਮਿਊਨਿਟੀ ਦੇ ਨੰਬਰ 1 ਬਣ ਜਾਓ ਯੂ ਡਿਡ ਯੋਰ ਜੌਬ did it your dad did his job he was number 1 exactly ਹੁਣ ਉਹਦੇ ਉੱਤੇ ਜਦੋਂ ਇੱਕ ਵੀ ਚੀਜ਼ ਆ ਗਈ ਕਿ ਠੀਕ ਹੈ ਕਿਉਂਕਿ ਫਾਈਨੈਂਸ਼ੀਅਲੀ ਕਿੰਨਾ ਡਿਫਰੈਂਸ ਹੈ ਨਾ ਪੰਜਾਬ ਦੇ ਅੰਦਰ ਕਬੱਡੀ ਦੇ ਅੰਦਰ ਮਨੀ ਸੀਗੀ ਸਿਰਫ ਉਹਨਾਂ ਟਾਈਮ ਜਿੰਨਾ ਟਾਈਮ ਖੇਡਦੇ ਆ ਉਹ ਵੀ ਬੇਅਰਲੀ back then ਇੰਨੀ ਵੀ ਨਹੀਂ ਸੀ ਜਿਵੇਂ ਉਸ ਟਾਈਮ ਨਾ ਹਾਂ ਈਵਨ ਨਾਓ ਹੁਣ ਵੀ ਭੁਲੇਖਾ ਹੈ ਪੈਸਾ ਬਟ ਉਹਨਾਂ ਟਾਈਮ ਹੈ ਜਿੰਨਾ ਟਾਈਮ ਖੇਡਦੇ ਜਦੋਂ ਉਹਨਾਂ ਦੀ ਇੰਜਰੀ ਲੱਗ ਜਾਂਦੀ ਹੈ ਕੋਈ ਨਹੀਂ ਪੁੱਛਦਾ ਜਸਟ ਲਾਈਕ ਕਮਿਊਨਿਟੀ ਤੁਹਾਡੇ ਫਾਦਰ ਖੇਡੇ ਉਸ ਟਾਈਮ ਤੱਕ ਸੀਗਾ ਉਹ ਬੰਦੇ ਨੇ ਇਮੈਜਿਨ ਨਹੀਂ ਕੀਤਾ ਹੋਣਾ ਤੇ ਹੁੰਦਾ ਐਵੇਂ ਹੀ ਆ ਲਾਈਫ 'ਚ ਤੁਸੀਂ ਐਕਸਲੈਂਟ ਹੋਵੋ ਬਟ ਇੱਕ ਮਾੜਾ ਸਟੈਪ ਇੱਕ ਵਨ ਸਿੰਗਲ ਸਟੰਬਲ ਐਂਡ ਡੋਮੀਨੋਜ਼ ਦੀ ਤਰ੍ਹਾਂ ਲਾਈਫ ਫਾਲ ਹੁੰਦੀ ਹੈ ਉਹਨਾਂ ਨਾਲ ਹੋਇਆ ਐਂਡ ਮੈਂ ਤੇ ਹੀ ਵਾਜ਼ ਸੱਚ ਅ ਗੁੱਡ ਪਰਸਨ ਲਾਈਕ ਡੈਡੀ ਨੇ ਜਿਨ੍ਹਾਂ ਨੂੰ ਵੀ ਡੈਡੀ ਲਾਈਕ ਨਹੀਂ ਕਰਦੇ ਸੀ ਨਾ ਜਦੋਂ ਹੁਣ ਅਸੀਂ ਮੈਂ ਵੱਡੀ ਹੋਈ ਹਾਂ ਮੈਂ ਕਿਹਾ ਡੈਡੀ ਨੇ ਕਿਹਾ ਸੀ ਚੰਗਾ ਨਹੀਂ ਬੰਦਾ ਲਾਈਕ ਆਲਵੇਜ਼ ਲਾਈਕ ਮੇਰੇ ਡੈਡੀ ਦਾ ਦਿਲ ਬਹੁਤ ਚੰਗਾ ਸੀ ਬਟ ਜਿਹੜੇ ਸਟੈਪ ਉਹਨਾਂ ਨੇ ਲਏ ਸੀ ਇਟ ਜਸਟ ਅਫੈਕਟਡ ਐਵਰੀਬਾਡੀ ਰਾਈਟ ਜਿਵੇਂ ਗੋਇੰਗ ਬੈਕ ਟੂ ਰਾਈਟ ਜਦੋਂ ਮੈਂ ਕਾਲਜ ਚਲੀ ਗਈ ਮੈਨੂੰ ਪਤਾ ਲੱਗ ਗਿਆ ਡੈਡੀ ਗਲਤ ਕੰਮ ਕਰਦੇ ਆ ਰਾਈਟ ਸੋ ਮੈਂ ਡੈਡੀ ਰੋਂਦੀ ਸੀ ਪਿੱਟਦੀ ਸੀ ਡੈਡੀ ਪਲੀਜ਼ ਰੀਹੈਬ ਚੱਲ ਜਾਓ ਮੰਨਣਾ ਨਹੀਂ ਸੀ ਰਾਈਟ ਕਿਉਂਕਿ ਬਟ ਲਾਈਕ ਬੈਕ ਦੈਨ ਬੰਦੇ ਨੂੰ ਮੰਨਣਾ ਬਹੁਤ ਬਿਗ ਡੀਲ ਹੈ ਰਾਈਟ ਮੈਂ ਕੁਛ ਨਹੀਂ ਕਰਦਾ ਮੈਂ ਕਿਹਾ ਡੈਡੀ ਮੈਂ ਕਿਸੇ ਨੂੰ ਨਹੀਂ ਦੱਸਦੀ ਪਲੀਜ਼ ਤੁਸੀਂ ਰੀਹੈਬ ਚਲੇ ਜਾਓ ਹੈ ਨਾ ਤੇ ਮੰਨਦੇ ਨਹੀਂ ਸੀ
I was like 15, at 16? this time I had just started college, so 17. They imagine like jwani chadiya, like, and you're trying to go to college, but like idda roz kare auna, you know, things like that. ਤੇ ਰੋਜ਼ ਰੋਣਾ ਮੈਂ ਹੈ ਨਾ, ਰੋਜ਼ ਲੜਨਾ ਇਹ ਵੋ ਰਾਈਟ. ਅਤੇ ਇੱਕ ਦਿਨ ਮੈਂ ਬਸ ਆਪਦਾ ਮਨ ਬਣਾ ਲਿਆ, ਮੰਮੀ ਨਹੀਂ ਸੁਣਦੀ, ਭਰਾ ਮੇਰਾ ਛੋਟਾ ਆ, ਅਤੇ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਡੈਡੀ ਜੇ ਤੁਸੀਂ ਸਵੇਰੇ ਨਾਲ ਰੀਹੈਬ ਕਰ ਗਏ ਨਾ, ਮੈਂ ਇੱਥੋਂ ਚਲੀ ਜਾਣਾ, ਮੈਂ ਨਹੀਂ ਰਹਿ ਸਕਦੀ ਹੈ, ਮੈਂ ਰੋਜ਼ ਰੋਣਾ, ਲਾਈਕ ਸੁਸਾਈਡ ਥਿੰਕ ਕਰਨਾ ਦਾ, ਮੈਂ ਕਿਉਂ ਇੱਥੇ ਲਿਵ ਕਰਨੀ ਆ, ਲੋਕ ਸਾਡੀਆਂ ਗੱਲਾਂ ਕਰਦੇ ਨੇ. ਡੈਡੀ ਮੇਰੇ ਜਿਹੜੇ ਸਭ ਤੋਂ ਬੈਸਟ ਫਰੈਂਡ ਸੀ, ਉਹਨਾਂ ਨਾਲ ਨਹੀਂ ਬਣਦੀ, ਮੰਮੀ ਨਾਲ ਨਹੀਂ ਬਣਦੀ, ਕਿਉਂਕਿ ਮੰਮੀ ਨਾਲ ਓਬਵੀਅਸਲੀ ਮੰਮੀ ਗੁੱਸੇ ਰਹਿੰਦੇ ਸੀ, ਯੂ ਨੋ. ਅਤੇ ਵਾਈ ਐਮ ਆਈ ਲਿਵਿੰਗ, ਯੂ ਨੋ, ਮੈਂ ਇੱਦਾਂ ਸੋਚਦੀ ਹੁੰਦੀ ਸੀ. ਅਤੇ ਮੇਰੀ ਗੋਰੀ ਫਰੈਂਡ ਸੀ ਇੱਕ, ਉਹ ਕਹਿੰਦੀ ਯੂ ਨੀਡ ਟੂ ਲਿਵ ਫॉर yourself, ਕਹਿੰਦੀ ਤੂੰ ਆਪਦੀ ਜ਼ਿੰਦਗੀ ਜਿਓ, ਹੈ ਨਾ, ਤੂੰ ਉਹਨਾਂ ਵਾਸਤੇ ਨਹੀਂ ਜੀ ਸਕਦੀ. ਫਿਰ ਵੀ ਪੰਜਾਬੀ ਹੋਣਾ, ਤੁਸੀਂ ਲੀਵ ਨਹੀਂ ਕਰਨਾ ਮੰਗਦੇ ਆਪਣੀ ਫੈਮਿਲੀ ਨੂੰ. Even for your brother you were not leaving? ਮੇਰਾ ਭਰਾ ਛੋਟਾ ਸੀ, ਰਾਈਟ, ਉਹ ਲਾਈਕ ਉਹਨੂੰ ਸਮਝ ਨਹੀਂ ਆਉਂਦੀ ਸੀ, 12 ਸਾਲ ਦਾ ਹੋਊਗਾ, ਯਾ ਉਹਨੂੰ ਸਮਝ ਹੀ ਨਹੀਂ ਆਉਂਦੀ ਸੀ, ਹੈ ਨਾ, ਲਾਈਕ ਉਹਨੂੰ ਆਈ ਸੀ ਮੇਰੀ ਭੈਣ ਪਾਗਲ ਆ, ਰਾਈਟ, ਵਟਐਵਰ. ਹਾਂ, ਉਹਦੇ ਲਈ ਤਾਂ ਦੈਟਸ ਨਾਰਮਲ, ਇਦਾਂ ਹੀ ਹੋਊਗਾ ਸਾਰਿਆਂ ਦੇ ਘਰੇ, ਇਹ ਐਵੇਂ ਰੌਲਾ ਪਾਈ ਜਾਂਦੀ ਹੈ. ਡੈਡੀ ਨੇ ਪੈਸੇ ਦੇ ਦੇਣੇ, ਉਹ ਚਲੇ ਜਾਣਾ, ਡੈਡੀ ਨੇ ਗਿਫਟ ਲੈ ਦੇਣਾ, ਚਲੇ ਜਾਣਾ, ਰਾਈਟ. ਹੀ ਡਜ਼ਨਟ ਨੋ ਐਨੀਥਿੰਗ ਵਿਚਾਰਾ. ਸੋ ਮੈਂ ਹੀ ਦੇਖ ਰਹੀ ਹਾਂ ਸਾਰੇ, ਮੰਮੀ ਕੰਮ 'ਤੇ 12 ਘੰਟੇ, ਮੈਂ ਘਰੇ ਹਾਂ, ਮੈਂ ਸਕੂਲ ਜਾਂਦੀ ਹਾਂ, ਘਰੇ ਮੈਂ ਹਾਂ, ਐਵਰੀ ਡੇ ਲੜਨਾ, ਐਵਰੀ ਡੇ ਪਿੱਟਣਾ, ਮੈਂ ਡੈਡੀ ਨੂੰ ਫੋਲੋ ਕਰਨਾ, ਮੈਂ ਡੈਡੀ ਦੇ ਦੋਸਤ ਦੇਖਣੇ, ਰਾਈਟ. ਸੋ ਪਾਗਲ ਹੋ ਜਾਂਦਾ ਬੰਦਾ ਇੱਦਾਂ. ਐਂਡ ਇੱਕ ਦਿਨ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਡੈਡੀ ਜੇ ਮੈਂ ਕੱਲ੍ਹ ਨੂੰ ਉੱਠਣਾ, ਮੈਂ ਤੁਹਾਨੂੰ ਰੀਹੈਬ ਲੈ ਕੇ ਜਾਣਾ, ਮੈਂ ਨਹੀਂ ਕਰ ਸਕਦੀ. ਆਈ ਰਿਮੈਂਬਰ ਆਈ ਵਾਜ਼ ਔਨ ਮਾਈ ਨੀਜ਼, ਮੈਂ ਇੱਦਾਂ ਮੱਥਾ ਟੇਕਿਆ ਡੈਡੀ ਨੂੰ, ਪਲੀਜ਼ ਡੈਡੀ. ਡੈਡੀ ਵੀ ਰੋਈ ਜਾਂਦੇ ਸੀ, ਮੈਂ ਵੀ ਰੋਂਦੀ ਸੀ. ਇੰਨਾ ਇਮੈਜਿਨ ਕਿੰਨਾ ਇਫੈਕਟ ਹੁੰਦਾ ਬੰਦੇ ਨੂੰ, ਰਾਈਟ. ਅਤੇ ਡੈਡੀ ਵੀ ਰੋਂਦੇ ਆ. ਉਹਨਾਂ ਨੂੰ ਪਤਾ ਹੁੰਦਾ ਸੀ ਉਸ ਟਾਈਮ? ਉਹਨਾਂ ਨੂੰ ਪਤਾ ਸੀ, ਪਰ ਪਤਾ ਨਹੀਂ ਸੀ, ਯੂ ਨੋ. ਜਦੋਂ ਲਾਈਕ ਜਦੋਂ ਹੁੰਦਾ ਨਾ ਡਰੱਗ ਦਾ ਇੱਕ ਹਾਈਨੈਸ ਹੈ, ਤੇ ਜਦੋਂ ਉਹਦਾ ਲੋ ਜਦੋਂ ਡਾਊਨ ਸੀ, ਮੈਂ ਉਦੋਂ ਕਿਹਾ ਸੀ ਉਹਨਾਂ ਨੂੰ, ਪਰ ਫਿਰ ਵੀ ਤੋੜ ਲੱਗਦੀ ਆ, ਰਾਈਟ, ਲੇਟਰ ਔਨ. ਸੋ ਜਦੋਂ ਡੈਡੀ ਡਾਊਨ ਸੀ, ਮੈਂ ਲਾਈਕ ਇਮੈਜਿਨ ਥੋੜੀ ਕੁੜੀ ਨੂੰ ਦੇਖਣਾ ਤੁਸੀਂ ਨੀਜ਼ ਤੇ ਇੱਦਾਂ, ਰਾਈਟ. ਡੈਡੀ ਰੋਣ ਲੱਗ ਗਏ ਸੀ, ਅਫਕੋਰਸ ਪਿਆਰ ਤਾਂ ਕਰਦੇ ਸੀ, ਉਹ ਵੀ ਰੋਂਦੇ, ਮੈਂ ਵੀ ਰੋਂਦੀ. ਮੈਂ ਦਿਨ ਯਾਦ ਰੱਖਦੀ, ਕਿਉਂਕਿ ਇਹੀ ਦਿਨ ਮੇਰਾ ਸਾਰੀ ਲਾਈਫ ਬਦਲ ਗਈ. ਅਤੇ ਮੈਂ ਕਿਹਾ ਡੈਡੀ ਪਲੀਜ਼, ਕਹਿੰਦੇ ਓਕੇ, ਮੈਂ ਸਵੇਰੇ ਜਾਊਂਗਾ. ਮੈਂ ਇੰਨੀ ਖੁਸ਼, ਫਾਈਨਲੀ, ਹੈ ਨਾ. ਮੈਂ ਉੱਠੀ, ਡੈਡੀ ਚਲੇ ਗਏ, 1 ਹਫ਼ਤਾ ਘਰੇ ਨਹੀਂ ਆਏ. ਇਮੈਜਿਨ ਦੈਟ, 1 ਹਫ਼ਤਾ ਘਰੇ ਨਹੀਂ ਆਏ, ਪਤਾ ਨਹੀਂ ਕਿੱਥੇ, ਇਹ ਵੋ, ਰਾਈਟ. ਸੋ ਮੈਂ ਉਸ ਦਿਨ ਆਪਦਾ ਮਨ ਬਣਾ ਲਿਆ ਸੀ, ਮੈਂ ਕਿਹਾ ਮੈਂ ਇੱਥੋਂ ਚਲੀ ਜਾਣਾ. ਅਤੇ ਉਦੋਂ ਅਸੀਂ ਰਹਿੰਦੇ ਸੀ ਮੋਡੈਸਟੋ ਏਰੀਆ, ਉੱਥੇ ਬਹੁਤ ਲੰਮੀ, ਜਿਵੇਂ ਇੱਥੋਂ ਦਾ ਬਰੈਂਪਟਨ ਹੈ ਨਾ, ਉੱਥੋਂ ਦਾ ਏਰੀਆ. I hate that area, but ਮੈਂ ਉਸ ਦਿਨ ਮੇਰੀ ਫਰੈਂਡ LA ਰਹਿੰਦੀ ਸੀ, 5 ਘੰਟੇ, ਜਿਵੇਂ ਇੱਥੇ ਮੌਂਟਰੀਅਲ ਪੈਂਦਾ, ਆਈ ਥਿੰਕ, ਰਾਈਟ, ਉਹਨਾਂ ਕੁ ਦੂਰ ਪੈ ਜਾਂਦਾ. ਮੈਂ ਕਿਹਾ, ਮੈਂ ਆਪਣੀ ਦੋਸਤ ਨੂੰ ਫੋਨ ਕੀਤਾ ਰੋਂਦੀ ਨੂੰ, ਮੈਂ ਕਿਹਾ ਮੈਂ ਨਹੀਂ ਰਹਿ ਸਕਦੀ ਇੱਦਾਂ, ਰਾਈਟ. ਸੋ ਮੈਂ ਦੱਸਿਆ ਡੈਡੀ ਨੂੰ, ਡੈਡੀ ਮੰਨਦੇ ਨਹੀਂ ਸੀ, ਅਤੇ ਮੈਂ ਮੂਵ ਹੋ ਗਈ. ਮੈਂ ਕਿਹਾ ਮੈਂ ਨਹੀਂ ਰਹਿ ਸਕਦੀ. ਸਾਲ ਬਾਅਦ ਮੰਮੀ ਦਾ ਫੋਨ ਆਇਆ, ਕਿਉਂਕਿ ਮੈਂ ਗਲੂ ਸੀ, ਡੈਡੀ ਡਰਦੇ ਸੀ ਮੈਥੋਂ, ਕਿਉਂਕਿ ਮੈਂ ਘਰੇ ਸੀ ਐਵਰੀ ਡੇ, ਮੈਨੂੰ ਪਤਾ ਸੀ. ਮੰਮੀ ਨੂੰ ਫਿਰ ਪਤਾ ਦਿਖਣ ਲੱਗ ਗਿਆ ਕੁਛ ਹੋ ਰਿਹਾ. How old were you when you moved out? I want to say 18, 19? I want to say about 20, hana 20, yeah. So I've waited a while, hana. I think college days ਦੇ ਵਿੱਚ ਮੈਨੂੰ ਹੋ ਗਿਆ ਸੀ, ਤੇ about 20 ਮੈਂ ਜ਼ਿਆਦਾ ਹਿਸਾਬ ਲੱਗਣ ਲੱਗ ਗਿਆ, right. So ਮੈਂ move ਹੋ ਗਈ, ਮੰਮੀ ਦਾ ਫੋਨ ਆਇਆ, ਮੰਮੀ ਕਹਿੰਦੇ ਤੂੰ ਸਹੀ ਕਹਿੰਦੀ ਸੀ, ਕੁਛ ਹੋ ਰਿਹਾ, right, ਮੈਂ ਨਹੀਂ ਰਹਿ ਸਕਦੀ ਇੱਥੇ. Okay ਮੰਮੀ ਆ ਜਾਓ. At this point we have to start over. ਸੋਚਿਆ ਜਾਵੇ, ਮੰਮੀ ਨੂੰ ਹੁਣ ਜਿਹੜਾ ਘਰ ਮੰਮੀ ਨੇ ਇੰਨੇ ਪੈਸੇ ਆਪਦੀ ਸਾਰੀ ਲਾਈਫ ਇਸ ਘਰ ਦੇ ਵਿੱਚ ਪਾਈ, ਹੈ ਨਾ, ਉਹ ਮੰਮੀ ਨੂੰ ਹੁਣ ਵੇਚਣਾ ਪਊਗਾ LA ਜਾਣ ਵਾਸਤੇ, ਜਿੱਥੇ ਕਿਸੇ ਨੂੰ ਨਹੀਂ ਜਾਣਦੇ. ਮੈਂ ਉੱਥੇ ਆਲਰੇਡੀ ਬੇਅਰਲੀ ਮੇਕਿੰਗ ਇਟ, ਆਪਦਾ ਕੰਮ ਸਾਰਦੀ ਹਾਂ. ਓਕੇ ਮੰਮੀ ਆ ਜਾਓ. ਮੇਰਾ ਭਰਾ ਹੁਣ ਛੋਟਾ ਆ, ਰਾਈਟ, ਮੈਂ ਆਪਦੇ ਡੈਡੀ ਨੂੰ ਛੱਡ ਕੇ ਨਹੀਂ ਜਾਣਾ. 14-15 ਸਾਲ, ਮੈਂ ਨਹੀਂ ਆਪਦੇ ਡੈਡੀ ਨੂੰ ਛੱਡ ਕੇ ਜਾਣਾ, ਬਾਈ ਆਲ ਮੀਨਸ. ਕੌਣ ਛੱਡ ਕੇ ਜਾਣਾ ਪਊਗਾ ਆਪਦੇ ਡੈਡੀ ਨੂੰ, ਹੈ ਨਾ. ਹੁਣ ਮੰਮੀ ਤੇ ਭੈਣ ਚਲੀ ਗਈ, ਜਿਨ੍ਹਾਂ ਨੂੰ ਸਾਰਾ ਕੁਛ ਪਤਾ ਆ. ਹੁਣ ਭਰਾ ਰਹਿ ਗਿਆ. ਹੁਣ ਉਹਨੂੰ ਸਾਰਾ ਕੁਛ ਦਿਸ ਰਿਹਾ, ਕਿਉਂਕਿ ਹੁਣ ਮੰਮੀ ਹੈ ਨਹੀਂ, ਸਿਸਟਰ ਹੈ ਨਹੀਂ, ਰਾਈਟ. ਉਹਨੇ 6 ਮਹੀਨੇ ਬਾਅਦ ਰੋ ਕੇ ਮੰਮੀ ਨੂੰ ਫੋਨ ਕੀਤਾ, ਹਾਲੇ ਇਸ ਦਿਨ ਤੱਕ ਦੱਸਦਾ ਨਹੀਂ ਕੀ ਦੇਖਿਆ ਉਹਨੇ. ਅੱਛਾ, ਰੋ ਕੇ ਕਹਿੰਦਾ ਡੈਡੀ ਨੇ ਕਦੇ ਨਹੀਂ ਬਦਲਣਾ, ਰੋ ਕੇ ਵਿਚਾਰਾ. ਫਿਰ ਮੰਮੀ ਨੇ ਘਰ ਵੇਚਿਆ, ਹੈ ਨਾ. ਪਹਿਲਾਂ ਮੰਮੀ ਕਹਿੰਦੀ ਸੀ ਕੋਈ ਨਹੀਂ ਬੀਬੀ ਸੁਧਰ ਜੂਗਾ, ਹੋਪ ਹੁੰਦੀ ਆ. ਅਤੇ ਭਰਾ ਇੰਨਾ ਰੋਇਆ, ਅਤੇ ਮੇਰਾ ਭਰਾ ਬਹੁਤ ਸਾਊ ਹੈ ਨਾ. ਅਤੇ ਉਹਨੇ ਆਸ ਰੱਖੀ ਸੀ ਆਖਰੀ, ਅਤੇ ਪਤਾ ਨਹੀਂ ਕੀ ਦੇਖਿਆ, ਮੈਨੂੰ ਹਾਲੇ ਤੱਕ ਨਹੀਂ ਦੱਸਦਾ, ਇੰਨੇ ਸਾਲ ਹੋ ਗਏ, ਰਾਈਟ. ਸੋ ਦੈਨ ਮੂਵ ਹੋ ਗਏ ਅਸੀਂ, ਅਤੇ ਫਿਰ ਮੈਂ ਜਾ ਕੇ ਪੇਪਰ ਸਾਈਨ ਕਰਨੇ ਸੀ, ਹੈ ਨਾ. ਮੈਂ ਕਿਹਾ ਇੱਕ ਵਾਰੀ ਹੋਰ ਮੈਂ ਆਪਦੇ ਡੈਡੀ ਨੂੰ ਦੇਖਣਾ ਆ,
ਤੇ ਮੈਂ ਡੈਡੀ ਨੂੰ ਦੇਖਿਆ, ਮੈਂ ਕਿਹਾ ਡੈਡੀ ਤੁਸੀਂ ਕੀ ਕਰੀ ਜਾਂਦੇ ਹੋ, ਕਿਉਂ ਤੁਸੀਂ ਇੱਦਾਂ ਕਰਦੇ ਹੋ, ਹੈ ਨਾ। ਡੈਡ ਦੇਖੋ ਹੁਣ ਮੈਂ ਚਲੀ ਗਈ, ਭਰਾ ਚਲਾ ਗਿਆ, ਮੰਮੀ ਚਲੀ ਗਈ, ਪਲੀਜ਼ ਤੁਸੀਂ ਹਟ ਜਾਓ, ਹੈ ਨਾ। ਫਿਰ ਵੀ ਪੁੱਤ ਮੈਂ ਕੁਛ ਨਹੀਂ ਕਰ ਰਿਹਾ। ਮੈਂ ਕਿਹਾ ਡੈਡੀ ਅਸੀਂ ਘਰ ਵੇਚਣ ਲੱਗੀਆਂ, ਪਲੀਜ਼, ਹਾਲੇ ਵੀ ਮਿੰਨਤਾਂ, ਹੈ ਨਾ। ਤੇ ਫਿਰ ਡੈਡੀ ਨੇ ਕਿਹਾ, ਕਹਿੰਦੇ ਮੈਨੂੰ ਨਾਲ ਲੈ ਜਾ। ਓਹ ਮੇਰਾ ਦਿਲ ਇੰਨਾ ਦੁਖਿਆ। ਮੈਂ ਕਿਹਾ ਡੈਡੀ ਮੈਂ ਨਹੀਂ ਲੈ ਕੇ ਜਾ ਸਕਦੀ, ਕਿਉਂਕਿ ਮੈਨੂੰ ਪਤਾ ਸੀ ਸੇਮ ਥਿੰਗ ਹੋਣਾ। ਪਰ ਇਮੈਜਿਨ ਇਸ ਕੁੜੀ ਨੂੰ ਆਪਦੇ ਡੈਡੀ ਨੂੰ ਨਾ ਕਹਿਣਾ, ਰਾਈਟ। ਤੇ ਮੈਂ ਇੰਨਾ ਰੋਈ। ਫਿਰ ਮੈਂ 5 ਘੰਟੇ ਡਰਾਈਵ ਕੀਤੀ, ਇੰਨਾ ਰੋਈ। ਤੇ ਆਲਵੇਜ਼ ਹੋਪ ਹੁੰਦੀ ਸੀ ਤੇ ਡੈਡੀ ਨੇ ਬਦਲ ਜਾਣਾ, ਰਾਈਟ, ਲਾਈਕ ਮੇਬੀ ਡੈਡੀ ਬਦਲ ਕੇ ਆ ਜਾਣਗੇ। Where was he living ਜਦੋਂ ਤੁਸੀਂ ਘਰ ਵੇਚਦੇ ਸੀ? So he started living with his nephew, ਭੂਆ ਦਾ ਮੁੰਡਾ, ਉਹ ਉੱਥੇ ਅਮਰੀਕਾ ਆਇਆ ਸੀ। ਤੇ ਫਿਰ ਸਿਆਟਲ ਮੂਵ। They were all in Modesto ਜਾਂ Modesto? ਉਹ ਸਿਆਟਲ ਸੀ। ਸੋ ਡੈਡੀ ਉਹ ਸਿਆਟਲ ਚਲਾ ਗਿਆ। ਉਹ ਵੀ ਵਿਚਾਰੇ ਦੀ ਡੈਡੀ ਦੀ ਡੈਥ ਹੋਈ ਸੀ ਸ਼ਰਾਬੀ ਹੋ ਕੇ, ਫਿਰ ਉਹਦਾ ਵੀ ਹਾਰਟ ਸੀ, ਰਾਈਟ। ਤੇ ਮੈਨੂੰ ਲਾਈਕ ਮੈਂ ਆਲਵੇਜ਼ ਡੈਡੀ ਨਾਲ ਗੱਲ ਕਰਦੀ ਸੀ ਟੂ ਮੇਕ ਸ਼ੋਰ ਠੀਕ ਸੀ, ਆਲਵੇਜ਼ ਵਾਂਟ ਟੂ ਮੇਕ ਸ਼ੋਰ ਠੀਕ ਸੀ। ਪਰ ਭਰਾ ਨਹੀਂ ਗੱਲ ਕਰਦਾ ਸੀ, ਪਤਾ ਨਹੀਂ ਕੀ ਦੇਖਿਆ ਨਾ। ਮੰਮੀ ਵੀ ਜਿਵੇਂ ਤੁਹਾਨੂੰ ਪਤਾ ਮੰਮੀ ਲੋਕਾਂ ਨੂੰ ਫੋਨ ਕਰ ਕਿਵੇਂ ਕੀ ਕਰਦਾ, ਹਾਊ ਮੰਮੀਜ਼ ਡੂ, ਰਾਈਟ। ਤੇ ਬਸ ਇੱਦਾਂ ਰਿਲੇਸ਼ਨਸ਼ਿਪ ਰੱਖਣੀ। ਤੇ ਫਿਰ ਆਈ ਥਿੰਕ ਮੈਨੂੰ ਇੱਕ ਦਿਨ ਲਾਈਕ 5 ਸਾਲ ਹੋ ਗਏ ਸੀ ਪੂਰੇ, ਰਾਈਟ। ਸੋ ਮੈਨੂੰ ਪਤਾ ਨਹੀਂ ਇੱਕ ਦਿਨ ਆਈ ਲੱਗਿਆ ਲਾਈਕ ਕੋਈ ਲਾਈਕ ਡਾਟਰ ਲਾਈਕ ਫੀਲਿੰਗ ਹੋ ਜਾਂਦੀ, ਡਾਟਰ ਵਾਲੀ ਫੀਲਿੰਗ, ਮੇਰਾ ਡੈਡੀ ਠੀਕ ਨਹੀਂ, ਆਈ ਡੋਨਟ ਨੋ, ਮੈਨੂੰ ਉੱਦਾਂ ਹੀ ਬਸ ਲੱਗਦਾ ਸੀ, ਹੈ ਨਾ। ਟੈਲੀਪੈਥੀ। ਰੀਅਲੀ ਵੀਅਰਡ, ਰਾਈਟ। ਤੇ ਮੈਂ ਆਈ ਡੋਨਟ ਨੋ ਮੈਨੂੰ ਕੁਛ ਹੋਣ ਜਾ ਲੱਗ ਗਿਆ। ਮੈਂ ਡੈਡੀ ਨੂੰ ਫੋਨ ਕੀਤਾ, ਮੈਂ ਡੈਡੀ ਨੇ ਫੋਨ ਨਹੀਂ ਚੱਕਿਆ। ਤੇ ਮੈਂ ਡੈਡੀ ਨੂੰ ਕਿਹਾ, ਮੈਂ ਕਿ ਡੈਡੀ ਮੈਂ ਤੁਹਾਨੂੰ ਦੇਖਣ ਆਉਣਾ, ਹੈ ਨਾ। ਹਾਂ ਪੁੱਤ ਆ ਜਾ। ਤੇ ਮੈਂ ਕਿਹਾ ਮੰਮੀ ਮੈਂ ਡੈਡੀ ਨੂੰ ਦੇਖਣ ਜਾਣਾ। ਮੰਮੀ ਨੇ ਕਦੇ ਨਾ ਨਹੀਂ ਕਿਹਾ। ਤੇ ਮੈਂ ਗਈ ਤੇ ਮੇਰੇ ਡੈਡੀ ਦੀ ਇੰਨੀ ਹਾਲਤ ਖਰਾਬ ਸੀ ਨਾ, ਲਾਈਕ ਆਈ ਫੈਲਟ ਲਾਈਕ ਦ ਵਰਸਟ ਕਿਡ ਇਨ ਦ ਵਰਲਡ। ਮੈਨੂੰ ਆਏ ਸੀ ਦੈਟ ਮੈਂ ਆਪਦੇ ਡੈਡੀ ਨੂੰ ਕਿਵੇਂ ਇੱਦਾਂ ਰੱਖਿਆ, ਲਾਈਕ ਇੱਦਾਂ ਕਿਵੇਂ ਰੱਖਿਆ ਡੈਡੀ ਨੂੰ, ਕਿਉਂਕਿ ਮੈਂ ਉੱਥੇ ਆਪਦੀ ਲਾਈਫ ਬਣਾਉਣ ਦੀ ਕੋਸ਼ਿਸ਼ ਕਰਦੀ ਸੀ, ਭੁੱਲਣ ਦੀ ਕੋਸ਼ਿਸ਼ ਕਰਦੀ ਸੀ। ਮੈਂ ਭੁੱਲ ਗਈ ਦਾ ਹਲੇ ਡੈਡੀ ਨੂੰ ਕੀ ਹੋ ਰਿਹਾ। ਮੈਂ ਡੈਡੀ ਦੇ ਸਾਹਮਣੇ ਰੋਈ ਨਹੀਂ। ਮੈਂ ਹੋਟਲ ਬੁੱਕ ਕੀਤਾ ਸੀ, ਇੰਨੀ ਨਾਈਸ ਹੋਟਲ, ਰਾਈਟ। ਡੈਡੀ ਨੂੰ ਹਲੇ ਲੱਗਦਾ ਸੀ ਕਿਉਂਕਿ ਇੰਨੀ ਡਰੱਗ ਕੀਤੀ ਸੀ ਉਹਨਾਂ ਨੇ, ਉਹਨੂੰ ਆਦਾ ਸੀ ਮੈਂ ਹਲੇ ਨਿਆਣੀ ਆ। ਉਹਨਾਂ ਨੂੰ ਆਏ ਸੀ ਪੁੱਤ ਮੈਂ ਹੋਟਲ ਬਾਏ ਕਰ ਦਿੰਦਾ, ਕਿ ਨਹੀਂ ਡੈਡੀ ਮੇਰੇ ਕੋਲ ਪੈਸੇ ਹੈਗੇ ਆ। ਲਾਈਕ ਉਹਨਾਂ ਨੂੰ ਆਏ ਹੈਰਾਨੀ ਹੋਈ ਕਿਵੇਂ ਲੈ ਰਹੀ ਆ ਹੋਟਲ ਆਪਣੇ ਵਾਸਤੇ, ਇੰਨਾ ਵਿਚਾਰਿਆਂ ਦਾ ਦਿਮਾਗ ਹੋਇਆ ਸੀ। ਮੈਂ ਕਿ ਨੋ ਡੈਡ ਆਈ ਗਾਟ ਇਟ, ਵੀਅਰ ਗੁੱਡ। ਤੇ ਡੈਡੀ ਹੋਟਲ 'ਤੇ ਚਲੇ ਗਏ। ਮੈਂ ਆਪਣੀ ਮੰਮੀ ਨੂੰ ਫੋਨ ਕੀਤਾ, ਮੈਂ ਇੰਨਾ ਰੋਈ। ਮੈਂ ਕਿਹਾ ਡੈਡੀ ਠੀਕ ਨਹੀਂ। ਮੰਮੀ ਆਬਵੀਅਸਲੀ ਗੁੱਸੇ ਸੀ। ਉਹਨੂੰ ਕੁਛ ਨਹੀਂ ਹੁੰਦਾ, ਉਹਨੇ ਮਾਂ ਦਾ ਦੁੱਧ ਪੀਤਾ ਹੋਇਆ, ਪਤਾ ਮੱਝ ਦਾ ਦੁੱਧ ਪੀਤਾ ਹੋਇਆ, ਪਰ ਕੀ ਕਹਿ ਰਹੇ ਸੀ। ਮੈਂ ਕਿਹਾ ਮੰਮੀ that has nothing to do with anything, like what do you mean ਮੱਝ ਦਾ ਦੁੱਧ ਪੀਤਾ ਹੋਇਆ, whatever। ਸੋ ਨੈਕਸਟ ਡੇ ਡੈਡੀ ਕਹਿੰਦੇ ਆਪਾਂ ਜਦੋਂ ਉਹ ਸਾਈਟ ਸੀਇੰਗ ਜਾਂਦੇ ਹਾਂ। ਮੈਂ ਕਿਹਾ ਡੈਡੀ ਮੈਂ ਕੋਈ ਸਾਈਟ ਸੀਇੰਗ ਨਹੀਂ ਜਾਣਾ, ਮੈਂ ਤੁਹਾਨੂੰ ਹਸਪਤਾਲ ਲੈ ਕੇ ਜਾਣਾ। ਫਿਰ ਵੀ ਡੈਡੀ ਬਣ ਰਹੇ ਸੀ, ਹੈ ਨਾ, ਲਾਈਕ ਮਰ ਰਹੇ ਸੀ। ਕਹਿੰਦੇ ਤੈਨੂੰ ਮੈਂ ਟਾਵਰ ਦੇਖ, ਮੈਂ ਕਿਹਾ ਮੈਂ ਕੋਈ ਟਾਵਰ ਨਹੀਂ ਦੇਖਣਾ। ਤੇ ਮੈਂ ਉਹਨਾਂ ਨੂੰ ਹਸਪੀਟਲ ਲੈ ਕੇ ਗਈ। ਔਰ ਯੂਜੂਅਲੀ ਇਮਰਜੈਂਸੀ ਰੂਮ 'ਤੇ ਕਿੰਨੇ ਲੋਕ ਹੁੰਦੇ ਨੇ, ਬਹੁਤ ਜ਼ਿਆਦਾ, 1 ਪਰਸਨ ਸੀ ਇਮਰਜੈਂਸੀ ਰੂਮ ਦੇ, 1 ਪਰਸਨ। ਤੇ ਸਿਆਟਲ ਦੇ ਵਿੱਚ ਆਈ ਰਿਮੈਂਬਰ ਓਵਰਲੈਂਡ ਹਸਪੀਟਲ ਔਰ ਸਮਥਿੰਗ। ਤੇ ਉਦੋਂ ਜਾਣ ਤੋਂ ਪਹਿਲਾਂ ਮੈਨੂੰ ਕੁਛ ਹੋਇਆ। ਮੈਂ ਕਿਹਾ ਡੈਡੀ ਤੁਸੀਂ ਕਦੇ ਸਟਾਰਬਕਸ ਖਾਧਾ ਆ? ਕਹਿੰਦੇ ਮੈਂ ਕਦੇ ਨਹੀਂ ਖਾਧਾ। ਮੈਂ ਕਿਹਾ ਡੈਡੀ ਤੁਸੀਂ ਕਦੇ ਸਟਾਰਬਕਸ ਨਹੀਂ ਗਏ? ਸੋ ਮੈਂ ਉਹਨਾਂ ਨੂੰ ਚਾਏ ਟੀ ਲਾਟੇ ਲੈ ਕੇ ਦਿੱਤੀ। ਤੇ ਮੈਂ ਕਿਹਾ ਡੈਡੀ ਚਾਹ ਵਾਂਗੂ ਟੇਸਟ ਆ ਤੇ ਵਟਐਵਰ। ਮੈਨੂੰ ਆਈ ਨਹੀਂ ਪਤਾ ਸੀ। ਤੇ ਮੇਰੇ ਡੈਡੀ ਨੇ ਕੱਲਾ ਆਹ ਖਾਣਾ 1 ਹਫ਼ਤੇ ਵਾਸਤੇ। ਤੇ ਮੈਂ ਉਹਨਾਂ ਨੂੰ ਲੈ ਕੇ ਗਈ। ਫਿਰ ਵੀ ਮੈਨੂੰ ਪਤਾ ਸੀ ਸਮਥਿੰਗਸ ਰੋਂਗ ਵਿਥ ਹਿਮ, ਪਰ ਆਈ ਨਹੀਂ ਹੁੰਦਾ ਲਾਈਕ ਮਰ ਰਹੇ ਨੇ, ਰਾਈਟ। ਸੋ ਵਟਐਵਰ ਡੈਡੀ ਨੂੰ ਉਹਨਾਂ ਨੇ ਉਹ ਕੀਤਾ, ਲਾਈਕ ਦਾਖਲ ਕੀਤਾ। ਤੇ ਫਿਰ ਮੈਨੂੰ ਡਾਕਟਰ ਸਾਈਡ 'ਤੇ ਲੈ ਕੇ ਗਏ। ਕਹਿੰਦੇ ਤੇਰੇ ਡੈਡੀ ਮਰ ਰਹੇ ਨੇ, ਜੇ ਤੂੰ ਅੱਜ ਨਾ ਆਉਂਦੀ ਕੱਲ੍ਹ ਉਹਨਾਂ ਨੇ ਬਲੀਡ ਆਊਟ ਹੋ ਜਾਣਾ ਸੀ। ਫੈਮਿਲੀ ਕੋਲ ਨਹੀਂ ਰਹਿ ਰਹੇ ਸੀਗੇ। ਉਹੀ ਤਾਂ ਮੈਂ ਕਹਿ ਰਹੀ ਹਾਂ, ਲਾਈਕ ਪਰ ਨਾ ਅਗੇਨ ਤੁਹਾਨੂੰ ਪਤਾ ਲਾਈਕ ਜਿਹੜੇ ਬੰਦੇ ਹੁੰਦੇ ਨੇ ਉਹ ਸੁਣਦੇ ਨਹੀਂ ਹੁੰਦੇ, ਰਾਈਟ। ਕਿਉਂਕਿ ਆਪਣੇ ਲਈ ਕੋਈ ਐਫਰਟ ਕਰੇ ਤਾਂ ਕਰੇ। ਕੋਈ ਭਰਾ ਹੈ ਲਾਈਕ ਤੁਹਾਡੀ ਭੂਆ ਦਾ ਬ੍ਰਦਰ ਸੀਗਾ, ਉਹਨਾਂ ਦੀ ਆਪਦੀ ਫੈਮਿਲੀ ਹੈ, ਉਹਨਾਂ ਨੇ ਦੱਸਿਆ ਕਿ ਅਹਿਸਾਨ ਕੀਤਾ। ਮੈਨੂੰ ਦੱਸਦੇ ਵੀ ਨਹੀਂ ਆਪਣੇ, ਮੈਨੂੰ ਕਿਸੇ ਨੇ ਨਹੀਂ ਦੱਸਿਆ। ਤੇ ਮੈਨੂੰ ਇੰਨੀ ਉਹਨਾਂ ਨੇ ਆਈ ਡੋਨਟ ਵਾਂਟ ਟੂ ਸੇ ਦੇ ਡਿਡਨਟ ਕੇਅਰ, ਕਿਉਂਕਿ ਉਹ ਰਹਿੰਦੇ ਸੀ ਉੱਥੇ। ਮੈਨੂੰ ਆਲਸੋ ਪਤਾ ਮੇਰੇ ਡੈਡੀ ਕਿਵੇਂ ਨੇ, ਹਨਾ, ਕਿਉਂਕਿ ਤੁਸੀਂ ਛੱਡ ਕੇ ਨਿਕਲ ਗਏ। ਦੇ ਵਰ ਡੂਇੰਗ ਦ ਮੋਸਟ ਦੇ ਕੈਨ, ਰਾਈਟ। ਤੇ ਡੈਡੀ ਆਲਵੇਜ਼ ਮੇਰੀ ਸੁਣਦੇ ਸੀ। ਲਾਈਕ ਫੋਰ ਐਗਜ਼ਾਮਪਲ ਜੇ ਕੋਈ ਹੋਰਾਂ ਨੂੰ ਕਹਿੰਦਾ ਹਸਪੀਟਲ ਜਾਣਾ, ਮੇਰੇ ਡੈਡੀ ਕਹਿੰਦੇ ਚੱਲ ਹਟ ਪੜੇ। ਮੈਂ ਕਿਹਾ ਡੈਡੀ ਚਲੇ ਗਏ, ਰਾਈਟ। So again, that's why I felt bad that ਜੇ ਮੈਂ ਹੁੰਦੀ, you know. So anyway, so ਉਹ ਕਹਿੰਦੇ ਤੇਰੇ ਡੈਡੀ ਦਾ last liver ਹੈ, cirrhosis, jaundice,
I forgot. Just it was reversible or या फिर irreversible cirrhosis ਸੀਗਾ? He can never drink again in his life. Basically, whatever. They had to give him a blood transfusion. Just for the people who don't know, liver cirrhosis is kind of a liver damage. Cirrhosis skin ਨੂੰ ਹੁੰਦਾ, but liver cirrhosis is to kidney drinking ज़्यादा, drugs ज़्यादा करके ਹੁੰਦਾ, and I guess so it's irreversible. It is very irreversible unless you stop drinking. Then फिर शायद दवाइयां सिर्फ वो damage ਉੱਥੇ ਰੁਕਦਾ, but ਉਹ damage ਦਾ damage ਰਹਿੰਦਾ forever. damage ਦੇ ਨਾਲ ਤੁਹਾਡਾ ਪੰਜਾਬੀ ਚ ਪਿੱਤਾ ਜਿਹਦਾ ਖਤਮ ਉਹਦਾ ਤੇ ਉਹ ਲਾਸਟ ਸਟੇਜ ਦੇ ਸੀ ਪੈਨਕ੍ਰੀਆਟਿਸ ਵੀ ਸੀ ਪੈਨਕ੍ਰੀਅਸ ਜਦੋਂ ਫਲੇਮ ਹੋ ਜਾਂਦਾ ਸੋ ਨਾਲੇ ਲਿਵਰ ਨਾਲੇ ਪੈਨਕ੍ਰੀਅਸ ਨਾਲੇ ਉਹਨਾਂ ਦੀ ਜਿਹੜੀ ਆਹ ਗਲੇ ਦੀ ਨਾੜ ਸੀ ਉਹ ਵੀ ਬਹੁਤ ਥਿਨ ਹੋ ਗਈ ਸੀ ਪੀ ਕੇ ਐਂਡ ਬੇਸਿਕਲੀ ਐਵਰੀਥਿੰਗ ਦੈਟ ਕੁਡ ਬੀ ਰੋਂਗ ਇੰਟਰਨਲ ਆਰਗਨਸ ਤੇ ਮੈਂ ਇੰਨਾ ਰੋਈ ਐਂਡ ਮੈਂ ਡੈਡੀ ਨੂੰ ਕਿਹਾ ਤੁਸੀਂ ਕਦੇ ਨਹੀਂ ਪੀ ਸਕਦੇ ਰਾਈਟ ਤੇ ਸੋ ਮੇਰੀ ਰਿਗਰੈਟ ਇਹ ਆ ਹੈ ਨਾ ਉਸ ਟਾਈਮ ਮੈਨੂੰ ਉਹਨਾਂ ਨੂੰ ਆਪਦੇ ਨਾਲ ਲਿਆਉਣਾ ਚਾਹੀਦਾ ਸੀ ਬਟ ਆਈ ਥਿੰਕ ਮੈਨੂੰ ਆਈ ਡਰ ਸੀ ਟੂ ਗੋ ਥਰੂ ਵਟ ਆਈ ਵੈਂਟ ਥਰੂ ਅਗੈਨ ਹੈ ਨਾ ਜਿਹੜਾ ਕੁਛ ਮੈਂ ਸਾਰੀ ਉਮਰ ਦੇਖੀ ਸੀ ਸੋ ਇੰਸਟੈਡ ਮੈਂ ਐਵਰੀ ਅਦਰ ਵੀਕ ਸਿਆਟਲ ਜਾਂਦੀ ਸੀ ਡੈਡੀ ਨੂੰ ਇਹ ਡਾਕਟਰ 'ਤੇ ਲੈ ਕੇ ਜਾਣਾ ਉਹ ਡਾਕਟਰ 'ਤੇ ਲੈ ਕੇ ਜਾਣਾ ਹੈ ਨਾ ਅਤੇ ਜਿਹੜੇ ਮੈਂ 10 ਸਾਲ ਨਹੀਂ ਉਹਨਾਂ ਨਾਲ ਗੁਜ਼ਾਰੇ ਸੀ ਮੈਂ ਜਿਹੜੇ 6 ਮਹੀਨੇ ਸੀ ਵਧੀਆ ਗੁਜ਼ਾਰੇ ਸੀ ਅਤੇ ਫਿਰ ਪਤਾ ਨਹੀਂ ਕਿੱਥੇ ਸੋ ਡੈਡੀ ਦੀ ਡੈਥ ਮਾਰਚ ਹੋਈ ਸੀ ਅਤੇ ਹੁਣ ਫੈਬਰੂਰੀ ਦੇ ਵਿੱਚ ਉਹ ਫਿਰ ਸ਼ਰਾਬ ਪੀਣ ਲੱਗ ਗਏ ਅਤੇ ਮੈਨੂੰ ਗੁੱਸਾ ਚੜ੍ਹ ਗਿਆ ਰਾਈਟ ਓਬਵੀਅਸਲੀ ਕੁੜੀ ਹੋਣ after like 6 months old ਪਰ who knows ਕੀ ਪਤਾ ਚੁੱਪ ਕੇ ਪੀਂਦੇ ਹੋਣੇ ਸੀ who knows right I don't know but ਸੇ ਫਿਰ ਮੈਂ ਆਪਣੇ ਭਰਾ ਨੂੰ ਐਕਚੁਅਲੀ ਜਨਵਰੀ ਲੈ ਕੇ ਗਈ ਮੇਰਾ ਭਰਾ ਮੇਰੇ ਡੈਡੀ ਨੂੰ ਦੇਖਣਾ ਨਹੀਂ ਮੰਨਦਾ ਸੀ ਅਤੇ ਫਿਰ ਮੈਂ ਉਹਨੂੰ ਕੁੱਟ ਕੇ ਲੈ ਕੇ ਗਈ ਮੈਂ ਕਿਹਾ ਜਦੋਂ ਨਾ ਡੈਡੀ ਨੂੰ ਦੇਖੇ ਮੈਂ ਸਾਰੇ ਨੂੰ ਇੰਸਟਾਗ੍ਰਾਮ ਨੂੰ ਦੱਸ ਦੇਣਾ ਤੂੰ ਕੁੱਤਾ ਆ ਇੰਨੀ ਉਹਨੂੰ ਮੈਂ ਲਾਈਕ ਥ੍ਰੈਟਨ ਕੀਤਾ ਹੈ ਨਾ ਅਤੇ ਮੈਨੂੰ ਆਈ ਨਹੀਂ ਪਤਾ ਸੀ ਦੈਟ ਲਾਈਕ ਮੈਨੂੰ ਆਏ ਲੱਗਦਾ ਸੀ ਮੇਰੇ ਡੈਡੀ ਹੋਲਡ ਆਨ ਹੋ ਰਹੇ ਸੀ ਉਹਨੂੰ ਦੇਖਣ ਵਾਸਤੇ ਸਕਾਈ ਨੂੰ ਮੇਰੇ ਭਰਾ ਨੂੰ ਹੈ ਨਾ ਸੋ ਜਨਵਰੀ ਨੇ ਡੈਡੀ ਨੇ ਦੇਖਿਆ ਮੇਰੇ ਭਰਾ ਨੂੰ ਫੈਬਰੂਰੀ 'ਤੇ ਸ਼ਰਾਬ ਪੀ ਲੱਗੇ ਮਾਰਚ ਡੈਥ ਹੋ ਗਈ ਸੋ ਉਦੋਂ ਬਾਅਦ ਲਾਈਕ I don't know ਬੱਚੇ ਨੂੰ ਜਿਹੜੇ ਲਾਈਕ ਦੇਖਿਆ ਇੰਨਾ ਕੁਛ ਤੇ ਫਿਰ ਸਟਾਪ the only dad you have only dad my best friend ਮੰਮੀ ਨੂੰ ਵੀ ਪਤਾ ਮੈਂ ਡੈਡੀ ਨੂੰ ਆਲਵੇਜ਼ ਜ਼ਿਆਦਾ ਪਿਆਰ ਕਰਦੀ ਸੀ till this day ਜਿੰਨਾ ਕੁਛ ਵੀ ਡੈਡੀ ਨੇ ਕੀਤਾ ਜਦੋਂ ਵੀ ਮੰਮੀ ਨੇ ਕੁਛ ਕਹਿਣਾ ਡੈਡੀ ਬਾਰੇ ਮੇਰੇ ਡੈਡੀ ਬਾਰੇ ਗੱਲ ਨਹੀਂ ਕਰਨੀ ਡੈਡੀ ਬਾਰੇ ਗੱਲ ਨਹੀਂ ਕਰਨੀ ਆਲਵੇਜ਼ ਮੇਰੇ ਡੈਡੀ ਬਾਰੇ ਕੁਛ ਨਹੀਂ ਕਹਿਣਾ ਕਿਉਂਕਿ I always knew ਉਹ ਚੰਗੇ ਸੀ ਹੈ ਨਾ ਹਰਕਤਾਂ ਥੋੜ੍ਹੀ ਜਿਹੀਆਂ ਮਾੜੀਆਂ ਸੀ but it wasn't his fault right ਹੁਣ ਮੈਂ ਵੀ ਪੀਂਦੀ ਹਾਂ ਪਰ ਮੈਂ ਹਟ ਸਕਦੀ ਹਾਂ I don't ਮੈਨੂੰ ਉਹ ਨਹੀਂ ਹੁੰਦੀ ਕੀ ਕਹਿੰਦੇ ਆ ਲਾਈਕ ਮੈਨੂੰ ਪੀਣੇ ਮੇਰੇ ਡੈਡੀ ਏਦਾਂ ਹੁੰਦੇ ਸੀ ਏਦਾਂ ਰਾਈਟ ਸੋ ਲਾਈਕ I don't know what he went through but ਹੁਣ ਜਦੋਂ ਮੈਂ ਸੋਚਦੀ ਹਾਂ ਚੀਜ਼ਾਂ ਹੁਣ ਮੈਂ ਲੋਕਾਂ ਨਾਲ ਕੰਮ ਕਰਦੀ ਹਾਂ I'm like whoa ਡੈਡੀ ਕੋਲ ADHD imagine having ADHD ਤੇ ਤੁਹਾਨੂੰ ਸੋਸਾਇਟੀ ਕਹਿੰਦੀ ਹੈ ਬੰਦਾ ਬਣਨਾ ਪਰ ਤੁਹਾਨੂੰ ਬਣਨਾ like you don't know what to do ਤੁਹਾਨੂੰ ਕਿਸੇ ਨੇ ਰੋਡ ਮੈਪ ਨਹੀਂ ਦਿੱਤਾ ਹੈ ਨਾ ਕੀ ਕਰਨਾ ਘਰ ਬਸ ਕਿਵੇਂ ਬਸਾਉਣਾ ਤੁਹਾਡਾ ਦਿਮਾਗ ਡਿਫਰੈਂਟ ਕੰਮ ਕਰਦਾ you know like it's so hard and ਮੈਨੂੰ ਮੇਰਾ ਦਿਲ ਦੁਖਦਾ ਕਿਉਂਕਿ ਜੇ ਮੈਨੂੰ ਮਾੜਾ ਜਿਹਾ ਜਿਹੜਾ ਕੁਛ ਵੀ ਮੈਨੂੰ ਹੁਣ ਪਤਾ ਜੇ ਉਦੋਂ ਪਤਾ ਹੁੰਦਾ ਮੈਂ ਕਿੰਨੀ ਹੈਲਪ ਕਰਨੀ ਸੀ ਡੈਡੀ ਦੀ ਹੈ ਨਾ ਸੋ ਇਟਸ ਜਸਟ ਲਾਈਕ ਇਹ ਜਿਹੜੀ ਸ਼ਰਾਬ ਆ ਇਹ ਲਾਈਕ ਆਈ ਥਿੰਕ ਲੋਕਾਂ ਨੂੰ ਅੰਡਰ ਦਾ ਰਗ ਜਿਹੜਾ ਆ ਕਰਨੀ ਬੰਦ ਆ ਰਾਈਟ ਲਾਈਕ ਆਪਾਂ ਨੂੰ ਦੇਖਣਾ ਚਾਹੀਦਾ ਜੇ ਪੀਂਦਾ ਆ ਕੁਛ ਕਹਿਣਾ ਚਾਹੀਦਾ ਆਈ ਨਹੀਂ ਬਸ ਕੋਈ ਗੱਲ ਨਹੀਂ ਬੰਦਾ ਆ ਬੰਦੇ ਪੀਂਦੇ ਹੁੰਦੇ ਆ ਆਪਣੀ ਸੋਸਾਇਟੀ 'ਚ ਹੈਗਾ ਬਹੁਤ ਕਾਮਨ ਆ ਸਿਰਫ ਦਾਰੂ ਹੀ ਪੀਂਦਾ ਬਸ ਦਾਰੂ ਹੀ ਪੀਂਦਾ ਹੋਰ ਕੁਛ ਨਹੀਂ ਕਰਦਾ ਦਾਰੂ ਕਿੰਨੀ ਮਾੜੀ ਚੀਜ਼ ਬਣ ਜਾਂਦੀ ਆ ਦੇਖੋ ਮੇਰੇ ਡੈਡੀ ਵੀ ਸਿਰਫ ਦਾਰੂ ਹੀ ਪੀਂਦੇ ਸੀ ਹਨਾ ਤੇ ਬਸ ਆਪਾਂ ਕਹਿੰਦੇ ਨੇ ਕੋਈ ਗੱਲ ਨਹੀਂ ਪੀ ਲੈਂਦੋ ਫਿਰ ਬਾਅਦ 'ਚ ਬੰਦਾ ਮਾਰਨ ਵਾਲਾ ਹੋ ਜਾਂਦਾ ਬੱਚਿਆਂ 'ਤੇ ਅਸਰ ਹੁੰਦਾ ਘਰ ਵਾਲੀ 'ਤੇ ਅਸਰ ਹੁੰਦਾ ਮੇਰੀ ਮੰਮੀ ਨੇ ਤਾਂ ਕਦੇ ਵਿਆਹ ਨਹੀਂ ਕਰਨਾ ਮੁੜ ਕੇ ਹੁਣ ਅਸੀਂ ਰਹਿ ਗਏ ਮੰਮੀ ਕੋਲੇ ਉਹਨਾਂ ਦਾ ਕੀ ਕਸੂਰ ਸੀ ਉਹਨਾਂ ਨੇ ਬਸ ਵਿਆਹ ਕੀਤਾ ਬੱਚੇ ਕੀਤੇ ਹੁਣ ਸਾਰੀ ਉਮਰ ਬਸ ਸਾਡਿਆਂ ਨਾਲ ਬਤਾਉਣਾ ਰਾਈਟ ਸੋ I mean ਬਹੁਤ ਸੀਰੀਅਸ ਹੋ ਗਿਆ ਕੰਮ but like what I go to say is that ਹੁਣ ਜਦੋਂ ਆਨਲਾਈਨ ਜਾਂਦੇ ਹਾਂ ਆਪਾਂ ਜਦੋਂ ਇੰਨਾ ਕੁਛ ਦੇਖਿਆ ਹੁੰਦਾ ਇਹ ਥੋੜੇ ਜਿਹੇ ਕਾਮੈਂਟ ਕੀ ਆ ਕੁਛ ਮਰਜ਼ੀ ਕਹੀ ਜਾਓ ਤੁਸੀਂ ਇਹਨਾਂ ਦੀਆਂ ਏਡੀਆਂ ਛੋਟੀਆਂ ਗੱਲਾਂ ਪਿੱਛੇ ਇੰਨੀਆਂ ਗੰਦੀਆਂ ਗੱਲਾਂ ਕਰਨੀਆਂ ਤੁਹਾਨੂੰ ਆਈ ਨਹੀਂ ਪਤਾ ਹੈਗਾ ਲੋਕਾਂ ਨੇ ਕੀ ਦੇਖਿਆ ਉਹੀ ਸੇਮ ਲੋਕੀ ਨੇ ਜਦੋਂ ਮੈਂ ਤੇ ਮੇਰੀ ਮੰਮੀ ਨੂੰ ਤੇ ਮੇਰੇ ਭਰਾ ਨੂੰ ਹੈਲਪ ਚਾਹੀਦੀ ਸੀ ਉਹ ਦਿਨ ਦੀ ਕੁੜੀ ਘਰ ਵਾਲੀ ਮਾੜੀ ਹੋਣੀ ਹੈ ਤਾਂ ਹੀ ਪੀਂਦੇ ਆ ਇਹ ਸੈਂਸ ਕਿੱਦਾਂ ਬਣਦਾ ਆ no sense at all ਚੀਜ਼ ਪਤਾ ਕੀ ਆ ਅਸੀਂ ਜਿੰਨਾ ਵੀ ਤੁਹਾਡਾ ਸੁਣਿਆ ਹਲੇ ਅਸੀਂ ਤੁਹਾਡੇ ਡੈਡ ਦਾ ਟੈਂਜੈਂਟ ਫੜਿਆ ਹੋਇਆ ਵੀਲ ਬੀ ਗੈਟਿੰਗ ਟੂ ਯੋਰ ਚਾਈਲਡਹੁੱਡ ਜਸਟ ਯੋਰ ਸੋਲੋ ਚਾਈਲਡਹੁੱਡ ਦੁਬਾਰਾ ਆਵਾਂਗੇ ਬਟ ਪਤਾ ਇਸ ਸਿਨੈਰੀਓ ਦੇ ਅੰਦਰ ਜੋ ਦੇਖ ਰਹੇ ਆ ਇਹ ਪਾਰਟ ਸਭ ਤੋਂ ਪਹਿਲਾਂ ਹੋਇਆ
ਬਹੁਤ ਵਧੀਆ ਹੋਇਆ ਜਿਹੜੇ ਟਾਈਮ 'ਤੇ ਹੋੜੇ ਜਿਹੜੇ ਦਿਨਾਂ 'ਚ ਰਿਕਾਰਡਿੰਗ ਹੋ ਰਹੀ ਹੈ ਨਾ, ਆਈ ਗੈਸ ਸੋ ਇਟਸ ਆਲ ਬੀਨ ਰਿਟਨ। ਅਸੀਂ ਦੱਸ ਨਹੀਂ ਸਕਦੇ ਕਿਉਂਕਿ ਕਦੋਂ ਵੀ ਰਿਲੀਜ਼ ਹੋਵੇ ਸਾਨੂੰ ਨਹੀਂ ਪਤਾ। ਅਤੇ ਜਦੋਂ ਇਟਸ ਫॉर ਬੇਸਿਕ ਪੀਪਲ, ਜੋ ਵੀ ਤੁਸੀਂ ਜਿਵੇਂ ਜੋਤੀ ਨੇ ਹੁਣੇ ਕਿਹਾ ਕਿ ਜੋ ਵੀ ਡਰਿੰਕ ਕਰਦਾ, ਮੈਂ ਵੀ ਇਹ ਕਹੂੰਗਾ ਕਿ ਜੋ ਇਨਸਾਨ ਡਰਿੰਕ ਕਰ ਰਿਹਾ ਨਾ ਉਹਨੂੰ ਐਂ ਨਾ ਸੋਚੋ ਕਿ ਸਿਰਫ ਡਰਿੰਕ ਹੀ ਆ, ਬਿਕਾਜ਼ ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਬ੍ਰੇਨ ਕਿੰਨੀ ਕਪੈਸਿਟੀ ਦਾ ਹੈਗਾ ਕਿੰਨੀ ਦਾ ਨਹੀਂ, ਕਿਹੜੇ ਟਾਈਮ ਉਹਨੇ ਐਡਿਕਟਿਵ ਜੇ ਹੋਇਆ ਅਤੇ ਉਹਨੇ ਕਿਸ ਟਾਈਮ ਕਿੱਧਰ ਸਵਿਚ ਹੋ ਜਾਣਾ, ਦੈਟ ਵਿਲ ਬੀ ਦੀ ਐਂਡ। ਸਿਰਫ ਤੁਹਾਡੀ ਤੁਸੀਂ ਇੰਨਾ ਸੋਚ ਲਓ, ਜੇ ਤੁਸੀਂ ਬੰਦੇ ਆ ਜਾਂ ਬੁੜੀ ਆ, ਜੇ ਤੁਸੀਂ ਡਰੱਗ ਕਰਦੇ ਆ, ਤੁਸੀਂ ਡਰਿੰਕ ਵੀ ਕਰਦੇ ਆ, ਤੁਸੀਂ ਇਹ ਸੋਚ ਕੇ ਚੱਲੋ ਠੀਕ ਹੈ ਜਦੋਂ ਤੱਕ ਤੁਸੀਂ ਛੜੇ ਮਲੰਗ ਹੋ ਨਾ, ਵਿਆਹੇ ਵੀ ਹੋ ਠੀਕ ਹੈ, ਜੇ ਤੁਹਾਡਾ ਪਾਰਟਨਰ ਓਕੇ ਹੈ ਠੀਕ ਹੈ। ਜਦੋਂ ਤੁਹਾਡੇ ਬੱਚੇ ਹੋ ਜਾਂਦੇ ਆ ਨਾ, ਈਵਨ ਤੋਂ ਤੁਹਾਨੂੰ ਇਹ ਮੇਕ ਸ਼ੋਰ ਕਰਨਾ ਪੈਂਦਾ ਹੈ ਕਿ ਮੈਂ ਮਹਿੰਗੀ ਗੱਡੀ ਜਾਂ ਮਹਿੰਗਾ ਆਹ ਚੀਜ਼ ਨਾ ਲਵਾਂ, ਕਿਉਂਕਿ ਇਹ ਡਿਸੀਜ਼ਨ ਮੇਰੇ ਬੱਚਿਆਂ ਨੂੰ ਇਨਫਲੂਐਂਸ ਕਰੂਗਾ। ਤੁਸੀਂ ਬੱਚੇ ਸਾਡੀ ਸੁਸਾਇਟੀ 'ਚ ਮੈਨੂੰ ਨਹੀਂ ਲੱਗਦਾ ਮੋਸਟਲੀ ਇੱਦਾਂ ਕਰਦੇ ਆ, ਬਟ ਬੈਕ ਆਫ ਦਾ ਮਾਈਂਡ ਉਹ ਚੀਜ਼ ਕਲੀਅਰ ਕਰਕੇ ਨਹੀਂ ਚੱਲਦੇ, ਨਾ ਸਾਡੀ ਸੁਸਾਇਟੀ 'ਚ ਸਿਖਾਇਆ ਜਾਂਦਾ ਕਿ ਜੇ ਤੁਸੀਂ ਜੰਮ ਰਹੇ ਹੋ ਨਾ ਕਿਸੇ ਇਨਸਾਨ ਨੂੰ, ਇੱਕ ਬੱਚੇ ਨੂੰ, ਤੁਸੀਂ ਇਹ ਸੋਚ ਕੇ ਚੱਲਣਾ ਵੀ ਉਦੋਂ ਤੋਂ ਬਾਅਦ ਤੁਹਾਡਾ ਡਿਸੀਜ਼ਨ ਤੁਹਾਡਾ ਨਹੀਂ ਹੈ, ਯੋਰ ਲਾਈਫ ਇਜ਼ ਡਨ। ਉਸ ਤੋਂ ਬਾਅਦ ਕੋਈ ਇਹ ਠੀਕ ਹੈ ਤੁਹਾਡਾ ਇੱਕ ਪਾਰਟ ਹੋ ਸਕਦਾ ਵੀ ਸਾਡੀ ਖੁਸ਼ੀ ਤੁਹਾਡੀ ਬੇਵਕੂਫੀ ਨਹੀਂ ਰਹਿ ਜਾਂਦੀ, ਫਿਰ ਸਾਰਿਆਂ ਦੀ ਹੁੰਦੀ ਹੈ। ਫਿਰ ਉਸ ਬੱਚੇ 'ਤੇ ਕੀ ਹੋਣਾ ਹੈ ਕੀ ਨਹੀਂ ਹੋਣਾ। ਸੋ ਥੋੜ੍ਹੇ ਟਾਈਮ 'ਤੇ ਰੁਕ ਜਾਓ। ਜਿਹੜੇ ਆਪਣੇ ਸੌਂਗਸ ਦੇ ਅੰਦਰ ਸ਼ਰਾਬ ਨੂੰ ਕੂਲ ਦਿਖਾਇਆ ਜਾਂਦਾ, ਆਪਾਂ ਫਿਰ ਦੇਖਦੇ ਵੀ ਹਾਂ ਈਵਨ ਦੋ ਕਿ ਸ਼ਰਾਬ ਦੇ ਅਸਰ ਕੀ ਨੇ। ਬੱਚੇ ਲਾਈਕ ਸਫਰ ਕਰਦੇ ਨੇ ਐਂਡ ਦੇ ਵਿੱਚ। ਜਿਵੇਂ ਹੁਣ ਦੇਖ ਲਓ ਲਾਈਕ ਆਈ ਮੀਨ ਮੇਰੇ ਜਿਹੜਾ ਕੁਛ ਵੀ ਮੈਂ ਹੈਗੀ ਮੈਂ ਆਪਦੇ ਡੈਡੀ ਕਰ ਗਿਆ ਰਾਈਟ। ਮੈਂ ਕਦੇ ਅਮਰੀਕਾ 'ਚ ਨਹੀਂ ਹੋਣਾ ਸੀ ਜੇ ਮੇਰੇ ਡੈਡੀ ਵਾਸਤੇ ਨਹੀਂ ਸੀ। ਮੈਂ ਇੰਨੀ ਸਟਰੋਂਗ ਨਹੀਂ ਕਦੇ ਹੋਣਾ ਸੀ ਨਾ ਲਾਈਕ ਮੇਰੇ ਮੇਰੇ ਕੋਲ ਇੰਨੀ ਸਟਰੈਂਥ ਹੀ ਨਹੀਂ ਹੋਣੀ ਸੀ। ਡੈਡੀ ਮੈਨੂੰ ਆਲਵੇਜ਼ ਮੁੰਡੇ ਵਾਂਗੂ ਲਾਈਕ ਉਹ ਆਈ ਨਹੀਂ ਸੀ ਲਾਈਕ ਆਈ ਮੀਨ ਮੇਬੀ ਹੀ ਡਿਡ ਵਾਂਟ ਅ ਮੁੰਡਾ, ਪਰ ਉਹ ਕਦੇ ਲਾਈਕ ਆਈ ਨਹੀਂ ਕਦੇ ਮੈਨੂੰ ਲਾਈਕ ਮਹਿਸੂਸ ਕਰਦੇ ਸੀ। ਆਲਵੇਜ਼ ਮੈਨੂੰ ਬਹੁਤ ਪਿਆਰ ਦਿੰਦੇ ਸੀ। ਆਲਵੇਜ਼ ਮੈਨੂੰ ਲਾਈਕ ਆਪਦੇ like he was just so real with me ਹੈ ਨਾ। like jokes ਮੇਰੇ ਨਾਲ ਮੇਰੇ ਸਾਹਮਣੇ ਕਰਨੀ, ਆਪਣੇ ਦੋਸਤਾਂ ਨਾਲ ਲੈ ਕੇ ਜਾਣਾ, ਇੰਨਾ ਪਿਆਰ ਕਰਦੇ ਸੀ ਰਾਈਟ। ਵੈਰੀ ਗੁੱਡ ਡੈਡ, ਬਟ ਲਾਈਕ ਉਹਨਾਂ ਦੀਆਂ ਡਿਸੀਜ਼ਨਸ ਮਾੜੀਆਂ ਸੀ ਥੋੜ੍ਹੀ ਜਿਹੀਆਂ ਰਾਈਟ। ਅਤੇ ਬਟ ਆਈ ਕੈਨ ਸੀ ਦੈਟ ਉਹਨਾਂ ਦਾ ਦਿਲ ਚੰਗਾ ਸੀ, ਪਰ ਕਈ ਲੋਕ ਨਹੀਂ ਦੇਖ ਸਕਦੇ ਰਾਈਟ। ਕਈਆਂ ਨਹੀਂ ਡਿਫਰੈਂਸ਼ੀਏਟ ਕਰ ਸਕਦੇ ਅਤੇ ਉਹਨਾਂ ਨੂੰ ਕਿੰਨਾ ਇਫੈਕਟ ਹੁੰਦਾ। ਮੈਨੂੰ ਵੀ ਬਹੁਤ ਹੁੰਦਾ ਲਾਈਕ ਉਹਨਾਂ ਦੇ ਲਈ ਤਾਂ ਇਹ ਬਲਦੀ 'ਚ ਘਿਓ ਵਾਲਾ ਕੰਮ ਹੋਈ ਗਿਆ। ਉਹਨਾਂ ਦੀ ਵਰਸਟ ਸਿਚੁਏਸ਼ਨ ਦੇ ਅੰਦਰ ਕਿਵੇਂ ਇੱਕ ਤਾਂ ਇਕੱਲੇ ਫੈਮਿਲੀ ਛੱਡ ਗਈ, ਸ਼ੁਰੂ 'ਚ ਚਲੋ ਥੋੜ੍ਹੀ ਜਿਹੀ ਸ਼ਰਾਬ ਸੀ, ਕੋਈ ਪ੍ਰੋਬਲਮ ਹੋਣੀ ਉਹਨਾਂ ਨੂੰ ਫਿਗਰ ਆਊਟ ਨਹੀਂ ਹੁੰਦਾ, ਉਹਨਾਂ ਨੇ ਕਹਿਣਾ ਹੋਰ ਪੀ ਲੈਣਾ। ਫਿਰ ਜਦੋਂ ਬੱਚੀ ਗੋਡਿਆਂ 'ਤੇ ਹੋ ਕੇ ਕਹਿ ਰਹੀ ਹੈ ਵੀ ਡੈਡ ਛੱਡ ਦੇ, ਉਹ ਚੀਜ਼ ਆਪਾਂ ਨੂੰ ਲੱਗਦਾ ਕਿ ਈਜ਼ੀ ਆ। ਤੁਸੀਂ ਸੋਚੋ ਕਿਹਦਾ ਜੀ ਜ਼ਿੰਦਗੀ ਜੀਣ ਨੂੰ ਨਹੀਂ ਕਰਦਾ, ਮੈਨੂੰ ਪਿਆਰ ਕਰਦਾ ਹਟ ਜੂਗਾ। ਇਟ ਡਜ਼ਨਟ ਵਰਕ ਲਾਈਕ ਦੈਟ। ਬਿਲਕੁਲ ਵੀ ਨਹੀਂ। ਮੈਨੂੰ ਨਹੀਂ ਪਤਾ ਸੀ ਉਦੋਂ ਰਾਈਟ। ਉਹ ਸਗੋਂ ਜਦੋਂ ਅਗਲੇ ਦਿਨ ਉੱਠ ਕੇ ਨਾ ਉਹ ਸਗੋਂ ਚੀਜ਼ ਜ਼ਿਆਦਾ ਡਰੱਗ ਕਰਨ ਨੂੰ ਕਰਦੀ ਹੈ, ਮੈਂ ਭੁੱਲਾਂ ਉਹਨੂੰ। ਐਂਡ ਇੱਕ ਗੱਲ ਹੋਰ ਆ ਕਿ ਆਪਣੀ ਸੁਸਾਇਟੀ 'ਚ ਜਿੱਦਾਂ ਸ਼ਰਾਬ ਕਾਮਨ ਆ ਨਾ, ਇੱਦਾਂ ਹੀ ਡਿਪਰੈਸ਼ਨ ਤੇ ਉਹ ਚੀਜ਼ ਨੂੰ ਵੀ ਇੱਦਾਂ ਹੀ ਕਾਮਨਲੀ ਲਿਆ ਜਾਂਦਾ। ਕੁਛ ਨਹੀਂ ਹੋਇਆ ਤੈਨੂੰ, ਕੁਛ ਨਹੀਂ, ਵਿਆਹ ਕਰਾ ਦੋ, ਖਵਾ ਦੋ, ਪੀ ਲਾ, ਆਹ ਕਰ ਲਾ, ਉਹ ਸੀਰੀਅਸ ਹੀ ਨਹੀਂ ਲੈਂਦੇ। ਹੁਣ ਉਸ ਚੀਜ਼ ਨੂੰ ਡਿਸਕਸ ਕਰੋਗੇ ਤਾਂ ਸੋਲਿਊਸ਼ਨ ਹੋਊਗਾ। ਅਗਲੇ ਬੰਦੇ ਦੀ ਸਿਚੁਏਸ਼ਨ ਕੀ ਆ, ਮੇਬੀ ਹਰ ਬੰਦਾ ਨਹੀਂ ਉਸ ਚੀਜ਼ ਨੂੰ ਈਜ਼ੀਲੀ ਲੈ ਜਾ ਸਕਦਾ। ਹਰ ਚੀਜ਼ ਦੀ ਉਹ ਡਿਫਰੈਂਟ। ਜਿਵੇਂ ਹੁਣ ਮੈਨੂੰ ਪਤਾ ਦੈਟ ਰੀਹੈਬ ਹੁੰਦਾ ਆ, ਗੱਲ ਕਰਨੀ ਚਾਹੀਦੀ ਆ, ਉਦੋਂ ਆਏ ਹੁੰਦਾ ਬੱਚੇ ਨੂੰ ਤੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਹਟਦੇ ਕਿਉਂ ਨਹੀਂ ਤੁਸੀਂ ਰਾਈਟ। ਕਦੇ ਇਸ ਚੀਜ਼ ਬਾਰੇ ਸੋਚਿਆ? ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ ਬਿਕਾਜ਼ ਆਈ ਗੈਸ ਮੈਂ ਪੱਗ ਬੰਨੀ ਹੋਈ ਹੈ, ਮੈਂ ਉਹ ਚੀਜ਼ਾਂ ਜ਼ਿਆਦਾ ਦੇਖੀਆਂ ਨੇ। ਰਿਲੀਜਨ ਆਈ ਨੋ ਲੋਕਾਂ ਨੂੰ ਕੱਟਰ ਜਿਹੜਾ ਇੱਕ ਐਕਸਟ੍ਰੀਮਿਸਟ ਬਣਾ ਦਿੰਦਾ, ਪਰ ਰਿਲੀਜਨ ਇਜ਼ ਸਮਥਿੰਗ ਜੋ ਐਵੇਂ ਦੀ ਸਿਚੁਏਸ਼ਨ ਦੇ ਅੰਦਰ ਬਹੁਤ ਹੈਲਪ ਕਰਦਾ। ਆਈ ਨੋ ਯੂ ਮਾਈਟ ਨੋਟ ਬੀ ਹੈਵਿੰਗ ਫੈਮਿਲੀਅਰ ਵਿਦ ਦੈਟ। ਜਿਹੜਾ ਇੱਕ ਹੁੰਦਾ ਨਾ, ਆਈ ਐਗਰੀ ਕਿ ਜਿਹਨੂੰ ਡਿਪਰੈਸ਼ਨ ਹੋਇਆ ਉਹਨੂੰ ਰਿਲੀਜਨ ਨਹੀਂ ਠੀਕ ਕਰੂਗਾ, ਬਟ ਰਿਲੀਜਨ ਐਵੇਂ ਦੀ ਚੀਜ਼ ਹੈ ਜਿਵੇਂ ਹੁਣ ਆਪਣੇ ਧਰਮ ਦੇ ਅੰਦਰ ਕਿਹਾ ਜਾਂਦਾ ਵੀ ਚੜ੍ਹਦੀ ਕਲਾ। ਜਿੱਦਾਂ ਜੇ ਛੋਟੀ ਮੋਟੀ ਗੱਲ ਹੋ ਗਈ ਹੈ, ਕੋਈ ਨਹੀਂ, ਚੜ੍ਹਦੀ ਕਲਾ। ਆਈ ਮੀਨ ਪਰਵਾਹ ਨਾ ਕਰੋ ਯਾਰ, ਠੀਕ ਹੈ, ਇਟਸ ਨਾਟ ਐਂਡ ਆਫ ਦੀ ਵਰਲਡ। ਫਾਈਨੈਂਸ਼ੀਅਲ ਲਾਸ ਨਹੀਂ। ਪਹਿਲੀ ਗੱਲ ਤਾਂ ਆਪਣੇ ਰਿਲੀਜਨ ਦੇ ਅੰਦਰ ਇਹ ਸਿਖਾਇਆ ਜਾਂਦਾ ਹੈ ਕਿ ਕਿਸੇ ਨਸ਼ੇ ਦਾ ਇਹ ਵੋ, ਈਵਨ ਤੋਂ ਪਤਾ ਜੇ ਜਿਹੜੇ ਗੁਰਬਾਣੀ ਨੂੰ ਜ਼ਿਆਦਾ ਵਿਚਾਰ ਕਰਦੇ ਨੇ ਉਹ ਇੱਥੋਂ ਤੱਕ ਜਾਣਦੇ ਨੇ। ਜਿਵੇਂ ਹੁਣ ਆਪਾਂ ਵੀਡੀਓ ਰਿਕਾਰਡ ਕਰ ਰਹੇ ਹਾਂ, ਵਧੀਆ ਤੁਸੀਂ ਹੁਣੇ ਕੈਚਅਪ ਚਿਪਸ ਖਾ ਰਹੇ ਹੋ ਨਾ, ਸਵਾਦ ਨੇ, ਮੈਂ ਇੰਨੇ ਖਾਧੇ ਨਾ। ਈਵਨ ਦੋ ਇਹ ਵੀ ਕਹਿਣਗੇ ਕਿ ਇਹ ਵੀ avoid karo anything which is taking you to a high note, try to avoid it. Live a simple life, simple colors, simple music, ये वो, क्योंकि it actually क्योंकि कुछ लोगों ਨੂੰ ਹੈਲਪ ਕਰਦਾ।
ਸੋ ਦਾ ਮੇ ਬੀ ਜੇ ਤੁਹਾਡੇ ਡੈਡ ਜਦੋਂ ਇਨੀਸ਼ੀਅਲ ਸਟਾਰਟ ਸੀਗਾ ਡਰਿੰਕਿੰਗ ਦਾ, ਜੇ ਉਹ ਰਿਲੀਜਨ ਵਾਲੀ ਸਾਈਡ ਹੋ ਜਾਂਦੇ, ਮੇ ਬੀ ਹੀ ਵੁੱਡ ਹੈਵ ਬੀਨ ਹੈਵਿੰਗ ਦਮਾਲਾ ਐਂਡ ਆਲ, ਕਿਉਂਕਿ ADHD ਸੀਗਾ ਐਕਸਟ੍ਰੀਮ ਜੇ ਧਰਮਾਂ ਵੱਲ ਹੋ ਜਾਂਦੇ। ਉਹੀ ਤਾਂ ਹੁੰਦਾ ਨਾ, ADHD ਜਿਹੜੇ ਐਕਸਟ੍ਰੀਮ ਚਲੇ ਜਾਂਦੇ ਨੇ। ਪਰ ਇੱਕ ਗੱਲ ਤੁਹਾਨੂੰ ਦੱਸਦੀ ਹਾਂ, ਲਾਈਕ ਮੇਰੇ ਡੈਡੀ ਨਾ ਭਾਵੇਂ ਪੀਤੀ ਹੋਵੇ ਭਾਵੇਂ ਨਾ, ਆਲਵੇਜ਼ ਬਾਬਾ ਜੀ ਦੀ ਫੋਟੋ ਰੱਖੀ ਹੁੰਦੀ ਸੀ, ਉੱਥੇ ਟਰੱਕ ਹੋਵੇ ਜਾਂ ਕੁਛ, ਆਲਵੇਜ਼ ਸੱਚੇ ਪਾਤਸ਼ਾਹ ਕਹਿ ਕੇ ਚਲਾਉਂਦੇ ਸੀ, no matter what। ਬਟ ਰਿਲੀਜਨ ਦੀ ਆਪਾਂ ਜਿਵੇਂ if we go back to the religion, I believe that because maybe ਮੇਰੇ ਡੈਡੀ ਵਾਸਤੇ ਨਹੀਂ ਹੈਲਪ ਹੋਈ, ਪਰ ਮੇਰੀ ਮੰਮੀ ਵਾਸਤੇ ਜ਼ਰੂਰ ਹੋਈ ਆ ਹੈਲਪ। ਮੇਰੀ ਮੰਮੀ ਨੇ ਇੰਨਾ ਕੁਛ ਦੇਖਿਆ, ਰਾਈਟ, ਲਾਈਕ ਈਵਨ ਮੇਰੇ ਡੈਡੀ ਦੇ ਡੈਥ ਤੋਂ ਬਾਅਦ ਮੇਰੀ ਮੰਮੀ ਨੇ ਆਪਦੀ ਮੰਮੀ ਨੂੰ ਮੇਬੀ 15 ਸਾਲ ਨਹੀਂ ਦੇਖਿਆ ਸੀ। ਅਤੇ ਮੇਰੀ ਮੰਮੀ ਨੇ ਜਦੋਂ ਟਿਕਟ ਬੁੱਕ ਕੀਤੀ ਆਪਦੀ ਮੰਮੀ ਨੂੰ ਦੇਖ, ਮੇਰੇ ਡੈਡੀ ਤੋਂ ਡੈਥ ਬਾਅਦ ਜਦੋਂ ਬੁੱਕ ਕੀਤੀ 3 ਦਿਨ ਬਾਅਦ ਉਹਨਾਂ ਦੀ ਮਾਂ ਦੀ ਡੈਥ ਹੋ ਗਈ। ਜੇ ਮੇਰੇ ਨਾਲ ਇੱਦਾਂ ਹੋਇਆ ਹੁੰਦਾ I'd be done। ਮੇਰੇ ਡੈਡੀ ਤੋਂ ਬਾਅਦ ਮੈਂ 6 ਮਹੀਨੇ 'ਚ ਡਿਪਰੈਸ਼ਨ ਚਲੀ ਗਈ ਸੀ, ਐਂਡ ਇੱਦਾਂ ਹੋਇਆ ਮੰਮੀ ਨਾਲ। ਮੰਮੀ ਦੇ ਭਰਾ ਦੀ ਡੈਥ 3 ਸਾਲ ਪਹਿਲਾਂ ਹੋਈ, ਐਂਡ ਦੈਨ ਉਹਦੀ ਮੰਮੀ ਹੁਣ ਉਸੇ ਟਾਈਮ ਫਰੇਮ ਜਦੋਂ ਡੈਡ ਟਾਈਮ ਫਰੇਮ, ਹੈ ਨਾ। ਦੈਟਸ ਵਾਈ ਆਈ ਸੈਡ ਪੰਜਾਬੀ ਮਾਂ, ਜਿੰਨੀ ਤਾਕਤ ਪੰਜਾਬੀ ਮਾਂ ਦੇ ਵਿੱਚ ਹੈ ਨਾ, ਕਿਸੇ ਦੇ ਵਿੱਚ ਨਹੀਂ ਹੋ ਸਕਦੀ। ਅਤੇ ਫਿਰ ਜਦੋਂ ਮੈਂ ਡਿਪਰੈਸ਼ਨ 'ਚ ਚਲੀ ਗਈ, ਮੈਂ ਆਪਣੀ ਮੰਮੀ ਬਾਰੇ ਸੋਚਦੀ ਹੁੰਦੀ ਸੀ। ਮੈਂ ਕਿਹਾ ਮੇਰੀ ਮੰਮੀ ਨੇ ਇਸ ਕੰਟਰੀ ਦੇ ਵਿੱਚ ਆਈ, ਉਹ ਤਾਂ ਵਿਆਹ ਉੱਦਾਂ ਨਹੀਂ ਵਧੀਆ ਹੋਇਆ, ਬੱਚੇ ਹੋਏ ਫਿਰ ਵੀ ਗੁੱਡ, ਲਾਈਕ ਅਸੀਂ ਮੰਮੀ ਨੂੰ ਮੈਂ ਕਹਿੰਦੀ ਰਹੀ ਸੀ ਜਦੋਂ ਛੋਟੀ ਹੁੰਦੀ ਦਾ, ਮੇਰੀ ਲਾਈਫ ਇੰਨੀ ਖਰਾਬ ਹੈ, ਥੋੜ੍ਹੇ ਬੱਚੇ ਇੱਦਾਂ ਕਹਿੰਦੇ ਨੇ, ਲਾਈਫ ਤੁਸੀਂ ਦੁਬਾਰੇ ਸ਼ੁਰੂ ਕੀਤੀ LA ਦੇ ਵਿੱਚ। ਫਿਰ ਵੀ ਮੇਰੀ ਮੰਮੀ ਸੱਚੇ ਪਾਤਸ਼ਾਹ ਨੂੰ ਮੰਨਦੀ ਹੈ, ਐਵਰੀ ਡੇ ਪਾਠ ਕਰਦੀ ਹੈ ਮੇਰੀ ਮੰਮੀ, ਐਵਰੀ ਡੇ। ਮੰਮੀ ਜਦੋਂ ਵੀ ਗੁਰੂ ਨਾਨਕ, ਮੰਮੀ ਬਹੁਤ ਗੁਰੂ ਨਾਨਕ ਦੇਵ ਜੀ ਨੂੰ ਬਹੁਤ ਲਵ ਕਰਦੇ ਆ ਨਾ, ਅਤੇ ਤਾਂ ਹੀ ਮੈਨੂੰ ਵੀ ਮੰਮੀ ਕਰਕੇ ਪਿਆਰ ਆ, ਹੈ ਨਾ, ਗੁਰੂ ਨਾਨਕ ਦੇਵ ਜੀ ਨਾਲ, ਤੇ ਰਿਲੀਜਨ ਨਾਲ। ਜੇ ਮੰਮੀ ਨਾ ਹੁੰਦੀ ਨਾ, ਆਈ ਵੁੱਡ ਨੈਵਰ ਬੀ ਕਨੈਕਟਡ ਟੂ ਮਾਈ ਰਿਲੀਜਨ। ਮੰਮੀ ਕਰਕੇ ਆ, ਹੈ ਨਾ। ਫਿਰ ਮੈਂ ਮੰਮੀ ਨੂੰ ਦੇਖਿਆ ਅਤੇ ਮੈਂ ਮੰਮੀ ਨੂੰ ਦੇਖਦੀ, ਮੈਂ ਕਿਹਾ ਰਿਲੀਜਨ 'ਚ ਮੈਂ ਫੇਥ ਛੱਡਤੀ ਸੀ ਜਦੋਂ ਮੇਰੇ ਡੈਡੀ ਡੈਥ ਹੋ ਗਈ, ਕਿਉਂਕਿ ਮੈਨੂੰ ਆਏ ਸੀ ਜੇ ਬਾਬਾ ਜੀ ਹੈਗੇ ਆ, ਤੁਸੀਂ ਮੈਨੂੰ ਕਹਿ ਦਿਓ ਮੇਰੇ ਡੈਡੀ ਨਾਲ ਦੁਆਰੇ ਕੀਤਾ ਅਤੇ ਫਿਰ ਲੈ ਗਏ ਮੇਰੇ ਡੈਡੀ ਨੂੰ, ਹੈ ਨਾ। ਮੈਨੂੰ ਗੁੱਸਾ ਸੀ, ਹੈ ਨਾ, ਮੈਨੂੰ ਗੁੱਸਾ ਸੀ ਬਾਬਾ ਜੀ ਨਾਲ 100%। ਮੈਨੂੰ ਇੰਨਾ ਗੁੱਸਾ ਸੀ, ਮੈਂ ਕਿਹਾ ਰੱਬ ਹੋ ਹੀ ਨਹੀਂ ਸਕਦਾ, ਤੁਸੀਂ ਮੈਨੂੰ ਮੇਰੇ ਡੈਡੀ ਨੂੰ ਕਿਵੇਂ ਵਾਪਸ ਲਿਆਂਦਾ ਅਤੇ ਮੇਰੇ ਡੈਡੀ ਨੂੰ ਲੈ ਕੇ ਗਏ। ਮੈਂ ਡਿਪਰੈਸ਼ਨ ਦੇ ਵਿੱਚ ਚਲੇ ਗਈ। ਪਰ ਫਿਰ ਮੇਰੀ ਮੰਮੀ ਨੇ ਕਿਹਾ, ਮੇਰੇ ਮੰਮੀ ਕਹਿੰਦੀ ਤੇਰੇ ਡੈਡੀ ਭੜਕਦੀ ਆਤਮਾ ਸੀ ਇੱਥੇ, ਹੁਣ ਤੇਰੀ ਡੈਡੀ ਨੂੰ ਸ਼ਾਂਤੀ ਮਿਲੀ ਹੈ। ਅਤੇ ਮੇਰੀ ਮੰਮੀ ਮੈਨੂੰ ਲਾਈਕ ਐਕਸਪਲੇਨ ਕਰਦੀ ਸੀ, ਤੇਰੇ ਡੈਡੀ ਕਦੇ ਇੱਥੇ ਚਲਾ ਜਾਂਦਾ ਸੀ, ਤੇਰੇ ਡੈਡੀ ਕਦੇ ਇੱਥੇ ਕਰਦਾ ਸੀ, ਇੱਦਾਂ ਕਰਦੀ ਸੀ, ਲਾਈਕ ਹੁਣ ਤੇਰੇ ਡੈਡੀ ਨੂੰ ਸ਼ਾਂਤੀ ਮਿਲੇ। ਮੈਂ ਕਿਹਾ ਨਹੀਂ, ਸ਼ਾਂਤੀ ਮੇਰੇ ਨਾਲ ਆ, ਮੇਰੇ ਨਾਲ ਆ, ਹੈ ਨਾ। ਅਤੇ ਫਿਰ ਮੈਂ ਜਦੋਂ ਸੋਚੀ ਗਈ, ਮੈਂ ਕਿਹਾ ਮੈਂ ਆਪਣੀ ਮੰਮੀ ਨੂੰ ਦੇਖੀ ਗਈ, ਮੈਂ ਕਿਹਾ ਜੇ ਰਿਲੀਜਨ ਮੇਰੀ ਮੰਮੀ ਨੂੰ ਇੰਨਾ ਪੀਸ ਲਿਆ ਸਕਦੀ ਆ, ਮੈਨੂੰ ਕਿਉਂ ਨਹੀਂ, ਰਾਈਟ। ਲਾਈਕ ਫਿਰ ਮੈਨੂੰ ਸਾਈਨ ਦਿਸਣ ਲੱਗ ਗਏ ਡੈਡੀ ਦੇ। ਮੈਨੂੰ ਕਦੇ ਮੈਨੂੰ ਬਟਰਫਲਾਈ ਨੂੰ ਕੀ ਤਿਤਲੀ ਕਹਿੰਦੇ ਆ, ਜਿਹੜੀ ਔਰੇਂਜ ਜਿਹੜੀ ਮਾਨਕ ਬਟਰਫਲਾਈ ਆ, ਜਦੋਂ ਡੈਡੀ ਦੀ ਡੈਥ ਹੋਈ ਮੈਨੂੰ ਉਹ ਆਲਵੇਜ਼ ਦਿਸਦੀ ਸੀ। ਆਈ ਡੋਂਟ ਨੋ ਇਫ ਇਟ ਮੀਨਸ ਐਨੀਥਿੰਗ ਔਰ ਨਾ, ਪਰ ਮੇਰੇ ਦਿਲ ਦੇ ਵਿੱਚ ਮੈਨੂੰ ਆਈ ਸੀ ਉਹ ਮੇਰਾ ਡੈਡੀ ਆ, ਕਿਉਂਕਿ ਮੈਨੂੰ ਪਹਿਲਾਂ ਕਦੇ ਨਹੀਂ ਬਟਰਫਲਾਈ ਕਦੇ ਨਹੀਂ ਦਿਸੀ, ਹੈ ਨਾ। ਅਤੇ ਇਹ ਬਟਰਫਲਾਈ ਆਲਵੇਜ਼ ਮੈਨੂੰ ਦਿਸੀ। ਮੈਂ ਗੂਗਲ ਕੀਤਾ ਅਤੇ ਕਹਿੰਦੇ ਦੈਟ ਮੀਨਸ ਸਮਬਡੀ ਇਜ਼ ਕਲੋਜ਼ ਟੂ ਯੂ। ਫਿਰ ਮੈਨੂੰ ਸਾਈਨ ਦਿਸਣ ਲੱਗ ਗਏ, ਹੈ ਨਾ। ਅਤੇ ਮੈਂ ਕਿਹਾ ਭਾਵੇਂ ਇਹ ਸਹੀ ਆ ਜਾਂ ਨਹੀਂ, ਪਰ ਮੈਨੂੰ ਖੁਸ਼ੀ ਹੁੰਦੀ ਆ ਇਹ ਸੋਚ ਕੇ, ਜੇ ਮੇਰੀ ਮੰਮੀ ਇੰਨਾ ਕੁਛ ਦੇਖ ਕੇ ਬਾਬਾ ਜੀ ਨੂੰ ਮੰਨ ਸਕਦੀ ਆ, ਮੈਂ ਕਿਉਂ ਨਹੀਂ, ਰਾਈਟ। ਅਤੇ ਐਂਡ ਦੈਟ ਗੋਜ਼ ਬੈਕ ਟੂ ਰਿਲੀਜਨ ਦੀ ਆਪਾਂ ਗੱਲ ਕਰਦੇ ਸੀ, ਹੈ ਨਾ। ਜੇ ਮੇਰੀ ਮੰਮੀ ਨਾ ਹੁੰਦੀ, ਮੈਂ ਸਿੱਖੀਜ਼ਮ ਤੋਂ ਇੰਨੀ ਨੇੜੇ ਨਹੀਂ ਹੋਣਾ ਸੀ। ਮੇਰੀ ਮੰਮੀ ਪਿਆਰ ਨਾਲ ਸਮਝਾਉਂਦੀ, ਜਿਹਨੂੰ ਮੈਨੂੰ ਕੁਛ ਨਹੀਂ ਪਤਾ, ਆਈ ਨਹੀਂ ਕਹਿੰਦੀ ਤੂੰ ਕੁੱਤੀ ਤੈਨੂੰ ਕਿਉਂ ਨਹੀਂ ਪਤਾ, ਇੱਦਾਂ ਨਹੀਂ ਕਹਿੰਦੀ ਮੰਮੀ ਮੈਨੂੰ, ਨਹੀਂ ਪੁੱਤ ਬਾਬਾ ਜੀ ਨੇ ਆਏ ਹੋਇਆ ਸੀ ਇਹ ਹੋਇਆ ਸੀ, ਰਾਈਟ। ਮੈਂ ਮੰਮੀ ਨੂੰ ਆਲਸੋ ਲਾਈਕ ਮੰਮੀ ਨੂੰ ਦੱਸ ਰਹੀ ਸੀ ਆਪਣੇ ਦੋਸਤ ਬਾਰੇ ਜਿਹੜੇ ਗੇ ਨੇ, ਰਾਈਟ। ਮੈਂ ਕਿਹਾ ਮੰਮੀ ਉਹ ਬਾਬਾ ਜੀ ਨੂੰ ਮੰਨਦਾ ਆ, ਲੋਕ ਉਹਨਾਂ ਨੂੰ ਇੱਦਾਂ ਕਹਿੰਦੇ ਆ, ਮੇਰੀ ਮੰਮੀ ਨੇ ਗਾਲਾਂ ਨਹੀਂ ਕੱਢਣੀਆਂ, ਕੁਛ ਨਹੀਂ ਕਹਿਣਾ। ਫਿਰ ਮੰਮੀ ਨੇ ਮੈਨੂੰ ਗੁਰੂ ਨਾਨਕ ਦੇਵ ਜੀ ਤੋਂ ਕੋਈ ਵਰਸ ਦੱਸਣੀ ਮੈਨੂੰ, I don't want to say it, but it was something like ਗਲਾ ਸੱਚੇ ਪਾਤਸ਼ਾਹ ਤੁਹਾਡਾ ਲਾਈਕ ਵਾਈਫ ਐਂਡ ਹਸਬੈਂਡ ਆ, ਹਾਂਜੀ, ਰਾਈਟ। ਸੋ ਮੰਮੀ ਇਜ਼ ਲਾਈਕ ਟੈਕਨੀਕਲੀ ਜਿਹੜੇ ਇੱਦਾਂ ਕਹੀ ਜਾਂਦੇ ਦੇਰ ਗਲਤ, ਤੁਹਾਡਾ ਗੱਲ ਸਾਰਾ ਕੁਛ ਬਸ ਸੱਚੇ ਪਾਤਸ਼ਾਹ ਆ, ਰਾਈਟ। ਅਤੇ ਮੇਰੀ ਮੰਮੀ ਨੇ ਜਦੋਂ ਇੱਦਾਂ ਮੈਨੂੰ ਸਮਝਾਉਣੀਆਂ ਗੱਲਾਂ, ਫਿਰ ਪਿਆਰਾ ਲੱਗਦਾ ਸਿੱਖੀਜ਼ਮ, ਰਾਈਟ, ਚੰਗਾ ਲੱਗਦਾ, ਸਿੱਖਣਾ ਮੰਗਦੇ ਹੋ। ਜਿਹੜੀਆਂ ਲੋਕ ਗੱਲਾਂ ਕਹਿੰਦੇ ਸਿੱਖੀਜ਼ਮ ਬਾਰੇ ਚੰਗੀਆਂ ਲੱਗਦੀਆਂ, ਪਰ ਜਦੋਂ ਤੁਸੀਂ ਆਨਲਾਈਨ ਲੋਕਾਂ ਨੂੰ ਪੜ੍ਹਦੇ ਹੋ ਫਿਰ ਗੁੱਸਾ ਚੜ੍ਹਦਾ, ਅਤੇ ਫਿਰ ਤੁਹਾਨੂੰ ਕਹਿੰਦੇ ਤੂੰ ਸਾਡੇ ਕੌਮ ਤੋਂ ਬਾਹਰ ਹੀ ਰਹਿ। ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਸਤੇ ਮੇਰੀ ਕੌਮ ਤੋਂ ਬਾਹਰ ਹੀ ਰਹਿ, ਹੈ ਨਾ। ਜਦੋਂ ਮੇਰੀ ਮੰਮੀ ਮੈਨੂੰ ਰੋਜ਼ ਸਿਖਾਉਂਦੀ ਆ who are you, so I go back to say ਜਿਵੇਂ ਤੁਸੀਂ ਕਹਿੰਦੇ ਹੋ ਲਾਈਕ ਰਿਲੀਜਨ ਜੇ ਹੁੰਦਾ ਮੇਰੇ ਡੈਡੀ ਕੋਲੇ maybe I know, right, ਕਿਉਂਕਿ ਮੇਰੀ ਮੰਮੀ ਨੂੰ ਬਚਾ ਲਿਆ ਰਿਲੀਜਨ ਨੇ। ਮੇਰੀ ਮੰਮੀ ਰੋਜ਼ ਐਵਰੀਡੇ ਪਾਰਟੀ, ਇੰਨਾ ਕੁਛ ਹੋਇਆ ਮੇਰੀ ਮੰਮੀ ਦੇ ਨਾਲ, ਫਿਰ ਵੀ ਐਵਰੀਡੇ ਜਦੋਂ ਵੀ ਕੁਛ ਹੋਣਾ ਮੰਮੀ ਨੇ ਮੈਨੂੰ ਸਿਖਾਉਣਾ ਜਾਂ ਦੱਸਣਾ, ਤੈਨੂੰ ਪਤਾ ਕਿਉਂ ਮਨਾਉਂਦੇ ਹੁੰਦੇ, ਨਹੀਂ ਮੰਮੀ ਮੈਨੂੰ ਨਹੀਂ ਪਤਾ, ਪਰ ਮੰਮੀ ਨੇ ਮੈਨੂੰ ਸਾਰੀ ਸਟੋਰੀ ਦੱਸਣੀ, ਵਧੀਆ ਲੱਗਦਾ ਫਿਰ ਸਿੱਖਣਾ, ਰਾਈਟ। ਸੋ
I do agree that religion help ਕਰਦਾ ਕਿਸੇ ਨੂੰ 100%. No doubt. Even though ਤੁਸੀਂ ਕਹਿ ਰਹੇ ਹੋ ਨਾ ਕਿ ਬਾਬਾ ਜੀ ਕਿਉਂ ਲੈ ਕੇ ਗਏ, ਸੇਮ ਫੇਸਡ ਮੈਂ ਵੀ ਹੋ ਕੇ ਗਿਆ ਤੇ ਮੇਰਾ ਵੀ ਸੇਮ ਸੀਗਾ. I was even ਉਹੀ ਗਾਲਾਂ ਨਿਕਲਦੀਆਂ ਨੇ ਉਦੋਂ angry ਕਿ ਕੁਛ ਨਹੀਂ ਹੈਗਾ, ਇਹ ਸਭ ਐਵੇਂ ਹੀ ਹੈ, ਫਾਰਮੈਲਿਟੀ ਹੈ, ਬਕਵਾਸ. ਬਟ ਤੁਸੀਂ ਰਿਅਲਾਈਜ਼ ਕਰੋਗੇ ਆਫਟਰ ਅ ਪੁਆਇੰਟ ਆਫ ਟਾਈਮ ਕਿ ਹੌਲੀ ਹੌਲੀ ਜਦੋਂ ਤੁਸੀਂ ਅਗੇਨ ਮੈਂ ਉਦੋਂ ਇੰਨਾ ਫੈਮੀਲੀਅਰ ਨਹੀਂ ਸੀਗਾ ਉਹਨਾਂ ਚੀਜ਼ਾਂ ਦੇ ਨਾਲ ਵੀ ਰਿਲੀਜਨ ਕੋਈ ਵੀ ਰਿਲੀਜਨ ਹੈ, ਲਾਈਫ ਮੈਂ ਤਾਂ ਲਾਈਫ ਕਹੂੰਗਾ ਰਿਲੀਜਨ ਨਾਲੋਂ ਨਾ, ਕਿ ਅਸਲ 'ਚ ਹੈ ਕਿ the day ਅਸੀਂ ਜੰਮਦੇ ਹਾਂ, the day we were born, death is our destiny. 100% ਲਿਖੀ ਹੋਈ already. ਉਹ ਹੁਣ ਜੇ ਮੈਂ ਜਾਣਾ ਤੇ ਇਹ ਨਹੀਂ ਹੈ ਕਿ ਹੋ ਸਕਦਾ ਕਿ ਮੇਰਾ ਸਾਲ 'ਚ ਹੋ ਜੇ, 20 ਸਾਲਾਂ 'ਚ ਹੋ ਜੇ, ਜੇ ਅਸੀਂ ਉਦੋਂ ਕੰਮ ਕਰਦੇ ਹੋਈਏ, ਉਦੋਂ ਇਹ ਗੁੱਸੇ ਹੋ ਜੇ ਰੱਬ ਨਾਲ ਕਿ ਬਾਬਾ ਜੀ ਅਸੀਂ ਪੋਡਕਾਸਟ ਕਰਦੇ ਸੀਗੇ, ਅਗਲੇ ਪੋਡਕਾਸਟ ਵਾਲੇ ਪਏ, ਤੁਸੀਂ ਇਹਨੂੰ ਐਵੇਂ ਲੈ ਗਏ. ਰੱਬ ਐਕਸਪਲੇਨ ਨਹੀਂ ਕਰਨਾ ਹੋਊਗਾ. ਨੈਵਰ. ਇਫ ਇਟ ਵਾਜ਼ ਸਪੋਜ਼ਡ ਟੂ ਬੀ ਇਟ ਵਿਲ ਹੈਪਨ. ਤੇ ਇਹ ਚੀਜ਼ ਸਾਨੂੰ ਅਗੇਨ ਮੈਂ ਕੋਈ ਉਹ ਨਹੀਂ, ਮੈਂ ਕਿਸੇ ਗੁਰਦੁਆਰੇ ਤੋਂ ਮੈਨੂੰ ਫੰਡਿੰਗ ਨਹੀਂ ਆ ਰਹੀ ਵੀ ਮੈਂ ਇਸ ਚੀਜ਼ ਨੂੰ ਪ੍ਰਮੋਟ ਕਰਾਂ, ਬਟ ਜੋ ਮੈਂ ਬਿਲੀਵ ਕਰਦਾ ਇਹ ਮੈਂ ਦੇਖਿਆ, ਤੇ ਜੋ ਦੇਖ ਰਿਹਾ ਇਸ ਚੀਜ਼ ਨੂੰ ਕੋਈ ਵੀ ਰਿਲੀਜਨ ਦਾ ਹੋ ਸਕਦਾ. ਤੁਸੀਂ ਜਦੋਂ ਐਕਚੁਅਲ 'ਚ ਰਿਲੀਜਨ ਫਾਰਮ ਹੀ ਇਸ ਚੀਜ਼ ਦੀ ਹੋਏ ਸਟਰੈਂਥ ਦੇਣ ਦੇ ਲਈ, ਨਫ਼ਰਤ ਲਈ ਨਹੀਂ. ਆਈ ਨੋ ਥੋੜ੍ਹਾ LGBTQ ਦੀ ਕਮਿਊਨਿਟੀ ਦੀ ਜਿਹੜੀ ਗੱਲ ਆ, ਹੁਣ ਉਸ ਚੀਜ਼ ਨੂੰ ਦੱਸਣ ਦੇ ਲਈ ਜੇ ਗੁਰੂ ਆਪ ਵੀ ਆ ਜਾਣ ਰਾਈਟ ਨਾ, ਉਹ ਲੋਕੀ ਉਹਦੇ ਤੇ ਵੀ ਕੰਟਰੋਵਰਸੀ ਲੈ ਜਾਣਗੇ. ਸੋ ਵਟ ਆਈ ਬਲੀਵ ਮਨ ਆਲਰੇਡੀ ਬਣਿਆ ਹੋਇਆ ਨਾ, ਕਈ ਲੋਕਾਂ ਦਾ ਜਦੋਂ ਮਨ ਆਲਰੇਡੀ ਬਣਿਆ ਹੋਵੇ, ਕੋਈ ਮਰਜ਼ੀ ਉਹਨਾਂ ਨੂੰ ਆ ਕੇ ਕਹਿ ਦੇ, ਉਹ ਪ੍ਰੋਗਰੈਸਿਵ ਨਹੀਂ. ਦੋਵੇਂ ਪਾਸਿਆਂ ਨੂੰ 100%. ਕਿਸੇ ਨੂੰ ਵੀ ਸਮਝਾਉਣਾ ਹੋਵੇ ਵੀ, ਜੇ ਉਹਨਾਂ ਨੂੰ ਕਹਿਣਾ ਹੋਵੇ ਵੀ ਤੁਸੀਂ ਥੋੜਾ ਜਿਹਾ ਦੇਖ ਲਓ, ਜਾਂ ਸਾਡੇ ਦੂਜੇ ਪਾਸੇ ਕਹਿਣਾ ਹੋਵੇ ਵੀ ਤੁਸੀਂ ਥੋੜਾ ਜਿਹਾ ਦੇਖ ਲਓ, ਨੋਬਡੀ ਵੁੱਡ ਅੰਡਰਸਟੈਂਡ. ਇਟਸ ਅ ਨੈਵਰ ਐਂਡਿੰਗ ਡਿਬੇਟ ਜਿਹੜੀ ਆਪਾਂ ਗੱਲ ਕਰ ਹਟੇ ਵੀ ਉਹਦਾ ਨਿਚੋੜ I don't know ਅੱਗੇ ਜਾ ਕੇ ਨਿਕਲੇ. ਰਾਈਟ ਨਾਓ ਤਾਂ ਮੈਨੂੰ ਦਿਸਦਾ ਨਹੀਂ ਲੱਗ ਰਿਹਾ ਵੀ ਕੀ ਉਹਦਾ ਹੱਲ ਹੈ ਕੀ ਨਹੀਂ. ਹਾਂ LGBTQ ਕਮਿਊਨਿਟੀ ਨੂੰ ਆਬਵੀਅਸਲੀ ਸਾਹ ਲੈਣ ਤੋਂ ਯਾਰ ਥੋੜਾ ਜਿਹਾ, ਦੈਟਸ ਕਿਉਂਕਿ ਉਹਨਾਂ ਨੇ ਵੀ ਹਾਰਡਸ਼ਿਪ ਫੇਸ ਕੀਤੀ ਆ. this is one thing I always say, we don't have to get too deep into it. ਮੈਂ ਕਹਿੰਦੀ ਲਾਈਫ ਜਿਹੜੀ ਹੈ, ਜ਼ਿੰਦਗੀ, ਹੁਣ ਤੁਸੀਂ ਮੇਰੀ ਸੁਣ ਲਓ. I'm straight, ਮੇਰੇ ਡੈਡੀ ਸਟ੍ਰੇਟ, ਮੇਰੀ ਮੰਮੀ ਸਟ੍ਰੇਟ, ਰਾਈਟ? ਜ਼ਿੰਦਗੀ ਕਿੰਨੀ ਹਾਰਡ ਹੈ already. Exactly. Right? ਕਿੰਨੀ ਹਾਰਡ ਹੈ. ਮੈਂ LGBT community, I'm not queer, I'm straight, but ਕਿੰਨੀ ਹਾਰਡ ਹੈ. We are not even saying ki glad we are. No, I'm just saying, like, I'm just an example, right? Life is already hard. You think that ਜਿਹੜੀ queer community, they wake up one day like, ਅੱਜ ਮੈਂ ਆਪਣੀ ਲਾਈਫ ਹੋਰ ਹਾਰਡ ਬਣਾਉਣੀ ਆ. Who wants to do that? And especially ਤੁਹਾਡੇ thick and thin ਚ ਤੁਹਾਡੀ ਫੈਮਿਲੀ ਨਾਲ ਸੀ. ਉਹਨਾਂ ਵਿਚਾਰੇ ਦੇ ਨਾਲ ਕੀ ਹੁੰਦਾ ਜਦੋਂ ਉਹ ਬੋਰਨ ਹੋਏ ਨੇ, ਜਿੰਨਾ ਟਾਈਮ ਉਹ ਰੀਅਲਾਈਜ਼ ਕਰਦੇ ਨੇ, ਆਪਣੇ ਆਪ ਨੂੰ ਕਨਵਿੰਸ ਕੀਤਾ, ਫੈਮਿਲੀ ਨੂੰ ਜਦੋਂ ਕਰਨਾ ਹੁੰਦਾ ਸ਼ਿਟ. ਉਹੀ ਤਾਂ ਮੈਂ ਕਹਿੰਦੀ ਆ. ਸੋ ਲਾਈਕ ਜਦੋਂ ਮੈਂ ਕਿਸੇ ਨਾਲ ਡਿਬੇਟ ਕਰਦੀ, ਮੈਂ ਓਕੇ ਆਈ ਅੰਡਰਸਟੈਂਡ ਇਫ ਇਟਸ ਹਾਰਡ ਫॉर ਯੂ, but respect ਕਰੋ, right? Just as long as okay, let them live. ਠੀਕ ਹੈ. And that's what I'm saying. Like, I'm not saying like ਉਹ ਕਹਿੰਦੇ ਉਹ religion ਨੂੰ ਕਿਉਂ ਕਰਦੇ ਆ, ਉਹ ਕਿਉਂ ਨਹੀਂ ਮੰਨ ਸਕਦੇ religion ਨੂੰ? Isn't that what our religion is about? ਤੇ ਕਿਸੇ ਨੂੰ ਸ਼ਾਂਤੀ ਮਿਲਣੀ, ਜੇ ਉਹਨਾਂ ਨੂੰ ਸ਼ਾਂਤੀ ਮਿਲਦੀ ਹੈ ਸਿੱਖੀਜ਼ਮ ਦੇ ਨਾਲ, ਤੁਸੀਂ ਉਹਨਾਂ ਨੂੰ ਕਿਉਂ ਕਹਿੰਦੇ ਹੋ ਕਿ ਤੁਸੀਂ ਸਿੱਖੀਜ਼ਮ ਨੂੰ ਹਟ ਦਿਓ? Like, that's what I get really mad about. Go, like ਮੇਰੇ ਦੋਸਤ, right? He knows ਗੁਰਬਾਣੀ, ਉਹਨੂੰ ਸਾਰਾ ਕੁਝ ਆਉਂਦਾ, ਸਾਰਾ ਕੁਝ ਮੇਰੇ ਨਾਲੋਂ ਜ਼ਿਆਦਾ ਸਿੱਖੀਜ਼ਮ ਜਾਣਦਾ, right? ਤੇ ਉਹਨੂੰ ਕਹਿੰਦੇ ਆ that ਤੂੰ ਲਾਹਨਤ ਹੈ ਤੇਰੇ ਤੇ, ਉਹ ਤੇਥੋਂ ਜ਼ਿਆਦਾ ਜਾਣਦਾ ਆ. So what if he's gay? Who cares? ਉਹਨੇ ਤੈਨੂੰ ਕੁਝ ਕਿਹਾ ਆ? That he's keeping his religion life. ਉਹਨੇ ਪੱਗ ਰੱਖੀ ਆ, ਉਹਨੇ ਦਾੜੀ ਰੱਖੀ ਆ, ਪਾਠ ਕਰਦਾ, ਉਹਨੂੰ ਸਾਰਾ ਕੁਝ ਪਤਾ, ਤੇ ਤੁਸੀਂ ਉਹਨੂੰ ਕਹੋਗੇ that ਕਿਉਂਕਿ ਤੂੰ ਗਿਆ ਤੂੰ ਛੱਡ ਦੇ, right? That's wrong. You know what I mean? Like, that's really wrong. ਜੇ ਉਹਨੂੰ ਸ਼ਾਂਤੀ ਮਿਲਦੀ ਹੈ ਆਪਣੇ ਰਿਲੀਜਨ ਦੇ ਨਾਲ, ਤੁਹਾਨੂੰ ਖੁਸ਼ ਹੋਣਾ ਚਾਹੀਦਾ. ਤੁਹਾਨੂੰ ਖੁਸ਼ ਹੋਣਾ ਚਾਹੀਦਾ that ਇੰਨੀ ਹਾਰਡਸ਼ਿਪ ਉਹਨੇ ਫੇਸ ਕੀਤੀ ਹੈ, ਤੇ ਉਹ ਕ੍ਰਿਸਚਨ ਨਹੀਂ ਬਣਿਆ, ਉਹ ਇਹ ਨਹੀਂ ਬਣਿਆ, ਉਹ ਆਪਣੇ ਰਿਲੀਜਨ ਦੇ ਵਿੱਚ ਲਾਈਕ ਸੁੱਖ ਭਾਲਦਾ. ਪਰ ਤੁਸੀਂ ਉਹਨੂੰ ਕਹਿੰਦੇ ਹੋ that ਤੂੰ ਰਿਲੀਜਨ ਛੱਡ ਦੇ. That doesn't make any sense to me, right? ਆਪਣੀ ਰਿਲੀਜਨ ਸ਼ਾਂਤੀ ਵਾਸਤੇ, right? Care. Why does everybody, ਆਪਾਂ ਸਾਰੇ ਨੂੰ ਲੰਗਰ ਕਿਉਂ ਵੰਡਦੇ ਆ? All doors are welcome, right? ਸਾਰੇ ਆ ਸਕਦੇ ਆ, ਤੇ ਤੁਸੀਂ ਆਪਣੇ ਨੂੰ ਕਹਿੰਦੇ ਹੋ ਤੁਸੀਂ ਨਾ ਆਓ. That makes no sense to me. Obviously, this is a never-ending debate, exactly. Right? But this is just how I view things. And I know we were talking about American-born and Canadian-born. ਕਦੇ ਮੈਨੂੰ ਲੱਗਦਾ ਤੁਹਾਨੂੰ ਲੱਗਦਾ ਜਿਹੜੇ ਅਮਰੀਕਨ ਜਾਂ ਕੈਨੇਡੀਅਨ ਹੁੰਦੇ ਆ, ਉਹਨਾਂ ਦਾ ਦਿਮਾਗ ਥੋੜਾ ਜਿਹਾ ਓਪਨ ਜ਼ਿਆਦਾ ਹੁੰਦਾ? What do you think?
obviously yeah, right, ਇੱਕ ਤਾਂ ਨਾ ਥੋੜਾ ਚਲੋ ਇਹ ਭੋਲੇਪਨ ਵਾਲਾ ਫੈਕਟਰ ਹੈਗਾ of course 100%, ਕਿਉਂਕਿ ਇੰਡੀਆ 'ਚ ਅਸੀਂ ਬੀਇੰਗ ਇੰਡੀਅਨ ਬੋਰਨ ਅਸੀਂ ਇੰਡੀਆ 'ਚ ਆਪਣੀ ਸਕੂਲਿੰਗ ਵਗੈਰਾ ਕੀਤੀ ਹੈ ਅਸੀਂ ਥੋੜ੍ਹੇ ਚਾਲੂ ਹਾਂ ਤੁਹਾਡੇ ਤੋਂ ਇਹ ਗੱਲ ਲਿਟਰਲੀ ਕਿਉਂਕਿ ਅਸੀਂ ਕੁਛ ਐਵੇਂ ਦੀਆਂ ਚੀਜ਼ਾਂ ਦੇਖੀਆਂ ਹੋਈਆਂ ਨੇ ਸਟਰੀਟ ਸਮਾਰਟ ਇੰਨੇ ਜ਼ਿਆਦਾ ਹੁੰਦੇ ਆ ਇੱਥੋਂ ਵਾਲੇ ਵੀ ਹੈਗੇ ਨੇ ਨੋ ਡਾਊਟ ਯਾਰ ਸੋ ਤਾਂ ਕਰਕੇ ਇੱਥੋਂ ਵਾਲਿਆਂ ਦਾ ਇਹ ਹੁੰਦਾ ਵੀ ਉਹ ਥੋੜ੍ਹਾ ਜਿਹਾ ਓਨੈਸਟ ਮੈਂ ਦੇਖਿਆ ਜ਼ਿਆਦਾ ਭੋਲੇ ਜੇ No, I get that a lot. Straight on the face. Yeah, ਕਿਉਂਕਿ ਅਸੀਂ like ਹੋਰ ਤਰ੍ਹਾਂ ਸੋਚ like ਅਸੀਂ ਦਿਲ ਨਾਲ ਕਦੇ ਸੋਚਦੇ ਹਾਂ ਤੁਸੀਂ ਸਾਰਾ ਕੁਝ like I've noticed that way. ਇਹ ਵੀ ਹੈ ਕਿਉਂਕਿ ਕਦੇ ਮੈਂ ਜਦੋਂ like for example I know we were not going to talk about this but I had said something online ਨਹੀਂ ਕਹਿੰਦੇ ਕੀ ਆ ਪਰ ਮੈਂ ਦਿਲੋਂ ਕਿਹਾ ਸੀ right like ਹਾਂ ਤੁਸੀਂ ਫਿਲਟਰ ਨਹੀਂ ਪਾਇਆ ਸੋਚਿਆ ਨਹੀਂ ਪਲੱਸ ਮਾਈਨਸ ਜੋ ਆਇਆ ਬੋਲਤਾ yeah ਮੇਰੇ ਦਿਲੋਂ ਆਏ ਫੀਲ ਹੋਇਆ ਸੀ that like ਉਹਨਾਂ ਤੇ ਕੀ LGBTQ ਕਿਉਂਕਿ ਕੀ ਬੀਤਦੀ ਹੋਣੀ ਆ ਏਦਾਂ ਦੇਖ ਕੇ right ਮੈਂ ਆਈ ਨਹੀਂ ਸੋਚ ਰਹੀ like ਇੰਨਾ chaos crowd ਹੋਗਾ ਮੈਨੂੰ ਦਿਲੋਂ ਆਏ ਲਾਈਕ ਗੁੱਸਾ ਚੜਿਆ that ਉਹਨਾਂ ਤੇ ਕੀ ਬੀਤੀ ਹੋਣੀ ਹੈ ਰਾਈਟ ਬਟ ਜਿਹੜੇ ਯੂ ਨੋ ਜਿਨ੍ਹਾਂ ਨੂੰ ਜਿਹੜੇ ਲਾਈਕ ਓਬਵੀਅਸਲੀ ਥੋੜ੍ਹੇ ਤੇਜ਼ ਆ ਐਨੀਥਿੰਗ ਉਹਨਾਂ ਨੂੰ ਕਿਵੇਂ ਕਹਿ ਸਕਦੀ ਆ ਸ਼ਰਮ ਨਹੀਂ ਆਉਂਦੀ ਇਹਨੂੰ ਰਾਈਟ ਇਹਨੂੰ ਤੁਸੀਂ ਰਿਲੀਜਨ ਤੋਂ ਬਾਹਰ ਕੱਢ ਦਿਓ ਪਹਿਲੀ ਤਾਂ ਗੱਲ ਹੈ ਤੁਸੀਂ ਮੈਨੂੰ ਕਿਵੇਂ ਕੱਢ ਸਕਦੇ ਹੋ ਬਾਹਰ ਲਾਈਕ ਯੂ ਨੋ what I mean I just don't understand that but then there's people like I mean I don't care like ਇੰਨੀਆਂ ਗੰਦੀਆਂ ਹਰਕਤਾਂ ਕਰਦੇ ਨੇ ਹਨਾ ਉਹਨਾਂ ਨੂੰ ਤਾਂ ਤੁਸੀਂ ਰਿਲੀਜਨ ਤੋਂ ਬਾਹਰ ਨਹੀਂ ਕੱਢਿਆ ਹੈਗਾ ਉਹਨਾਂ ਦੇ ਗਾਣੇ ਤੁਸੀਂ ਸੁਣੀ ਜਾਂਦੇ ਹੋ ਫਿਰ ਮੈਨੂੰ ਜਿਹੜੀ ਕੁੜੀ ਆ ਲਾਈਕ who ਕੇਅਰ ਕਰਦੀ ਆ ਲੋਕਾਂ ਬਾਰੇ ਇਹਨੂੰ ਤੁਸੀਂ ਕੈਂਸਲ ਕਰ ਦਿਓ ਰਾਈਟ ਆਈ ਡੋਂਟ ਅੰਡਰਸਟੈਂਡ ਦੈਟ ਵਿਚ ਆਈ ਥਿੰਕ ਇਜ਼ I don't know if ਤੁਸੀਂ agree ਕਰੋਗੇ or not but I feel like it's because there's always going to be sexism women ਬਾਰੇ right like ਜਨਾਨੀ ਕਰ ਸਕਦੀ ਹੈ ਬੰਦਾ ਨਹੀਂ ਕਰ ਸਕਦਾ ਜੇ ਬੰਦਾ ਕੁਛ ਕਹਿੰਦਾ ਕੋਈ ਗੱਲ ਨਹੀਂ ਹਾ ਜੋਕਿੰਗ ਆ ਜੇ ਮੈਂ ਇੱਦਾਂ ਦੀ ਵੀਡੀਓ ਜਾਂ ਮੈਂ ਇੱਦਾਂ ਦਾ ਕੰਮ ਕਰਾਂ ਕੱਢ ਦੋ ਬਾਹਰ ਇੱਦਾਂ ਦੀ ਆ ਉੱਦਾਂ ਦੀ ਆ ਰਾਈਟ ਲਾਈਕ I don't know what do you guys think it's kind of ਉਹਦੇ ਤੇ ਵੀ ਆਵਾਂਗੇ ਅਸੀਂ okay ਠੀਕ ਹੈ ਹੌਲੀ ਹੋਣੇ yeah ਕਿਉਂਕਿ ਉਹ ਇੱਕ ਅਗੇਨ ਉਹ ਫੈਮਿਨਿਜ਼ਮ ਤੇ ਉਹ ਸਾਰੇ ਦੇ ਆਲੇ ਦੁਆਲੇ ਰਿਵੋਲਵ ਕਰਦਾ which we agree or patriarchy as well not just feminist so a lot of people try to think that I'm a feminist all right I don't like to use that terminology I used to use realist ਮੈਂ realist ਹਾਂ ਜਿਹੜਾ ਕੁਛ ਮੈਨੂੰ egalitarian Huh? Egalitarian? Yeah. Well, is that a word? Is that a... Yeah, it is. Equal rights. I mean, I like my banda to do things I don't want to do. I don't know. You do? Yeah, you know, I'm like... You still like patriarchal system? No, I don't want to say patriarchal. I like chivalry. What does that mean? Chivalry ਹੁੰਦਾ ਜਿਵੇਂ like ਮੈਂ ਕਰ ਸਕਦੀ ਹਾਂ ਮੈਨੂੰ ਆਉਂਦਾ ਆ ਪਰ ਜਦੋਂ ਮੇਰੇ ਕੋਲੇ ਲਾਈਕ ਜਿਹਦੇ ਨਾਲ ਮੈਂ ਹੈਗੀ ਆ ਲਾਈਕ ਲੈਟਸ ਡੋਰ ਖੋਲੇ ਜਾਂ ਲਾਈਕ ਡੂ ਦੋਸ pampered yeah I like to say chivalry like ਮੈਂ ਆਪਦਾ ਖਿਆਲ ਰੱਖ ਸਕਦੀ ਹਾਂ but like ਮੈਂ before my dad you know whatever he got into ਮੇਰੇ ਡੈਡੀ ਏਦਾਂ ਦੇ ਸੀ right very so patriarchy like I've just I think that's I believe in that I'm sure people are going to talk shit but like I like that exactly because that's pretty opposite jo tusi online lag I know but I do but now they'll be like the people even jo tonu support karde ho bhi against ho sakde hai no but I know ek ek bol rahi no but I never claimed I've never claimed I'm a feminist or anything I mean I support all my women I support everything but I'm just saying like for me the type of man that I like I think jehde main circumstances de vich born hoyi haan like I feel like a man could be a man in circumstances but ਇਹਦਾ ਮਤਲਬ ਨਹੀਂ ਆਪਦਾ ਖਿਆਲ ਨਹੀਂ ਰੱਖ ਸਕਦੀ if like let's just say he loses his job or anything like that I have my own life I have my own career you know what I'm saying that's the difference difference is I can be whatever I want to be ਮੈਂ ਕਰ ਸਕਦੀ ਹਾਂ ਪਰ ਮੈਨੂੰ ਕਰਨ ਦੀ ਜੇ ਲੋੜ ਹੀ ਨਹੀਂ you know what I mean like everybody should work in the house right but I do like the sense of I think that's more of a respect factor I'll be coming to that that's interesting respect factor I think it's a respect factor okay so ਹੁਣ ਵਾਪਸ kicking back to but on your own how was your schooling ਜਦੋਂ ਆ ਘਰੇ ਸਾਰਾ ਕੁਝ ਚੱਲਦਾ ਸੀਗਾ schooling was influenced pretty obvious schooling yeah so schooling was my getaway take more classes ਹੋਰ ਕਲਾਸਾਂ ਨੂੰ ਮੈਂ ਘਰੇ ਨਹੀਂ ਲੋੜ ਹੈਗੀ ਹੋਣ ਦੀ right just school it was more Punjabi or more ਗੋਰੇ ਵਾਲੇ it was a mix like so ਜਦੋਂ ਮੈਂ growing up ਅਸੀਂ ਬਹੁਤ move ਕੀਤਾ ਕਿਉਂਕਿ ਅਸੀਂ like mom and dad were trying to make money ਇੱਥੇ ਘਰ expensive ਹੈ ਇੱਥੇ apartment ਹੈ so always moving so ਮੇਰੇ ਦੋਸਤ ਬਣਾਉਣ ਤੋਂ ਪਹਿਲਾਂ ਮੈਂ moving ਹੋ ਜਾਂਦੀ ਸੀ ਫਿਰ ਜਦੋਂ ਅਸੀਂ ਇਹ
ਏਰੀਆ 'ਚ ਆਏ ਦ ਬਰੈਂਪਟਨ ਆਫ ਕੈਲੀਫੋਰਨੀਆ ਮੋਡੈਸਟੋ ਤੇ ਉੱਥੇ ਜ਼ਿਆਦਾ ਇੰਡੀਅਨ ਸੀ ਪਰ ਮੈਂ ਖੁਸ਼ ਸੀ ਕਿਉਂਕਿ ਮੈਨੂੰ ਆਲਵੇਜ਼ ਲਾਈਕ ਮੈਨੂੰ ਪੰਜਾਬੀ ਆਲਵੇਜ਼ ਆਉਂਦੀ ਸੀ ਮੈਨੂੰ ਗਾਣੇ ਵਧੀਆ ਲੱਗਦੇ ਸੀ ਪਰ ਦੇਖਣ ਨੂੰ ਮੈਂ ਲੱਗਦੀ ਨਹੀਂ ਸੀ ਪਰ ਮੇਰਾ ਇਨਸਾਈਡ ਬਹੁਤ ਲਾਈਕ ਪੰਜਾਬੀ ਸੀ ਰਾਈਟ ਸੋ ਮੈਂ ਖੁਸ਼ ਸੀ ਲਾਈਕ ਉਹ ਮੇਰੇ ਫਰੈਂਡ ਮੇਰੇ ਦੋਸਤ ਰਾਈਟ ਤੇ ਮੈਂ ਗਲਤੀ ਨਾਲ ਉਹਨਾਂ ਨੂੰ ਸਾਰਾ ਕੁਝ ਦੱਸ ਦਿੰਦੀ ਭੋਲੇ ਕਹਿੰਦੇ ਹੋ ਤੁਸੀਂ ਰਾਈਟ ਸਾਰਾ ਕੁਝ ਦੱਸ ਦਿੰਦੀ ਮੇਰੇ ਘਰੇ ਆ ਹੁੰਦਾ ਇਹ ਹੁੰਦਾ ਰਾਈਟ ਐਵਰੀਥਿੰਗ ਟੂ ਦ ਬ੍ਰਾਊਨ ਕਿਡਸ the brown community ਤੇ ਫਿਰ ਉਹਨਾਂ ਨੇ ਮੇਰੀਆਂ ਗੱਲਾਂ ਕਰਨੀਆਂ ਰਾਈਟ so then like ਮੈਨੂੰ ਦੁੱਖ ਹੁੰਦਾ ਲਾਈਕ ਮੈਂ ਤੈਨੂੰ ਟਰਸਟ ਕੀਤਾ ਏਦਾਂ ਦੀਆਂ ਗੱਲਾਂ ਦੇ ਨਾਲ ਤੇ ਤੂੰ ਮੇਰੇ ਨਾਲ ਏਦਾਂ ਕੀਤਾ so like they'll be making fun of you talking shit making fun of me like ਸਾਰੀਆਂ ਮੇਰੀ ਨਾਲੇ ਜਿਵੇਂ ਕੋਈ ਗੱਲ ਜਿਵੇਂ ਏਦਾਂ ਲੈ ਕੇ ਐਡੀ ਵੱਡੀ ਨਹੀਂ ਬਣਾ ਦਿੰਦਾ ਲਾਈਕ ਚੇਂਜ ਕਰਕੇ ਲਾਈਕ ਅਗੇਨ I could understand you ਜਿੱਦਾਂ ਤੁਹਾਡੇ ਜੇ ਡੈਡ ਮਮ ਦਾ ਉਹ ਸੀਗਾ ਜਿੱਦਾਂ ਤੁਹਾਡੀ ਫੈਮਿਲੀ ਥੋੜਾ ਜਿਹਾ ਪ੍ਰੋਬਲਮ ਸੀ ਉਹਨਾਂ ਨੇ ਕਹਿਣੇ ਦੀ ਮੰਮੀ ਗਲਤ ਹੋਣੀ ਯੈਸ ਐਗਜ਼ੈਕਟਲੀ that's how it comes ਇਹ ਮਾੜੀ ਆ ਇਹ ਕਿੰਨਾ ਈਜ਼ੀ ਹੈ ਕਿਉਂਕਿ ਤੁਸੀਂ ਦੇਖੋ ਆਪਣਾ ਪੰਜਾਬੀ 'ਚ ਨਾ ਆਈ ਨੋ ਪੰਜਾਬੀ 'ਚ ਨਾ ਆਪਣੇ ਮੈਂ ਜੇ ਆਪਣੇ ਰਿਲੇਟਿਵਸ ਦੀ ਇੱਕੋ ਗੱਲ ਆਖਾਂ ਵੀ ਉਹਨਾਂ ਨੇ ਸਭ ਤੋਂ ਵਧੀਆ ਮੈਨੂੰ ਕੀ ਸਿਖਾਈ ਹੈ ਪਤਾ ਨਹੀਂ ਕਿਹਨੇ ਸਿਖਾਈ ਸੀ ਭੇਤ ਨਾ ਦਿਓ ਕਿਸੇ ਨੂੰ ਸਹੀ ਗੱਲ ਆ when you open yourself ਕਿ ਹਾਂ ਮੈਂ ਸਾਰਾ ਕੁਝ ਖੋਲਤਾ ਕੋਈ ਵੀ ਆਊਗਾ KO knockout yep same thing ਜਦੋਂ ਮੈਂ ਇੱਥੇ ਆਉਣਾ ਸੀ ਕੈਨੇਡਾ ਐਂਡ ਮੇਰਾ ਤਾਇਆ ਜੀ he told me about it ਕਹਿੰਦਾ this is a lesson you have to learn you are going there don't tell everything to ਪਰ ਕਿੰਨਾ ਉਹ ਡਬਲ ਸਟੈਂਡਰਡ ਆ ਕਿ ਇੱਕ ਪਾਸੇ ਆਪਾਂ ਕਹਿੰਦੇ ਆ ਵੀ ਪੰਜਾਬੀ ਕਮਿਊਨਿਟੀ ਸਾਡੇ ਆਪਣੇ ਪਿਆਰ ਮੁਹੱਬਤ ਪਰ ਦੂਜੇ ਪਾਸੇ ਇਹ ਗੱਲ ਹਰ ਬੰਦਾ ਹਰ ਕੁੜੀ ਹਰ ਸਿਆਣਾ ਬੱਚਾ ਇਹ ਚੀਜ਼ ਜਾਣਦਾ ਹੈ ਵੀ ਆਪਣੇ ਬਾਰੇ ਜੇ ਤੁਸੀਂ ਜ਼ਿਆਦਾ ਦੱਸਤਾ ਨਾ ਇਹਨਾਂ ਨੇ ਤੁਹਾਨੂੰ ਬਸ ਹੋਰ ਤਾਂ ਨਾ ਕਿਉਂਕਿ ਆਈ ਡੋਂਟ ਨੋ ਸੋ ਦੈਟਸ ਵਨ ਥਿੰਗ ਰਾਈਟ ਮੈਂ ਆਪਣੇ ਕਲਚਰ ਨੂੰ ਇੰਨਾ ਪਿਆਰ ਕਰਦੀ ਇੰਨਾ ਸੋਹਣਾ ਕਲਚਰ ਆ ਆਪਣਾ ਇੰਨੀਆਂ ਵਧੀਆ ਚੀਜ਼ਾਂ ਨੇ ਪਰ ਇਹ ਗੱਲ ਇੰਨੀ ਮਾੜੀ ਹੈ ਦੈਟ ਤੁਸੀਂ ਫਿਰ ਲੋਕ ਗੁੱਸੇ ਹੁੰਦੇ ਤੇਰੇ ਗੋਰਿਆਂ ਨਾਲ ਜਾਂ ਕਿਉਂ ਫਰੈਂਡ ਹੁੰਦੀ ਹੈ ਉਹ ਕੇਅਰ ਨਹੀਂ ਕਰਦੇ ਮੇਰੀ ਗੱਲਾਂ ਬਾਰੇ ਰਾਈਟ ਉਹਨਾਂ ਲਾਈਕ ਦੇ ਨੋ ਉਹ ਕਿਸੇ ਨੂੰ ਇੱਕ ਦੂਜੇ ਨੂੰ ਈਵਨ ਕਿਉਂਕਿ ਉਹਨਾਂ 'ਚ ਵੀ ਜ਼ਿਆਦਾ ਹੁੰਦਾ ਜੇ ਪਰ ਜੇ ਦੱਸ ਵੀ ਦੇਣ ਏਦਾਂ ਦੀ ਥੋੜੀ ਗੱਲਾਂ ਕਰਦੇ ਨੇ ਹੁਣ ਆਪਣੇ ਕਮਿਊਨਿਟੀ ਦੇ ਵਿੱਚ ਪਤਾ ਨਹੀਂ ਕੀ ਗੱਲ ਹੈ ਹੁਣ ਰਾਈਟ ਉਹ ਆਪਣਾਪਨ ਕਰਦੇ ਨੇ ਜੀ ਆਇਆਂ ਨੂੰ ਆ ਸਾਰੀਆਂ ਮੂਵੀਆਂ ਹਮ ਆਲ ਥੀਸ ਮੂਵੀਜ਼ ਰਾਈਟ ਇਕੱਠੇ ਆ ਇਹ ਉਹ ਹਨਾ ਇਹੋ ਜਿਹੀ ਗੱਲ ਹੈ ਹੀ ਨਹੀਂ I would say ਕਿ ਇਹ ਅਗੇਨ ਚਲੋ ਮੈਂ ਕਹਿ ਤਾ ਉਹ ਭੇਤ ਵਾਲੀ ਗੱਲ ਉੱਥੇ ਮੈਂ ਐਗਰੀ ਕਰਦਾ ਓਬਵੀਅਸਲੀ ਕਿਉਂਕਿ ਮੈਂ ਕਹੀ ਹੈ ਆਈ ਗੈਸ ਜਿਹੜਾ ਉਹ ਹੁੰਦਾ ਨਾ ਕਿ ਡਬਲ ਸਟੈਂਡਰਡ ਇਹ ਹਰ ਥਾਂ ਹੈ ਗੋਰੇ ਵੀ ਦੇਖੇ ਮੈਂ ਕਾਲੇ ਵੀ ਦੇਖੇ ਹਾਊ ਵਾਜ਼ ਪਹਿਲਾਂ ਉਹਦੇ ਤੇ ਆਉਣੇ ਵੀ ਹਾਊ ਵਾਜ਼ ਯੂਰ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਮੇਰਾ ਫਾਇਦਾ ਚੁੱਕਿਆ ਗਿਆ ਵੀ ਮੇਰੀ ਗੱਲ ਚੁੱਕ ਕੇ ਸੋ ਬੇਸਿਕਲੀ I mean of course every community but we can only speak for our community so ਹੁਣ ਜਿਹੜਾ ਕੁਝ ਮੈਂ ਆਪਦੀ ਕਮਿਊਨਿਟੀ ਤਾਂ ਹੀ ਪੰਜਾਬੀ 'ਚ ਗੱਲ ਕਰ ਰਹੇ ਜੇ ਇੰਗਲਿਸ਼ ਕਰਾਂਗੇ ਵੀ ਵੁੱਡ ਬੀ ਡਿਫੈਂਡਿੰਗ so like obviously like ਹੁਣ ਮਿਕਸ ਕਰਦੀ ਅਮਰੀਕਨ I know ਮਿਕਸ ਪੰਜਾਬੀ ਰਾਈਟ so ਹਾਰਡ ਸੀ ਕਿਉਂਕਿ ਮੈਂ ਖੁਸ਼ ਸੀ ਦੈਟ ਕਿਉਂਕਿ ਸਾਡੀ ਸਾਰੀ ਫੈਮਿਲੀ ਇੰਡੀਆ ਦੇ ਵਿੱਚ ਸੀ ਰਾਈਟ ਸੋ ਇੰਨੀ ਫੈਮਿਲੀ ਹੈ ਨਹੀਂ ਸੀ ਇੱਥੇ ਸੋ ਮੇਰੇ ਦੋਸਤ ਮੈਂ ਫੈਮਿਲੀ ਬਣਾਇਆ ਆਪਦੇ ਦੋਸਤ ਨੂੰ ਇਹ ਗੱਲ ਮੈਂ ਭੁੱਲ ਗਈ ਸੀ ਦੈਟ ਨਹੀਂ ਦੱਸੀਦਾ ਹੁੰਦਾ ਸਾਰਾ ਕੁਝ ਨਹੀਂ ਸਾਰਿਆਂ ਨੂੰ ਅੰਦਰ ਲਿਆਈਦਾ ਹੁੰਦਾ ਪਰ ਮੈਂ ਸਾਰੇ ਆ ਜਾਓ ਲਾਈਕ ਆਮ ਹੈਪੀ ਰਾਈਟ ਤੇ ਬਸ ਆਲ ਇਟ ਟੁਕ ਵਾਜ਼ ਇੱਕ ਫਰੈਂਡ ਨੇ ਬਸ ਆਈ ਡੋਨਟ ਨੋ ਜੈਲਸ ਹੋ ਗਈ ਹੋਣੀ ਆ ਕੁੜੀ ਬਾਰੇ ਮੁੰਡੇ ਬਾਰੇ ਵਟਐਵਰ ਲਾਈਕ ਤੇ ਸ਼ਿਟ ਟਾਕਿੰਗ ਕਰਨ ਲੱਗੀ ਆਲ ਇਟ ਟੁਕ was ਮੇਰੀ ਹਾਲੇ ਰੈਪੂਟੇਸ਼ਨ ਬਣੀ ਵੀ ਨਹੀਂ ਸੀ ਹਨਾ ਉਹਨੇ ਜਿਹੜੀ ਵੀ ਇੰਨੀ ਕੁ ਗੱਲ ਮੇਰੇ ਬਾਰੇ ਕਹੀ ਨਾ ਹਾਲੇ ਇਸ ਦਿਨ ਤੱਕ ਮੈਂ ਉਹ ਗੱਲਾਂ ਸਹਿਣੀ ਆ ਮੈਂ ਉਹਨੇ ਆਏ ਕਿਹਾ ਦਿਨ ਮੈਂ ਕਿਸੇ ਨਾਲ ਸੁੱਤੀ ਮੈਂ ਏਦਾਂ ਦੀਆਂ ਉਹ whatever and I was like a virgin okay ਮੈਂ ਇੰਨੀ like I'm not saying ਮੈਂ ਤੁਹਾਡੀ ਫੈਮਿਲੀ already fucked up ਸੀ ਤੁਹਾਨੂੰ ਇਹ ਚੀਜ਼ਾਂ ਦਾ ਟਾਈਮ ਉਹੀ ਤਾਂ ਮੈਂ ਕਹਿਣੀ ਆ like so ਉਹਨੇ ਮੇਰੀ ਰੈਪੂਟੇਸ਼ਨ ਬਣਨ ਤੋਂ ਪਹਿਲਾਂ ਖਰਾਬ ਕਰਤੀ ਸੋ ਇਮੈਜਿਨ ਨਾਓ ਨਾਟ ਓਨਲੀ ਮੇਰੇ ਘਰੇ ਸਿਚੁਏਸ਼ਨ ਖਰਾਬ ਹੈ ਹੁਣ ਇੱਕ ਕੁੜੀ ਜਿਹੜੀ ਸਾਰਿਆਂ ਨੂੰ ਜਾਣਦੀ ਸਾਰੀ ਉਹਦੀ ਫੈਮਿਲੀ ਹੈ ਇੱਥੇ ਮੈਂ ਤਾਂ ਇੱਥੇ ਨਵੀਂ ਆ ਖਰਾਬ ਕਰਤੀ ਉਹ ਵੀ ਕਿਉਂਕਿ ਜਸਟ ਜੈਲਸ ਸੀ ਇਸ ਦਿਨ ਤੱਕ ਮੈਨੂੰ ਲੋਕ ਚੀਜ਼ਾਂ ਕਹਿੰਦੇ ਜਿਹੜੀ ਰੀਅਲ ਵੀ ਨਹੀਂ ਹੈਗੀਆਂ ਰਾਈਟ ਸੋ ਹੁਣ ਆ ਹੋ ਗਿਆ ਮੇਰੇ ਨਾਲ ਸੋ ਇਮੈਜਿਨ ਆਈ ਵਾਜ਼ ਸੁਸਾਈਡਲ ਮੈਂ ਕਿਹਾ ਮੈਂ ਸਕੂਲ ਨਹੀਂ ਜਾਣਾ ਮੰਗਦੀ ਮੈਂ ਇੱਥੇ ਨਹੀਂ ਰਹਿਣਾ ਮੈਨੂੰ ਕੋਈ ਨਹੀਂ ਲਾਈਕ ਕਰਦਾ ਸੋ ਇਟ ਵਾਜ਼ ਰੀਅਲੀ ਹਾਰਡ ਤੇ ਤਾਂ ਉਦੋਂ ਮੇਰੀ ਲਾਈਕ ਹੇਟਰਡ ਬਣੀ ਸੀ ਆਪਦੀ ਸੋਸਾਇਟੀ ਦੇ ਵਿੱਚ ਤੇ ਤੁਸੀਂ ਮੇਰੀ ਸਾਈਡ ਸੁਣ ਤੋਂ ਪਹਿਲਾਂ ਇਹਦੀ ਸਾਈਡ ਕਿਵੇਂ ਸੁਣਨੀ ਮੈਨੂੰ ਨਹੀਂ ਪੁੱਛਿਆ ਜੇ ਸਹੀ ਗੱਲ ਆ ਸੋ ਲਾਈਕ ਸਾਰੀਆਂ ਉਹਦੀ ਸਾਈਡ ਲੈਣ ਲੱਗ ਗਈਆਂ ਲਾਈਕ ਉਹ ਯਾ ਸਹੀ ਹੋਣੀ ਆ ਗੱਲ ਕਿਉਂਕਿ ਜਿੱਦੋਂ ਪਹਿਲਾਂ ਸੁਣਦੇ ਨੇ ਨਾ ਉਹੀ ਸਹੀ ਹੁੰਦਾ ਆ ਜਿਹਦੇ ਅਗੇਂਸਟ ਯਾ ਰਾਈਟ ਦੈਟਸ ਇਟ ਸੋ ਆਬਵੀਅਸਲੀ ਮੇਰੇ ਕੋਲ ਮੇਬੀ 2-3 ਫਰੈਂਡਾਂ ਹੋਣੀਆਂ ਸੀ ਜਿਹੜੀ ਨਹੀਂ ਸੋਚਦੀਆਂ ਸੀ ਬਟ ਜਸਟ ਇਮੈਜਿਨ ਗੋਇੰਗ ਥਰੂ ਆਲ ਦੈਟ
ਐਂਡ ਉਦੋਂ ਮੈਂ ਲਾਈਕ ਹੁਣ ਮੈਂ ਨਹੀਂ ਕਹਿੰਦੀ ਮੈਂ ਸਾਊ ਨਹੀਂ ਪਰ ਉਦੋਂ ਮੈਂ ਬਹੁਤ ਲਾਈਕ ਸਾਊ ਸੀ ਸੋ ਉਦੋਂ ਬਾਅਦ ਲਾਈਕ ਯੂ ਹੈਵ ਟੂ ਬਿਕਮ ਲਾਈਕ ਹਾਊ ਆਈ ਐਮ ਜਿਵੇਂ ਮੈਂ ਹੁਣ ਆ ਰਾਈਟ ਲੋਕ ਲਾਈਕ ਉਹ ਇੱਦਾਂ ਦੀ ਕਿਉਂ ਆ ਤੂੰ ਕੀ ਸਮਝਦੀ ਆਪ ਨੂੰ ਜਦੋਂ ਇੰਨਾ ਕੁਛ ਹੁੰਦਾ ਤੁਹਾਡੇ ਨਾਲ ਯੂ ਹੈਵ ਟੂ ਬਿਕਮ ਡਿਫੈਂਸਿਵ ਰਾਈਟ ਸੋ ਜਿਹੜੀ ਕੁੜੀ ਨੇ ਮੈਨੂੰ ਕਿਹਾ ਸੀ ਆਈ ਬੀਟ ਹਰ ਅਪ ਮੈਂ ਉਹਦੇ ਨਾਲ ਲੜਾਈ ਮੈਂ ਉਹਨੂੰ ਫਾਈਟ ਕੀਤਾ ਸੀ ਕਿਉਂਕਿ ਗੁੱਸਾ ਸੀ ਰਾਈਟ ਤੇ ਮੈਨੂੰ ਕਿਸੇ ਨੇ ਦੱਸਿਆ ਸੀ that ਉਹ ਇੱਕ ਆਨਰਸ ਰੂਮ ਹੁੰਦਾ ਸੀ ਸਾਡੇ ਕਾਲਜ ਦੇ ਵਿੱਚ ਜਿੱਥੇ ਸਾਰੇ ਪੰਜਾਬੀਆਂ ਕੋਲ ਨੰਬਰ ਸੀ ਰਾਈਟ ਹੈਗਾ ਸੀ ਲਾਈਕ ਆਨਰ ਲੋਕਾਂ ਵਾਸਤੇ ਜਿਹੜਾ ਆਨਰ ਸਟੂਡੈਂਟ ਸੀ ਜਦੋਂ ਇੱਕ ਪੰਜਾਬੀ ਕੋਲ ਨੰਬਰ ਹੋ ਜਾਂਦਾ ਸਾਰੇ ਕੋਲੇ ਹੋ ਜਾਂਦਾ ਰਾਈਟ what was that honors like it was like a after hour study room that ਕਾਲਜ ਤੋਂ ਬਾਅਦ ਜੇ ਤੁਹਾਡੇ ਕੋਲ ਕੋਡ ਸੀ ਤੁਸੀਂ after hour ਸਟੱਡੀ ਕਰ ਸਕਦੇ ਸੀ ਉੱਥੇ ਹਨਾ ਤੇ ਮੈਨੂੰ ਕਿਸੇ ਨੇ ਦੱਸਿਆ ਸੀ ਉਹ ਕੁੜੀ ਜਿਹਨੇ ਮੇਰੇ ਬਾਰੇ ਇੱਦਾਂ ਕਿਹਾ ਸੀ ਹੈਗੀ ਸੀ ਉੱਥੇ ਸੋ ਮੈਨੂੰ ਪਤਾ ਨਹੀਂ ਕੀ ਲਾਈਕ ਗੁੱਸਾ ਚੜਿਆ ਨਾ ਮੈਂ ਉੱਥੇ ਜਾ ਕੇ ਆਨਰ ਰੂਮ ਤੇ ਗਈ and I beat her up. Like I'm not saying violence is good. I'm just saying ਮੈਂ ਕੀ ਕੀਤਾ ਸੀ. So I beat her up ਉਹਦੇ boyfriend ਦੇ ਸਾਹਮਣੇ ਪਤਾ ਨਹੀਂ ਕੀ ਮੈਨੂੰ like I think ਮੈਨੂੰ ਇੰਨਾ ਗੁੱਸਾ ਸੀ ਤੇ ਮੇਰੇ ਨਾਲ ਕਿਸੇ ਨੇ ਏਦਾਂ ਕੀਤਾ ਤੇ ਘਰ ਦੀ ਵੀ ਪ੍ਰੋਬਲਮ ਸੀ like ਸਾਰਾ ਉਹ ਤੇ ਖੜਤੀਆਂ right ਤੇ I beat her up and ਉਦੋਂ ਬਾਅਦ ਸਾਰਿਆਂ ਨੇ ਉਹਨੇ ਦੱਸਤਾ that ਮੈਂ ਏਦਾਂ ਕੀਤਾ ਸੀ she tried to put me in like ਉਹਨੇ ਮੈਨੂੰ ਟਰਾਈ ਕਰਦੀ ਸੀ ਟਰਬਲਸ ਕਰਨ ਵਾਸਤੇ ਪਰ ਕੋਈ ਪ੍ਰੂਫ ਹੈ ਨਹੀਂ ਸੀ right so ਉਦੋਂ ਬਾਅਦ I think like ਸਾਰਿਆਂ ਨੂੰ ਪਤਾ ਕਹਿਣ ਲੱਗ ਗਿਆ ਜੋਤੀ ਕ੍ਰੇਜ਼ੀ ਆ ਫਾਈਟ ਕਰਦੀ ਆ ਇਹ ਵੋ ਸੋ ਆਈ ਥਿੰਕ ਉੱਥੋਂ ਮੈਂ ਆ ਪਰਸਨੈਲਿਟੀ ਡਿਵੈਲਪ ਕੀਤੀ ਲਾਈਕ ਜਦੋਂ ਮੈਂ ਨਾਈਸ ਸੀ ਜਦੋਂ ਮੈਂ ਚੰਗੀ ਸੀ ਸਾਰੇ ਮੇਰੇ ਬਾਰੇ ਇੱਦਾਂ ਗੱਲਾਂ ਕਰਦੇ ਸੀ ਰਾਈਟ ਪਰ ਹੁਣ ਮੇਰੇ ਬਾਰੇ ਹੁਣ ਡਰਦੇ ਨੇ ਲੋਕੀ ਮੈਥੋਂ ਕਿਉਂਕਿ ਮੈਂ ਕਿਸੇ ਕੁੜੀ ਨੂੰ ਕੁੱਟਿਆ ਸੋ ਓਕੇ ਇਹ ਪਰਸਨੈਲਿਟੀ ਚੱਲੂਗੀ ਸੋ ਮੈਂ ਉਹ ਪਰਸਨੈਲਿਟੀ ਇੰਬਾਡੀ ਕੀਤੀ ਰਾਈਟ ਉਹ ਜੋ ਉਸ ਤੋਂ ਬਾਅਦ ਬੈਡ ਮਾਊਥਿੰਗ ਬੰਦ ਹੋ ਗਈ ਤੁਹਾਡੀ ਬੈਡ ਮੇਰੇ ਬਾਰੇ ਮੈਂ at least like ਮੈਨੂੰ ਹੁੰਦੀ ਸੀ ਪਰ ਮੈਂ ਤੁਹਾਡੇ ਤੱਕ ਨਹੀਂ ਆਉਂਦੀ ਹੁਣ ਮੈਂ ਚੈੱਕ ਕਰਨ ਲੱਗੀ ਕਿਸੇ ਨੂੰ like I'll be like oh ਤੂੰ ਮੇਰੇ ਬਾਰੇ ਤਾਂ ਕਿਹਾ ਸੀ like yeah that's how I became because then you actually became daughter of a kabaddi player yeah that's what my birth of a brother like although ਮੈਨੂੰ felt like ਕਿਉਂਕਿ ਉਦੋਂ before that ਮੈਂ ਸਾਰਿਆਂ ਨਾਲ ਦੋਸਤ ਬਣਨਾ ਮੰਨਦੀ ਸੀ right like ਜਦੋਂ ਤੁਹਾਨੂੰ ਘਰੇ ਪਿਆਰ ਨਹੀਂ ਮਿਲਦਾ I don't want to say ਪਿਆਰ ਨਹੀਂ ਮਿਲਦਾ ਪਰ ਘਾਟ ਹੁੰਦੀ ਹੈ ਥੋੜੀ ਜੀ ਤੁਹਾਨੂੰ ਦੂਜਿਆਂ ਤੋਂ ਮੰਗਦੇ ਆ right ਸੋ ਜਦੋਂ ਦੂਜਿਆਂ ਤੋਂ ਮੰਗਦੇ ਹੋ ਤੇ ਫਿਰ ਤੁਹਾਨੂੰ ਇੱਦਾਂ ਕਰਦੇ ਦੁੱਖ ਹੁੰਦਾ ਮੈਨੂੰ ਬਹੁਤ ਦੁੱਖ ਹੋਇਆ ਸੀ ਤੇ ਮੈਂ ਤੈਨੂੰ ਆਪਦੀ ਭੈਣ ਸਮਝਦੀ ਸੀ ਤੇ ਤੂੰ ਮੇਰੇ ਨਾਲ ਇੱਦਾਂ ਕੀਤਾ ਰਾਈਟ ਸੋ ਜਦੋਂ ਮੈਂ ਉਲਟ ਕੀਤਾ ਉਦੋਂ ਕੋਈ ਮੇਰੇ ਨਾਲ ਪੰਗੇ ਨਹੀਂ ਲੈਂਦਾ ਹੈਗਾ ਰਾਈਟ ਲਾਈਕ ਸੋ ਆਪੋਜ਼ਿਟ ਇਫੈਕਟ ਹੋ ਗਿਆ ਸੋ ਦੈਨ ਆਈ ਥਿੰਕ ਉੱਥੋਂ ਲਾਈਕ ਇਹ ਮੈਂ ਸਟਰੋਂਗ ਪਰਸਨੈਲਿਟੀ ਲਾਈਕ ਆਈ ਮੀਨ ਘਰੇ ਜਿਹੜਾ ਕੁਛ ਚੱਲਦਾ ਸੀ ਪਰ ਬਾਹਰ ਮੈਂ that's the personality sort ਕਰ ਲਿਆ yeah so then ਉਦੋਂ ਬਾਅਦ that's the personality I embody right ਉਹ personality ਮੈਂ ਕੀਤੀ ਤੇ ਉਦੋਂ ਪਤਾ ਲੱਗਿਆ ਇਦਾਂ ਠੀਕ ਹੁੰਦੇ ਆ ਲੋਕੀ right I ਨਹੀਂ like ਮੈਂ ਕਿਸੇ ਹਰੇਕ ਨੂੰ ਜਾ ਕੇ ਕੁੱਟੀ ਜਾਂਦੀ ਹਾਂ right obviously you know ਆਪਾਂ ਜੇਲ੍ਹ ਜੂ ਜਾਣਾ ਨਹੀਂ ਮੰਗਦੇ but ਹੋਇਆ ਨਹੀਂ ਸੀ ਕੋਈ ਉਹਦਾ ਰੈਪਲੀਕੇਸ਼ਨ ਨਹੀਂ ਆ ਉਦੋਂ ਜੇਲ੍ਹ ਜੂ ਜਾਣ ਤਾਂ ਨਹੀਂ ਲਾਈਕ ਇਵਨ ਦੋ ਟੀਚਰਸ ਜਾਂ ਕਿਸੇ ਨੂੰ ਨਹੀਂ ਪਤਾ ਲੱਗਿਆ ਇੰਨਾ ਗੁੱਜੀ ਸੱਟ ਮਾਰੀ ਸੋ ਉਹਨੇ ਲਾਈਕ ਸੋ ਉਹ ਗਈ ਸੀ ਪੁਲਿਸ ਕੋਲੇ not even the teachers yeah ਨਾ ਪੁਲਿਸ ਕੋਲੇ ਗਈ ਇਹੋ ਜਿਹੀ ਹੁੰਦੀਆਂ ਨੇ ਏਦਾਂ ਦੇ ਕੁੜੀਆਂ ਪੰਗੇ ਲੈਂਦੀਆਂ ਨੇ ਤੇ ਫਿਰ ਪੁਲਿਸ ਕੋਲੇ ਚਲੀ ਜਾਂਦੇ ਸੇਮ ਥਿੰਗ ਲਾਈਕ ਆਨਲਾਈਨ ਕਮੈਂਟ ਕਰਦੇ ਨੇ ਫਿਰ ਰਿਪੋਰਟ ਕਰਦੇ ਜਦੋਂ ਤੁਸੀਂ ਕੋਈ ਰਿਸਪੌਂਸ ਦਿੰਦੇ ਹੋ ਇਦਾਂ ਦੇ ਹੁੰਦੇ ਨੇ ਚੂਹੇ ਜੇ ਐਨੀਵੇ ਰਾਈਟ ਲਾਈਕ ਅੱਗ ਲਾਉਂਦੇ ਨੇ ਪਰ ਹੈਂਡਲ ਨਹੀਂ ਕਰ ਸਕਦੇ ਰਾਈਟ ਸੋ ਇਦਾਂ ਦੀ ਸੀ ਜਿਵੇਂ ਕਮੈਂਟ ਕਰਨ ਵਾਲੇ ਫਿਰ ਪੁਲਿਸ ਕੋਲੇ ਚਲੇ ਗਈ ਸੀ ਬਟ ਜਦੋਂ ਉਹਦਾ ਬॉयਫ੍ਰੈਂਡ ਸੀ ਉਹਨੇ ਕੰਪਲੇਂਟ ਨਹੀਂ ਕੀਤੀ ਕਰ ਸਕਦਾ ਸੀ ਵਿਟਨੈਸ ਬਣ ਸਕਦਾ ਸੀ ਸੋ ਮੇਰੇ ਨੌ ਜੇ ਟੁੱਟੇ ਹੋਏ ਸੀ ਬਟ ਲਾਈਕ ਉਹਦੇ ਵੀ ਥੋੜੀ ਜਿਹੀ ਸਕ੍ਰੈਚ ਉਹਦੇ ਐਕਚੁਅਲੀ ਜ਼ਿਆਦਾ ਸੀ ਮੇਰੇ ਥੋੜੀ ਜਿਹੀ ਸੀ ਸੋ ਜਿਹੜਾ ਪੁਲਿਸ ਵਾਲਾ ਸੀ ਉਹਨੇ ਡੁਐਲ ਉਹ ਕੀ ਕਹਿੰਦੇ ਨੇ ਰਿਸਟ੍ਰੇਨਿੰਗ ਆਰਡਰ ਤੁਸੀਂ ਦੋਨੇ ਇੱਕ ਦੂਜੇ ਤੋਂ ਪਰੇ ਰਹੋ ਸੋ ਕੋਈ ਟਰਬਲ ਜੀ ਹੋਈ ਨਹੀਂ ਸੋ ਫਿਰ ਉਦੋਂ ਬਾਅਦ ਬਸ ਆਈ ਗੱਲ ਟੂ ਅ ਨਾਰਮਲ ਕਿਡ ਕਿਸੇ ਨਾਰਮਲ ਇਨਸਾਨ ਲਈ ਇਹ ਬਹੁਤ ਵੱਡੀ ਪ੍ਰੋਬਲਮ ਹੋਣੀ ਸੀ Oh yeah, that's true. Even though police ਤੱਕ ਇਹ ਗੱਲ ਹੀ ਚਲੀ ਗਈ ਨਾ ਚੰਗੇ ਭਲੇ ਦਾ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਸੀ ਉਸ ਟਾਈਮ ਕਿ ਪੁਲਿਸ honestly ਸਾਡੇ ਘਰੇ ਪੁਲਿਸ ਆਉਣੀ ਚਾਹੀਦੀ ਰਹਿੰਦੀ ਸੀ ਸੋ ਮੈਨੂੰ ਕੋਈ ਫਰਕ ਨਹੀਂ ਪਿਆ because if your dad yeah because like you know I would call the police because ਮੈਂ hope ਕਰਦੀ ਸੀ ਜਦੋਂ ਆਉਣਗੇ ਮੇਬੀ ਹਟ ਜਾਣਗੇ ਪੀਣੋਂ ਡਰ ਜਾਣਗੇ ਜਿਵੇਂ ਲਾਈਕ ਯੂ ਨੋ ਆਈ ਨਹੀਂ ਸੀ ਆਈ ਡੋਨਟ ਵਾਂਟ them ਇਹ ਨਹੀਂ ਪਤਾ ਸੀ ਸਾਨੂੰ ਕਿਹੜੀ ਏਜ ਚ ਐਵੇਂ ਕੀ ਕਰਨਾ ਤੁਸੀਂ ਸ਼ੁਰੂ ਕੀਤਾ ਫਰਸਟ ਟਾਈਮ ਐਂਡ ਵਾਈ ਵੁੱਡ ਯੂ ਡੂ ਸੋ when ਜਦੋਂ ਡੈਡੀ ਲਾਈਕ ਡਰਗ ਕਰਨ ਲੱਗੇ ਸੀ ਉਹ ਲਾਈਕ ਉਹ ਜ਼ਿਆਦਾ ਲਾਈਕ ਹਾਈਪਰ ਹੋ ਜਾਂਦੇ ਨੇ ਲਾਈਕ ਕ੍ਰੇਜ਼ੀ ਰਾਈਟ ਸੋ ਤੁਹਾਨੂੰ ਪਤਾ ਨਹੀਂ what do you ਕੁੱਟ ਨਹੀਂ ਸਕਦੇ ਫੜ ਨਹੀਂ ਸਕਦੇ ਕ੍ਰੇਜ਼ੀ ਹਾਊਸ ਨਹੀਂ ਭੇਜਣਾ ਮੰਗਦੇ what do ਕੀ ਕਰੋ ਤੁਸੀਂ ਰਾਈਟ ਕੁਝ ਨਹੀਂ ਸਿਖਾਉਂਦਾ ਤੁਹਾਨੂੰ ਕੋਈ ਸੋਸਾਇਟੀ 'ਚ ਸਿਖਾਉਂਦਾ ਨਹੀਂ ਇੱਦਾਂ ਕਰੀਦਾ ਕੀ ਕਰੀਦਾ ਫਿਰ ਤੁਹਾਨੂੰ ਬਸ ਆਇਆ ਮੇਬੀ ਪੁਲਿਸ ਹੈਲਪ ਕਰ ਸਕਦੀ ਹੈ what do you mean by crazy house like
ਜਿਵੇਂ like if you say they're ਕੀ ਕਹਿੰਦੇ ਆ they'll hurt themselves ਫਿਰ ਉਹਨਾਂ ਨੂੰ ਲੈ ਜਾਂਦੇ ਨੇ ਉਹ ਜਿਹੜਾ ਹੁੰਦਾ like 24-hour hold or something for people that are crazy that can ਆਪਣੇ ਆਪ ਨੂੰ harm ਕਰਦੇ ਨੇ ਪਰ ਮੇਰੇ daddy wasn't crazy you know what I mean but I ਹੁੰਦਾ ਜਿਵੇਂ okay maybe 24 ਘੰਟੇ ਉੱਥੇ ਚਲੇ ਜਾਣਗੇ ਫਿਰ sober ਤਾਂ ਰਹਿਣਗੇ right but who wants their dad to be in like a crazy house right ਜਿਵੇਂ ਪਾਗਲਖਾਨੇ ਗਏ ਦੇ right ਉੱਥੇ ਤਾਂ ਕੌਣ ਆਪਦੇ ਡੈਡੀ ਨੂੰ ਕਹਿਣਾ ਦੱਸੋ ਤੁਸੀਂ ਸੋਚਦੇ ਹੋ like ਬੱਚੇ ਤੋਂ like when you're a ਬੱਚਾ ਕੀ ਕਰਾਂ ਮੈਂ ਕੀ ਕਰਾਂ right so ਮੈਂ ਪੁਲਿਸ ਨੂੰ ਫੋਨ ਕਰ ਦਿੰਦੀ ਉਹ ਬਸ ਆ ਕੇ ਲਾਈਕ ਡੈਡੀ ਨਾਲ ਗੱਲ ਕਰਦੇ ਰਾਈਟ ਲਾਈਕ ਕੀ ਕਰ ਰਹੇ ਹੋ ਤੁਸੀਂ ਤੁਹਾਡੇ ਬੱਚੇ ਨੂੰ ਦੇਖੋ ਕਿਉਂਕਿ ਮੈਂ ਨਹੀਂ ਕਰੂੰਗਾ ਨਹੀਂ ਬਸ ਇਦਾਂ ਬਸ that's all it would be ਫਿਰ even they would know ਕਿ he's doing meth or yeah but they can't take you in ਕੀ ਕਰਨਗੇ without proof ਜਾਂ ਜੇ ਸਰਚ ਕਰ ਲੈਂਦੇ ਫਿਰ nothing they can't do anything only thing they can do is that ਤੁਸੀਂ ਕੋ ਪਾਗਲਖਾਨੇ ਲੈ ਜਾਓ I'm gonna say but ਜੇ ਸਰਚ ਕਰਦੇ ਤੇ ਰੋਕ ਸਕਦੇ ਸੀਗੇ ਜੇ ਡਰੱਗ ਉਹਨਾਂ ਤੋਂ ਫੜੀ ਜਾਂਦੀ but again he'll be charged ਤੇ ਉਹਨਾਂ ਨੂੰ ਜੇਲ੍ਹ ਹੋ ਜਾਣੀ ਸੀ but oh like daddy ਕੋਲ it wasn't on him but actually let me tell you this so ਮੇਰੇ ਡੈਡੀ ਨੇ ਕਦੇ ਆਪਦੇ ਮੂੰਹ ਤੋਂ ਨਹੀਂ ਕਿਹਾ ਸੀ that ਮੈਂ ਕਰਦਾ ਆ right never ਪੀਣਾ so ਇੱਕ ਵਾਰੀ ਮੈਂ ਪੁਲਿਸ ਵਾਲੇ ਨੂੰ ਬੁਲਾਇਆ ਸੀ ਤੇ ਮੈਂ ਰੋ ਰਹੀ ਸੀ ਮੈਂ ਕਿਹਾ ਮੈਂ what do I do ਮੈਨੂੰ ਕੁਛ ਨਹੀਂ ਮੈਂ ਇਕੱਲੀ ਸੀ ਘਰੇ right ਤੇ ਉਹ ਪੁਲਿਸ ਵਾਲਾ like ਬਹੁਤ ਨਾਈਸ ਸੀ ਹਨਾ ਗੋਰਾ ਸੀ ਤੇ ਉਹਨੇ ਮੇਰੇ ਡੈਡੀ ਨੂੰ ਕਿਹਾ ਕਹਿੰਦਾ ਲੋਕ ਤੂੰ ਤੇਰੀ ਕੁੜੀ ਰੋ ਰਹੀ ਹੈ ਤੂੰ ਕੀ ਕਰ ਰਿਹਾ ਤੇ ਮੇਰੇ ਡੈਡੀ ਕਹਿੰਦੇ ਨਹੀਂ ਮੈਂ ਕੁਛ ਨਹੀਂ ਕਰਦਾ ਫਿਰ ਉਹਨੇ ਮੇਰੇ ਡੈਡੀ ਨੂੰ ਕਿਹਾ ਆਪਦਾ ਮੂੰਹ ਖੋਲ ਸੋ ਮੇਰੇ ਡੈਡੀ ਨੇ ਮੂੰਹ ਖੋਲਿਆ ਤੇ ਉਹ ਕਹਿੰਦੇ ਤੂੰ ਕਰਦਾ ਆ ਮੈਨੂੰ ਤੇਰੇ ਮੂੰਹ ਤੋਂ ਪਤਾ ਆ ਮੈਥ ਤੇ ਮੇਰੇ ਡੈਡੀ ਚੁੱਪ ਹੋ ਗਏ ਪਰ ਮੈਂ ਕਦੇ ਸੁਣਿਆ ਨਹੀਂ ਸੀ ਕਿਸੇ ਦੇ ਮੂੰਹ ਤੋਂ ਰਾਈਟ ਸੋ ਮੈਂ ਪਹਿਲੀ ਵਾਰੀ ਲਾਈਕ ਮੈਨੂੰ ਮਹਿਸੂਸ ਹੋਇਆ ਲਾਈਕ ਸੱਚੀ ਯੂ ਨੋ ਵਾਟ ਆਈ ਮੀਨ ਲਾਈਕ ਮੈਨੂੰ ਪਤਾ ਸੀ ਕਰ ਰਹੇ ਨੇ ਫੈਕਟ ਚੈੱਕ ਹੋ ਗਿਆ ਵੀ ਯਾ ਤੇ ਮੇਰਾ ਲਾਈਕ ਮੈਂ ਇੰਨਾ ਰੋਈ ਮੇਰਾ ਦਿਲ ਇੰਨਾ ਟੁੱਟਿਆ ਰਾਈਟ ਲਾਈਕ ਆਈ ਵਾਜ਼ ਲਾਈਕ ਓਕੇ ਮੈਂ ਹੋਪ ਕਰਦੀ ਸੀ ਗਲਤ ਆ ਫਿਰ ਵੀ ਕੋਣ ਹੁੰਦਾ ਗਲਤ ਆ ਹਨਾ ਤੇ ਉਹਨੇ ਕਿਹਾ ਤੇ ਉਹਨੇ ਬਸ ਯੂ ਨੋ ਡੈਡੀ ਨੂੰ ਕਿਹਾ ਲਾਈਕ ਤੂੰ ਹਟ ਜਾ ਡੈਡੀ ਕਹਿੰਦੇ ਓਕੇ ਠੀਕ ਹੈ ਮੇਬੀ ਲਾਈਕ ਕਪਲ ਆਵਰਸ ਹੀ ਵਾਜ਼ ਫਾਈਨ ਐਂਡ ਦੈਨ ਨਥਿੰਗ he never came back to check on him no because he's not harming anybody you know he's but not still he's doing meth and a police person but that doesn't mean ਕਿੰਨੇ ਲੋਕ ਕਰਦੇ ਆ ਤੇ ਕਿੰਨੇ ਨੂੰ ਅਰੈਸਟ ਕਰੀ ਜਾਂਦੇ ਆ ਕਿਸੇ ਨੂੰ ਨਹੀਂ ਕਰਦੇ ਜੋ ਕੰਪਲੇਂਟ ਕਰ ਰਹੇ ਬੱਚੇ that they don't do nothing no unless ਉਹ ਤੇ rehab ਵੀ ਜਿਹੜਾ ਹੁੰਦਾ ਆ ਉਹਨਾਂ ਦੇ they have to do ਉਹ ਮੰਗਣਾ ਚਾਹੁੰਦੇ ਨੇ rehab ਜਾਣ ਵਾਸਤੇ like if he doesn't want to go he doesn't have to go ਨਹੀਂ ਧੱਕੇ ਨਾਲ ਨਹੀਂ ਭੇਜਦੇ that's the thing ਕਿੰਨਾ stupid ਹੈ ਵੀ right ਪੁਲਿਸ ਨੂੰ ਇਹ ਪਤਾ ਹੈ ਕਿ ਇੱਕ ਬੰਦਾ ਡਰੱਗ ਕਰ ਰਿਹਾ ਹੈ and that's what I'm saying like ਜੇ ਹੁਣ ਇੰਡੀਆ 'ਚ ਹੋਵੇ ਥੱਪੜ ਮਾਰ ਕੇ ਉਹਨਾਂ ਨੂੰ ਜਾਓ ਉੱਥੇ ਰਾਈਟ ਇੰਡੀਆ ਕੋ ਤੁਸੀਂ ਬਿਲੀਵ ਕਰੋਗੇ ਤੁਸੀਂ ਘਰੇ ਸ਼ਰਾਬ ਕੱਢਦੇ ਹੋਏ ਫੜੇ ਜਦੋਂ ਕਿੰਨੇ ਸਾਲ ਦੀ ਜੇਲ੍ਹ ਹੈ ਸਹੀ ਗੱਲ ਹੈ ਅੱਛਾ ਇੰਡੀਆ ਪੁੱਛਦੇ ਥੋੜੀ ਪਹਿਲਾਂ ਥੱਪੜ ਮਾਰਦੇ ਫਿਰ ਗੱਲ ਕਰਦੇ ਕਿ ਹਾਂ ਬਈ ਚਲੋ ਉਹ ਤਾਂ ਦੂਜਾ ਸਿਨੈਰੀਓ ਆ ਗਿਆ ਵੀ ਡਰੱਗ ਹੀ ਸੁੱਟ ਦਿੰਦੇ ਇਹ ਸਿਨੈਰੀਓ ਵੀ ਵਧੀਆ ਆ ਰੀਹੈਬ ਨੇ ਐਗਜ਼ੈਕਟਲੀ ਤੁਹਾਨੂੰ ਨਿਕਲਣ ਨਹੀਂ ਦਿੰਦੇ ਮਤਲਬ ਯੂ ਗਾਟ ਸਟਕ देयर ਸੋ ਇੱਥੇ ਅਮਰੀਕਾ ਦੇ ਵਿੱਚ ਆਏ ਆ ਤੇ ਤੁਸੀਂ ਜੇ ਰੀਹੈਬ ਜਾਓ ਜਦੋਂ ਮਰਜ਼ੀ ਜਾ ਸਕਦੇ ਹੋ ਇਹਦਾ ਕੀ ਆ ਇੱਕ ਪੰਜਾਬੀ ਬੰਦਾ ਜਿਹੜਾ ਪਿੰਡ 'ਚ ਜੰਮਿਆ ਤੁਹਾਨੂੰ ਲੱਗਦਾ ਉੱਥੇ 2 ਦਿਨ ਜਾ ਕੇ ਕਹੂਗਾ ਮੈਂ ਰਹੂੰਗਾ ਇੱਥੇ ਨੋ ਵੇ ਮੇਰਾ ਡੈਡੀ ਪਤਾ ਕੀ ਕਹਿੰਦਾ ਸੀ ਮੈਂ 2-3 ਦਿਨ ਚੱਲ ਜੂੰਗਾ ਮੈਂ ਕਿਹਾ ਡੈਡੀ 2-3 ਦਿਨ ਨਹੀਂ ਹੈਗੀ ਇਹ ਲਾਈਕ ਆਲਮੋਸਟ ਈਅਰ ਦੀ ਗੱਲ ਹੈ ਜਿੰਨੇ ਸਾਲ ਤੁਸੀਂ ਸਾਲ ਪੀਂਦੇ ਆਏ ਹੋ ਯਾ ਤੁਸੀਂ ਨਾਲੇ ਪੀਂਦੇ ਹੋ ਨਾਲੇ ਐਂ ਕਰਦੇ ਹੋ ਪਰ ਐਂਡ ਦੇ ਵਿੱਚ ਮੈਨੂੰ ਲੱਗਦਾ ਡੈਡੀ ਹਟ ਗਏ ਸੀ ਡਰੱਗ ਕਨ ਆਈ ਥਿੰਕ ਜਦੋਂ ਤੋੜ ਹੁੰਦੀ ਆ ਨਾ ਡਰੱਗ ਦੀ ਉਹ ਜ਼ਿਆਦਾ ਸ਼ਰਾਬ ਪੀਂਦੇ ਸੀ ਉਹਨੂੰ ਰੋਕਣ ਵਾਸਤੇ ਆਈ ਥਿੰਕ ਇੱਦਾਂ ਹੋਇਆ ਸੀ ਮੇਰੇ ਡੈਡੀ ਦੇ ਨਾਲ ਕਿਉਂਕਿ ਉਹਨਾਂ ਨੂੰ ਪਤਾ ਰੀਹੈਬ ਨਹੀਂ ਗਏ ਸੋ ਉਹਨਾਂ ਦਾ ਆਪ ਦਾ ਤਰੀਕਾ ਲੱਭਿਆ ਸੀ ਜਦੋਂ ਮੇਰੀ ਤਾਂ ਗੱਲ ਹੈ ਨਾ ਪਹਿਲਾਂ ਕੋਈ ਪ੍ਰੋਬਲਮ ਹੋਊਗੀ ਆਪਣਾ ਤਰੀਕਾ ਸ਼ਰਾਬ ਪੀ ਲਈ ਜਦੋਂ ਸ਼ਰਾਬ ਵੀ ਅਸਰ ਕਰਨੋਂ ਜੇ ਤਾਂ ਦੇਖੋ ਲੈਜਰ ਹੁੰਦੀ ਨਾ ਸ਼ਰਾਬ ਇਹ ਸਿਰਫ ਸ਼ੌਕ ਨੂੰ ਪੀ ਰਹੇ ਆ ਤੇ ਉਹਨਾਂ ਨੇ 1-2 ਪੈਗ ਬਟ ਆਈ ਗੈਸ ਮੈਨੂੰ ਲੱਗਦਾ ਕੋਈ ਨਾ ਕੋਈ ਪ੍ਰੋਬਲਮ ਸੀ 100% ਜੋ ਉਹਨਾਂ ਨੇ ਇੰਨੀ ਐਕਸੈਸਿਵ ਕਿਉਂਕਿ ਜਿੰਨੇ ਵੀ ਟ੍ਰੇਡਸ ਨੇ ਨਾ ਐਕਸੈਸਿਵ ਵਾਲੇ ਮੇਰੇ ਇੱਕ ਹੁਣ ਨੋਨ ਹੈ ਉਹ ਇਨਸਾਨ ਰੋਜ਼ ਪੀਂਦਾ ਰੋਜ਼ ਬਟ ਇੰਨੀ ਮੈਂ ਕਹੂੰਗਾ ਇੰਨੀ ਵੀ ਨਾ ਪੀਓ ਲਾਈਕ ਮੈਨੂੰ ਨਹੀਂ ਪਤਾ ਕਿੰਨੀ ਹੁੰਦੀ ਹੈ ਕੀ ML ਆਖਾਂਗੇ ਕੀ ਆਖਾਂਗੇ ਰਾਈਟ ਥੋੜ੍ਹੀ ਜਿਹੀ ਪੀਣਗੇ ਉਹ ਹੀ ਇਜ਼ ਇਨ ਹਿਜ਼ 50s ਆਈ ਗੈਸ ਸਵੀਟੈਸਟ ਫਾਦਰ ਸਵੀਟੈਸਟ ਹਸਬੈਂਡ ਸਵੀਟੈਸਟ ਵਰਕਮੇਟ ਮੇਰੇ ਨਾਲ ਕਿਤੇ ਹੋਰ ਉਹ ਕੰਮ ਕਰਦੇ ਨੇ ਥੋੜ੍ਹੀ ਜਿਹੀ ਪੀ ਕੇ ਵਾਈਫ ਦੇ ਨਾਲ ਰਾਤ ਨੂੰ ਉਹਨਾਂ ਨੇ ਮੂਵੀ ਦੇਖਣੀ ਹੈ ਆਈ ਵੁੱਡ ਸਟਿਲ ਸੇ ਉਹ ਹਾਲੇ ਵੀ ਕਹਿੰਦੇ ਨੇ ਯਾਰ ਮੈਂ ਇਹਨੂੰ ਕੁਇਟ ਕਰਨਾ ਉਹ ਹਾਲੇ ਉਹਨਾਂ ਦੀ ਲਾਈਫ 'ਚ ਕੋਈ ਪ੍ਰੋਬਲਮ ਨਹੀਂ ਹੈ ਮੈਂ ਉਹਨਾਂ ਨੂੰ ਇਹੀ ਚੀਜ਼ ਬੋਲਦਾ
ਕਿ ਗੋਡ ਫੋਰਬਿਡ ਤੁਹਾਡੀ ਲਾਈਫ 'ਚ ਜੇ ਕੋਈ ਪ੍ਰੋਬਲਮ ਆ ਗਈ ਨਾ ਤੁਹਾਡੀ ਇਹ ਇੰਨੀ ਜੀ ਇੱਕ ਬੋਤਲ ਬਣ ਜੂਗੀ। ਹਾਂ ਉਹ ਤੁਹਾਨੂੰ ਪਤਾ ਵੀ ਨਹੀਂ ਲੱਗਾ। ਉਹੀ ਤਾਂ ਕੱਲ ਮੇਰੇ ਆਪਣੇ ਮੁੰਡੇ ਇੱਥੇ ਇਹ ਕਿਉਂ ਹੋ ਰਿਹਾ ਜੋ ਵੀ ਦੇਖ ਰਿਹਾ ਅਗੇਨ ਮੈਂ ਐਮਫੈਸਿਸ ਸਕਰੀਨ ਵੱਲ ਦੇਖ ਕੇ ਕਰੂੰਗਾ ਜੋ ਵੀ ਇੱਥੇ ਥੋੜਾ ਜਿਹਾ ਵੀ ਕੋਈ ਡਰੱਗ ਆਪਣੇ ਇੱਥੇ ਮਨ ਕਿਹੜੇ ਚੱਲਦੇ ਨੇ ਕਾਮਨੀ ਕਾਮਨੀ ਫੀਮ ਨੂੰ ਕਿੰਨਾ ਗਲੋਰੀਫਾਈ ਕੀਤਾ ਕਾਮਨੀ ਕੀ ਹੁੰਦੀ ਆ? ਲੋਅਰ ਵਰਜ਼ਨ ਆਫ ਫੀਮ ਕਹਿ ਲਓ। Oh, feme, okay. Feme and Viagra. Yeah. Together? Kind of. It's kind of a desi version of a Viagra too. ਅੱਛਾ got it. ਤੇ ਉਹ ਲੋਕ ਲੈਣ ਲੱਗ ਰਹੇ ਹੋ ਤੁਸੀਂ ਜੋ ਵੀ ਪੀ ਰਹੇ ਹੋ ਖਾ ਰਹੇ ਹੋ ਇਟ ਵਿਲ ਆਲ ਵੀ ਤੁਸੀਂ ਰੱਬ ਹੀ ਤੁਹਾਨੂੰ ਬਚਾ ਰਿਹਾ। ਜਦੋਂ ਤੁਹਾਡੀ ਲਾਈਫ 'ਚ ਕੋਈ ਪ੍ਰੋਬਲਮ ਆ ਗਈ ਨਾ ਇੱਥੇ ਡਿਪਰੈਸ਼ਨ ਇਜ਼ ਰੀਅਲ ਸ਼ਿਟ। ਯੈਸ ਇਟ ਇਜ਼। ਆਈ ਨੋ ਵੀ ਸਾਡੇ 'ਚ ਕਹਿ ਦਿੱਤਾ ਜਾਂਦਾ ਵੀ ਹੁਣ ਜਿਹੜੇ ਸਿੰਘ ਆਏ ਸੀਗੇ ਆਪਣੇ ਉਹਨਾਂ ਨੇ ਪ੍ਰਚਾਰਕ ਨੇ ਵੀ ਇਹੀ ਕਿਹਾ ਵੀ ਇੱਥੇ ਡਿਪਰੈਸ਼ਨ ਤੇ ਚੜ੍ਹਦੀ ਕਲਾ ਦੀ ਗੱਲ ਹੁੰਦੀ ਹੈ ਬਟ ਜੇ ਤੁਹਾਨੂੰ ਉਹ ਨਹੀਂ ਪਤਾ ਵੀ ਉਹ ਉਸ ਹਾਈ ਜਿਹੜਾ ਇੱਕ ਰਿਲੀਜੀਅਸ ਹਾਈ ਹੈ ਜੇ ਤੁਸੀਂ ਉਹਦੇ 'ਚ ਨਹੀਂ ਹੈਗੇ ਤੁਹਾਨੂੰ ਲੈ ਕੇ ਬਹਿ ਜਾਊਗਾ। ਪਰ ਆਪਾਂ ਨੂੰ ਟੂਲ ਹੀ ਨਹੀਂ ਦੇ ਸੋ ਇਹੀ ਗੱਲ ਕਹਿਣੀ ਹੈ ਜਿਵੇਂ ਟੂਲ ਨਹੀਂ ਦੇ ਰਹੇ ਹੈ ਨਾ ਡਿਪਰੈਸ਼ਨ ਬਾਰੇ। ਹੁਣ ਜਿਵੇਂ ਆਬਵੀਅਸਲੀ ਮੇਰੇ ਡੈਡੀ ਡਿਪਰੈਸ਼ਨ ਦੇ ਵਿੱਚ ਸੀ ਉਹਨਾਂ ਨੂੰ ਉਹ ਮੈਨੂੰ ਬਹੁਤ ਪਿਆਰ ਕਰਦੇ ਸੀ ਕਦੇ ਕਦੇ ਲਾਈਕ ਇੰਨਾ ਕੁ ਮੈਨੂੰ ਦੱਸਦੇ ਹੁੰਦੇ ਸੀ ਜਦੋਂ ਕੁਛ ਹੁੰਦਾ ਸੀ ਨਾ ਇੰਨਾ ਮਾੜਾ ਜਿਹਾ ਦੇ ਦਿੰਦੇ ਸੀ ਕੋਈ ਨਾ ਪੁੱਤ ਪਰ ਮੈਂ ਠੀਕ ਹਾਂ always like ਮੈਂ ਠੀਕ just so you know ਕਿ ਜੇ ਕੁਛ ਗੜਬੜ ਹੋਏ ਤਾਂ ਮੈਨੂੰ ਸਾਂਭ ਲਈ। yeah ਬਸ ਲਾਈਕ ਮਾੜਾ ਜਿਹਾ ਦੱਸ ਦਿੰਦੇ ਲਾਈਕ ਪੁੱਤੂ ਯੂ ਨੋ ਮੈਂ ਜਦੋਂ ਕਦੇ ਕਦੇ ਮੈਨੂੰ ਐਂਡ ਤੇ ਦੱਸਦੇ ਸੀ ਪੁੱਤੂ ਕਦੇ ਕਦੇ ਜਦੋਂ ਮੈਂ ਆਪਦੇ ਆਪ ਨੂੰ ਦੇਖਦਾ ਨਾ ਮੈਨੂੰ ਬਹੁਤ ਖਿਝ ਚੜ੍ਹਦੀ ਆ ਜਦੋਂ ਡਾਊਨ ਹੋਣਗੇ। ਹਾਂ ਤੇ ਮੈਂ ਕਿਹਾ ਡੈਡੀ ਨਹੀਂ ਕੋਈ ਗੱਲ ਨਹੀਂ ਆਪਾਂ ਤੁਹਾਨੂੰ ਵਧੀਆ ਕਰਾਂਗੇ ਪ੍ਰੋਟੀਨ ਦੇਵਾਂ ਲਾਈਕ ਮੈਂ ਐਨਕਰੇਜਮੈਂਟ ਦੇਣੀ ਆ ਕੋਈ ਗੱਲ ਨਹੀਂ ਫਿਰ ਉਹਨਾਂ ਨੂੰ ਆਏ ਹੁੰਦਾ ਮੇਰੀ ਡਾਟਰ ਉਹ ਹੁੰਦੀ ਆ ਫਿਰ ਕਹਿ ਨਾ ਕੋਈ ਨਾ ਮੈਂ ਠੀਕ ਆ ਪਰ ਮੈਂ ਠੀਕ ਆ ਪਰ ਇੰਨਾ ਕੁ ਦੱਸਣਾ ਮੈਨੂੰ ਹੈ ਨਾ ਬਸ ਇੰਨਾ ਕੁ ਰਾਈਟ ਜਾਂ ਮੈਨੂੰ ਪੁੱਤ ਤੂੰ ਹੀ ਆ ਇਕੱਲੀ ਜਿਹੜੀ ਮੈਨੂੰ ਕੇਅਰ ਕਰਦੀ ਹੈ ਮੇਰੇ ਬਾਰੇ ਪਰ ਮੈਨੂੰ ਐਂ ਲੱਗਦਾ ਸੱਚੀ ਉਹਨਾਂ ਨੂੰ ਇੱਦਾਂ ਹੀ ਲੱਗਦਾ ਸੀ ਰਾਈਟ ਪਰ ਮੈਂ ਇਹੀ ਕਹਿੰਦੀ ਆ ਮੈਨੂੰ ਰੋਣ ਆ ਜਾਣਾ ਇਹ ਕਹਿੰਦੇ ਮੈਂ ਇੱਦਾਂ ਕਹਿੰਦੀ ਆ ਆਪਣੀ ਕਮਿਊਨਿਟੀ ਦੇ ਵਿੱਚ ਲਾਈਕ ਡਿਪਰੈਸ਼ਨ ਦੇ ਇੱਦਾਂ ਦੀਆਂ ਗੱਲਾਂ ਆਪਾਂ ਨੂੰ ਟੂਲਸ ਨਹੀਂ ਹੁੰਦੀ ਜਾਨੀ ਕਿਵੇਂ ਗੱਲ ਕਰੀਦੀ ਹੈ ਨਾ ਤੂੰ ਬੰਦਾ ਆ ਤੂੰ ਬੰਦਾ ਬਣ ਤੂੰ ਘਰ ਵਾਲੀ ਆ ਤੂੰ ਐਂ ਕਰ ਤੈਨੂੰ ਇੱਦਾਂ ਕਰਨਾ ਚਾਹੀਦਾ ਅਤੇ ਫਿਰ ਲੋਕਾਂ ਨੂੰ ਪਤਾ ਨਹੀਂ ਹੁਣ ਜਿਵੇਂ ਹੁਣ ਮੇਰੀ ਮੰਮੀ ਆ ਮੰਮੀ ਕੋਲੇ ਵਾਹਿਗੁਰੂ ਆ ਮੇਰੇ ਡੈਡੀ ਕੋਲੇ ਸ਼ਰਾਬ ਆ ਬੱਚਿਆਂ ਕੋਲੇ ਬਾਹਰ ਪਾਰਟੀ ਕਰਦੇ ਨੇ ਇੱਥੇ ਜਿਹੜੇ ਸਟੂਡੈਂਟ ਆ ਡਰੱਗ ਕਰਦੇ ਨੇ ਵਟਐਵਰ ਰਾਈਟ ਟੂਲ ਹੀ ਨਹੀਂ ਦੇਈ ਜਾਂਦੇ ਤਾਂ ਆਪਾਂ ਗੱਲ ਕਰ ਸਕਦੇ ਇੱਕ ਦੂਜੇ ਦੇ ਨਾਲ ਹੈ ਨਾ ਗੱਲ ਕਰੋ। ਸੋ ਇਹ ਹੈ ਕਿ ਪ੍ਰੋਬਲਮ ਸਾਰੇ ਦੱਸ ਦਿੰਦੇ ਆ ਸੋਲੂਸ਼ਨ ਬਾਰੇ ਕੋਈ ਗੱਲ ਨਹੀਂ ਸੋਲੂਸ਼ਨ ਕੋਈ ਨਹੀਂ ਦੱਸਦਾ ਵਾਟਸ ਅ ਰਾਈਟ ਸੋਲੂਸ਼ਨ ਫॉर ਚਲ ਕੋਈ ਗੱਲ ਨਹੀਂ ਰੱਬ ਦੀ ਮਰਜ਼ੀ ਨਹੀਂ ਹੈਲਪ ਕਰੋ ਲਾਈਕ ਇੱਕ ਦੂਜੇ ਨੂੰ ਥੈਰੇਪੀ ਲਓ ਪਰ ਇਦਾਂ ਅਸੀਂ ਨਹੀਂ ਜਾਣਾ ਉੱਥੇ ਅਸੀਂ ਨਹੀਂ ਕਿਸੇ ਕੋਲੇ ਜਾਣਾ ਕਿਉਂ ਈਵਨ ਬਿਫੋਰ ਥੈਰੇਪੀ ਆਈ ਵੁੱਡ ਸੇ ਟਾਕਿੰਗ ਵੀ ਮੇਰੇ ਡੈਡੀ ਮੈਨੂੰ ਇੰਨਾ ਕੁ ਦੱਸਦੇ ਸੀ ਬਸ ਮੇਰੀ ਮੰਮੀ ਵੀ ਹੁਣ ਕਦੇ ਮੈਨੂੰ ਪਤਾ ਨਹੀਂ ਸੀ ਕਿੰਨੀਆਂ ਗੱਲਾਂ ਲਾਈਕ ਮੇਰੇ ਡੈਡੀ ਨੇ ਮੇਰੇ ਮੰਮੀ ਨਾਲ ਹੋਈਆਂ ਨੇ ਹੁਣ ਕਦੇ ਦੱਸ ਦਿੰਦੇ ਨੇ ਪਰ ਉਹ ਵੀ ਫਿਰ ਵੀ ਫੁੱਲ ਨਹੀਂ ਦੱਸਦੇ ਆਈ ਥਿੰਕ ਜਿਹੜੀ ਆਪਣੀ ਨਿਊ ਜਨਰੇਸ਼ਨ ਹੈ ਆਈ ਥਿੰਕ ਵੀ ਨੀਡ ਟੂ ਟੀਚ ਜਿਵੇਂ ਆਪਣੇ ਬੱਚਿਆਂ ਨੂੰ ਦੈਟ ਆਪਾਂ ਇਹ ਸੇਫ ਪਲੇਸ ਹੈ ਤੁਸੀਂ ਗੱਲ ਕਰ ਸਕਦੇ ਹੋ ਸਾਡੇ ਨਾਲ ਆਈ ਨਹੀਂ ਲਾਈਕ ਹਰੇਕ ਗੱਲ 'ਤੇ ਹੱਥ ਦਿਖਾਉਣੀ ਇੱਦਾਂ ਨਹੀਂ ਕਰਨਾ ਉਹ ਨਹੀਂ ਕਰਨਾ ਇਹ ਨਹੀਂ ਕਰਨਾ ਲਾਈਕ ਹਾਂ ਰੂਲਸ ਦੱਸਣੇ ਨੇ ਪਰ ਫਿਰ ਵੀ ਓਪਨ ਹੋਣਾ ਹੀ ਚਾਹੀਦੀ ਹੈ ਕਨਵਰਸੇਸ਼ਨ ਰਾਈਟ ਸਪੈਸ਼ਲੀ ਜਦੋਂ ਤੁਸੀਂ ਕੈਨੇਡਾ ਆਉਂਦੇ ਹੋ ਜਾਂ ਅਮਰੀਕਾ ਆਉਂਦੇ ਹੋ ਲਾਈਕ ਦੋ ਡਿਫਰੈਂਟ ਲਾਈਫਾਂ ਨੇ ਜਿਹੜੀ ਤੁਹਾਡੀ ਬੱਚੇ ਦੀ ਸਕੂਲੇ ਲਾਈਫ ਹੈ ਅਤੇ ਘਰੇ ਲਾਈਫ ਹੈ ਦੋਨੇ ਡਿਫਰੈਂਟ ਨੇ ਰਾਈਟ ਜਿਵੇਂ ਹੁਣ ਤੁਸੀਂ ਘਰੇ ਆਓ ਆਹ ਨਹੀਂ ਕਰਨਾ ਪਰ ਜਦੋਂ ਉਹ ਸਕੂਲ ਜਾਂਦੇ ਆਹ ਕਰ ਸਕਦੇ ਹੋ ਬੱਚੇ ਨੂੰ ਕਿੰਨਾ ਕਨਫਿਊਜ਼ਨ ਹੁੰਦਾ ਆ ਲਾਈਕ ਫੋਰ ਐਗਜ਼ਾਮਪਲ ਲਾਈਕ ਗੋਰਿਆਂ ਨਾਲ ਨਹੀਂ ਗੱਲ ਕਰਨੀ ਇਹਨਾਂ ਨਾਲ ਨਹੀਂ ਕਰਨੀ ਫਿਰ ਤੁਸੀਂ ਉੱਥੇ ਘਰੇ ਜਾਣਾ ਤੁਸੀਂ ਗੋਰੇ ਤਾਂ ਚੰਗੇ ਆ ਇਹਨਾਂ ਨੇ ਕੀ ਹੋਇਆ ਰਾਈਟ ਲਾਈਕ ਆਈ ਮੀਨ ਲਾਈਕ ਇੱਥੇ ਲੈਟਸ ਜਸਟ ਸੇ ਮੈਂ ਕੀ ਸੋਚਾਂ ਲਾਈਕ ਆਹ ਕੱਪੜੇ ਇੱਥੇ ਪਾਉਣੇ ਆ ਆਪਾਂ ਮੈਂ ਸੋਚਦੀ ਅਮਰੀਕਾ ਦੇ ਵਿੱਚ ਮੇਰੇ ਨਾਲ ਕੀ ਹੋਇਆ ਰਾਈਟ ਲਾਈਕ ਗੋਰੇ ਕਾਲਿਆਂ ਨਾਲ ਨਹੀਂ ਗੱਲ ਕਰਨੀ ਪਰ ਸਾਰੇ ਮੇਰੇ ਟਰੈਕ ਟੀਮ ਤੇ ਗੋਰੇ ਕਾਲੇ ਨੇ ਲਾਈਕ ਹੁਣ ਮੈਂ ਕੀ ਕਰਾਂ ਯੂ ਨੋ ਵਾਟ ਆਈ ਮੀਨ ਇਟਸ ਜਸਟ ਲਾਈਕ hard to balance that life right ਇਹ ਵੀ ਇਸ ਚੀਜ਼ ਤੇ I would agree ਕਿ we have to be cool with this I know ਉਹਨਾਂ ਦੀ ਮੈਂਟੈਲਿਟੀ ਕਿੱਥੋਂ ਆ ਰਹੀ ਹੈ ਵੀ ਗੋਰੇ ਕਾਲੇ ਨਾਲ ਗੱਲ ਨਹੀਂ ਕਰਨੀ ਕੱਲ੍ਹ ਨੂੰ ਕਮਿਊਨਿਟੀ ਤੋਂ ਬਾਹਰ ਜਾ ਕੇ ਵਿਆਹ ਹੋ ਜਾਊਗਾ ਰਿਲੇਸ਼ਨਸ਼ਿਪ ਹੋਣਗੇ ਤੇ ਗੋਰਿਆਂ ਦਾ ਤਾਂ ਆਪਾਂ ਅਗੇਨ ਉਹ ਮੂਵੀਜ਼ 'ਚ ਨਹੀਂ ਦੇਖੀ ਵੀ ਇਹ ਤਾਂ ਬਸ ਫਿਜ਼ੀਕਲ ਐਂਡ ਦੈਟਸ ਇਟ yeah of course 100% and to some extent I get what they're saying ਆਪਾਂ ਡੇਟ ਕਰਦੇ ਹਾਂ to marry ਗੋਰੇ ਕਾਲੇ experiment ਕਰਦੇ whatever right I get it but not all right you can't always just put everybody in a box ਜਿਵੇਂ ਇਹਦਾ ਮਤਲਬ ਹੋ ਗਿਆ ਜਿਵੇਂ almost like 9/11 ਹੋਇਆ ਸਾਰੇ ਜਿਹੜੇ turbans they are bad it's almost like that if you think about it right that's not true but I'm just ਉਹ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦੀ like
we need to start having open conversations. ਜਿਵੇਂ for example ਜਦੋਂ ਮੈਂ internet with the closed ones. Yes, with the closed ones, 100%. Not with everyone. Yeah. No, not with everybody. But like for me, for example, ਹੁਣ ਮੈਨੂੰ ਲੱਗਦਾ ਜਿਵੇਂ ਹੁਣ ਆਹ ਸਾਰਾ ਕੁਝ ਜਿਹੜਾ ਕੁਝ ਮੈਂ I went through, right? ਹੁਣ ਮੈਂ ਤੁਹਾਡੇ ਨਾਲ conversation openly ਕਰ ਸਕਦੀ ਹਾਂ. ਆਹ ਗੱਲਾਂ ਮੈਂ ਕਦੇ ਨਹੀਂ ਕਰ ਸਕਦੀ ਸੀ ਕਿਸੇ ਦੇ ਨਾਲ ever. But I feel like ਮੇਰੇ ਨਾਲ ਇੰਨਾ ਕੁਝ ਹੋਇਆ, I know somebody else ਨਾਲ ਹੋ ਰਿਹਾ. Exactly, that's the exact reason why we are talking about like, this. And I know those people. Exactly. ਤੇ ਉਹ lonely ਕਿੰਨਾ feel ਕਰਦੇ ਹੁਣ ਮੈਂ ਕਿੰਨਾ lonely ਮੈਂ ਕਿੰਨਾ lonely feel you know what before even he have seen some videos of you ਕਿ ਥੋੜਾ ਜਿਹਾ ਜੋ ਤੁਸੀਂ ਪਹਿਲਾਂ ਗੱਲ ਕੀਤੀ ਨਾ ਜਾਂ ਐਸੇ and I was like ਕਿ ਇਹ ਜੋ ਹੋ ਰਿਹਾ ਨਾ ਆ ਲਿਟਰਲੀ ਮੈਂ ਇਸ ਟਾਈਮ ਦੇਖ ਰਿਹਾ ਚੀਜ਼ ਕਿਸੇ ਨਾਲ ਹੁੰਦੀ ਹੋਈ and I know ਫੈਮਿਲੀ ਨੂੰ ਅਸੀਂ ਜਾਣਦੇ ਹਾਂ ਜਾਂ ਜਦੋਂ 16 17 ਸੇਮ ਉਹ ਬੱਚੇ ਉਸੇ ਸਟੇਜ ਤੋਂ ਗੁਜ਼ਰ ਰਹੇ ਨੇ It's hard. Exactly. The thing is, सारे problem ਦੱਸ ਰਹੇ, solution ਕੋਈ ਨਹੀਂ ਦੱਸਦਾ, right? So ਮੈਨੂੰ ਵੀ But the solution, what do you think? ਕਿਉਂਕਿ ਦੇਖੋ ਹੋਇਆ ਕਿ ਤੁਹਾਡੀ ਫੈਮਿਲੀ ਦੇਖੋ ਜਦੋਂ ਵੀ ਹੁੰਦਾ ਨਾ I believe I shouldn't be saying it even we are relative but ਕਦੇ ਵੀ ਕੋਈ ਐਵੇਂ ਦੀ ਸਿਚੁਏਸ਼ਨ ਆਉਂਦੀ ਆ ਨਾ ਤੁਹਾਡੇ ਤੇ ਮਾੜਾ ਟਾਈਮ ਆਊਗਾ the first one to run away would be the relative. They are the kind of security guard. ਚੋਰੀ ਹੋ ਰਹੀ ਅੱਗ ਲੱਗ ਰਹੀ ਸਭ ਤੋਂ ਪਹਿਲਾਂ ਭੱਜਣਗੇ but ਉਹਦਾ ਪਤਾ ਨਹੀਂ ਕਿ ਤੁਹਾਨੂੰ ਕੀ ਲੱਗਦਾ ਕੀ ਸੋਲਿਊਸ਼ਨ ਹੋਣਾ ਚਾਹੀਦਾ ਕਿਉਂਕਿ ਜੇ ਰਿਲੇਟਿਵ ਨਹੀਂ ਆ ਫਰੈਂਡਸ ਨਹੀਂ ਆ ਗੱਲ ਕਿਹਦੇ ਨਾਲ ਕਰੀਏ ਆਈ ਗੈਸ ਉਸ ਟਾਈਮ ਦੇ ਅੰਦਰ ਜਾਂ ਤਾਂ ਕੋਈ ਨਾਈਸਿਸਟ ਹੋਊਗਾ ਜਿਹੜਾ ਕਿਸੇ ਦੇ ਮਾੜੇ ਟਾਈਮ 'ਤੇ ਕਿਉਂਕਿ ਜਦੋਂ ਟਾਈਮ ਸਹੀ ਹੈ ਨਾ ਤੁਸੀਂ ਪੈਸੇ ਕਮਾ ਰਹੇ ਹੋ ਤੁਹਾਡਾ ਨਾਮ ਜਦੋਂ ਤੁਹਾਡੇ ਡੈਡ ਕਬੱਡੀ ਦੀਆਂ ਰੇਡਾਂ ਜੱਫੇ ਲਾਉਂਦੇ ਸੀਗੇ ਤਾਂ ਇੱਥੇ ਸੀ ਸ਼ੁਰੂ 100% ਮਾਈ ਡੈਡ ਵਾਸ ਨੰਬਰ 1 ਘਰ ਸੀ ਉਦੋਂ ਤੁਹਾਡੇ ਘਰਾਂ ਦੀ ਪਾਰਟੀਆਂ ਤੇ ਇਹ ਉਹ ਇੰਨੀਆਂ ਪਤਾ ਕਿੰਨੀਆਂ ਮੂਵੀਆਂ ਨੇ ਬਰਥਡੇ ਦੀਆਂ ਇੰਨੀਆਂ ਸਾਰੇ ਆਉਣ ਚਮਕੀਲਾ ਆਇਆ ਵਿਆਹ ਤੇ ਸਾਡੇ ਹਰ ਇੱਕ ਫਰਸਟ ਬਰਥਡੇ ਸੈਕੰਡ ਬਰਥਡੇ ਥਰਡ ਬਰਥਡੇ ਇੰਨੇ ਬਰਥਡੇ ਮਨਾਏ ਸਾਰਿਆਂ ਨੇ ਆਉਣਾ ਫਿਰ ਜਦੋਂ ਪ੍ਰੋਬਲਮਾਂ ਸ਼ੁਰੂ ਹੋਈਆਂ ਨਾ ਬਰਥਡੇ ਮਨਾਉਣਾ ਕ੍ਰਿਸਮਸ ਮਸਾਸੀ ਬਣਾਇਆ ਯੂ ਨੋ ਕ੍ਰਿਸਮਸ ਆਈ ਮੀਨ ਆਬਵੀਅਸਲੀ ਬਟ ਅਮਰੀਕਾ ਦੇ ਵਿੱਚ ਕੁਛ ਵੀ ਹੋਇਆ ਮੰਮੀ ਨੇ ਨਾ ਕਿਸੇ ਦੇ ਕਿੰਨੇ ਅਸੀਂ ਵਿਆਹ ਤੇ ਜਾਂਦੇ ਹੁੰਦੇ ਸੀ ਕਿਸੇ ਵਿਆਹ ਤੇ ਨਹੀਂ ਜਾਣਾ ਕਿਤੇ ਨਹੀਂ ਗੱਲਾਂ ਕਰਨੀਆਂ ਲੋਕਾਂ ਨੇ ਡਿਸਕਨੈਕਟ ਹੋ ਜਾਂਦਾ ਹੈ ਰਾਈਟ ਆਬਵੀਅਸਲੀ ਕਿਉਂਕਿ ਉਹ ਵਿਚਾਰੇ ਕਿਸ ਮੂੰਹ ਨੂੰ ਲੈ ਕੇ ਜਾਣ ਐਗਜ਼ੈਕਟਲੀ ਯੂ ਨੋ 100% ਕਿਉਂਕਿ ਲੋਕੀ ਤਾਂ ਵੈਸੇ ਹੀ ਜਦੋਂ ਤੁਸੀਂ ਆਪਣੇ ਘਰੇ ਬੈਠੇ ਉਦੋਂ ਨਹੀਂ ਜੀਣ ਦਿੰਦੇ ਜਦੋਂ ਉਹਨਾਂ ਦੇ ਸਾਹਮਣੇ ਜਾਓਗੇ ਨਾ ਫਿਰ ਹੈ ਬਾਪੂ ਤੇਰਾ ਛੱਡਦਾ ਨਹੀਂ ਫਿਰ ਤੇਰੀ ਮੰਮੀ ਪੱਕਾ ਤੇਰੀ ਮੰਮੀ ਠੀਕ ਹੈ ਕੋਈ ਫਾਲਟ ਤਾਂ ਨਹੀਂ ਉਹਦੇ ਚ ਕੋਈ ਕਿਤੇ ਉਹ ਤਾਂ ਨਹੀਂ ਗਲਤ ਉਹੀ ਤਾਂ ਕਹਿ ਨਹੀਂ ਤਾਂ who wants to listen to those things ਐਂਡ ਸਭ ਤੋਂ ਵੱਡੇ ਵਲਚਰ ਉਹ ਨੇ ਆਈ ਵੁੱਡ ਪ੍ਰੇ ਕਿ ਉਹ ਜਿਹੜੇ ਬੰਦੇ ਤੁਹਾਨੂੰ ਤੇ ਤੁਹਾਡੀ ਮੰਮੀ ਨੂੰ ਕਾਲ ਕਰਦੇ ਸੀਗੇ ਕਹਿੰਦੇ ਆ ਕਿਸੇ ਲਈ ਦੁਆ ਮਾੜੀ ਕਰਨੀ ਨਹੀਂ ਚਾਹੀਦੀ ਬਟ ਇਹੋ ਜਿਹੇ ਇਨਸਾਨ ਮੈਂ ਤਾਂ ਚੱਕਿਆ ਸੀ ਫੋਨ ਮੈਂ ਕਿਹਾ ਜੇ ਮੁੜ ਕੇ ਇੱਥੇ ਫੋਨ ਕੀਤਾ ਨਾ ਦੇਖੀ ਕੀ ਹੁੰਦਾ ਆ ਪਰ ਫਿਰ ਵੀ ਜੇ ਲਾਈਕ ਈਵਨ ਦੋ ਮੈਂ ਆਈ ਡੋਨਟ ਨੋ ਵਾਟ ਆਈ ਵੁੱਡ ਡੂ ਪਰ ਤੁਸੀਂ ਡਿਫੈਂਸਿਵ ਮੋਡ ਚਲੇ ਜਾਣੇ ਤੁਹਾਡੀ ਮਾਂ ਨੂੰ ਇੱਦਾਂ ਕਹਿੰਦੇ ਨੇ ਯੂ ਨੋ ਵਾਟ ਆਈ ਮੀਨ ਡਿਫੈਂਸਿਵ ਮੋਡ ਦੇ ਦੈਟਸ ਵਾਈ ਲਾਈਕ ਇਫ ਯੂ ਗਾਈਜ਼ ਸੀ ਮਾਈ ਆਨਲਾਈਨ ਪਰਸਨ ਮੈਂ ਆਲਵੇਜ਼ ਡਿਫੈਂਸਿਵ ਹੁੰਦੀ ਆ ਆਲਵੇਜ਼ ਰਾਈਟ ਆਲਵੇਜ਼ ਰੈਡੀ ਟੂ ਫਾਈਟ ਕਿਉਂਕਿ ਲਾਈਕ ਇਟਸ ਨਾਟ ਡਿਫੈਂਡ ਯੂ ਆਰ ਆਲਰੇਡੀ offensive but like always in fight or flight mode right kyunki I had to be that way right ਜਦੋਂ ਮੈਂ ਨਹੀਂ ਸੀ even ਸਾਨੂੰ ਨਹੀਂ ਪਤਾ ਸੀ ਇਹ ਚੀਜ਼ so now we know that's where the fight or flight comes from right because ਜਦੋਂ ਮੈਂ ਨਾਈਸ ਸੀ ਜਦੋਂ ਮੈਂ ਓਪਨ ਕਰਦੀ ਸੀ ਡੋਰ ਸਾਰਿਆਂ ਵਾਸਤੇ ਜਦੋਂ ਮੈਂ ਪਿਆਰ ਦਿੰਦੀ ਸੀ ਮੈਨੂੰ ਫੱਕ ਓਵਰ ਕਰ ਦੇਣਾ ਮੇਰੀ ਸਾਰੀਆਂ ਗੱਲਾਂ ਕਰਨੀਆਂ but obviously as whoever's watching ਆਪਾਂ ਜਿਵੇਂ ਕਹਿੰਦੇ ਸੀ ਹਰੇਕ ਮੈਂ ਐਕਚੁਅਲੀ ਵੀਡੀਓ ਕੀਤਾ ਸੀ ਹਰੇਕ ਕੁੜੀ ਨੂੰ ਭੈਣ ਨਹੀਂ ਬਣਾਈਦਾ ਹਰੇਕ ਮੁੰਡੇ ਨੂੰ ਭਰਾ ਨਹੀਂ ਬਣਾਈਦਾ ਉਹ ਨਹੀਂ ਹੈਗੇ ਤੁਹਾਡਾ ਭਰਾ ਨਹੀਂ ਹੈ ਤੁਹਾਡੇ ਭੈਣ ਔਰ ਭਰਾ ਹੀ ਹੁੰਦੇ ਨੇ ਰਾਈਟ ਜਿਵੇਂ ਜੇ ਤੁਸੀਂ ਜਿੰਨਾ ਦੱਸਣਾ ਮੰਗਦੇ ਹੋ ਕਿਸੇ ਨੂੰ ਨਾ always remember that you're okay that ਕਿਸੇ ਹੋਰ ਤੱਕ ਜਾ ਸਕਦੀ ਹੈ ਗੱਲ because they will you know what I mean ਜਿਹੜਾ ਕੁਝ ਤੁਸੀਂ ਕਿਸੇ ਜੇ ਤੁਸੀਂ ਨਹੀਂ ਰੋਕ ਪਾਏ ਅਗਲਾ ਕਿਉਂ ਰੋਕੇ ਉਹੀ ਤਾਂ ਮੈਂ ਕਹਿੰਦੀ ਆ so whatever you're going to tell somebody make sure you're okay with it to go to somebody else because they always will and I learned that the hard way that's why I'm so open now ਰਾਈਟ ਜਿਹੜਾ ਕੁਛ ਵੀ ਹੈਗਾ ਆ ਇਹ ਮੇਰੀ ਸਟੋਰੀ ਆ ਮੈਨੂੰ ਲੋਕਾਂ ਨੇ ਪਹਿਲਾਂ ਜਦੋਂ ਮੈਂ ਇੱਕ ਵਾਰੀ ਆ ਸਟੋਰੀ ਦੱਸੀ ਸੀ ਤੂੰ ਆਪਦੇ ਪਿਓ ਨੂੰ ਥੱਲੇ ਕਿਉਂ ਰੱਖਦੀ ਆ ਮੈਂ ਆਪਦੇ ਪਿਓ ਨੂੰ ਕੋਈ ਥੱਲੇ ਨਹੀਂ ਰੱਖਿਆ ਮੇਰਾ ਡੈਡੀ ਸੁਪਰਸਟਾਰ ਸੀ ਹੀ ਵਾਜ਼ ਅ ਗ੍ਰੇਟ ਡੈਡ ਉਹਨਾਂ ਦੀ ਬਸ ਸ਼ਰਾਬ ਮਾੜੀ ਸੀ ਤੇ ਉਹਨਾਂ ਦੀ maybe whole upbringing I don't know what happened to him and I hope ਜੇ ਕੋਈ ਸਟੋਰੀ ਸੁਣੂਗਾ ਉਹਨਾਂ ਨੂੰ ਆਏ ਪਤਾ ਲੱਗਦਾ ਤਾਂ ਮੈਂ ਆਪਦੇ ਡੈਡੀ ਨੂੰ ਕਿੰਨਾ ਪਿਆਰ ਕਰਦੀ ਸੀ ਹਲੇ ਵੀ ਪਰ ਮੇਰੀ ਲਾਈਫ ਕਿੰਨਾ ਅਫੈਕਟ ਹੋਈ ਆ ਕਿੰਨਾ ਖਰਾਬ ਹੋਇਆ ਮੇਰੇ ਨਾਲ ਕਿੰਨਾ ਮੇਰੇ ਭਰਾ ਵਿਚਾਰਾ ਮੇਰਾ ਸਫਰ ਕਰਦਾ ਆ ਰਾਈਟ ਮੈਂ ਸਟੋਰੀ ਇਹ ਤਾਂ ਦੱਸਦੀ ਹਾਂ ਆਪਦੇ ਡੈਡੀ ਨੂੰ ਥੱਲੇ ਲਾਉਣ ਵਾਸਤੇ ਨਹੀਂ ਫਿਰ ਕਿਸੇ ਨੂੰ ਸੇਫ ਹੋ ਸਕਣ ਰਾਈਟ
ਸੌਰੀ ਮੈਨੂੰ ਰੋਣ ਆ ਗਿਆ no that's okay ਇਹੀ ਰੀਜ਼ਨ ਹੈ ਨਾ ਤੇ ਆਪਾਂ ਅਗੇਨ ਐਂਡ ਜਿਹੜੀ ਗੱਲ ਨਾ ਸੋਲਿਊਸ਼ਨ ਦੀ ਗੱਲ ਕਰਦੇ ਆ ਮੇਰੀ ਇਹਦੇ ਤੇ ਵੀ ਕਨਵਰਸੇਸ਼ਨ ਹੋਈ ਸੀ ਕਿਸੇ ਨਾਲ ਐਂਡ ਆਈ ਆਸਕ ਹਿਮ ਕਿ ਵਾਟਸ ਅ ਸੋਲਿਊਸ਼ਨ ਸੋ ਬੱਚਿਆਂ ਦੇ ਨਾਲ ਨਹੀਂ ਨਾਟ ਅਬਾਊਟ ਬੱਚਿਆਂ ਦੇ ਨਾਲ ਇਹ ਕੋਈ ਸਾਈਕੈਟਰਿਸਟ ਸੀਗੇ ਐਂਡ ਆਪਣੇ ਪੰਜਾਬੀ ਸੀਗੇ ਸ਼ੀ ਵਾਜ਼ ਅ ਲੇਡੀ ਐਂਡ ਸ਼ੀ ਟੋਲਡ ਮੀ ਕਹਿੰਦੀ ਮੇਰੇ ਕੋਲ ਇੰਨੀਆਂ ਅਪਾਇੰਟਮੈਂਟ ਬੁੱਕ ਹੋ ਰਹੀਆਂ ਨੇ ਨਾ ਇਹਨਾਂ ਚੀਜ਼ਾਂ ਰਿਲੇਟਡ ਕਿ ਜਿਹੜੇ ਬੱਚੇ ਆ ਉਹ ਆਪਣੇ ਪੇਰੈਂਟਸ ਦੀਆਂ ਡੈਡ ਦੀਆਂ ਕਰ ਰਹੇ ਨੇ ਕਿ ਲਾਈਕ ਉਹ ਬਹੁਤ ਜ਼ਿਆਦਾ ਨੇ ਐਂਡ ਦੈਟਸ ਹਾਊ ਔਰ ਕਹਿੰਦੀ ਕਿ ਮੇਨ ਪ੍ਰੋਬਲਮ ਇਹ ਹੈ ਕਿ ਦੇ ਡੋਂਟ ਟਾਕ ਟੂ ਐਨੀਵਨ like their friends they are not comfortable yeah exactly ਕਹਿੰਦੀ ਮੈਂ ਜਦੋਂ ਮੈਂ ਗੱਲ ਕਰਦੀ ਹਾਂ after 2-3 sessions they get open with me and I get to know what's the real problem is ਕਿਉਂਕਿ ਉਹ unbiased ਹੈ ਨਾ ਉਹਦੀ friend ਨੇ ਉਹ ਨਾ ਉਹਨਾਂ ਦੇ relative ਹੈ ਉਹਨਾਂ ਨੂੰ ਪਤਾ ਇਹ person ਨੂੰ ਕੁਛ ਹੋਰ ਨਹੀਂ ਪਤਾ ਮੇਰੇ ਬਾਰੇ ਆਈ ਨਹੀਂ ਕਹਿਣਗੇ ਮੇਰੀ ਮਾਂ ਖਰਾਬ ਹੈ ਕੁਛ ਖਰਾਬ ਹੈ ਬਸ ਮੈਨੂੰ ਦੇਖ ਰਹੇ ਨੇ and that's what we should have like psychiatrists like ਆਪਣੇ ਜ਼ਿਆਦਾ ਹੋਣੇ ਚਾਹੀਦੇ ਨੇ ਆਪਣੀ ਗੱਲ ਹੋਣੀ ਚਾਹੀਦੀ ਹੈ like ਮੇਰੀ ਇੱਕ friend ਹੈ actually plug her in United 6 ਵਾਸਤੇ ਉਹਨੇ ਇੱਕ hotline ਸ਼ੁਰੂ ਕੀਤੀ ਹੈ called ਉਮੀਦ ਕਿਉਂਕਿ ਕਈ ਆਪਣੇ ਜਿਹੜੇ ਲਾਈਕ ਹੁੰਦੇ ਨੇ ਕਲਚਰ ਤੇ ਉਹਨਾਂ ਨੂੰ ਪਤਾ ਨਹੀਂ ਸੀ ਕੀ ਕਰੀਏ ਉਹਨਾਂ ਨੂੰ ਆਈ ਚਾਹੀਦਾ ਬਸ ਕੋਈ ਗੱਲ ਸੁਣ ਲੈ ਮੇਰੀ ਹਨਾ ਤੇ ਉਹਨੇ ਇੱਕ hotline ਸ਼ੁਰੂ ਕੀਤੀ ਹੈ where a whole number call and I don't know if it's gonna do great or what but that's a step at least that's a step ਜੇ ਕੋਈ wife ਜੇ ਮੇਰੇ ਕੋਲ ਉਹਦਾ ਦੀ ਉਮੀਦ ਲਾਈਨ ਹੁੰਦੀ ਜੇ ਕਿਸ ਨੂੰ ਮੈਂ ਫੋਨ ਕਰਕੇ ਦੱਸ ਸਕਦੀ maybe ਮੈਂ ਨਾ ਜਾਂਦੀ I don't know right maybe ਮੇਰੇ ਡੈਡੀ ਕੋਲੇ ਜੇ ਆ ਲਾਈਨ ਹੁੰਦੀ ਮੇਰੇ ਡੈਡੀ ਕੋਲੇ ਤਾਂ ਮੈਂ ਆਪਦੇ ਕੁੜੀ ਨੂੰ ਦੁੱਖ ਨਹੀਂ ਦੇਣਾ ਮੰਗਦਾ ਮੈਂ ਆ ਲਾਈਨ ਕਾਲ ਕਰਦਾ ਆ like we need more things like that's the thing ਤੇ ਦੂਜੀ ਗੱਲ ਥੈਰੇਪੀ ਦੀ ਹੈ ਨਾ ਜਦੋਂ ਤੁਹਾਡੇ ਦੇ ਉਹ ਟਾਈਮ ਸੀਗਾ obviously financial distress and all ਲੋਕ ਅਫੋਰਡ ਵੀ ਨਹੀਂ ਕਰ ਪਾਉਂਦੇ ਸਹੀ ਗੱਲ ਹੈ that's true this is something community I won't say community some nice people like us ਜੇ ਆਪਣੇ ਕਦੇ ਵੀ ਹੋਇਆ ਨਾ I'm saying this ਜੇ ਅਸੀਂ ਕਦੇ ਵੀ eligible ਹੋਏ ਜਿਵੇਂ ਇੱਥੇ ਲੋਕਲ ਹੈਗੇ ਆ ਨਾ ਈਵਨ ਫॉर ਨਾਓ ਇਹ ਤਾਂ ਚਲੋ ਆਪਾਂ ਬੀਇੰਗ ਥੋੜ੍ਹੀ ਬਹੁਤੀ ਰੀਚ ਜਿਹੜੇ ਰੱਖਦੇ ਨੇ ਸਾਨੂੰ ਮੈਸੇਜ ਕਰੋ ਇਹ ਵੋ ਉਹਦਾ ਓਬਵੀਅਸਲੀ ਤੁਹਾਨੂੰ ਕਰੋ ਜੇ ਕਿਸੇ ਨੂੰ ਐਵੇਂ ਦੀ ਲੋੜ ਪੈਂਦੀ ਹੈ ਨਾ always message me anytime but that's not the solution right ਹਰ ਕੋਈ ਇਹ ਨਹੀਂ ਦੇਖ ਕੇ ਜਾਊਗਾ ਹੋ ਸਕਦਾ 2000 ਬੰਦੇ ਦੇਖਣ 2 ਲੱਖ ਦੇਖਣ ਐਵੇਂ ਦਾ ਕਮਿਊਨਿਟੀਜ਼ ਦੇ ਅੰਦਰ ਪੋਲੀਟੀਸ਼ੀਅਨਸ ਨੂੰ ਕਰਨਾ ਚਾਹੀਦਾ ਕਿ ਫ੍ਰੀ ਆਫ ਕਾਸਟ ਜਿਵੇਂ ਗੁਰਦੁਆਰਾ ਸਾਹਿਬ ਹੈ ਉਹਨਾਂ ਦਾ ਕ੍ਰਿਸਚੀਅਨਸ ਦਾ ਇੱਕ ਕਨਸੈਪਟ ਦੇਖਿਆ ਮੈਨੂੰ ਉਹ ਬੜਾ ਵਧੀਆ ਲੱਗਦਾ ਕਨਫੈਸ਼ਨ I do love that kind of box ਤੇ ਉਹਦੇ ਚ ਜਾ ਕੇ ਉਹ ਨਾ ਤੁਹਾਨੂੰ ਜੱਜ ਕਰਦੇ ਨਾ ਕੁਛ ਉਹ ਦਿਲ ਦੀਆਂ ਗੱਲਾਂ ਨਿਕਲ ਜਾਂਦੀਆਂ ਨੇ ਤੇ ਉਹ ਕੁਛ ਨਹੀਂ ਕਹਿ ਸਕਦੇ that's actually not promoting any religion again but ਜਿਹੜੀ ਚੀਜ਼ ਵਧੀਆ ਮੈਂ ਉਹਨਾਂ ਬਾਰੇ I mean ਆਪਣਾ religion ਵੀ ਸਾਰਾ ਕੁਝ I'm not saying ਕਿ ਟੈਸਟ ਕਰਕੇ ਬਣਿਆ ਆ so I'm not saying ਕਿ ਉਹ ਗੁਰਦੁਆਰਾ ਸਾਹਿਬ ਜਾ ਕੇ ਉਹ ਕਰਨ ਲੱਗ ਜਾਓ ਨਹੀਂ ਤਾਂ ਇੱਕ ਐਵੇਂ ਦਾ ਯੂਨਿਟ ਰੱਖੋ ਉਹਨਾਂ ਨੂੰ ਆਪ ਹੀ ਕਰਨੀ ਪੈਣੀ ਆਪਦੀਆਂ ਆਹੀ ਗੱਲ ਜਿਹੜੀ ਕਰ ਰਹੇ that's very good part ਕਿ it's not about your families and all families ਨਹੀਂ even ਲੋਕ ਇੱਥੇ ਹੋਮਸਿਕ ਫੀਲ ਕਰਦੇ ਇੱਥੇ ਆ ਕੇ even kids youngsters ਉਹ ਵੀ ਡਿਪਰੈਸ਼ਨ 'ਚ ਜਾਂਦੇ because they don't have anyone to talk they don't have their family members here or they can't tell their problem to anyone ਜਿਹੜੇ ਸਟੂਡੈਂਟ ਆ ਉਹਨਾਂ ਨੂੰ ਭੇਜਿਆ I mean ਆਪਾਂ ਹਰ ਇੱਕ ਸਟੂਡੈਂਟ ਨੂੰ ਮਾੜਾ ਨਹੀਂ ਕਹਿ ਸਕਦੇ ਉਹ ਇਹਨਾਂ ਨੇ ਮੰਮੀ ਡੈਡੀ ਨੇ ਇੱਥੇ ਭੇਜਿਆ ਵਧੀਆ ਲਾਈਫ ਵਾਸਤੇ it's not easy to be here it's not easy same through ਜੋ ਤੁਹਾਡੇ ਡੈਡ ਗਏ ਨੇ ਉਹਨਾਂ ਨੂੰ ਬਸ ਕਬੱਡੀ ਆਉਂਦੀ ਸੀ but after his ਹੱਡੀਆਂ then what right then what you know what I mean ਹੋਰ ਫਿਰ ਉਹ ਤੋਂ ਬਾਅਦ ਕੀ he has to figure it out ਇਹ ਵੀ ਕੋਟ ਆ ਇੱਥੇ ਕਿ ਜਿਹੜਾ ਜੰਗਲ ਬਾਹਰੋਂ ਜਿੰਨਾ ਹਰਾ ਭਰਾ ਹੁੰਦਾ ਉਹ ਅੰਦਰ ਓਨਾ ਹੀ ਖਤਰਨਾਕ ਹੁੰਦਾ ਕਿ it's the same thing Canada is a kind of beautiful place but when you get enter into it dark and you will see a real life amazing even ਜੇ ਆਪਾਂ ਲਾ ਲਈਏ ਤੁਸੀਂ ਮੰਨ ਲਓ ਤੁਹਾਡੇ ਡੈਡ 20-25 ਜਾਂ 30 ਸਾਲ ਪਹਿਲਾਂ ਇੱਥੇ ਆਏ ਹੋਣਗੇ ਹਾਂਜੀ ਹੁਣ ਕਈ ਚੈਨਲਸ ਨਹੀਂ ਦੇਖੇ ਕਿ ਕੈਨੇਡਾ ਦਾ ਬਿਜ਼ਨਸਮੈਨ 30 ਸਾਲਾਂ 'ਚ ਚੱਕ ਤੇ ਫੱਟੇ ਅੰਨੀ ਦਿਓ ਇਹਦਾ ਦਿਖਾਓ ਜਿਹੜੇ ਪਰਿਵਾਰਾਂ ਦੇ ਨਾਲ ਆਹ ਸਿਚੁਏਸ਼ਨ ਵੀ ਬੀਤੀ ਹੈ ਤੁਸੀਂ ਸਿਰਫ ਉਹ ਦਿਖਾ ਦਿੰਦੇ ਹੋ ਕਿ ਉਹਨੇ ਇੰਨੇ ਪੈਸੇ ਕਮਾ ਲਏ ਇਹਨੇ ਇਹ ਪਰ ਉਹ ਵੀ ਇੰਨਾ ਕਿਆ ਇਕੱਲਾ ਜਿਹੜੇ ਕਮਾਉਂਦੇ ਨੇ ਜਿਹੜੇ ਬਾਕੀ ਨੇ not even 1% ਮਿਡਲ ਕਲਾਸ ਹੈ ਬਾਕੀ ਉਹਨੂੰ ਦੇਖ ਕੇ ਵੀ ਕਈਆਂ ਨੂੰ ਸਟ੍ਰੈਸ ਆਉਂਦਾ ਵੀ ਯਾਰ ਅਸੀਂ ਕੁਝ ਨਹੀਂ ਬਣ ਪਾਏ 100% always till this day ਮੈਨੂੰ ਵੀ ਹਲੇ always stress ਹੁੰਦਾ right ਆਪਾਂ ਆਨਲਾਈਨ ਕਿੰਨਾ ਕੁਝ ਦੇਖਦੇ ਆ ਆਨਲਾਈਨ ਲਾਈਕ everybody ਅਸੀਂ ਰਹਿ ਗਏ right ਆਪਾਂ ਆਨਲਾਈਨ ਦੇਖਦੇ ਆ ਲੋਕਾਂ ਨੇ ਆਪਣੀ ਹਾਈਲਾਈਟ ਰੀਲ ਪਾਈ ਆ ਹਨਾ ਜਿਵੇਂ ਮੈਨੂੰ ਵੀ ਦੁੱਖ ਹੁੰਦਾ ਆ ਮੇਰੇ ਡੈਡੀ ਕਿੰਨੇ ਸਾਲ ਆਉਂਦੇ ਪਹਿਲਾਂ ਲੋਕਾਂ ਦੇ ਲਾਈਕ ਮੰਮੀ ਡੈਡੀਆਂ ਨੇ ਇੰਨਾ ਕੁਝ ਉਹਨਾਂ ਨੂੰ ਰੱਖ ਗਏ ਨੇ right
I'm still working Yeah, you hard. could relate more to that. Yeah, like for me, like if anybody else is out there, I understand. ਮੈਨੂੰ ਵੀ feel ਹੁੰਦਾ ਹੈ, I wish ਮੇਰੇ ਕੋਲ ਏਦਾਂ ਹੁੰਦਾ, right? But then again, ਮੇਰੇ ਕੋਲ drive ਹੈਗਾ ਆ, ਮੈਂ everything ਖੁਦ ਕਰਦੀ ਆ, you know what I mean? Like it makes me stronger. So You know what I believe? Sorry, I'm cutting you off. That's fine. What I believe is ਕਿ ਮੇਰੀ ਵੀ ਇਹੀ ਕੋਸ਼ਿਸ਼ ਹੈ, ਜਿਹੜੇ ਵੀ ਪੇਰੈਂਟਸ, ਜਿਹੜੇ ਵੀ ਹੁਣ ਤੁਸੀਂ ਦੇਖ ਰਹੇ ਹੋ ਯੰਗਸਟਰ ਹੋ, ਕੱਲ੍ਹ ਨੂੰ ਪੇਰੈਂਟ ਬਣੋਗੇ, ਜਿਹੜੇ ਆਲਰੇਡੀ ਪੇਰੈਂਟ ਨੇ, ਤੁਸੀਂ ਆਪਣੇ ਬੱਚਿਆਂ ਦੇ ਨਾ, ਹਮੇਸ਼ਾ ਮੇਰਾ ਇੱਕ ਬੜਾ ਗੰਦਾ ਵਰਡ ਹੈ, ਮੈਂ ਹਰ ਵਾਰੀ ਗੰਦਾ ਤਾਂ ਨਹੀਂ, ਲਾਈਕ ਉਹ ਇੱਕ ਮੇਰਾ ਪੈਟ ਹੀ ਬਣ ਗਿਆ, ਫੋਕਸ ਔਨ ਯੋਰ ਮੋਰਲ ਵੈਲਿਊਜ਼। ਬੱਚਿਆਂ ਨੂੰ ਤੁਸੀਂ ਇਨਹੈਰੈਂਟ ਪ੍ਰੋਪਰਟੀ ਨਾ ਦਿਓ, ਇਹ ਨਾ ਦਿਓ, ਉਹ ਨਾ ਦਿਓ, ਉਹਨਾਂ ਨੂੰ ਇੱਕ ਤਾਂ ਹੈਲਥ ਸਿਖਾ ਦਿਓ, ਹਾਊ ਟੂ ਹੈਵ ਯੋਰ ਹੈਲਥ, ਕਿ ਉਹਨੂੰ ਕਿੱਦਾਂ ਬਚਾ ਕੇ ਰੱਖਣਾ, ਰੋਡ ਮੈਪ ਦਿਓ ਉਹਨਾਂ ਨੂੰ, ਕਿ ਤੁਸੀਂ ਕੱਪੜੇ ਪਾਉਣੇ, ਇਹ ਉਹ ਤੇ ਹਾਲੇ ਆਪਾਂ ਆਵਾਂਗੇ, ਬਟ ਆਈ ਵੁੱਡ ਸੇ ਕਿ ਤੁਸੀਂ ਜੋ ਕਰਨਾ ਹੈ ਕਰੋ, ਬਟ ਆਲਵੇਜ਼ ਹੈਵ ਅ ਫੋਕਸ। ਜਦੋਂ ਕਿਸੇ ਕੋਲ ਫੋਕਸ ਨਹੀਂ ਹੋ, ਤੁਹਾਡੀ ਜਿਹੜੀ 12 ਤੋਂ 18 19 ਦੀ ਜਿਹੜੀ ਏਜ ਹੁੰਦੀ ਹੈ ਨਾ, you are as clueless as a blind horse. 100%. That will make you or that will destroy you. Like 100%. your steps matters that time, yeah. ਤੇ ਫਿਰ ਤੁਸੀਂ ਬਸ catch up, you'll be playing catch up your whole life, ਹੈ ਨਾ? But doesn't mean ਤੁਸੀਂ ਹਾਲੇ make it ਨਹੀਂ ਕਰ ਸਕਦੇ। ਬਹੁਤ ਲੋਕ ਕੀ older ਹੋ ਕੇ, a lot of millionaires are Kentucky Fried Chicken, 55 plus. That's what I'm saying. But then again, but again, it's all God's plan. But again, ਬੱਚੇ ਕਿਹੜਾ ਕਦੇ ਸੁਣਦੇ ਨੇ, ਕਈ ਮੰਮੀ ਡੈਡੀ perfect parenting ਕਰ ਸਕਦੇ ਆ। We'll be coming to that. We'll be coming to that. Kismat is kismat, right? No matter how much perfect parenting you do, ਬੱਚੇ ਇਦਾਂ ਹੀ, you know what I mean? ਜਿਹੜੇ ਮੰਮੀ ਡੈਡੀ ਨੇ ਆਪਦੇ ਬੱਚਿਆਂ ਨੂੰ ਇੱਥੇ ਭੇਜਿਆ ਇੰਡੀਆ ਦੇ ਵਿੱਚ, ਉਹਨਾਂ ਨੇ ਪਰਫੈਕਟ ਪੇਰੈਂਟਿੰਗ ਕੀਤੀ ਨਹੀਂ, ਉਹਨਾਂ ਨੇ ਸਾਰਾ ਕੁਝ ਆਪਦਾ ਦੇ ਕੇ ਇਹਨਾਂ ਬੱਚਿਆਂ ਨੂੰ ਇੱਥੇ ਭੇਜਿਆ, ਤੇ then what happens? That's not their fault. You know what I mean? Some of them. To some of them. Kuch bad examples. Yeah, not everybody. Yeah, that's what I'm saying. Like a lot of people student ਬਾਰੇ ਕਹਿੰਦੇ ਕਈ ਹੈਗੇ ਵੀ ਆ ਜਿਹੜੇ ਕਰਦੇ ਨੇ। So ਆਪਾਂ ਸੀਗੇ ਜਦੋਂ ਤੁਸੀਂ ਸਕੂਲਿੰਗ ਤੁਹਾਡੀ ਹੋ ਰਹੀ ਸੀ, ਯੂ ਆਲਰੇਡੀ ਸੈਟ ਕਿ ਇੱਕ ਫਾਈਟ ਹੋਈ ਹੈ ਨਾ, ਹਾਂਜੀ, ਉਸ ਤੋਂ ਬਾਅਦ ਕੋਈ ਐਵੇਂ ਦਾ ਐਕਸਪੀਰੀਅੰਸ ਹੋਇਆ ਜਦੋਂ ਤੁਸੀਂ 15 16 ਕਾਲਜ ਦੇ ਅੰਦਰ, ਹਾਊ ਵਾਜ਼ ਇਟ? ਲਾਈਕ ਉੱਦਾਂ ਮੇਰਾ ਧਿਆਨ ਸਕੂਲ ਵੱਲ ਸੀ, ਕਿਉਂਕਿ ਆਈ ਵਾਜ਼ ਅ ਵੇ ਟੂ ਗੈਟ ਅਵੇ ਫਰਮ ਦ ਹਾਊਸ, ਹੈ ਨਾ, ਜਿਵੇਂ ਲਾਈਕ ਤੁਹਾਨੂੰ ਵਧੀਆ ਲੱਗਦਾ ਸੀਗਾ ਪੜ੍ਹਨਾ ਜਾਂ ਕਿੱਦਾਂ? ਪੜ੍ਹਨਾ ਵਧੀਆ ਲੱਗਦਾ ਸੀ, ਬਸ ਉੱਥੇ ਸਕੂਲ ਹੋਣਾ, ਜਿਵੇਂ ਹਾਊ ਐਜ਼ ਅ ਸਟੂਡੈਂਟ, ਰਾਈਟ? I want to add one more thing, ਕਿ how you been to bachelors of science, ਇਸ ਪਾਸੇ ਕਿੱਦਾਂ ਗਏ? ਮੈਂ ਉਹ ਟੀਚਿੰਗ ਲਾਈਕ ਕਰਦੀ ਸੀ, ਟੀਚਿੰਗ ਕਰਨਾ, ਹੈ ਨਾ, ਮੈਨੂੰ ਬੱਚੇ ਉਹ ਚੰਗੇ ਲੱਗਦੇ ਸੀ, ਹਲੇ ਵੀ ਲਾਈਕ ਮੇਰੀ ਲਾਈਕ ਮੈਂ ਬੱਚਿਆਂ ਨਾਲ ਲਾਈਕ ਕਰਦੀ ਹਾਂ ਕੰਮ। ਆਈ ਥਿੰਕ ਮੈਂ ਨਰਸਿੰਗ ਟਰਾਈ ਕੀਤੀ ਸੀ, ਅਤੇ ਮੈਨੂੰ ਚੰਗਾ ਜਿਹਾ ਨਹੀਂ ਲੱਗਿਆ, ਹੈ ਨਾ। ਸਕੂਲਿੰਗ ਵਧੀਆ ਸੀ, ਮੇਰਾ ਸਕੂਲਿੰਗ ਮੈਨੂੰ ਆਉਂਦੀ ਸੀ, ਮੈਨੂੰ ਬਹੁਤ ਵਧੀਆ ਲੱਗਦਾ ਸੀ, ਬਾਡੀ ਬਾਰੇ ਲਰਨ ਕਰਨਾ, ਸਾਇੰਸ ਵਧੀਆ ਲੱਗਦੀ ਸੀ, ਪਰ ਉਹਨਾਂ ਲਾਈਕ ਇਨ ਦਾ ਹਸਪੀਟਲ ਨਹੀਂ ਮੈਨੂੰ ਚੰਗਾ ਲੱਗਿਆ, ਰਾਈਟ? ਸੋ ਮੈਂ ਕਿਹਾ ਚਲੋ ਬੱਚਿਆਂ ਨਾਲ ਕੰਮ ਕਰਨਾ, ਸਾਈਕੋਲੋਜੀ ਈਜ਼ੀ, 4 ਸਾਲ ਯੂ ਨੋ ਬੂਮ ਕਰ ਲਿਆ। ਮੇਰੀ ਫਰੈਂਡ ਕਰਦੀ ਸੀ, ਫਿਰ ਮੈਂ ਵੀ ਕਰ ਲਿਆ ਸੀ, ਸੋ ਜਸਟ ਉੱਦਾਂ ਹੀ, ਆਈ ਡਿਡਨਟ ਨੋ ਵਾਟ ਆਈ ਵਾਂਟਡ ਟੂ ਡੂ, ਅਤੇ ਸੋ ਆਈ ਲਾਈਕ ਗੋਇੰਗ ਟੂ ਸਕੂਲ, ਘਰੇ ਨਹੀਂ ਹੋਣਾ ਸੀ, ਰਾਈਟ? ਦਾ ਨਥਿੰਗ ਬੈਡ ਮੈਂ ਕਦੇ ਕਰਦੀ ਸੀ, ਆਈ ਥਿੰਕ ਮੈਂ ਬਸ ਬਾਹਰ ਲਾਈਕ ਕਰਦੀ ਸੀ ਓਵਿਸ, ਹੈ ਨਾ, ਜਿਵੇਂ ਪਾਰਟੀਆਂ 'ਤੇ ਜਾਣਾ, ਘਰੇ ਨਹੀਂ ਜਾਣਾ ਮੰਗਦੀ ਸੀ, ਜਸਟ ਬਾਹਰ ਰੱਖੋ ਮੈਨੂੰ, ਕਦੇ ਉਹਨਾਂ ਦੇ ਘਰੇ, ਕਦੇ ਕਿਸੇ ਦੇ ਘਰੇ, ਮੈਂ ਘਰੇ ਨਹੀਂ ਹੋਣਾ ਮੰਗਦੀ ਸੀ। ਸੋ ਨੈਵਰ ਬੈਡ ਥਿੰਗਸ, ਬਸ ਬੈਡ ਰਿਲੇਸ਼ਨਸ਼ਿਪ ਦੇ ਵਿੱਚ ਮੈਂ ਚਲੀ ਗਈ ਸੀ। When was your first one? ਮੇਰੇ ਡੈਡੀ ਕ੍ਰੇਜ਼ੀ ਸੀ, ਸੋ ਮੇਰੀ ਬੈਡ ਰਿਲੇਸ਼ਨ, not till I was 19 I think was my first boyfriend, ਅਤੇ ਸ਼ੁਰੂ 'ਚ ਲਾਈਕ ਠੀਕ ਸੀ, ਸੋਹਣਾ ਸੀ, ਵਟਐਵਰ, ਮੈਥੋਂ ਵੱਡਾ ਸੀ, ਨੋ ਪ੍ਰੋਬਲਮ। ਫਿਰ ਬਾਅਦ 'ਚੋਂ ਲਾਈਕ ਪਤਾ ਲੱਗਿਆ ਬਹੁਤ ਸ਼ਰਾਬ ਪੀਂਦਾ ਆ, ਅਗਰੈਸਿਵ ਆ, ਮੈਨੂੰ ਉਹਨੇ ਇੱਕ ਵਾਰੀ ਕੁੱਟਿਆ ਵੀ, ਬਟ ਇਟ ਵਾਜ਼ ਜਸਟ ਫਨੀ, ਜਿਹੜੇ ਤੁਸੀਂ ਸਾਈਕਲ ਦੇ ਵਿੱਚ ਹੋ ਜਾਂਦੇ ਹੋ, ਲਾਈਕ ਆਈ ਮੀਨ ਮੇਰੇ ਡੈਡੀ ਕਦੇ ਕਿਸੇ ਨੂੰ ਕੁੱਟਦੇ ਨਹੀਂ ਸੀ, ਬਸ ਬੋਲਦੇ ਸੀ, ਬਟ ਲਾਈਕ ਜਦੋਂ ਤੁਸੀਂ ਇੱਦਾਂ ਦਾ ਕੁਛ ਦੇਖਦੇ ਹੋ, ਤੁਸੀਂ ਮਾਫ਼ ਕਰ ਦਿੰਦੇ ਹੋ ਜਦੋਂ ਤੁਸੀਂ ਕਿਸੇ ਹੋਰ ਨਾਲ ਦੇਖਦੇ ਹੋ, ਰਾਈਟ? ਸੋ ਮੈਨੂੰ ਆਏ ਸੀ, ਚੱਲ ਲਾਈਕ ਮੈਨੂੰ ਐਟਲੀਸਟ ਪਿਆਰ ਕਰਦਾ, ਇੱਦਾਂ ਕਰਦਾ, ਰਾਈਟ? ਲਾਈਕ ਮੇਬੀ ਸੇਮ ਮੈਂਟੈਲਿਟੀ, ਘਰੇ ਡੈਡੀ ਮੈਨੂੰ ਲੀਸਟ ਪਿਆਰ ਕਰਦੇ ਨੇ, ਰਾਈਟ? ਸੋ why were you falling for the person who drinks alcohol? ਤੁਹਾਨੂੰ ਤਾਂ ਪਹਿਲਾਂ ਹੱਥ ਲੱਗੇ ਹੋਏ ਨੇ। I know, I just don't know, I think ਤੁਹਾਨੂੰ familiar ਹੁੰਦਾ ਆ, ਲਾਈਕ ਤੁਸੀਂ ਆਲਰੇਡੀ ਦੇਖਿਆ ਹੋਇਆ, ਸੋ ਤੁਹਾਨੂੰ ਲਾਈਕ it can go both back of the mind, ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਇਹ ਚੀਜ਼ ਵਧੀਆ ਕਿਉਂ ਲੱਗ ਰਹੀ ਹੈ, ਬਟ exactly, like ਜਿਵੇਂ it can go both ways, ਜਾਂ ਤੁਹਾਨੂੰ ਨਫ਼ਰਤ ਹੋ ਜਾਂਦੀ ਹੈ, ਜਾਂ ਤੁਸੀਂ used to ਹੋ ਜਾਂਦੇ ਹੋ, right? like it's kind of like that. so ਮੈਨੂੰ I think ਮੈਂ used to ਸੀ, ਨਾਲੇ ਮੈਂ ਛੋਟੀ ਸੀ, ਨਾਲੇ ਮੈਥੋਂ ਵੱਡਾ ਸੀ, ਮੈਨੂੰ ਬਸ ਆਏ ਸੀ ਲਾਈਕ ਚੱਲ ਕੋਈ ਪਿਆਰ ਕਰਦਾ ਮੈਨੂੰ, you know, ਚੱਲ ਕੋਈ ਗੱਲ ਨਹੀਂ, right? somebody's there, ਹੈ ਨਾ, ਉਹਨੂੰ ਮੈਂ ਆਪਦੀ ਸਾਰੀ ਕਿਤੇ ਉਹ kind of alpha male, yeah, ਉਹ ਸਟੋਰੀ ਮੇਰੀ ਸੁਣ ਲੈਂਦਾ ਸੀ, ਚੀਜ਼ਾਂ ਕੇਅਰ ਕਰਦਾ ਸੀ, ਪਰ ਫਿਰ ਸੇਮ ਥਿੰਗ ਐਂਡ 'ਤੇ ਜਦੋਂ ਗੁੱਸੇ ਹੁੰਦਾ ਸੀ, ਉਹੀ ਸਾਰੀਆਂ ਚੀਜ਼ਾਂ ਮੇਰੇ ਮੂੰਹ 'ਤੇ ਸਿੱਟਣੀਆਂ, ਸੇਮ ਥਿੰਗ, ਉਹ ਤੇਰੇ ਕਰਕੇ ਤੇਰਾ ਡੈਡੀ ਪੀਂਦਾ, ਤੇਰੇ ਕਰਕੇ। ਸੋ ਫਿਰ ਉਦੋਂ ਤੁਹਾਨੂੰ ਇਨਸਿਕਿਉਰਿਟੀ ਹੋ ਜਾਂਦੀ ਹੈ। 3 ਸਾਲ ਆਈ ਥਿੰਕ ਆਈ ਵਾਜ਼ ਇਨ ਦੈਟ ਰਿਲੇਸ਼ਨਸ਼ਿਪ, ਸੋ ਮੇਬੀ that was probably
the only bad thing ਮੈਂ like around that time ਤੁਸੀਂ ਕਿਸੇ ਹੋਰ ਦੇ ਵਿੱਚ ਕਨਫਾਈਡ ਕਰਦੇ ਹੋ ਹੋਪ ਕਰਦੇ ਹੋ ਤੁਹਾਨੂੰ ਸੇਵ ਕਰ ਸਕੇ ਤੁਹਾਨੂੰ ਠੀਕ ਕਰ ਸਕੇ ਪਰ ਉਹ ਵੀ ਇੱਦਾਂ ਦਾ ਨਿਕਲਦਾ ਜਾਂ ਉਦੋਂ ਵੀ ਬੁਰਾ ਹੈ ਨਾ ਸੋ I think that was ਮੈਂ ਉਸ ਹਿਸਾਬ ਨਾਲ like ਮੈਂ ਘਰੇ ਨਹੀਂ ਕਦੇ ਹੋਣਾ ਮੰਗਦੀ ਸੀ but so I think relationship ਤੇ ਬਾਹਰ ਜਾਣਾ that was my only way to get away from the house you know but ਘਰੇ ਨਹੀਂ ਆਉਣਾ ਫਰੈਂਡਾਂ ਨਾਲ ਰਹਿਣਾ ਪਾਰਟੀ ਤੇ ਜਾਣਾ ਇੱਥੇ ਕਰਨਾ ਉਹ ਕਰਨਾ ਇੱਦਾਂ ਰਹਿੰਦੀ ਸੀ ਹਾਲੇ ਵੀ ਮੈਂ ਇੱਦਾਂ ਦੀ ਹਾਂ ਲਾਈਕ ਹੁਣ ਮੈਂ ਇੱਥੇ ਮੈਨੂੰ 1 ਹਫ਼ਤਾ ਹੋ ਗਿਆ ਕੈਨੇਡਾ ਰਹਿੰਦੀ ਨੂੰ ਰਾਈਟ ਬਟ ਇਟਸ ਜਸਟ always run away from the problems ਘਰੇ ਨਹੀਂ ਜਾਊਂਗੀ ਨਾ ਤੇ ਕੋਈ ਫਿਰ ਮੈਨੂੰ ਪ੍ਰੋਬਲਮ ਹੈ ਨਹੀਂ ਰਾਈਟ ਡੋਨਟ ਯੂ ਥਿੰਕ ਕਿ ਉਸ ਚੀਜ਼ ਕਰਕੇ ਤੁਸੀਂ ਕਦੇ ਰੈਕਟੀਫਾਈ ਕੀਤਾ ਕਿ ਯੂ ਫਾਲ ਫॉर ਸਮ ਬੁਲਸ਼ਿਟ ਟੂ ਵੀ ਜਿੱਦਾਂ ਜਿਹੜੇ ਲੋਕ ਨੇ ਕਾਈਂਡ ਆਫ ਜੇ ਮੈਂ ਸਿੱਧੀ ਗੱਲ ਆਖਾਂ ਵੀ ਜਿਹੜੇ ਜਿੱਦਾਂ ਕੂਲ ਲੱਗਦੇ ਨੇ ਹੁੰਦੇ ਨਹੀਂ ਡੂਇੰਗ ਦ ਡਰੱਗਸ ਐਂਡ ਆਲ ਉਹਨਾਂ ਨੂੰ ਲੈ ਕੇ ਕਿਉਂਕਿ ਮੋਸਟਲੀ ਕੁੜੀਆਂ ਨੂੰ ਨਾ ਮੋਸਟਲੀ ਬੜੀਆਂ ਨੂੰ ਦੇਖਿਆ and it's a common saying ਵੀ ਕੁੜੀਆਂ ਨੂੰ ਮਾੜੇ ਮੁੰਡੇ ਪਸੰਦ ਆਉਂਦੇ ਨੇ girls always fall for bad boys yeah I think with me I wouldn't say bad boys I think ਮੈਂ ਉਹਨਾਂ ਵਾਸਤੇ fall ਕਰਨੀ that I feel I can take care of me like ਜੇ ਕੋਈ ਕਿਉਂਕਿ ਇੰਨੀਆਂ bad things ਮੇਰੇ ਨਾਲ ਹੋਈਆਂ ਮੇਰੇ ਕੋਲ ਕੋਈ ਹੈ ਨਹੀਂ ਸੀ like ਜੋਤੀ ਬਾਰੇ ਇੱਦਾਂ ਨਹੀਂ ਕਹਿਣਾ you know ਮੇਰੇ ਕੋਲ ਕੋਈ ਹੈ ਨਹੀਂ I had to say things like ਮੇਰੇ ਭਰਾ ਬਾਰੇ ਨਹੀਂ ਗੱਲ ਕਰਨਾ ਮੇਰੀ ਮਾਂ ਬਾਰੇ ਨਹੀਂ ਗੱਲ ਕਰੀ ਮੈਨੂੰ ਕਹਿਣਾ ਪਿਆ ਸੀ ਇਹਦਾ ਕੁਛ right so automatically ਮੈਂ like ਲੱਭਦੀ ਹਾਂ ਕੋਈ like somebody that can not that I need them to take care of me but automatically ਜਿਹੜਾ alpha ਹੋਵੇ right ਕਿਉਂਕਿ ਸਾਰੀ ਉਮਰ ਮੈਨੂੰ alpha ਬਣਨਾ ਪਿਆ but that's not always the good thing ਕਿਉਂਕਿ ਜਦੋਂ ਵੀ ਮੈਨੂੰ ਜਦੋਂ ਵੀ ਮੈਨੂੰ alpha ਮਿਲਦਾ ਨਾ ਇੰਨੀਆਂ ਲੜਾਈਆਂ ਹੁੰਦੀਆਂ ਨੇ ਨਾ it's not good ਕਿਉਂਕਿ ਮੈਨੂੰ alpha ਉਸ ਤਰੀਕੇ ਨਾਲ ਚਾਹੀਦਾ ਪਰ ਫਿਰ ਉਸ ਹਰੇਕ ਤਰੀਕੇ ਨਾਲ alpha ਹੁੰਦਾ ਤੂੰ ਆ ਨਹੀਂ ਕਰਨਾ ਇਹ ਨਹੀਂ ਕਰਨਾ ਇੱਥੇ ਨਹੀਂ ਜਾਣਾ ਫਿਰ already ਤੁਹਾਨੂੰ ਮੇਰੀ personality ਪਤਾ ਮੈਂ ਜਾਣਾ ਮੈਂ ਇਹ ਕਰਨਾ ਹੈ you know so I think that's that way I need like ਮੈਂ ਕੋਈ ਸ਼ਰਾਬੀ ਜਾਂ ਡਰੱਗ ਵਾਲਾ ਲੱਭਦੀ ਮੈਨੂੰ alpha ਵਧੀਆ ਲੱਗਦੇ ਨੇ by default ਕਿਉਂਕਿ ਮੇਰੀ ਲਾਈਫ ਜਿਹੜੀ ਮੈਂ ਕੀਤੀ ਆ but ਮੇਰੀ ਮੰਮੀ always ਕਹਿੰਦੀ ਹੁੰਦੀ ਆ ਕਿਉਂਕਿ ਮੇਰੀ ਮੰਮੀ always ਕਹਿੰਦੀ ਹੈ nice ਨਾਲ ਕਰਨਾ ਚਾਹੀਦਾ ਕਿਉਂਕਿ you want to break the cycle that you grew up in right ਉਹ ਮੇਰੇ ਡੈਡੀ ਵੀ alpha ਸੀ you know ਮੈਂ ਕੁਛ ਨਹੀਂ ਕਰਦਾ ਮੈਂ ਕੁਛ ਨਹੀਂ ਕੀਤਾ ਜੱਟ ਤਾਂ ਦਾਰੂ ਪੀਊਗਾ ਉਹੀ ਨਾ ਕਹਿੰਦੇ ਆ why girls fall for bad boys the answer is bad boys know how to pretend a good boy oh really yeah so that's the thing even ਪਤਾ ਉਹ ਤੁਹਾਨੂੰ ਬਸ ਇੰਨਾ ਕੁ ਦੇ ਦਿੰਦੇ ਆ right they give you this much good ਤੇ ਫਿਰ ਤੁਸੀਂ ਆ ਸਾਰਾ ਇਗਨੋਰ ਕਰ ਲੈਂਦੇ ਹੋ ਉਹ bad boys ਨਹੀਂ ਹੋਣਗੇ ਆਪਾਂ ਮੁੰਡੇ ਦੇਖੇ ਆ ਨਾ just to sleep with a girl they would ਉਹ ਕਿਵੇਂ ਵੀ ਪੋਰਟਰੇ ਕਰ ਲੈਣਗੇ oh 100% ਜੇ ਕਿਸੇ ਦੇ ਬੈਕ ਆਫ ਦਾ ਮਾਈਂਡ ਹੈ ਨਾ ਹੁਣ ਇਸ ਗੱਲ ਤੇ ਅਗੇਨ ਮੈਨੂੰ ਬੜੇ ਅਜੀਬ ਕਮੈਂਟਸ ਆਉਣਗੇ fuck it ਵੀ ਕੁੜੀਆਂ ਨੂੰ ਨਾ ਜਾਂ ਤਾਂ I don't know being a ਕੁੜੀ good thing ਇੱਕ ਗੱਲ ਮੈਂ ਕੁੜੀ ਨਾਲ ਕਰ ਰਿਹਾ what I believe is ਦੋ ਫੇਸ 'ਚ ਰਹੋ either sleep with them and then see or else don't and wait until you see ਕਿ ਉਹ ਬੰਦਾ ਕਿਵੇਂ ਦਾ ਇਨਸਾਨ ਜਿਹੜੇ ਮੁੰਡੇ ਆ ਨਾ ਜ਼ਿਆਦਾਤਰ ਉਹ ਆਪਣੀ ਫਿਤਰਤ ਅਸਲੀ ਉਦੋਂ ਹੀ ਦਿਖਾਉਂਦੇ ਨੇ ਮੈਂ ਮੁੰਡਾ ਹੋ ਕੇ ਗੱਲ ਕਰ ਰਿਹਾ 100% true no definitely ਤੇ ਜਿਹੜੇ ਨਾਈਸ ਬਣਦੇ ਨੇ ਨਾ ਸਿਰਫ ਕਿ ਉਹਨਾਂ ਤੋਂ ਤਾਂ ਖਾਸ ਕਰ ਅਵੇਅਰ ਰਹੋ ਜਿਹੜੇ ਸਾਡੇ ਤਰ੍ਹਾਂ ਕਹਿਣਗੇ ਨਾ ਅਸੀਂ ਪੀਂਦੇ ਵੀ ਨਹੀਂ ਅਸੀਂ ਜਿਹੜਾ ਖਿਆਲ ਵੀ ਰੱਖਾਂਗੇ ਬੀ ਅਵੇਅਰ ਹੂ ਨੋਜ਼ ਅਸੀਂ ਕਿਵੇਂ ਦੇ ਮੇਰੀ bullshit radar I don't know ਜਿਵੇਂ like maybe I've encountered a lot of bad guys but ਮੈਨੂੰ already ਪਤਾ ਲੱਗ ਜਾਂਦਾ ਜਦੋਂ bullshit ਕਰਦੇ ਨੇ like I'm like ਜਾ thing is ਮੈਂ ਉਹਨਾਂ ਲਈ ਗੱਲ ਕਰ ਰਹੇ ਹਾਂ so that no one has to be through bullshit 100% no 100% because nobody survives ਝੂਠ ਬੋਲ ਰਹੇ ਨੇ do not listen protect yourself 100% ਮੈਂ like if I wish I had ਜਿਵੇਂ ਮੇਰੀ ਹੁਣ thing ਹੈ I want to be a big sister ਮੈਂ ਵੱਡੀ ਭੈਣ ਬਣਨਾ ਚਾਹੁੰਦੀ ਸਾਰੀ ਕੁੜੀਆਂ ਦੇ ਮੁੰਡਿਆਂ ਨੂੰ right like ਮੈਂ ਇੰਨਾ ਕੁਛ like ਮੈਂ ਦੇਖਿਆ ਆ ਸਫਰ ਕੀਤਾ ਆ like I want to be able to tell them right ਮੇਰੀ mistakes ਜਿਹੜੀ ਮੈਂ ਕੀਤੀਆਂ ਜਿਹੜਾ ਕੁਛ ਮੈਂ ਦੇਖਿਆ ਆ 100% ਜਿਹੜੇ ਮੁੰਡੇ ਹੁੰਦੇ ਨੇ they will say anything to get in your pants ਤੇ ਕਈ ਮੁੰਡੇ ਤੁਸੀਂ ਟਰਸਟ ਕਰਦੇ ਹੋ like ਮੇਰੇ ਨਾਲ ਇਹ ਕਦੇ ਹੋਇਆ ਨਹੀਂ ਪਰ ਮੈਂ ਬਹੁਤ ਕੁੜੀਆਂ ਨਾਲ ਦੇਖਿਆ ਹੋਇਆ ਉਹ ਮੁੰਡੇ ਕਹਿੰਦੇ ਮੈਨੂੰ ਫੋਟੋ ਭੇਜ ਇੱਦਾਂ ਦੀ right ਤੇ ਫਿਰ ਜਦੋਂ ਐਂਡ ਹੋ ਜਾਂਦਾ ਸਾਰਿਆਂ ਨੂੰ ਦਿਖਾ ਦਿੰਦੇ ਆ ਜਾਂ ਰਿਵੈਂਜ ਕਰਦੇ ਨੇ ਰਾਈਟ ਇੱਦਾਂ ਦੇ ਕਰਦੇ ਫਿਰ ਕੁੜੀਆਂ ਦੇ ਮਾਂ ਪਿਓ ਨੂੰ ਪਤਾ ਲੱਗ ਜਾਂਦਾ ਆ
like and ਲੋਕ ਕੁੜੀ ਨੂੰ ਮਾੜਾ ਕਹਿ ਸਕਦੇ ਆ ਕਹਿਣ ਲੱਗ ਜਾਂਦੇ why are you saying ਮਾੜਾ to ਕੁੜੀ ਨੂੰ ਕਿਸੇ ਨੇ ਜਦੋਂ ਦੱਸਿਆ ਹੀ ਨਹੀਂ ਹੈਗਾ that ਇੱਦਾਂ ਮੁੰਡੇ ਕਰਦੇ ਨੇ ਜਦੋਂ ਕੁੜੀ ਨੂੰ ਆਏ ਕਿਸੇ ਨੂੰ ਅਟੈਂਸ਼ਨ ਦਿੱਤੀ ਆ ਲਾਈਕ ਉਹ ਹੁਣ ਉਹ ਜਵਾਨ ਹੋ ਗਈ ਕੁੜੀ ਰਾਈਟ ਸੋਹਣੀ ਲੱਗਦੀ ਆ ਮੰਮੀ ਡੈਡੀ ਨੇ ਸੈਕਸ ਟਾਕ ਨਹੀਂ ਕੀਤੀ ਪੰਜਾਬੀ ਨਹੀਂ ਕਰਦੇ ਮੰਮੀ ਡੈਡੀ ਨੇ ਮੁੰਡਿਆਂ ਬਾਰੇ ਬਸ ਮੁੰਡਿਆਂ ਤੋਂ ਪਰੇ ਰਹਿਣਾ ਹੋਰ ਕੁਛ ਨਹੀਂ ਦੱਸਿਆ that's nothing ਦੱਸੋ ਕੀ ਕਰਦੇ ਨੇ ਜੇ ਹੁਣ ਤੁਸੀਂ ਕਿਹਾ ਮੁੰਡੇ ਕਿੱਦਾਂ ਦੇ ਹੁੰਦੇ ਨੇ ਹੁਣ ਆਹ ਵਿਚਾਰੀ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹਨਾਂ ਨੇ ਸ਼ਾਇਦ ਵੀਡੀਓ ਬਣਾਈ ਹੋਣੀ ਉਹਨਾਂ ਨੂੰ ਐਂ ਲੱਗਦਾ ਪਿਆਰ ਕਰਦੀ ਹੈ ਮੁੰਡੇ ਨੂੰ ਰਾਈਟ ਡੋਨਟ ਯੂ ਥਿੰਕ ਇਸ ਚੀਜ਼ ਤੇ ਮੈਂ ਥੋੜਾ ਜਿਹਾ ਅਗੇਂਸਟ ਚੱਲੂੰਗਾ ਕਿਵੇਂ No, you should be. You're a man. No. What I'm saying is ਕਿ ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਵੀ ਕੁੜੀਆਂ ਨੂੰ ਬਾਅਦ 'ਚ ਫੇਸ ਕਰਨਾ ਪੈਂਦਾ ਹੈ ਕਿ ਫੋਰ ਐਨ ਇੰਸਟੈਂਸ ਕਿ ਜੇ ਵੀਡੀਓਜ਼ ਲੀਕ ਹੋ ਰਹੀਆਂ ਨੇ ਇਹ who was the one who was sending it at the first but okay I understand that but manipulation ਵੀ ਚੀਜ਼ ਆ like ਜਿਹੜੇ ਮੁੰਡੇ ਹੁੰਦੇ ਨੇ who fell for manipulation but who taught them not to fall for manipulation ਇਹ ਚੀਜ਼ਾਂ ਕੋਈ ਨਹੀਂ ਦੱਸੂਗਾ ਦੱਸ ਸਕਦੇ ਨੇ like for example like parents this is kind of no ਜੇ ਤੁਸੀਂ ਦੱਸੋ hey ਪੁੱਤ like for me I would be like Monday will say anything Monday will always say ਮੈਂ ਤੈਨੂੰ ਪਿਆਰ ਕਰਦਾ ਮੈਨੂੰ ਭੇਜ right obviously somebody's going to fall through the cracks ਕਿੱਦਾਂ ਪਿਆਰ ਹੁੰਦਾ ਯਾਰ ਫੋਟੋਆਂ ਦੇਖ ਕੇ ਪਰ ਇਹ ਬੱਚਿਆਂ ਨੂੰ ਕੀ ਪਤਾ ਆ ਤੁਹਾਨੂੰ ਪੇਰੈਂਟਸ ਇਹ ਚੀਜ਼ ਕਿਵੇਂ ਜਿਹੜੀ ਤੁਹਾਡੀ ਫਸਟ ਲਵ ਹੈ ਤੁਹਾਨੂੰ ਕੁੜੀ ਨੂੰ ਜਾਂ ਮੁੰਡੇ ਨੂੰ ਆਈ ਨਹੀਂ ਲੱਗਦਾ ਇਹੀ ਮੇਰਾ ਲਵ ਹੈ ਪਿਆਰ ਹੈ ਬਸ ਮੇਰਾ right doesn't anybody think that I'll tell you one thing we're not jumping on you no exactly you cannot just kidding one thing photos ਮੰਗਾਉਣੀਆਂ ਜਾਂ videos ਮੰਗਾਉਣੀਆਂ biggest red flag no 100% I totally agree but hell yeah ਮੈਨੂੰ ਕੋਈ ਪੁੱਛਦਾ bye no ਜਿਹੜੇ parents ਹਨ ਤੁਹਾਡੇ they are not from that generation ਕਿ ਜਦੋਂ ਉਹਨਾਂ ਕੋਲ phone ਹੋਣ they don't know this is the situation you're right how come they gonna tell your kids but we at this generation though we can but I think nowadays but people know because internet ਹੁਣ ਹੋ ਚੁੱਕਿਆ for a while right ਪਤਾ ਹੈ back then ਇਹ ਪਿਕਚਰ ਸੈਂਡ ਕਰਨਾ kind of ਇੱਕ ਪਤਾ ਕਿੱਦਾਂ ਦੀ ਗੱਲ ਹੈ ਲੈ ਵੀ ਲੈਂਦੇ I'm like I've heard I know somebody who ਉਹ ਕੀ ਕਹਿੰਦੇ ਆ ਚੁੱਪ ਕੇ ਪਿਕਚਰ ਲੈਂਦਾ ਸੀ just ਜਾਣ ਕੇ that's a criminal offense right exactly but ਜਿਹੜਾ ਆਪ ਦੇਣ ਵਾਲਾ ਹੈ ਨਾ ਉਹ as if ਤੁਸੀਂ ਗੱਲ ਕਰ ਰਹੇ ਹੋ ਤੁਸੀਂ ਆਪਣਾ ਪੁਆਇੰਟ ਕਲੀਅਰ ਕਰ ਰਹੇ ਹੋ I think it's naive I've never done it but I think it's ਨਹੀਂ even ਤੁਸੀਂ justify ਨਹੀਂ ਮਤਲਬ ਤੁਸੀਂ ਕਹਿ ਰਹੇ ਹੋ ਵੀ who would be telling them it's as ਵੀ ਤੁਸੀਂ ਇੱਕ ਟੋਏ 'ਚ ਪੈਰ ਨਾ ਪਾਓ ਹੁਣ ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਪਰ ਜੇ ਪੈ ਗਿਆ it's not the girl's fault completely like the thing is like ਮੁੰਡਿਆਂ ਨੂੰ ਵੀ ਨਹੀਂ ਸਿਖਾਇਆ ਹੈਗਾ either it's not just ਕੁੜੀਆਂ ਨੂੰ ਸਿਖਾਓ ਮੁੰਡਿਆਂ ਨੂੰ ਸਿਖਾਓ teach him respect yes teach him some respect why are you asking a 16 17 18 29 whatever ਛੋਟੀ ਕੁੜੀ ਨੂੰ for ਫੋਟੋਆਂ ਜਾ ਕੇ ਆਨਲਾਈਨ ਦੇਖ ਲਾ ਫ੍ਰੀ ਦੀਆਂ ਪਈਆਂ ਨੇ ਲਾਈਕ it's not just ਫਿਰ ਚੌੜ ਨਹੀਂ ਨਾ ਬਣਨੀ ਯਾਰਾ ਦੋਸਤਾਂ ਜਿਹਨਾਂ ਨੂੰ ਉਹ ਦਿਖਾ ਕੇ ਪਰ ਉਹੀ ਤਾਂ ਗੱਲ ਹੈ ਆਪਾਂ ਕੁੜੀਆਂ ਨੂੰ ਕਹਿੰਦੇ ਮੁੰਡਿਆਂ ਨੂੰ ਵੀ ਕਹੋ and this is not me just being a feminist ਜੇ ਮੁੰਡਿਆਂ ਨੂੰ ਜਿਹੜੇ ਮੁੰਡੇ respectful ਹੁੰਦੇ ਆ I've dated respectful ਮੁੰਡੇ that never asked me for a picture you know what I mean never if they have I was like you know what no sorry I have too much to lose okay ਠੀਕ ਹੈ done conversation done right but ਮੁੰਡਿਆਂ ਨੂੰ ਵੀ ਸਿਖਾਉਣੀ ਚਾਹੀਦੀ ਹੈ ਦੀਆਂ ਗੱਲਾਂ I don't even know how we got into this but I'm just saying like that's all naive like again big sister because now we're moving into more big sister being your big sister don't do it you know because you ਜਿੰਨਾ ਚਿਰ ਤੁਸੀਂ ਆਪਾਂ ਕਹਿੰਦੇ ਗੱਲਾਂ ਸਾਰਿਆਂ ਨੂੰ ਨਹੀਂ ਦੱਸੀਦੀਆਂ ਹੁੰਦੀਆਂ this is your self respect that you're giving to someone that you don't know if he's you're everything we might think Jimmy I'm going to tell you right now 17 that's not your first love I'm sorry both love ਹੋਣਗੇ ਇਹ ਬਹੁਤ love ਹੋਣਗੇ ਬਹੁਤ ਵਾਰੀ ਹੋਣਗੀਆਂ right like puppy love yeah ਬਹੁਤ ਵਾਰੀ love ਹੋਣਾ ਆ let me tell you that right now but I think as moms and dads ਆਪਾਂ future ਆ ਹੁਣ ਮੰਮੀ ਡੈਡੀ ਦੇ right ਆਪਾਂ ਗੱਲ ਕਰਨੀ ਚਾਹੀਦੀ ਆ ਮੇਰੀ ਮੰਮੀ that's exactly what we ਮੇਰੀ sex talk ਪਤਾ ਕੀ ਸੀ ਮੇਰੀ ਮੰਮੀ ਵੈਕਿਊਮ ਕਰਦੀ ਸੀ ਨਾ ਇੱਕ ਦਿਨ ਤੇ ਮੰਮੀ ਹਟ ਗਈ are you virgin ਮੈਂ ਕਿਹਾ what like that was my talk ਪਹਿਲੀ ਤਾਂ ਗੱਲ even if I wasn't or if I was how would I tell you yes or no ਹਨਾ especially ਜੇ ਤੁਸੀਂ vacuum ਫੜਿਆ ਮੈਨੂੰ ਲੱਗਦਾ ਦਿਮਾਗ 'ਚ ਮੇਰੀ ਮਾਂ ਦੇ ਆ ਗਿਆ ਹਨਾ ਮੈਂ ਪੁੱਛਦੀ ਆ ਨਾ ਅੱਜ ਲੇਟ ਉੱਠੀ ਆ ਪਤਾ ਨਹੀਂ ਕੀ ਕਰਕੇ vacuum is sucking this dirt ਅੱਜ ਲੇਟ ਉੱਠੀ ਆ vacuum suck ਕਰ ਰਿਹਾ I don't know ਮੈਨੂੰ ਪੁੱਛਦੀ ਆ ਬਸ are you virgin right no like I mean obviously our generation that was my sex talk all right my dad never really had a talk just
dad you know followed what me. ਉਹਦੇ ਚ ਮੈਂ ਕੀ ਕਹੂੰਗਾ ਯਾਰ ਉਹ ਭੋਲੇ ਹੁੰਦੇ ਨੇ ਉਹਨਾਂ ਨੂੰ ਕਰਨਾ ਹੀ ਨਹੀਂ ਆਉਂਦਾ ਕਿਉਂਕਿ ਉਹਨਾਂ ਨੂੰ ਨਹੀਂ ਦੱਸਿਆ ਗਿਆ 100% ਤਾਂ ਮੈਂ ਕਹਿੰਦੀ ਆਪਣੀ ਜਨਰੇਸ਼ਨ ਨੂੰ ਕਰਨਾ ਚਾਹੀਦਾ I know it's very uncomfortable. okay one more thing ਆਪਣੀ ਜਨਰੇਸ਼ਨ ਨੂੰ ਜਦੋਂ ਆਪਣੇ ਬੱਚੇ ਵੱਡੇ ਹੋਣਗੇ ਨਾ maybe there is something else coming up ਇਹਦਾ ਫੋਟੋਜ਼ ਨੇ ਅੱਜ ਉਦੋਂ ਮੇਬੀ ਕੁਝ ਹੋਰ ਹੋਵੇ and we might know we will not know exactly maybe ਉਦੋਂ artificial intelligence ਕੁਝ bullshit ਕਰ ਰਿਹਾ ਹੈ actually nowadays you can put artificial intelligence on bodies now body fake yeah ਇਦਾਂ ਕਰ ਸਕਦੇ ਆ somebody did that to me and I was like that's not my body buddy so stupid but you know kuch bhi ho sakta hai exactly so it talks like I don't know it's a solution or no but we can morally educate them I mean but this is right or this is wrong but it goes hand in hand with what we're talking about drinking and stuff right je galla nahi karange galla kiਵੇਂ ਹੋਣਗੀਆਂ you know especially ਜੇ ਹੋ ਗਿਆ ਐਵੇਂ ਦਾ ਇਨਸੀਡੈਂਟ ਉਸ ਤੋਂ ਬਾਅਦ ਉਹਨੂੰ ਓਵਰਕਮ ਕਿਵੇਂ ਕਰਨਾ so also disowning I think is so bad that's the number one thing ਆ ਜਿਹੜੇ ਆਪਣੇ ਲੋਕਾਂ ਕਰਦੇ that disown ਕਰ ਦੇਣਾ ਤੂੰ ਸਾਡਾ ਬੱਚਾ ਨਹੀਂ ਤੂੰ that's so stupid ਗਲਤੀਆਂ ਹੋਣਗੀਆਂ like I mean I guess the only ਗਲਤੀ I think ਮੈਂ ਮਾਫ ਕਦੇ ਨਹੀਂ ਕਰ ਸਕਦੀ is child molestation you know what I mean like that's probably it you know whatever but ਗਲਤੀਆਂ ਹੋਣਗੀਆਂ ਬੱਚਿਆਂ ਤੋਂ right ਆ ਜਿਹੜਾ that's a form of emotional abuse ਜਦੋਂ ਤੁਸੀਂ ਕਹਿੰਦੇ ਹੋ that ਮੇਰਾ ਤੂੰ ਮੁੰਡਾ ਨਹੀਂ ਇਹ ਨਹੀਂ ਹੈਗਾ ਇਮੋਸ਼ਨਲ ਅਬਿਊਜ਼ ਉਹ ਵੀ ਲੋਕਾਂ ਨੂੰ ਬੱਚਿਆਂ ਨੂੰ ਖਰਾਬ ਕਰਦਾ ਹੈ ਰਾਈਟ ਬੱਚਿਆਂ ਨੇ ਮਿਸਟੇਕ ਕਰਨੀ ਆ ਆਪਾਂ ਕਿੰਨੀਆਂ ਮਿਸਟੇਕਾਂ ਕੀਤੀਆਂ ਨੇ ਮੇਬੀ ਨਾਟ ਐਸ ਬਿਗ ਐਸ ਸਮ ਬਟ ਆਈ ਵਿਸ਼ ਦੈਟ ਮੈਂ ਆਪਦੀ ਮੰਮੀ ਡੈਡੀ ਕੋਲੇ ਜਾ ਸਕਦੀ ਸੀ ਯੂ نو ਈਵਨ ਉਹੀ ਗੱਲ ਆ ਗਈ ਨਾ ਕਿ ਪੇਰੈਂਟਸ ਨੂੰ ਵੀ ਇੱਥੋਂ ਤੱਕ ਓਪਨ ਹੋਣਾ ਪਊਗਾ ਕਿ ਮੰਨ ਲਓ ਉਹਨਾਂ ਤੋਂ ਕੋਈ ਬਹੁਤ ਵੱਡੀ ਮਿਸਟੇਕ ਵੀ ਹੋ ਗਈ ਆ ਆਈ ਨੋ ਫਾਈਂਡ ਅ ਵੇ ਤੁਹਾਨੂੰ ਭਾਵੇਂ ਕਹਿੰਦੇ ਨਹੀਂ ਮਰਦਾ ਕਿਆ ਨਹੀਂ ਕਰਦਾ ਅੱਕ ਵੀ ਚੱਬਣਾ ਪਵੇ ਨਾ ਤੁਸੀਂ ਕਰੋ ਬਿਕੋਜ਼ ਜੇ ਉਹ ਤੁਹਾਡੇ ਤੋਂ ਬਾਹਰ ਹੋ ਗਏ ਇਟ ਮੀਨਸ ਜੇ ਉਹ ਇੱਥੇ ਤੱਕ ਮਾੜਾ ਕੰਮ ਕਰ ਗਏ ਨੇ ਵਿਚ ਇਜ਼ ਬਾਟਮ ਫॉर ਯੂ ਨੋ ਦੇ ਵਿਲ ਡੀਪ ਡਾਈਵ ਇਨਟੂ ਮੋਰ ਇਨਟੂ ਮਾੜੇ ਕੰਮ ਵਿਦਆਊਟ ਯੂ ਦੇ ਉਸ ਤੋਂ ਬਾਅਦ ਪਤਾ ਨਹੀਂ ਉਹ ਤੁਹਾਨੂੰ ਕਿੱਥੇ ਮਿਲਣ ਕਿੱਥੇ ਨਹੀਂ ਆਲਸੋ ਸੁਸਾਈਡ ਥਿੰਗਸ that sort ਵੀ ਹੁੰਦੇ ਆ ਲਾਈਕ I mean, going back to LGBTQ, right? ਮੈਂ ਇੱਕ ਮੁੰਡੇ ਨਾਲ ਗੱਲ ਕੀਤੀ ਸੀ like I went on a date with him ਤੇ I don't even know how it came up ਪਰ ਉਹ ਮੈਨੂੰ ਕਹਿੰਦਾ that ਜੇ ਮੇਰੇ ਮੰਮੀ ਡੈਡੀ ਜੇ ਮੇਰਾ ਬੱਚਾ LGBTQ ਹੋ ਗਿਆ ਮੈਂ ਉਹਦਾ ਡੈਡ ਨਹੀਂ ਬਣ ਸਕਦਾ and I was like ਨਾਲੇ ਮੇਰੇ ਤੋਂ ਛੋਟਾ ਸੀ ਮੈਂ ਕਿਹਾ so you would abandon your kid like how you know what I mean like I know it's very hard for ਆਪਾਂ ਨੂੰ ਹਨਾ ਪਰ ਜਦੋਂ ਆਪਾਂ ਬੱਚਾ ਕਰਦੇ ਆ ਆਪਾਂ ਉਹਨਾਂ ਨੂੰ ਸਾਰਾ ਕੁਝ ਦਿੱਤਾ ਤੁਸੀਂ ਕਿਉਂਕਿ you don't agree with something you're just gonna abandon your child ਉਹਨਾਂ ਨਾਲ ਕੀ ਹੋਊਗਾ ਉਦੋਂ ਬਾਅਦ ਪਰ ਇੱਕ ਚਲੋ I know I agree to that but ਇੱਕ ਪੇਰੈਂਟ ਦੇ ਲਈ ਪਤਾ ਉਹ ਸਿਚੁਏਸ਼ਨ ਕਿਉਂ ਆਉਂਦੀ ਆ ਸੋਸਾਇਟੀ 100% ਲੋਕੀ ਕਹਿਣਗੇ ਪਲੱਸ ਤੇਰਾ ਮੁੰਡਾ ਉਹੀ ਜਿਵੇਂ ਤੁਸੀਂ ਕਹਿੰਦੇ queer right ਉਹਨਾਂ ਬਾਰੇ again society is leading to pressure and pressure is leading to abandoning ਮੇਰੇ ਨਾਲ ਕੀ ਹੋਇਆ ਜਦੋਂ society ਦੀ ਲੋੜ ਸੀ ਕਿੱਥੇ ਸੀ ਉਹ ਉਹਨਾਂ ਨੇ society ਜਿਹੜੀ ਤੁਹਾਨੂੰ ਸਾਰਾ ਕੁਝ ਕਹਿੰਦੀ ਹੈ ਕਰਨ ਨੂੰ ਉਹੀ ਪਹਿਲੇ ਹੁੰਦੇ ਆ ਜਿਹੜੇ ਆਪਦੀ ਪਿੱਠ ਪਿੱਛੇ ਤੁਹਾਡੇ ਤੇ ਪਿੱਠ ਕਰ ਦੇਣਗੇ ਰਾਈਟ ਪਹਿਲਾਂ ਮੇਰੇ ਲਾਈਕ ਅਗੇਨ ਮੇਰੇ ਡੈਡੀ ਨੂੰ ਸੁਬੀ ਨੰਬਰ 1 ਕਬੱਡੀ ਪਲੇਅਰ ਇਹ ਤਾਂ ਐਵੇਂ ਆ ਸ਼ਰਾਬ ਪੀਂਦਾ ਇਹ ਕਰਦਾ ਇੱਕ ਸਕਿੰਟ ਦੇ ਵਿੱਚ ਬਦਲ ਜਾਣਗੇ ਇਹ ਲੋਕਾਂ ਨੂੰ ਭਾਬੀ ਦੇ ਪੈਰੀ ਹੱਥ ਲਾਉਂਦੇ ਹੋਣੇ ਉਹੀ ਫੋਨ ਕਰਦੇ ਨੇ ਜਿਨ੍ਹਾਂ ਨੂੰ ਅਸੀਂ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਆਪਾਂ ਨੂੰ ਕੁਛ ਨਹੀਂ ਦੇਣਗੇ ਐਂਡ ਦੇ ਵਿੱਚ ਉਹਨਾਂ ਕੋਈ ਫਾਇਦਾ ਨਹੀਂ ਉਹਨਾਂ ਨੂੰ ਇੰਪ੍ਰੈਸ ਕਰਨ ਨੂੰ ਜਿਹੜਾ ਕੁਝ ਤੁਹਾਡਾ ਮਨ ਕਹਿੰਦਾ ਉਹ ਕਰੋ ਤੁਸੀਂ ਇਹ ਲੋਕਾਂ ਨੇ ਤੁਹਾਨੂੰ ਕੁਛ ਨਾ ਤੁਹਾਡੇ ਬਿੱਲ ਦਿੰਦੇ ਨੇ ਨਾ ਤੁਹਾਨੂੰ ਪਿਆਰ ਕਰਦੇ ਨੇ ਕੁਛ ਵੀ ਨਹੀਂ ਕਰਦੇ ਹੈਗੇ ਨਾ ਇਹਨਾਂ ਨੇ ਤੁਹਾਡੀ ਹੈਲਪ ਕਰਨੀ ਹੈ ਜਦੋਂ ਤੁਸੀਂ ਥੱਲੇ ਆ ਗਏ ਇਹਨਾਂ ਨੇ ਬਸ ਹੱਸਣਾ ਦੇਖੋ ਥੱਲੇ ਆ ਗਏ ਜਦੋਂ ਉੱਪਰ ਹੋਣਗੇ ਫਿਰ ਸਾਰੇ ਆਉਣਗੇ ਨਾਲੇ ਤਾਂ ਜੈਲਸ ਕਰਨਗੇ ਐਂਡ ਦੇ ਵਿਲ ਬੀ ਪ੍ਰੇਇੰਗ ਫॉर ਦ ਡੇ ਯੂ ਕਮ 100% ਇੱਦਾਂ ਹੀ ਆਲਸੋ ਇਹ ਆ ਸੋਸਾਇਟੀ ਤੋਂ ਸਿੱਖਿਆ ਰਾਈਟ ਤੁਹਾਡੀ ਮਾਮੀ ਚਾਚੀ ਨਾਲ ਕੰਪੀਟੀਸ਼ਨ ਕਰਦੀ ਹੈ ਫਿਰ ਤੁਹਾਡੇ ਬੱਚੇ ਆਪਸ ਕਿਉਂਕਿ ਉਹਨਾਂ ਨੇ ਦੇਖਿਆ ਘਰੇ ਦੇਖਿਆ ਚਾਚੀ ਤਾਈ ਨਾਲ ਮੰਮੀ ਨਾਲ ਮਾਸੀ ਨਾਲ ਜਿਹੜਾ ਕੁਝ ਤੁਸੀਂ ਦੇਖਿਆ ਤਾਂ ਹੀ ਇਹ ਇਨਹੈਰਿਟ ਕਰਦੇ ਨੇ ਰਾਈਟ ਸੋ ਇਟਸ ਆਵਰ ਜੌਬ ਟੂ ਬ੍ਰੇਕ ਦੈਟ ਸਾਈਕਲ ਬ੍ਰੇਕ ਕਰਨਾ I guess this is never ending again it's never ending ਜੇ ਆਪਾਂ ਬ੍ਰੇਕ ਕਰਤਾ ਦੂਜੀ ਦੀ ਸਾਡੀ ਡਾਟਰ ਦੀ ਫਰੈਂਡ ਉਹ ਕਰੀ ਜਾਂਦੀ ਹੈ it's just never going to but ਅਸੀਂ ਕਰ ਸਕਦੇ ਸਾਡੇ ਹੋ ਸਕਦਾ ਬੱਚੇ ਸ਼ੁਰੂ ਕਰ ਦੇਣ ਦੁਬਾਰਾ 100% but all we can do is be aware and ਇਹੋ ਜਿਹੇ ਪੋਡਕਾਸਟ ਕਰਕੇ ਗੱਲਾਂ ਕਰੀਏ ਤੇ again going back to ਜਿਹੜੇ ਪੀਂਦੇ ਨੇ ਜਾਂ somebody's LGBTQ ਕੁਛ ਵੀ ਹੈ ਜਿਹੜਾ ਕੁਛ ਵੀ ਹੋ ਰਿਹਾ we should have a community where space ਹੋਵੇ ਜਿਹੜਾ ਆਪਾਂ ਗੱਲ ਕਰ ਸਕਦੇ ਇੱਕ ਦੂਜੇ ਨਾਲ safe space and grow yeah financially grow we don't have to always agree
you can agree to disagree, right? ਆਪਾਂ ਇੱਕ ਚੀਜ਼ ਤੇ ਨਹੀਂ agree ਕੀਤੀ ਪਰ ਆਪਾਂ respectfully ਗੱਲ ਕੀਤੀ ਹੈ ਹਨਾ। ਆਹੀ ਗੱਲ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਇੱਥੇ, ਹਾਂ instead of calling ਕਿ ਤੂੰ ਮੈਨੂੰ ਦੇ ਦੇ ਫਿਰ, ਮੈਨੂੰ ਫੋਟੋਆਂ ਦੇ ਦੇ ਫਿਰ, ਐਡ ਔਨ ਕਰ ਦੋ। ਤੁਸੀਂ ਨਾ ਗੱਲ ਕਰ ਰਹੇ ਕਿ ਐਗਰੀ ਕਰੋ, ਹੁਣ ਤੁਸੀਂ ਬੰਦੇ ਦੀ ਗੱਲ ਕੀਤੀ ਕਿ ਲਾਈਕ ਹੀ ਵਿਲ ਨਾਟ ਅਸੈਪਟ ਦਾ ਕਿਡ ਦੀ ਆਈਡੀ, ਬਟ ਹੀ ਇਜ਼ ਟਾਕਿੰਗ ਰਾਈਟ ਨਾਓ, ਬਟ ਉਹਦਾ ਜਿਹੜਾ ਬੱਚਾ ਇਹ ਚੀਜ਼ ਕਹੂਗਾ ਮੇਬੀ 15 years ਬਾਅਦ ਇਹ ਚੀਜ਼ ਹੋਣੀ ਹੈ ਜਿਹੜੀ ਗੱਲ ਹੈ ਨਾ, ਐਂਡ ਉਹ 15 years ਦੇ ਵਿੱਚ ਮੇਬੀ ਬਹੁਤ ਕੁਛ ਬਦਲ ਜਾਣਾ ਉਸ ਬੰਦੇ ਲਈ। So you are not agree today, but and after 15 years you might be agreeing on this thing. 100% life ਨਹੀਂ ਦੇਖੀ ਨਾ, circumstance ਹੋ ਜਾਂਦੇ, because when you go through, when you give a birth to a child and raise him up, and after that when you're gonna really face that situation, you might be not the same person who's sitting at the table 15 years ago. 100%, you know, that's how a person learn and things goes on. Yeah, of course. even ਜਿਹੜੇ ਮੈਨੂੰ like online ਗੰਦੀਆਂ ਗੱਲਾਂ ਕਹਿੰਦੇ ਨੇ, like ਜਿਹੜਾ ਕੁਛ ਮੈਂ ਪਾਉਣੀ ਆ ਜਾਂ ਕਰਦੀ ਆ, I'm like ਕੋਈ ਗੱਲ ਤੁਹਾਡੀ ਵੀ ਕੁੜੀ ਹੋਣੀ ਆ, don't you worry। ਤੈਨੂੰ ਲੱਗਦਾ ਹੈ even ਜਿਹੜੇ ਹੁਣ ਇੱਥੇ ਆ ਗਏ ਨੇ ਉਹਨਾਂ ਨੇ ਅੱਗੇ ਬੱਚੇ ਹੋਣੇ ਆ, ਐਂਡ ਜਦੋਂ ਬੱਚੇ ਇੱਧਰਲੇ born brought up ਹੋਣੇ ਆ ਨਾ, then something ਇਹ ਚੀਜ਼ਾਂ ਦਾ gap ਹੈਗਾ ਇੱਕ ਬਹੁਤ ਵੱਡਾ। 100%। You are coming from a different mentality, they are raising up with a different mentality. So conflicts ਨੂੰ ਤੁਸੀਂ ਕਿਸ ਤਰੀਕੇ ਨਾਲ ਹੈਂਡਲ ਕਰੋਗੇ? ਈਵਨ ਜੇ ਆਪਾਂ ਇਸ ਕੰਟਰੀ 'ਚ ਮੂਵ ਕਰ ਗਏ ਆ ਨਾ, ਸਾਨੂੰ ਇਹ ਵੈਲਿਊਜ਼ ਤਾਂ ਨਹੀਂ ਆਏ, ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹਨਾਂ ਦਾ ਪਹਿਰਾਵਾ ਐਵੇਂ ਦਾ, ਉਸ ਕੰਟਰੀ 'ਚ ਰਿਲੇਸ਼ਨਸ਼ਿਪ ਸਟੈਂਡਰਡਸ ਐਵੇਂ ਦੇ ਨੇ। ਕਿਉਂਕਿ ਹੁਣ ਆਪਾਂ ਜਿੱਦਾਂ ਹੁਣ ਤੁਸੀਂ ਆਫ ਕੈਮਰਾ ਗੱਲ ਕਰਦੇ ਸੀ ਬਿਗਨਿੰਗ 'ਚ ਵੀ ਮੈਂ ਬਿਕਨੀ ਐਂਡ ਆਲ ਗੇ ਉਹ ਪਾਉਣੀ ਆ, ਅਤੇ ਲੋਕ ਕਹਿਣਗੇ ਮੈਕਸ ਟੂ ਮੈਕਸ ਆ ਕੇ ਕੀ ਕਹਿ ਲੈਣਗੇ, ਕੱਲ੍ਹ ਨੂੰ ਤੇਰੀ ਕੁੜੀ ਪਾ ਕੇ ਆਇਆ ਫਿਰੂਗੀ। ਜੇ ਉਹ ਆਪ ਪਾ ਰਹੀ ਹੈ, ਜੇ ਉਸ ਚੀਜ਼ ਨੂੰ ਡਿਫੈਂਡ ਕਰ ਰਹੀ ਹੈ, ਆਬਵੀਅਸਲੀ ਸ਼ੀ ਵੁੱਡ ਬੀ। ਤੁਸੀਂ ਕਿੰਨਾ ਟਾਈਮ ਭੱਜ ਲੋਗੇ ਉਸ ਚੀਜ਼ ਤੋਂ? ਸੀਰੀਅਸਲੀ ਕਿੰਨਾ ਚਿਰ? ਆਲਸੋ ਮੈਨੂੰ ਇਹ ਨਹੀਂ ਸਮਝ ਆਉਂਦੀ, ਜੇ ਕੋਈ ਕੁੜੀ ਕਰਦੀ ਆ ਰਾਈਟ, ਤੁਹਾਡਾ ਕੀ ਲੈਣਾ ਦੇਣਾ ਆ? ਆਈ ਡੋਂਟ ਅੰਡਰਸਟੈਂਡ ਇਟ। ਲਾਈਕ ਮੈਂ ਆਲਵੇਜ਼ ਤੁਹਾਨੂੰ ਲਾਈਕ ਮੈਂ ਤੁਹਾਨੂੰ ਦਿਖਾਇਆ ਬਲੌਕ ਮੀ, ਡਿਲੀਟ ਮੀ, ਹਰ ਇੱਕ ਕੁੜੀ ਨੂੰ ਰਾਈਟ skip ਕਰ ਦੋ। there's so many options। ਇਹ ਜਿਹੜੀ I think this goes down to respect and mentality, right? ਜਿਨ੍ਹਾਂ ਨੂੰ ਲੱਗਦਾ ਉਹਨਾਂ ਨੂੰ ਆਏ ਹੁੰਦਾ ਜੇ ਕੋਈ online ਹੁੰਦਾ ਨਾ, ਜੇ ਉਹਨਾਂ ਕੋਲੇ ਕੋਈ like ਕੀ ਕਹਿੰਦੇ ਆ that they have the right, ਉਹਨਾਂ ਨੂੰ ਲੱਗਦਾ ਤੂੰ online ਫੋਟੋ ਪਾਈ ਹੈ, ਤੇਰੇ ਕੋਲ ਕੋਈ ਰਿਸਪੈਕਟ ਨਹੀਂ, ਮੈਂ ਤੈਨੂੰ ਕਹੂੰਗਾ। that's not what it means। ਮੈਂ ਔਨਲਾਈਨ ਪਾਈ ਹੈ ਮੇਰੇ ਵਾਸਤੇ, ਮੇਰੇ ਦੋਸਤਾਂ ਵਾਸਤੇ, ਅਤੇ ਤੁਹਾਡਾ ਕੀ ਜਾਂਦਾ ਆ? ਆਈ ਨੈਵਰ ਅੰਡਰਸਟੈਂਡ ਦੈਟ। ਜਿਹੜੀ ਇੰਨੀਆਂ ਗੰਦੀਆਂ ਗੱਲਾਂ ਕਰਨੀਆਂ, ਲਾਈਕ ਤੁਹਾਡੇ ਮੰਮੀ ਡੈਡੀ ਨੇ ਤੁਹਾਨੂੰ ਆਹ ਸਿਖਾਇਆ ਕੁੜੀ ਨਾਲ ਇੱਦਾਂ ਗੱਲਾਂ ਕਰਨ ਵਾਸਤੇ? ਜਦੋਂ ਤੁਹਾਡੀ ਕੁੜੀ ਹੋਊਗੀ ਇੱਕ ਦਿਨ ਤੁਸੀਂ ਇੱਦਾਂ ਉਹਨੂੰ ਇੱਦਾਂ, what if somebody calls her a gusty or ਕੀ a gusty, however the fuck you say it, but like ਜਦੋਂ ਵੀ like ਹਰੇਕ ਗੱਲ ਤੇ ਇੱਦਾਂ ਹੀ ਕਹਿਣੀ ਆ, you know what I mean? like ਇੰਨੀ ਡਿਸਕਸਟਿੰਗ ਗੱਲ ਆ that ਹਲੇ ਵੀ 2024 ਦੇ ਹੋਣ ਲੱਗੀ ਆ that ਇੱਦਾਂ ਦੀ ਗੱਲਾਂ ਚੱਲਦੀਆਂ ਨੇ, you know। and I mean ਜਿਹੜੇ ਥੋੜ੍ਹੇ ਕੱਪੜੇ ਜਿੱਦਾਂ ਬਿਕੀਨੀ ਐਂਡ ਆਲ, ਪਤਾ ਨਹੀਂ ਉਹ ਪੁਆਇੰਟ ਕਿਵੇਂ ਦਾ ਹੈ, ਉਹਨੂੰ ਕਿਵੇਂ ਲੈ ਕੇ ਜਾਈਏ। ਕਿੱਦਾਂ ਮੈਂ ਗੱਲ ਕਰਦਾ ਵੀ ਓਕੇ, ਜਿਹੜੀ ਉਹ ਗੱਲ ਕਰਦੇ ਨੇ ਨਾ ਵੀ ਅਸੀਂ ਸਾਡਾ ਜਿਹੜਾ ਇਤਿਹਾਸ ਹੈ, ਸਾਡਾ ਰਿਲੀਜਨ ਹੈ, ਅਤੇ ਵਟਸ ਯੋਰ ਟੇਕ ਵੀ ਜਦੋਂ ਤੁਸੀਂ ਰਿਲੀਜੀਅਸ ਸਾਈਡ 'ਚ ਜਾਓਗੇ, ਵਟ ਡੂ ਯੂ ਥਿੰਕ? ਆਈ ਨੋ ਦਿਸ ਇਜ਼ ਇੱਕ ਮੈਂ ਬਲਦੀ ਤੇ ਤੇਲ ਪਾਉਣ ਲੱਗਾ, what's your take ਵੀ ਜੇ ਕੋਈ ਰਿਲੀਜੀਅਸ ਸਾਈਡ ਵੱਲ ਜਾਊਗਾ, still would be wearing bikini and all that? I think everybody has their own relationship with God. Like obviously ਜਦੋਂ ਮੈਂ ਗੁਰਦੁਆਰੇ ਜਾਂਦੀ ਹਾਂ, I'm not gonna go to the ਗੁਰਦੁਆਰਾ obviously when that ਮੈਂ ਸੂਟ 'ਚ ਜਾਊਂਗੀ। ਜਦੋਂ ਮੈਂ ਕਿਸੇ ਦੇ ਘਰ ਜਾਣਾ, ਮੈਂ ਬਕੀਨੀ ਦੇ ਵਿੱਚ ਜਾਣ ਨਹੀਂ ਲੱਗੀ, right? obviously ਇੱਥੇ ਰਿਸਪੈਕਟ ਫੈਕਟਰ ਹੁੰਦਾ, time and place, right? just because ਮੈਂ ਬਕੀਨੀ ਜਾਂ ਕ੍ਰੌਪ ਟਾਪ ਪਾਉਣੀ ਆ doesn't mean ਮੈਂ ਰੱਬ ਦੇ ਵਿੱਚ ਵਿਸ਼ਵਾਸ ਨਹੀਂ ਕਰਦੀ। ਮੈਂ ਦੀਵਾਲੀ ਵੀ ਮਨਾਉਣੀ ਆ, ਮੈਂ ਗੁਰੂ ਨਾਨਕ ਦੇਵ ਜੀ ਦੀ ਬਰਥਡੇ ਵੀ ਮਨਾਉਣਾ, ਮੈਂ ਜਦੋਂ ਮੰਮੀ ਮੈਨੂੰ ਕਹਿੰਦੀ ਆ ਪਾਠ ਕਰਨਾ, ਮੈਂ ਪਾਠ ਕਰਨਾ, ਜਿਹੜਾ ਕੁਛ ਮੈਂ I'm still gonna do it। You do part? Yeah, I will read the one ਜਿਹੜਾ ਗੁਟਕਾ ਸਾਹਿਬ ਜਿਸ ਇੰਗਲਿਸ਼ ਵਿੱਚ ਹੁੰਦੀ ਆ ਉਹ ਮੈਂ ਕਰਦੀ ਹਾਂ। but honestly like I'm gonna be honest, ਮੈਂ obviously 100% ਵਰਸ ਨਹੀਂ ਹੈਗੀ ਸਿੱਖੀਜ਼ਮ ਦੇ ਵਿੱਚ, right? but ਜਦੋਂ ਮੈਨੂੰ ਨਹੀਂ ਕੁਛ ਪਤਾ ਹੁੰਦਾ, ਮੈਂ ਪੁੱਛਦੀ ਹਾਂ, ਮੈਂ ਲਰਨ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਮੈਂ ਰਿਮੈਂਬਰ ਕਰਨ ਦੀ ਕੋਸ਼ਿਸ਼ ਕਰਦੀ ਹਾਂ। I think that should be enough, right? and it's not like ਤੇ ਮੈਂ ਆਪਦੀ ਓਨ ਓਪੀਨੀਅਨ ਫੋਰਮ ਕਰਦੀ ਹਾਂ ਜੇ ਮੈਨੂੰ ਲਾਈਕ ਉਹ ਮੈਨੂੰ ਐਕਚੁਅਲੀ I don't agree and I should be allowed to do that. You might not like this thing ਜੋ ਮੈਂ ਹੁਣ ਕਹਿਣ ਲੱਗਾ। ਕੁਛ ਲੋਕ ਸ਼ਾਇਦ ਇਸੇ ਚੀਜ਼ ਤੋਂ ਡਰ ਰਹੇ ਨੇ ਕਿ ਆਪਾਂ ਬਾਹਰਲੀ ਕੰਟਰੀਆਂ 'ਚ ਤਾਂ ਆ ਰਹੇ ਹਾਂ, ਬਟ ਅਸੀਂ ਜਿਹੜੇ ਉਹ ਮੋਰਲਸ ਨੇ, ਜਿਹੜੇ ਸਿੱਖੀ ਆ, ਲਾਈਕ ਇੱਕ ਧਰਮ ਦੇ ਨਾਲ ਰਹਿਣਾ, ਕਿਉਂਕਿ ਜੇ ਤੁਸੀਂ ਕਰੋਗੇ ਅਗੇਨ
I don't know how to ask ਕਿ ਤੁਸੀਂ ਓਬਵੀਅਸਲੀ ਕਹਿ ਰਹੇ ਹੋ ਚੀਜ਼ ਤੁਸੀਂ ਆਲਰੇਡੀ ਜਸਟੀਫਾਈ ਕਰ ਗਏ ਹੋ ਵੀ ਮੈਂ ਜਦੋਂ ਜਿੱਥੇ ਜਾਣਾ ਉਸ ਜਗ੍ਹਾ ਦੀ ਰਿਸਪੈਕਟ ਕਰਕੇ ਹੁਣ ਬੀਚ 'ਤੇ ਸੂਟ ਸਲਵਾਰ ਠੀਕ ਹੈ ਤੁਸੀਂ ਸ਼ਾਰਟਸ ਪਾ ਲਓਗੇ ਪਾ ਕੇ ਜਾਂਦੇ ਨੇ ਲੋਕ ਸ਼ਾਰਟਸ ਥੋੜ੍ਹੇ ਘੱਟ ਨੇ ਬਟ ਜਿਵੇਂ ਤੁਸੀਂ ਤੁਹਾਡਾ ਜਿਹੜਾ ਬੋਰਨ ਐਂਡ ਬ੍ਰੌਟ ਅਪ ਮੈਂ ਜਿਮ ਜਾਂਦੀ ਹਾਂ ਹੁਣ ਇਹੀ ਬੋਡੀ ਆ ਮੇਰੇ ਕੋਲ ਇਦੋਂ ਬਾਅਦ ਵੈਸੇ I'm at the peak you know what I mean but no I understand ਕਰਦੇ ਹੋ ਕਹਿੰਦੇ ਰਿਲੀਜਨ ਤੋਂ ਪਰੇ ਜਾਣਗੇ ਪਰ ਜਿਹੜੇ religious ਹੋਣਾ ਮੰਗਦੇ they are going to be religious ਗੋਰੇ ਵੀ religious ਬਣ ਜਾਂਦੇ ਨੇ they do Sikhism ਉਹ ਤਾਂ ਗੋਰੇ ਦੇ ਵਿੱਚ ਉਹ ਤਾਂ ਗੋਰੇ ਲਾਈਫ ਦੇ ਵਿੱਚ ਜੰਮੇ so it means they are expecting wrong thing from the wrong person because ਤੁਸੀਂ religious ਨਹੀਂ but they are expecting you to be representing they're putting their expectations on other people and they need to stop doing that ਜਿਹੜਾ ਕੁਝ ਤੁਹਾਡਾ represent ਤੁਹਾਡੀ relationship ਆ ਰੱਬ ਦੇ ਨਾਲ ਨਾ ਉਹ ਤੁਹਾਡੀ ਆ ਜਿਹੜੇ ਤੁਸੀਂ ਉਹ stage ਤੇ ਨਹੀਂ ਤੁਸੀਂ I'm not ਜਿਹੜਾ ਮੇਰਾ relationship ਬਾਬਾ ਜੀ ਦੇ ਨਾਲ ਆ ਉਹ same ਤੁਹਾਡੇ ਵਾਂਗੂ ਨਹੀਂ ਹੈਗਾ right ਜਿਹੜਾ ਤੁਹਾਡਾ relationship ਆ ਬਾਬਾ ਜੀ ਦੇ ਨਾਲ right ਤੁਹਾਡੀ interpretation ਗੁਰੂ ਗ੍ਰੰਥ ਸਾਹਿਬ ਦੀ may be different than my mom's ਬਾਬਾ ਜੀ ਦੀ ਇੱਕ ਵਰਸ ਜਿਹੜੀ ਹੁੰਦੀ ਕਿੰਨੇ ਲੋਕ differently ਲੈ ਲੈਂਦੇ ਨੇ right like people take glad you know that different verse right very differently ਨਹੀਂ ਇਹਦਾ ਮਤਲਬ ਇਹ ਹੈ but that doesn't mean ਉਹ ਬੰਦਾ ਗਲਤ ਹੈ ਉਹਦੀ interpretation ਹੈ right that's the same thing with like religion in a sense of like ਕੋਈ ਕਹੂਗਾ ਜੋਤੀ ਕੁਛ ਮਰਜ਼ੀ ਕਰ ਸਕਦੀ ਆ ਉਹ ਐਟਲੀਸਟ ਜਿਹੜਾ ਜਿੰਨਾ ਉਹਨੂੰ ਆਉਂਦਾ ਹੈ ਰਾਈਟ ਇੱਕ ਸਿੱਖ ਇੱਦਾਂ ਕਹੂਗਾ somebody that's real ਜਿਹੜਾ ਦੂਜਾ ਆ ਇਹ ਕਿਵੇਂ ਕਹਿ ਸਕਦੀ ਆ ਇਹਨੂੰ ਸਾਡੇ ਕੌਮ ਚੋਂ ਬਾਹਰ ਕੱਢੋ ਤੁਸੀਂ ਕੌਣ ਹੁੰਦੇ ਹੋ ਕੱਢਣ ਵਾਲੇ ਆ ਮੇਬੀ ਦੇ ਫੀਲ ਲਾਈਕ ਕਿ ਜਿਹੜੇ ਲਾਈਕ ਨੌਨ ਬਰਾਊਨ ਨੌਨ ਪੰਜਾਬੀ ਨੇ ਉਹ ਐਂ ਦੇਖਦੇ ਨੇ ਵੀ ਜੋਤੀ ਕੇ ਇੱਕ ਸਰਦਾਰਾਂ ਦੀ ਕੁੜੀ ਹੈ ਪੰਜਾਬੀਆਂ ਦੀ ਕੁੜੀ ਹੈ ਤੇ ਇਹ ਸਾਰੀਆਂ ਕੁੜੀਆਂ ਹੀ ਐਵੇਂ ਦੀਆਂ ਕਰਦੀਆਂ ਨੇ that's maybe what they think but that's like saying ਜਿਹੜੇ ਸਾਰੇ like ਜਿਹੜੇ ਸਾਰੇ ਕੀ ਕਹਿੰਦੇ ਨੇ ਆਪਾਂ ਕਿਸੇ ਨੂੰ ਜਸਟੀਫਿਕੇਸ਼ਨ ਦੇਣੀ ਬੈਠੇ ਨੇ ਯਾਰ yeah like ਜਿਹੜੇ ਸਾਰੇ 9/11 ਸੀ ਸਾਰੇ ਜਿਹੜੇ ਪੱਗ ਬੰਨਦੇ they kill everybody that's what's the same thing saying right ਉਹ ਜਿਨ੍ਹਾਂ ਨੇ ਪੱਗ ਬੰਨੀ ਆ ਉਹ ਸਾਰੇ ਪੱਗ ਵੀ ਕੀ ਉਹਨਾਂ ਨੇ ਤਾਂ ਜੇ ਮੌਮਡਨ ਸੀਗੇ ਦਾੜੀ ਰੱਖੀ ਸੀ ਉਹਨਾਂ ਨੇ they are the killers so is that fair and in fact ਜਿਨ੍ਹਾਂ ਨੇ 9/11 ਕੀਤਾ they were all clean shaven small beards exactly but ਉਹ beard ਵਾਲੇ ਤੇ ਪੱਗ ਵਾਲੇ and Sikhs on top of that ਉਹਨਾਂ ਦੇ ਮੈਂ ਕਹਿੰਦੇ ਜਿਨ੍ਹਾਂ ਦੇ ਵੀ ਉਹ kill ਕਰਦੇ so ਜਿਹੜੇ ਵੀ online ਮੇਰੇ ਅਰਗੀਆਂ ਨੇ ਇਹਦਾ ਮਤਲਬ ਅਸੀਂ ਸਾਰੀਆਂ ਮੈਂ just G word ਆ ਸਾਰੇ ਗਸ਼ਦੀਆਂ you know what's funny is that ਅੱਧੇ ਲੋਕ ਜਿਹੜੇ ਮੈਨੂੰ ਮਿਲਦੇ ਨੇ in person always say that I'm completely different from what I portray online right all the time which I don't care ਕੁਛ ਮਰਜ਼ੀ ਮੈਨੂੰ portray ਕਰੋ it takes out the gand you know I don't need people like that in my life but I'm just saying that ਆਪਾਂ judge ਕਰਦੇ ਹਾਂ ਲੋਕਾਂ ਨੂੰ on the outside too much ਜਿਹੜਾ ਅੰਦਰ ਆ that's what should matter right ਤੇ ਜੇ ਕੋਈ let's just say interpretation ਤੁਹਾਡੀ Sikhism ਦੀ ਇੱਕ ਆ Christianity ਦੀ ਇੱਕ ਆ so what that's their relationship with God ਉਹਨਾਂ ਦੀ relationship ਹੈ ਤੁਹਾਡੀ relationship ਆ ਤੁਸੀਂ ਆਪਦੇ ਕੋਲ ਹੀ ਰੱਖੋ right ਤੇ ਆਪਣੇ ਬੱਚਿਆਂ ਨੂੰ ਜਿਹੜਾ ਕੁਛ ਤੁਸੀਂ ਸਿਖਾਉਣਾ ਉਹ ਵੀ different interpretation ਲੈਣਗੇ right ਮੇਰੀ ਮੰਮੀ ਮੈਨੂੰ everything ਕਹਿੰਦੀ ਰਹਿੰਦੀ all the time ਮੇਰੀ ਮੰਮੀ ਨੇ I think I disagreed with my mom about something I think a caste system ਬਾਰੇ right ਮੈਂ ਮੰਮੀ ਨੂੰ ਪੁੱਛਿਆ ਸੀ like I don't want to say the caste because this person will know that I was asking about them ਤੇ ਮੰਮੀ ਨੇ ਮੈਨੂੰ ਦੱਸਿਆ ਹਨਾ she's like ਨਹੀਂ ਉਹ ਫਿਰ ਨਾ ਜੱਟ ਨਹੀਂ ਹੁੰਦੇ ਹੈਗੇ ਹਨਾ ਮੈਂ ਕਿਹਾ ਪਰ ਮੰਮੀ didn't ਬਾਬਾ ਜੀ ਸੇ ਕਾਰ ਤੇ ਸਿੰਘ ਆਪਣਾ ਨਾਂ ਲਿਖਿਆ ਫਿਰ we wouldn't have any caste system ਤੇ ਕਹਿੰਦੀ ਹਾਂ but ਫਿਰ ਵੀ technically we do practically we don't so then I'm like well this is all fraud everybody's a fraud then right so ਕਿਉਂਕਿ obviously ਹੁਣ ਮੈਂ American so ਮੈਂ ਆਪਦੀ like I'm like you're going by the manual okay if this is saying so we don't believe it I was like so I went to basics of Sikhi.com ਉਹਨਾਂ ਨੇ ਲਿਖਿਆ ਹੋਇਆ caste system is not but then they're talking about Khatris this blah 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 and I'm just like doesn't make any sense but then again that's her everyone's that's not religion that's culture culture mixed with religion now right culture ਕਹਿੰਦੇ ਆ that ਜੱਟ number 1 ਹੁੰਦੇ ਨੇ but Sikhism ਦੇ ਵਿੱਚ everybody's equal everybody's number 1 but it's really funny because jat are like mostly farmers and then other people have more money it doesn't make any sense to me at all but whatever right anyways I'm just saying going back to it ਸਾਰੇ ਦੀ like relationship with God is different ਆਪਾਂ ਕੋਈ ਨਹੀਂ ਹੁੰਦੇ ਕਿਸ ਨੂੰ ਕਹਿਣ ਵਾਲੇ that ਤੁਸੀਂ ਸਹੀ ਤੁਹਾਡੀ relationship ਰੱਬ ਦੇ ਨਾਲ ਗਲਤ ਹੈ you ਨਾ ਜਿਹੜਾ ਕੁਛ ਤੁਸੀਂ ਰੱਬ ਬਲੀਵ ਕਰਦੇ ਹੋ ਬਕਵਾਸ ਜਿਹੜਾ ਕੁਛ ਮੈਂ ਕਹਿੰਦੀ ਆ ਨਾ ਉਹੀ ਆ ਕਈ ਕਹਿੰਦੇ ਹੁੰਦੇ ਜਿਹੜਾ ਕੁਛ ਲਿਖਿਆ right totally right
ਪਰ ਤੁਸੀਂ ਮੈਨੂੰ ਕਿਵੇਂ ਕਹਿ ਸਕਦੇ ਜਿਹੜਾ ਕੁਝ ਤੁਸੀਂ ਕਹਿ ਰਹੇ ਹੋ ਲਿਖਿਆ ਉਹ ਲਿਖਿਆ ਆ you know what I'm saying I must be reading something different like even you are not even reading that much. You are still far off of it. 100%. I mean, I don't know what the hell's going on. ਜਿਹੜਾ ਕੁਝ ਮੇਰੀ ਮੰਮੀ ਨੇ ਮੈਨੂੰ ਸਿਖਾਇਆ ਉਹੀ ਮੈਂ I mean, I'm actually blessed that ਜਿੰਨਾ ਕੁ ਮੈਨੂੰ ਇੰਨਾ ਕੁ ਵੀ ਆਉਂਦਾ ਮੈਨੂੰ ਆਉਂਦਾ ਆ ਤੇ ਜਿਹੜਾ ਮੈਨੂੰ ਨਹੀਂ ਆਉਂਦਾ ਮੇਰੀ ਮੰਮੀ ਸਿਖਾ ਦਿੰਦੀ ਹੈ ਜਾਂ ਜਿਹੜੇ ਕੋਈ ਚੰਗੇ ਹੁੰਦੇ ਆ ਆਨਲਾਈਨ ਕਈ ਚੰਗੇ ਵੀ ਹੁੰਦੇ ਆ ਕਹਿੰਦੇ ਹੁੰਦੇ ਜੋਤੀ let me send you here's some writings ਆ ਪੜ੍ਹ I respect that so much more than ਤੂੰ ਗਲਤ ਹੈ ਤੇਰੀ ਮਾਂ ਮਰਨੀ ਚਾਹੀਦੀ ਹੈ ਤੁਸੀਂ ਮਰ ਜਾਓ ਸਾਰੇ I'm like Jyoti you know what I don't like what you said but I want you to know better ਆ ਲੈ ਤੈਨੂੰ ਲਿੰਕ ਦੇਣੀ ਆ that's sicky to me not ਤੂੰ ਗਸਤੀ ਮਰ ਜਾ so yeah ਤੇ ਤੁਹਾਡਾ ਤੁਸੀਂ ਹੁਣ grow up ਹੋ ਗਏ right ਉਸ ਤੋਂ ਬਾਅਦ ਜਿੱਦਾਂ ਤੁਸੀਂ ਦੇਖਦੇ ਆ ਤੁਸੀਂ ਦੇਖਿਆ ਵੀ ਆਫਟਰ ਡਰੱਗਸ ਐਂਡ ਐਵਰੀਥਿੰਗ ਡੂ ਯੂ ਫੀਲ ਕਿ ਇੱਥੋਂ ਦੇ ਬੋਰਨ ਜਾਂ ਕਿਵੇਂ ਕਿਉਂਕਿ ਆਈ ਹੈਵ ਸੀਨ ਸਮ ਕਲਿੱਪਸ ਜਿਹਦੇ ਅੰਦਰ ਤੁਸੀਂ ਕੁੜੀਆਂ ਦੇ ਰਾਈਟਸ ਨੂੰ ਲੈ ਕੇ ਗੱਲਾਂ ਕਰ ਰਹੇ ਹੋ ਲਾਈਕ ਕੁੜੀਆਂ ਨੂੰ ਇਹ ਵਾਟਸ ਯੋਰ ਟੇਕ ਔਨ ਦਿਸ ਈਵਨ ਬੀਇੰਗ ਬੋਰਨ ਇਨ USA ਯੂ ਸਟਿਲ ਫੀਲ ਕਿ ਵੂਮਨਸ ਆਰ ਇਨਫੀਰੀਅਰ ਜਾਂ ਕਿੱਦਾਂ ਰੱਖਿਆ ਜਾਂਦਾ I think like what do you mean in the sense of like ਜਦੋਂ double standards yeah double standard 100% especially ਜਦੋਂ I think not just overall kudi I'm going to say as a brown kudi right living in America I think sanu struggle karna penda with a double identity right like jira kuch loki mangde ne asi banna like what we're supposed to be like and what we want to be that's what I think we struggle with a lot like I think a lot of kudiyan mere naal resonate taan kardiyan ne kyunki oh ਮੇਰੇ ਵਾਂਗੂ ਪੋਸਟ ਕਰਨਾ ਮੰਗਦੀਆਂ ਨੇ they want to dress like me ਅੰਦਰ ਉਹ ਕਰਦੀਆਂ ਨੇ right ਪਰ ਉਹ ਡਰਦੀਆਂ ਨੇ ਲੋਕ ਕੀ ਕਹਿਣਗੇ I think conservative families yeah stuff like that right and I think a lot of us deal with that ਲੋਕਾਂ ਨੂੰ ਐਂ ਲੱਗਦਾ ਜੇ ਤੁਸੀਂ ਇਦਾਂ ਦੇ ਕੱਪੜੇ ਪਾਉਣੇ ਤੁਸੀਂ ਚੰਗੀਆਂ ਕੁੜੀਆਂ ਹੈ ਨਹੀਂ how what is that you know what I mean ਤੁਹਾਡੇ ਕੱਪੜੇ ਜਿਹੜੇ ਤੁਹਾਡੀ ਬਾਡੀ ਦੇ ਵਿੱਚ ਉੱਤੇ ਨੇ ਮੇਬੀ ਉਹ ਇੱਦਾਂ ਹੈ ਵੀ ਜਦੋਂ ਤੁਸੀਂ ਕੱਪੜਿਆਂ 'ਤੇ ਫੋਕਸ ਕਰਨ ਲੱਗ ਪਏ ਯੂ ਵੋਂਟ ਬੀ ਫੋਕਸਿੰਗ ਔਨ ਯੋਰ ਲਾਈਫ ਆਈ ਗੈਸ ਉਹ ਉਹਨਾਂ ਲੋਕਾਂ ਦੀ ਪਰਸੈਪਸ਼ਨ ਇੱਦਾਂ ਹੈ ਉਹਨਾਂ ਦੀ ਕਹਿ ਲਈਏ ਉਹਨਾਂ ਦੀ ਪ੍ਰੋਬਲਮ ਹੈ ਉਹ ਜਾਂ ਫਿਰ ਆਈ ਡੋਂਟ ਨੋ ਮੇਬੀ ਆਈ ਬਿਲੀਵ ਦੈਟ ਟੂ ਜੇ ਤੁਸੀਂ ਜਿੱਦਾਂ ਲਾ ਲਓ ਤੁਹਾਡੀ ਹੁਣ ਇੱਕ ਲਾਈਫ ਦੀ ਏਜ ਹੈ ਤੁਹਾਡੀ ਫੋਕਸ ਹੋਣਾ ਚਾਹੀਦਾ ਐਜੂਕੇਸ਼ਨ ਰਾਈਟ ਗਰੋਇੰਗ ਅਪ ਈਵਨ ਬਾਈ ਦੈਟ ਜੋ ਵਧੀਆ ਲੋਕ ਨੇ ਦੈਟ ਥਾਟ ਜਿਹੜੇ ਵਧੀਆ ਨੇ I don't know ਮੈਂ ਹੁਣ ਇਹ ਸਟੋਰੀ ਸ਼ੇਅਰ ਕਰਾਂ ਕਿ ਨਾ ਮੇਰੀ ਲਾਈਫ 'ਚ ਜਿਹੜੀ ਮੈਂ ਕੁੜੀਆਂ ਦੇਖੀਆਂ ਨੇ ਨਾ ਜਿਹੜੀ ਬਹੁਤ ਜ਼ਿਆਦਾ ਸਕਸੈਸਫੁਲ ਹੋਈਆਂ ਨੇ they have been balancing both the things ਜਿਹੜੇ ਲੋਕ ਨੇ ਉਹ ਡਰਦੇ ਪਤਾ ਕਿਹੜੀ ਚੀਜ਼ ਤੋਂ ਨੇ ਕਿ ਉਹਨਾਂ ਨੂੰ ਇਹ ਡਾਊਟ ਹੁੰਦਾ ਵੀ ਇਹ ਬੈਲੈਂਸ ਨਹੀਂ ਕਰ ਪਾਊਗੀ ਤੇ ਜੇ ਕੱਪੜਿਆਂ ਤੇ ਤਾਂ ਹੀ ਤਾਂ ਹੁੰਦਾ ਨਹੀਂ ਜਦੋਂ ਬੱਚੇ ਜਵਾਨ ਹੋਣ ਲੱਗਦੇ ਨੇ ਕੁੜੀਆਂ ਸਪੈਸ਼ਲੀ ਮੁੰਡਿਆਂ ਦਾ ਵੀ ਸਾਨੂੰ ਤਾਂ ਇਹ ਹੋ ਗਿਆ ਫੈਸ਼ਨ ਹੀ ਦੇਖੀ ਜਾਂਦਾ ਤੂੰ ਪੜ੍ਹ ਪੁੜ ਲਾ ਕੁੜੀਆਂ ਦਾ ਵੀ ਇਹੀ ਹੋ ਜਾਂਦਾ ਵੀ ਤੁਸੀਂ ਫੈਸ਼ਨ 'ਚ ਜ਼ਿਆਦਾ ਵੜ ਗਏ ਛੋਟੇ ਕੱਪੜੇ ਜ਼ਿਆਦਾ ਵੜ ਗਏ ਤੁਸੀਂ ਇਹ ਫੋਕਸ ਕਰ ਰਹੇ ਹੋ ਵੀ ਸਾਨੂੰ ਲੋਕ ਦੇਖਣ ਜਾਂ ਮੈਚ ਹੀ ਲੱਗਾ ਤੇ ਤੁਸੀਂ ਆਪਣੇ ਕੈਰੀਅਰ ਤੇ ਐਜੂਕੇਸ਼ਨ ਤੇ ਫੋਕਸ ਨਹੀਂ ਕਰ ਪਾਓਗੇ ਸੋ ਯਾ that's the backward thinking ਕਿਉਂਕਿ look at me ਮੈਨੂੰ ਲੋਕ ਕਹਿੰਦੇ ਆ but half the people don't know I have my bachelor's of science right ਮੈਂ ਮੇਰੀ even we didn't know ਸਾਨੂੰ ਪਤਾ ਲੱਗਾ I work with children on the spectrum right but that's why ਕਿਉਂਕਿ ਲੋਕ ਮੈਨੂੰ ਜੱਜ ਕਰਦੇ on the outside of my ਕੱਪੜੇ but why ਇਹਦਾ ਮਤਲਬ that ਮੈਂ ਜੇ ਕਈ ਬਸ ਇਹ ਕੱਪੜੇ ਲਾਉਣ ਜੋਗੀ ਆ ਇਹਨਾਂ ਦਾ ਸੈਂਸ ਬਣ ਜਾਂਦਾ ਰਾਈਟ that doesn't make any sense what do you mean ਕੱਪੜੇ ਲਾਉਣ ਜੋਗੀ ਸੋ ਜੇ ਕੁੜੀ ਐਂਡ ਕਈ ਵਾਰੀ ਜਦੋਂ ਜਿਹੜੇ ਬੰਦੇ ਕਮੈਂਟ ਕਰ ਰਹੇ ਹੁੰਦੇ ਨੇ ਨਾ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਅੰਦਰ ਕੁਝ ਪੱਟਿਆ ਵੀ ਨਹੀਂ ਹੁੰਦਾ exactly so most of the time 100 I think maybe 90% of the time ਜਿਹੜੇ ਇਦਾਂ ਦੀ ਚੀਜ਼ਾਂ ਕਹਿੰਦੇ ਨੇ ਉਹ ਹੁੰਦੇ ਨੇ ਜਿਨ੍ਹਾਂ ਨੇ ਕੁਛ ਨਹੀਂ ਕੀਤਾ ਹੁੰਦਾ ਆਪਦੀ ਲਾਈਫ ਦੇ ਵਿੱਚ ਜਾਂ ਏਦਾਂ ਦੀ ਕੁੜੀ ਪੱਟ ਹੀ ਨਹੀਂ ਸਕਦੇ ਇਹ ਰਾਈਟ ਲਾਈਕ ਦੈਟਸ ਦ ਪ੍ਰੋਬਲਮ ਲਾਈਫ ਚੋਂ ਪੱਟਣ ਦੀ ਗੱਲ ਯਾ ਨੋ ਪੱਟਣ ਦੀ ਗੱਲ ਨਹੀਂ ਉਹਨਾਂ ਨੂੰ ਪਤਾ ਆਪਦੇ ਲਾਈਫ 'ਚ ਏਦਾਂ ਦੀ ਕੁੜੀ ਮੈਨੂੰ ਮਿਲ ਨਹੀਂ ਸਕਦੀ ਸੋ ਜਿਹੜੀ ਆਪਦੀ ਅੰਦਰਲੀ ਫਰਸਟ੍ਰੇਸ਼ਨ ਆ ਉਹ ਤੇ ਕੱਢਦੇ ਨੇ ਇੱਕ ਆਹ ਚੀਜ਼ ਦੇਖੀ ਆ ਆਈ ਵੁੱਡ ਬੈਕ ਔਨ ਦਿਸ ਥਾਟ ਕਿ they would love to date Beyonce, Shakira and all but they would marry Nimrat Khera. Yes, exactly. 100%. Nimrat Khera ਕੀ ਪਤਾ ਕੀ ਕੁਝ ਕਰਦੀ ਅੰਡਰਕਵਰ we don't know. We don't know, you know. But it's true, right? We don't know. But same thing. Exactly. ਹੁਣ ਪਤਾ ਹੈ ਚੱਕਰ ਕੀ ਹੈ ਇਹ ਚੀਜ਼ ਜੇ ਇੰਨਾ ਥਾਟ ਕਲੈਰਿਟੀ ਲੋਕਾਂ 'ਚ ਆ ਜਾਵੇ ਨਾ world would be a better place to live. ਕਿੱਦਾਂ ਜਿਹੜਾ ਸੱਚੀ ਮਾੜਾ ਹੈ ਨਾ ਇਡੀਅਟਸ ਉਹ ਕਦੇ ਵੀ ਸ਼ੋਅ ਨਹੀਂ ਕਰੂਗਾ yeah no never no way exactly ਤੇ ਜਿਹੜਾ ਵਿਚਾਰਾ ਹੈ ਹੀ ਨਹੀਂ ਜਿਵੇਂ ਹੁਣ ਕਹਿ ਲਓ ਚਲੋ ਤੁਹਾਡਾ ਐਗਜ਼ਾਮਪਲ ਲੈ ਲਈਏ ਜਿਹੜੇ ਡਿਸਐਗਰੀ ਕਰਦੇ ਨੇ ਨਾ ਵੀ ਇਹ ਬੈਡ ਆ ਇਹ ਛੋਟੇ ਕੱਪੜੇ ਪਾਉਂਦੀ ਆ
if she would have been really bad, do you think so ਕਿ ਇਹ ਇਦਾਂ ਸੋਸ਼ਲ ਮੀਡੀਆ ਤੇ ਆ ਕੇ ਪੰਗੇ ਲਊਗੀ? 100% right. ਜਦੋਂ ਵੀ ਮੈਨੂੰ again ਜਦੋਂ ਮੈਨੂੰ ਕੋਈ ਕਰਦਾ ਹੁੰਦਾ ਉਹ ਯਾ ਮੇਰੇ ਕੋਲੇ ਤੇਰੀ and we are not paid by her ਕਿ ਸਾਡੀ white wash. I actually, this is I'll wire you guys my money after. No, but ting right. But no, ਸਹੀ ਗੱਲ actually going back to that, ਮੈਂ like ਗਾਣਿਆਂ ਦੀ but like social media ਦੀ ਵੀ ਗੱਲ ਕਰਾਂ ਹੁਣ ਜਿਵੇਂ ਆਪਣਾ ਪੰਜਾਬੀ music is very influenced by Kale and Mexique and everything like that, right? ਬਹੁਤ look up ਕਰਦੇ ਆ ਉਹਨਾਂ ਨੂੰ ਤੇ ਜਦੋਂ ਮੁੰਡੇ ਕਰਦੇ ਨੇ it's all good. ਹੋਰਾਂ ਦੀਆਂ ਨਾਚਰੀਆਂ ਨੇ ਹੋਰ ਰੇਸ ਦੀਆਂ ਨੇ ਗਾਣੇ ਆਪਣੇ ਨੇ ਸਭ ਤੋਂ ਵੱਡੀ ਗੱਲ ਕਦੇ ਹੁਣ ਪੰਜਾਬ ਤੁਸੀਂ ਕਹਿ ਰਹੇ ਹੋ ਨਾ ਜਾਓਗੇ ਪੰਜਾਬ 'ਚ ਵਿਆਹ ਹੋਣਗੇ ਵਿਆਹ ਵਧੀਆ ਚੱਲੂਗਾ ਮਹਾਰਾਜ ਦੇ ਤੁਸੀਂ ਫੇਰੇ ਲੈ ਕੇ ਆਓਗੇ ਲਾਵਾਂ ਕਰਕੇ ਆਓਗੇ ਜਿਹੜੇ ਪੈਲਸ 'ਚ ਆਓਗੇ ਨਾ ਮੈਕਸਿਮਮ 'ਚ ਕਿਸੇ ਹੋਰ ਦੀਆਂ ਕੁੜੀਆਂ ਸਟੇਜ ਤੇ ਨਚਾ ਰਹੇ ਹੋਗੇ ਤੁਸੀਂ really ਆਰਕੈਸਟਰਾ ਕਹਿੰਦੇ ਨੇ ਐਂਡ they'll be dancing ਸੂਟਸ ਦੇ ਅੰਦਰ ਹੋਊਗੀ ਤੇ ਜਿਵੇਂ ਜਿਹੜੇ ਸ਼ਰਾਬੀ ਨੇ ਉਹ ਪੀਂਦੇ ਰਹਿਣਗੇ ਆਹ the videos ਵੀ ਦੇਖੋ ਉਹ ਤਾਂ ਠੀਕ ਹੈ ਉਹ ਤਾਂ ਠੀਕ ਹੈ ਬਟ ਆਫਟਰ ਅ ਪੁਆਇੰਟ ਆਫ ਟਾਈਮ ਜਦੋਂ ਉਹਨਾਂ ਨੂੰ ਚੜ੍ਹ ਜਾਂਦੀ ਹੈ ਨਾ ਵਾਵਾ ਫਿਰ ਫੈਮਿਲੀਜ਼ ਨੂੰ ਕਹਿਣਗੇ ਤੁਸੀਂ ਨਿਕਲੋ ਲਾਈਕ ਆਫਟਰ ਪਾਰਟੀ ਹੁੰਦੀ ਹੈ ਨਾ ਜਾਓ ਕੁੜੀਆਂ ਨੂੰ ਕਹਿਣਗੇ ਜਾਓ ਜੀਨਸ ਐਂਡ ਸ਼ਰਟਸ ਵਗੈਰਾ ਪਾਓ ਕਿੰਨੀਆਂ ਵਿਆਹਾਂ 'ਚ ਦੇਖਿਆ ਯਾਰ ਅਸੀਂ ਹੁਣ ਲੋਕੀ ਡਿਨਾਈ ਕਰ ਲੈਣ ਯਾਰ ਇਟ ਹੈਪਨਸ ਇਨ ਪੰਜਾਬ ਤੁਸੀਂ ਨਾ ਇੰਸਟਾ ਦੇ ਉੱਤੇ ਨਾਰਮਲ ਡਾਂਸ ਗਰੁੱਪਸ ਜਾਂ ਉਹ ਸਕਰੋਲ ਕਰਕੇ ਦੇਖੋ ਪੰਜਾਬ ਦੇ ਉਹਨਾਂ ਨੂੰ ਕਿਹਾ ਜਾਂਦਾ ਸੱਭਿਆਚਾਰ ਗਰੁੱਪ ਆਰਕੈਸਟਰਾ ਉਹਨਾਂ ਦੇ ਅੰਦਰ ਕੀ ਹੋ ਰਿਹਾ ਹੁੰਦਾ ਪਤਾ ਕੀ ਦੇਖਦੇ ਨੇ ਸ਼ੀ ਵਿਲ ਬੀ ਮੂਵਿੰਗ देयर ਐਸ ਐਂਡ ਆਲ ਉਹ ਸੱਭਿਆਚਾਰ ਨੂੰ ਛੱਡ ਕੇ ਸਾਰਾ ਕੁਝ ਹੋ ਰਿਹਾ ਹੁੰਦਾ ਸਭ ਤੋਂ ਵੱਡੀ ਗੱਲ ਉਹ ਗਰੁੱਪ ਘੈਂਟ ਆ ਉਹ ਕਿੱਥੋਂ ਡਿਸਾਈਡ ਹੁੰਦਾ ਉਹਨਾਂ ਦੀ ਕੁੜੀਆਂ ਜਿਹਨਾਂ ਦੇ ਅੰਦਰ ਕੁੜੀਆਂ ਘੈਂਟ ਨੇ ਨਾ ਉਹ ਗਰੁੱਪ ਘੈਂਟ ਆ ਉਹ ਲੈ ਕੇ ਆਓ ਤੇ ਤੁਸੀਂ ਉਸ ਟਾਈਮ ਮਹਾਰਾਜ ਦੀਆਂ ਲਾਵਾਂ ਲੈ ਕੇ ਆ ਰਹੇ ਹੋ ਇੱਦਾਂ ਦੀ ਹੁੰਦੀ ਵਿਆਹਾਂ 'ਚ ਤੁਸੀਂ ਦੇਖ ਲਓ ਕੀ ਹੋ ਰਿਹਾ ਤੁਸੀਂ ਅਗੇਨ ਮੈਂ ਵਾਰ-ਵਾਰ ਕਹੂੰਗਾ ਕਿ ਗੁਰਦੁਆਰਾ ਸਾਹਿਬ ਤੋਂ ਆ ਕੇ ਸਟ੍ਰੇਟ ਤੁਸੀਂ ਕਿੱਥੇ ਆਉਂਦੇ ਹੋ ਕਿਹੜੇ ਵਿਆਹ 'ਚ ਜਿੱਥੇ ਪੂਰੀਆਂ ਡੱਟ ਪੱਟੇ ਜਾ ਰਹੇ ਨੇ ਸ਼ਰਾਬ ਹੈ ਉਸੇ ਹੱਥ ਨਾਲ ਤੁਸੀਂ ਕੜਾਹ ਪ੍ਰਸ਼ਾਦ ਲੈ ਕੇ ਆ ਰਹੇ ਹੋ ਹੁਣ ਜਦੋਂ ਇਸ ਗੱਲ ਤੇ ਬੈਕਲੈਸ਼ ਬਹੁਤ ਬੁਰਾ ਹੋਊਗਾ ਬਟ ਫੱਕ ਇਟ ਐਸੇ it's all just ਕੀ ਕਹਿੰਦੇ ਨੇ double standard all of it, right? But as long as the number one thing ਜੇ ਮੈਂ ਕਿਸੇ ਨੂੰ ਕਹੂੰਗੀ ਜਿਹੜੇ ਆਨਲਾਈਨ ਨੇ ਤੇ ਲੋਕਾਂ ਦੀ ਕਮੈਂਟ ਜਾਂ ਕੁਛ ਪੜ੍ਹਦੇ ਨੇ ਜੇ ਤੁਸੀਂ ਇਹ ਗ੍ਰੈਸਪ ਕਰ ਲਓ ਨਾ that ਇਹ ਡਬਲ ਸਟੈਂਡਰਡ ਹੈ ਤੇ ਅੱਧੇ ਲੋਕ ਜਿਹੜੇ ਇਹ ਇੱਦਾਂ ਦੀਆਂ ਗੱਲਾਂ ਕਰਦੇ ਇੱਦਾਂ ਦੇ ਲੋਕ ਹੁੰਦੇ ਨੇ ਜਿਹੜੇ ਸੱਭਿਆਚਾਰ ਜਾਂ ਜਿਹੜੇ ਇੱਥੇ ਫਿਰਦੇ ਹੁੰਦੇ ਨੇ ਫਿਰ ਤੁਸੀਂ ਕੇਅਰ ਨਹੀਂ ਕਰੋਗੇ ਕਮੈਂਟ ਬਾਰੇ ਦੁੱਖਦੇ ਹੁੰਦੇ ਨੇ ਕਮੈਂਟ 100% ਕਦੇ ਮੇਰਾ ਮਾੜਾ ਦਿਨ ਚੱਲਦਾ ਹੁੰਦਾ ਗੁੱਸਾ ਚੜ ਜਾਂਦਾ ਮੈਨੂੰ ਲਾਈਕ ਬਟ ਆਲ ਦ ਟਾਈਮ ਜਦੋਂ ਮੈਂ ਕਮੈਂਟ ਪੜ੍ਹਦੀ ਹਾਂ ਮੈਨੂੰ ਆਲਵੇਜ਼ 100% ਪਤਾ ਹੁੰਦਾ that ਇਹ ਜਿਹੜਾ ਬੰਦਾ ਹੁੰਦਾ ਕੋਈ no good ਬੰਦਾ ਹੈ ਆਪਦੇ ਮੰਮੀ ਡੈਡੀ ਦੇ ਘਰੇ ਬੇਸਮੈਂਟ ਦੇ ਵਿੱਚ ਬੈਠਾ ਹੋਣਾ you know what I mean like most of the time ਕਿਉਂਕਿ ਜਿਹੜਾ ਕੋਈ ਰਿਸਪੈਕਟਫੁਲ ਬੰਦਾ ਹੁੰਦਾ ਨਾ ਉਹ ਕੁਛ ਇਧਰ ਕਹੂਗਾ ਨਹੀਂ ਜਾਂ ਲਾਈਕ ਯੂ ਨੋ ਕੇਅਰ ਹੀ ਨਹੀਂ ਕਰਦੇ ਹੈਗੇ ਰਾਈਟ ਉਹ ਆਪਦਾ ਮਾਈਂਡ ਬਸ ਬਿਜ਼ਨਸ ਕਰਦੇ ਨੇ ਚੰਗੇ ਲੋਕ ਕੁਛ ਨਹੀਂ ਇੰਨਾ ਕਹਿੰਦੇ ਹੁੰਦੇ ਰਾਈਟ ਬਟ ਇਫ ਦੇ ਡੂ ਸੇ ਸਮਥਿੰਗ ਮੇਬੀ ਰਿਸਪੈਕਟਫੁਲੀ ਪਰ ਇੱਦਾਂ ਜਿਹੜੀਆਂ ਗੰਦੀਆਂ ਇੱਦਾਂ ਦੀਆਂ ਗੱਲਾਂ ਕਿਸੇ ਨੂੰ ਕਰਨੀਆਂ ਦੈਟਸ ਨਾਟ ਗੁੱਡ ਪੀਪਲ ਕੋਟ ਇਹਦੇ ਤੇ ਵੀ ਇੱਦਾਂ ਕਿ ਖਾਲੀ ਭਾਂਡਾ ਜ਼ਿਆਦਾ ਆਵਾਜ਼ ਕਰਦਾ ਆਲਵੇਜ਼ ਦੈਟਸ ਅ ਗੁੱਡ ਵਨ ਖਾਲੀ ਭਾਂਡਾ ਸਹੀ ਗੱਲ ਆ ਖਾਲੀ ਭਾਂਡਾ ਇਹ ਆਵਾਜ਼ ਕਰੂਗਾ ਜੇ ਤੁਸੀਂ ਉਹ ਗੱਲ ਗ੍ਰੈਸਪ ਕਰ ਲੈਣੇ ਹੋ ਨਾ ਫਿਰ ਤੁਹਾਨੂੰ ਅਨਸਟਾਪੇਬਲ ਹੋ ਜਾਣੀ ਪਹਿਲੀ ਗੱਲ ਜਿਹਨੂੰ ਜਿਹੜਾ ਜੈਨੂਇਨ ਭਰਿਆ ਭਾਂਡਾ ਅਮਨ ਜੇ ਉਹ ਜੈਨੂਇਨ ਕਿਸੇ ਚੀਜ਼ ਤੋਂ ਪ੍ਰੋਬਲਮ ਰੱਖੂਗਾ ਨਾ ਹੀ ਵੋਂਟ ਬੀ ਬੈਸ਼ਿੰਗ ਇਟ ਆਨਲਾਈਨ ਟਾਈਮ ਹੀ ਨਹੀਂ ਹੈਗਾ ਕਿਸੇ ਕੋਲ ਇੰਨਾ ਕਰਨਾ ਰਾਈਟ ਲਾਈਕ ਆਈ ਮੀਨ ਕਦੇ ਲਾਈਕ ਮੈਨੂੰ ਜਦੋਂ ਮੈਂ ਵੀ ਬੈਸ਼ ਕਰਦੀ ਹੁੰਦੀ ਉਹ ਤਾਂ ਕਦੇ ਮੈਂ ਜਾਣ ਕੇ ਕਰਦੀ ਹੁੰਦੀ ਟੂ ਬੀ ਓਨੈਸਟ ਲਾਈਕ ਮੈਨੂੰ ਕਦੇ ਮੁੰਡੇ ਕਹਿੰਦੇ ਹੁੰਦੇ ਆ ਲਾਈਕ why are you always bashing ਮੁੰਡੇ blah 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 like ਤੁਸੀਂ ਮੈਨੂੰ content ਦਿੰਦੇ ਹੋ ਜੇ ਤੁਸੀਂ ਮੈਨੂੰ ਕੁਝ ਨਹੀਂ ਕਹੋਗੇ ਮੇਰੇ ਕੋਲ content ਹੀ ਨਹੀਂ ਹੋਣਾ like you know what I mean you guys are giving me content I'm not making these things up ਮੈਂ ਸੁੱਤੀ ਉੱਠੀ ਨਹੀਂ ਹੈਗੀ ਇੱਕ ਦਿਨ ਮੈਂ ਕਿ ਅੱਜ ਮੈਂ ਇਹ ਗੱਲ ਕਰਨੀ ਤੁਸੀਂ ਮੈਨੂੰ ਇਹ ਟੌਪਿਕ ਦਿੱਤਾ ਤਾਂ ਹੀ ਮੈਂ ਤੁਹਾਡੇ ਬਾਰੇ ਗੱਲਾਂ ਕਰਦੀ ਹਾਂ ਪਰ ਉਹਨਾਂ ਨੂੰ ਗੁੱਸਾ ਚੜ੍ਹਦਾ ਪਰ ਜਦੋਂ ਕੁੜੀ ਅਗੇਨ ਮੈਂ ਇੱਕ ਮੈਂ ਵੀਡੀਓ ਬਣਾਈ ਸੀ ਕਰਨ ਔਜਲੇ ਦੀ ਮੈਨੂੰ ਨਹੀਂ ਪਸੰਦ ਜਦੋਂ ਤੂੰ ਖਿਜੀ ਰਾਈਟ ਤੇ ਮੈਂ ਉਹ ਲਾਈਕ ਸਟਿਚ ਕੀਤਾ ਮੈਂ ਕਿਹਾ ਛੱਡ ਦੇ ਮੈਨੂੰ ਤੇਰੇ ਹੱਥ ਕੜੀਆਂ ਲਾਈਆਂ ਨੇ ਰਾਈਟ ਜਸਟ ਯੂ ਨੋ ਫਨੀ ਬਟ ਮੈਨੂੰ ਨਹੀਂ ਪਸੰਦ ਜਦੋਂ ਤੂੰ ਖਿਜੀ ਰਾਈਟ ਮੁੰਡੇ ਸਾਰੇ ਖੁਸ਼ ਹੋ ਗਏ ਵਾਹ ਕੁੜੀਆਂ ਖਿਜੀਆਂ ਨੇ ਰਾਈਟ ਪਰ ਜਦੋਂ ਜੇ ਮੁੰਡੇ ਬਾਰੇ ਕਹੋ ਤਾਂ ਉਹ ਮੁੰਡੇ ਸਾਰੇ ਬਕਵਾਸ ਬਲਾ ਬਲਾ ਕੁੜੀਆਂ ਮੁੰਡਿਆਂ ਬਾਰੇ ਕਿਉਂ ਕਹਿੰਦੀਆਂ ਨੇ ਰਾਈਟ ਕੁੜੀਆਂ ਬਾਰੇ ਕੁਛ ਮਰਜ਼ੀ ਕਹੋ ਤੁਸੀਂ ਖਿਜੀ ਇੱਦਾਂ ਦੀ ਆ whatever ਪਰ ਜੇ ਅਸੀਂ ਕਹਿੰਦੇ ਆ ਫਿਰ ਇਟਸ ਅ ਪ੍ਰੋਬਲਮ ਜੇ ਅਸੀਂ ਤੁਹਾਨੂੰ ਕਹਿ ਦਈਏ ਤਾਂ ਤੁਸੀਂ ਖਿਜੇ ਰਹਿੰਦੇ ਹੋ ਗॉड ਫੋਰਬਿਡ ਜੇ ਕਿਸੇ ਨੇ ਕਾਰਡੀ ਬੀ ਜਾਂ ਕਿਸੇ ਦੇ ਸੌਂਗਸ ਦਾ ਪੰਜਾਬੀ ਟ੍ਰਾਂਸਲੇਸ਼ਨ ਕਰਤਾ ਨਾ ਓ ਸ਼ਿਟ I thought about it one time ਮੈਂ ਕਿਹਾ ਪਤਾ ਨਹੀਂ but okay another thing okay when I was going back to that ਮੈਕਸੀਕਨ ਦੀ ਕਰਦੇ ਨੇ ਰਾਈਟ ਹੁਣ ਕਾਨਏ ਵੈਸਟ ਹੋ ਗਿਆ ਜਾਂ ਇਹ ਹੋ ਗਿਆ ਕਾਰਡੀ ਬੀ ਹੋ ਗਿਆ ਕਿੰਨਾ ਇਹ ਆਪਣੇ ਪ੍ਰੇਜ਼ ਕਰਨਗੇ ਉਹਨਾਂ ਨੂੰ ਹੈ ਨਾ
ਪ੍ਰੇਜ਼ ਕਰਨਗੇ, ਗਾਣੇ ਵੀ ਉਹਨਾਂ ਵਾਂਗੂ ਬਣਾਉਣਗੇ, ਕੁੜੀਆਂ ਵੀ ਲਾਈਕ ਕਰਨਗੇ, ਆਪਣੇ ਕਮੈਂਟਸ ਹੋਣਗੇ ਸੋ ਹਾਰਡ ਸੈਕਸੀ ਕਾਰਡੀ ਬੀ ਵਟਐਵਰ ਰਾਈਟ ਨਾ। ਇੱਕ ਉਹ ਚੀਜ਼ ਦੇਖੀ ਸੀ ਜਦੋਂ ਮੂਵਮੈਂਟ ਹੋਈ ਸੀਗੀ ਆਪਣੀ ਫਾਰਮਰ ਪ੍ਰੋਟੈਸਟ, ਹਾਂਜੀ, ਤੇ ਰਿਆਨਾ ਬਾਰੇ, ਰਿਆਨਾ ਐਂਡ ਜੇ ਆਪਣੇ ਪਰਿਵਾਰ 'ਚ ਰਿਆਨਾ ਹੋ ਜਾਵੇ, ਇੱਕ ਪੌਰਨ ਸਟਾਰ ਵੀ ਮੀਆਂ ਖਲੀਫਾ ਈਵਨ ਸ਼ੀ ਕੇਮ ਟੂ ਸਪੋਰਟ ਰਾਈਟ। ਉਸ ਟਾਈਮ ਉਹ ਵੀ ਤਾਂ ਫਿਰ ਥੋੜੀ ਸਪੋਰਟ 'ਚ ਆ ਰਹੀ ਹੈ, ਸੋ ਉਸ ਟਾਈਮ ਉਹ ਠੀਕ ਹੈ। ਆਈ ਮੀਨ ਤੁਸੀਂ ਯੂ ਕੈਨ ਡੂ ਓਨਲੀ ਫੈਨਸ, ਬਟ ਜਿਹੜਾ ਉਹਦਾ ਡੋਨੇਸ਼ਨ ਦਾ ਪੈਸਾ ਹੈ ਉਹ ਤੁਸੀਂ ਸਾਡੇ ਕਿਸੇ ਕਮਿਊਨਿਟੀ ਫੰਕਸ਼ਨ 'ਚ ਲਾ ਦਿਓ, ਦੈਨ ਯੂ ਵਿਲ ਬੀ ਗੁੱਡ, ਦੈਨ ਇਟਸ ਓਕੇ ਰਾਈਟ। ਡਬਲ ਸਟੈਂਡਰਡ ਜੇ ਮੈਂ ਲੈਸੇ ਕਾਰਡੀ ਬੀ ਵਰਗਾ ਗਾਣਾ ਬਣਾਇਆ, ਜਾਂ ਮੈਂ ਹੁਣ ਕਾਨੀਏ ਵੈਸਟ ਰੋਜ਼ ਲਾਈਕ ਕਹਿੰਦਾ ਰਹਿੰਦਾ ਲੋਕਾਂ ਬਾਰੇ ਹੈ ਨਾ, ਅਤੇ ਉਹਨੂੰ ਫਰਗਿਵ ਕਰ ਦਿੰਦੇ ਨੇ, ਪਰ ਜਦੋਂ ਆਪਣਾ ਕੋਈ ਇੱਦਾਂ ਦਾ ਕੰਮ ਕਰਦਾ ਨਾ, ਓ ਨੋ, ਇਹਨਾਂ ਨੂੰ ਆਪਾਂ ਕਦੇ ਨਹੀਂ ਫਰਗਿਵ ਕਰ ਸਕਦੇ, ਇਹਨਾਂ ਲਾਹਨਤ ਹੈ ਇਹਨਾਂ ਦੇ ਉੱਤੇ। ਲਾਈਕ ਇਟਸ ਸੋ ਵੀਅਰਡ ਟੂ ਮੀ, ਲਾਈਕ ਡਬਲ ਸਟੈਂਡਰਡ ਰਾਈਟ। ਕਾਨੀਏ ਵੈਸਟ ਨੂੰ ਹੀ ਇਜ਼ ਗਾਡ ਦਿਸ ਐਂਡ ਦੈਟ, ਉਹਦਾ ਮਿਊਜ਼ਿਕ, ਪਰ ਜੇ ਮੈਂ ਕਾਨੀਏ ਵੈਸਟ ਵਾਂਗੂ ਜੂਇਸ਼ ਲੋਕਾਂ ਬਾਰੇ ਆਪਣੇ ਬਾਰੇ ਕੁਛ ਕਹਿਣ ਲੱਗ ਜਾ, ਮੈਨੂੰ ਰਿਜੈਕਟ ਕਰ ਦੇਣਾ ਰਾਈਟ। ਐਕਚੁਅਲੀ ਇੱਕ ਵਾਰੀ ਮੈਂ ਇੰਡੀਆ ਗਈ ਸੀ, ਅਤੇ ਮੈਨੂੰ ਲਾਈਕ 15 years ago ਮੈਨੂੰ ਹਾਲੇ ਵੀ ਇਹ ਕਮੈਂਟ ਯਾਦ ਹੈ, ਕੋਈ ਕਹਿੰਦਾ ਮੈਂ ਸੁਣਿਆ ਜਿਹੜੀ ਅਮਰੀਕਾ ਦੀ ਕੁੜੀ ਉਹਨਾਂ ਦੇ ਜ਼ਿੱਪਰ ਹਮੇਸ਼ਾ ਡਾਊਨ ਰਹਿੰਦਾ ਹੈ। I was like, ਮੈਨੂੰ ਉਹਦਾ ਪਤਾ ਨਹੀਂ ਸੀ ਮਤਲਬ ਕੀ ਆ ਰਾਈਟ। I'm like, what does he mean ਮੇਰਾ ਜ਼ਿੱਪਰ ਡਾਊਨ ਆ? ਲਾਈਕ ਜਦੋਂ ਤੁਸੀਂ ਗਰੋ ਅਪ ਕਰ ਰਹੇ ਸੀਗੇ, ਆਪਾਂ ਅਗੇਨ ਇੱਕ ਵਾਰੀ ਉਦੋਂ ਪੁੱਛਦੇ ਹਾਂ, ਫਿਰ ਆਪਾਂ ਫਾਈਨਲੀ ਅੱਗੇ ਨਿਕਲਦੇ ਹਾਂ। ਜਦੋਂ ਤੁਸੀਂ ਗਰੋ ਅਪ ਹੁੰਦੇ ਸੀਗੇ, ਹਾਂ ਐਗਜ਼ੈਕਟਲੀ ਯੂ ਵਰ ਲਾਈਕ, ਜਦੋਂ ਮੈਕਸੀਕੇ ਕਾਲਿਆਂ ਦੇ, ਕਿਉਂਕਿ ਤੁਸੀਂ USA ਦੇ ਆ ਰਾਈਟ, ਅਤੇ ਉੱਥੇ ਮੈਕਸੀਕੇ ਬਹੁਤ ਜ਼ਿਆਦਾ ਨੇ। ਹੁਣ ਉੱਥੇ ਜਦੋਂ ਆਪਣੀ ਕਮਿਊਨਿਟੀ ਆ ਗਈ, ਇਹਦੇ ਅੰਦਰ ਉਹ 2 ਕੁਐਸਚਨ ਨੇ। ਪਹਿਲਾਂ ਤਾਂ ਤੁਹਾਡਾ ਉਹਨਾਂ ਨੂੰ ਲੈ ਕੇ ਐਕਸਪੀਰੀਅੰਸ ਕਿਵੇਂ ਦਾ ਸੀਗਾ, ਦੂਜਾ ਕਿ ਉਹਨਾਂ ਦੀ ਇੱਕ ਤਾਂ ਸਾਨੂੰ ਲੈ ਕੇ ਪੁਆਇੰਟ ਆਫ ਵਿਊ ਕਿਵੇਂ ਆ, ਅਤੇ ਸਾਡੀ ਕਮਿਊਨਿਟੀ ਦੇ ਜਿਹੜੇ ਤੁਹਾਡੇ ਫਰੈਂਡਸ ਨੇ ਉਹ ਹੁਣ ਜਿੱਦਾਂ ਮੈਰਿਜਸ ਹੋ ਰਹੀਆਂ ਨੇ, ਇਹ ਵੋ, ਇਜ਼ ਇਟ ਓਕੇ ਔਰ ਕਿੱਦਾਂ, ਵਾਟ ਡੂ ਯੂ ਥਿੰਕ? ਸੋ ਗਰੋਇੰਗ ਅਪ ਮੈਂ ਐਕਚੁਅਲੀ ਐਮਬੈਰਸ ਹੁੰਦੀ ਸੀ ਇੰਡੀਅਨ ਹੋਣ ਵਾਸਤੇ, ਬਿਕਾਜ਼ there was more ਮੈਕਸੀਕਨਸ ਕਾਲੇ ਹੈ ਨਾ, ਉਹ ਐਕਚੁਅਲੀ ਆਪਣਾ ਕਲਚਰ ਇਹਨਾਂ ਅੰਡਰਸਟੈਂਡ ਨਹੀਂ ਕਰਦੇ ਸੀ। ਜਿਵੇਂ ਹੁਣ ਅੱਜ ਕੱਲ੍ਹ ਜਿਵੇਂ it's cool to be Punjabi, ਹੁਣ cool ਆ ਬਣਨ ਵਾਸਤੇ ਹੈ ਨਾ, ਹੁਣ ਤਾਂ like it's very open to be Indian right। back then 9/11 ਕਰਕੇ ਜਾਂ like ਆਪਣੇ ਹੁਣ stereotype ਕੀ ਆ, ਆਪਾਂ smell ਕਰਦੇ like just stupid stuff like that right। so ਮੈਨੂੰ like embarrassing ਜਿਹਾ ਹੁੰਦਾ ਸੀ, ਪਰ ਮੈਨੂੰ ਦੇਖ ਕੇ ਕਹਿੰਦੇ ਹੁੰਦੇ ਸੀ you don't look Indian ਲਾਈਕ ਮੈਨੂੰ, ਕਿਉਂਕਿ ਮੈਂ ਟਿਪੀਕਲ ਉਹਨਾਂ ਦਾ ਜਿਹੜਾ ਵਿਊ ਹੈਗਾ ਟਿਪੀਕਲ ਇੰਡੀਅਨ ਵਿਊ ਰਾਈਟ, ਕਿਵੇਂ ਲੱਗਦੇ ਨੇ, ਓ ਯੂਰ ਸਕਿਨ ਇਜ਼ ਲਾਈਟ, ਯੂਰ ਦਿਸ, ਸੋ ਉਹਨਾਂ ਦਾ ਜਿਵੇਂ ਲਾਈਕ ਇੱਕ ਵਨ ਟਾਈਪ ਆਫ ਇੰਡੀਅਨ ਸੋਚਦੇ ਸੀ ਉਹਨਾਂ ਦੇ ਦਿਮਾਗ ਦੇ ਵਿੱਚ ਰਾਈਟ। ਬਟ ਫॉर ਦ ਮੋਸਟ ਪਾਰਟ ਜਿਹੜੇ ਮੇਰੇ ਦੋਸਤ ਹੁੰਦੇ ਸੀ ਦੇ ਵਰ ਕੂਲ, ਉਹ ਮੇਰੇ ਨਾਲ ਈਵਨ ਦੋ ਆਪਾਂ ਡਿਫਰੈਂਟ ਮੈਕਸੀਕੀ ਡਿਫਰੈਂਟ ਨੇ, ਆਪਣੀ ਫੈਮਿਲੀ ਵੈਲਿਊਜ਼ ਕਾਈਂਡ ਆਫ ਸੇਮ ਸੀ, ਲਾਈਕ ਵੱਡੀਆਂ ਫੈਮਲੀਆਂ, ਫੂਡ ਸਿਮਿਲਰ ਸੀ, you know, both have cultures and things of that sort. That was good, right? But I always had to explain to them that no, I'm Punjabi, मैं इत्थों आ, ਅਸੀਂ ਇੱਦਾਂ ਆ, ਇੱਦਾਂ ਕਰਦੇ ਨਹੀਂ ਕਰਦੇ right। Fast forward to now, ਸਾਰੇ ਮੇਰੇ friend different religion ਨੇ, lot of people know Indian people now, ਹੁਣ cool ਆ Indian ਬਣਨ ਵਾਸਤੇ ਉੱਥੇ like yeah। But where are you most comfortable at right now and even back then? Be honest. With like what cultures? Yeah. ਜਿਵੇਂ was I with my people or them? most of the people ਜਿਹੜੇ ਤੁਹਾਡੇ ਨਾਲ ਦੇ ਬਰਾਊਨ ਸੀਗੇ, ਉਹ ਕਿਵੇਂ ਕੰਫਰਟੇਬਲ ਹੁੰਦੇ ਸੀਗੇ? ਅੱਛਾ, ਸੋ ਉਹਨਾਂ ਨਾਲ ਮੈਂ ਜਦੋਂ growing up ਮੈਂ ਇੰਨੀ ਕੰਫਰਟੇਬਲ ਨਹੀਂ ਸੀ ਆਪਣੇ ਨਾਲ, ਕਿਉਂਕਿ ਲਾਈਕ ਮੈਨੂੰ ਈਵਨ ਵਿਦ ਦ ਬੱਚੇ ਆਪਣੀ ਏਜ ਦੇ ਨਾਲ, ਕਿਉਂਕਿ ਮੈਨੂੰ ਆਲਵੇਜ਼ ਲੱਗਦਾ ਸੀ ਮੈਨੂੰ ਜੱਜ ਕਰਨਗੇ, ਲਾਈਕ ਮੈਂ I can't be myself openly ਹੈ ਨਾ। ਜਿਹੜੇ ਮੈਕਸੀਕੇ ਸੀ, ਗੋਰੇ ਸੀ, I can be myself with them right, but ਉਹ ਘੱਟ ਰਹਿ ਜਾਂਦੀ ਸੀ, ਕਿਉਂਕਿ ਆਲਵੇਜ਼ ਮੈਂ ਆਪਦੇ ਪੰਜਾਬੀ ਸਾਈਡ ਨੂੰ ਆਲਵੇਜ਼ ਲਾਈਕ ਕਰਦੀ ਹਾਂ ਨਾ, ਪਰ ਮੇਰੇ ਇਹ ਪ੍ਰੋਬਲਮ ਆਲਵੇਜ਼ ਰਹੀ ਸੀ, ਪੰਜਾਬੀਆਂ ਵਾਸਤੇ ਮੈਂ ਇਨਫ ਪੰਜਾਬੀ ਨਹੀਂ ਸੀ, ਗੋਰਿਆਂ ਵਾਸਤੇ ਮੈਂ ਇਨਫ ਗੋਰੇ ਨਹੀਂ ਸੀ ਰਾਈਟ। ਸੋ ਇਹ ਆਲਵੇਜ਼ ਮੇਰੀ ਪ੍ਰੋਬਲਮ ਹੁੰਦੀ ਸੀ ਰਾਈਟ। ਮੈਂ ਹੁਣ ਵੀ ਕਹਿਣੀ ਹੁੰਦੀ ਆਪਦੇ ਦੋਸਤਾਂ ਨੂੰ, ਤਾਂ ਮੈਨੂੰ ਮੁੰਡਾ ਚਾਹੀਦਾ ਜਿਹੜਾ ਅਮਰੀਕਨ ਵੀ ਇੰਨਾ ਕੀ ਆ, ਪੰਜਾਬੀ ਵੀ ਇੰਨਾ ਕੀ ਆ, ਕਿੱਥੋਂ ਲੱਭੋ ਤੁਸੀਂ ਰਾਈਟ। ਸੋ ਦੈਟਸ ਆਲਵੇਜ਼ ਵਾਸ ਬਿਨ ਮਾਈ ਪ੍ਰੋਬਲਮ ਲਿਵਿੰਗ ਇਨ, ਕਿਉਂਕਿ ਮੈਨੂੰ ਮੇਰੇ ਮੰਮੀ ਡੈਡੀ ਕਰਕੇ ਅਤੇ ਮੇਰੀ ਦਾਦੀ ਕਰਕੇ ਇੰਨੀ ਵਧੀਆ ਪੰਜਾਬੀ ਆਉਂਦੀ ਹੈ ਨਾ, ਅਤੇ ਮੈਂ ਆਪਦੇ ਕਲਚਰ ਨੂੰ ਲਾਈਕ ਕਰਦੀ ਹਾਂ, ਅਤੇ ਪਰ ਫਿਰ ਵੀ ਮੈਂ ਅਮਰੀਕਨ ਹੋਣਾ ਵੀ ਬਹੁਤ ਲਾਈਕ ਕਰਦੀ ਹਾਂ, ਮੈਂ ਅਮਰੀਕਨ ਚੀਜ਼ਾਂ ਕਰਦੀ ਹਾਂ ਰਾਈਟ। ਸੋ ਉਹ goods and bads and everything right, goods and bads and everything right। so with Americans ਜਦੋਂ ਮੈਂ ਹੁਣ ਟੋਰਾਂਟੋ 2 ਹਫ਼ਤੇ ਰਹੀ ਹਾਂ, ਮੈਨੂੰ ਇੰਨਾ ਵਧੀਆ ਲੱਗਿਆ, ਮੈਂ ਰੋਜ਼ ਪੰਜਾਬੀ ਬੋਲਦੀ ਜਸ ਕਰੋ no but ਮੈਨੂੰ ਵਧੀਆ ਲੱਗਿਆ, ਲਾਈਕ ਮੈਂ ਪੰਜਾਬੀ ਬੋਲਦੀ ਹਾਂ, ਮੈਂ ਰੋਜ਼ ਇੰਡੀਅਨ ਫੂਡ ਖਾਣੀ, ਲਾਈਕ ਮੈਂ ਆਪਣੀ ਫੈਮਿਲੀ ਫੀਲ ਕਰਦੀ ਹਾਂ ਹੈ ਨਾ, ਪਰ ਕਦੇ ਕਦੇ ਜ਼ਿਆਦਾ ਵੀ ਹੋ ਜਾਂਦਾ ਹੈ ਰਾਈਟ, ਲਾਈਕ ਇਟਸ ਲਾਈਕ ਓਕੇ ਯਾ ਰਾਈਟ। ਸੋ ਇਟਸ ਜਸਟ ਅ ਬੈਲੈਂਸ ਹੈ ਨਾ। ਸੋ ਮਾਈ ਹੋਲ ਲਾਈਫ ਆਈ ਥਿੰਕ ਮੈਂ ਇਹਦੇ ਨਾਲ ਸਟਰਗਲ ਕੀਤਾ, ਦੈਨ ਮੈਂ
ਅਨਫ ਨਹੀਂ ਹੈਗੀ। ਪਰ ਹੁਣ ਮੈਂ ਜਿੱਥੇ ਆ, ਜਿਹੜੇ ਮੇਰੇ ਫਰੈਂਡ ਨੇ ਉਹ ਹੈਗੇ ਨੇ ਇਜਿਪਸ਼ੀਅਨ, ਮੈਕਸੀਕੀ, ਐਵਰੀਥਿੰਗ, ਤੇ ਹੁਣ ਸਾਡੇ ਕਲਚਰ ਵੈਲਿਊ ਮਿਲਦੇ ਨੇ। Why do brown kids feel inferior in themselves? Why? What do you mean? ਜਿੱਦਾਂ ਇਹ ਤਾਂ ਦੇਖੋ ਹੈ ਕਿ ਨਾ ਕਿਤੇ ਵੀ ਕਿੰਨੇ ਵੀ ਕਲਚਰ ਖੜੇ ਹੋਣਗੇ, ਇਨਸਾਨ ਦੇ ਬੱਚੇ ਹੀ ਨੇ ਬਾਕੀ ਵੀ, ਕਿਸੇ ਦੇ ਖੰਭ ਦਾ ਲੱਗੇ ਨਹੀਂ, ਸਾਡੇ ਅੱਡ ਨਹੀਂ। ਮੈਂ ਇਹਨਾਂ ਦੇਖਿਆ ਵੀ ਇੱਥੋਂ ਦੇ ਜਿਹੜੇ ਬੌਰਨ ਨੇ ਨਾ, ਮੈਂ ਜਿਹਨਾਂ ਨੂੰ ਜਾਣਦਾ, ਬੜਿਆਂ ਨੇ ਤਾਂ ਓਨੈਸਟਲੀ ਮੰਨਿਆ ਕਿ ਹਾਂ ਪਤਾ ਨਹੀਂ ਕਿਉਂ, ਮਤਲਬ ਕਹਿ ਲਓ ਵੀ ਜਿਵੇਂ ਸਮੈਲ ਕਰਦੇ ਆ, ਈਵਨ ਜਦੋਂ ਤੁਸੀਂ ਸਮੈਲ ਵੀ ਨਹੀਂ ਕਰ ਰਹੇ ਹੈ ਨਾ। ਹੁਣ ਜੇ ਮੰਨ ਲਓ ਕਿਤੇ 2 ਪੰਜਾਬੀ ਵੀ ਬੈਠੇ ਨੇ ਨਾ, ਜੇ ਬੌਰਨ ਇੱਥੋਂ ਦੇ ਨੇ, ਉਹ ਆਂਦੇ ਯਾਰ ਅਸੀਂ ਪੰਜਾਬੀ 'ਚ ਵੀ ਨਹੀਂ ਗੱਲ ਕਰਦੇ, ਸੋ ਦੈਟ ਉਹਨਾਂ ਨੂੰ ਥੋੜ੍ਹਾ ਜਿਹਾ ਪਲੀਜ਼ ਹੋਵੇ ਕਿ ਅਸੀਂ ਆਹ ਨਹੀਂ। ਕਿੰਨੇ ਇੱਥੋਂ ਦੇ ਬੌਰਨ ਐਵੇਂ ਦੇ ਨੇ, ਉਹ ਆਪਣੀ ਆਈਡੈਂਟੀਟੀ ਤੱਕ ਛਪਾਉਂਦੇ ਨੇ ਵੀ ਸਾਡਾ ਹੀ ਪੰਜਾਬੀ ਨਹੀਂ, ਉਹ ਐਂਬੈਰਸ ਹੁੰਦੇ ਨੇ। ਯੂ ਮੀਨ ਲਾਈਕ ਦੈਟ? ਅੱਛਾ। ਵਾਈ ਸੋ? ਹੈਵ ਯੂ ਐਵਰ ਸੀਨ ਇਟ ਜਾਂ ਨਹੀਂ? I've seen it. ਨਾਮ ਤੱਕ ਚੇਂਜ ਹੋ ਜਾਂਦੇ ਨੇ। change ਹੋ ਜਾਂਦੇ। ਕਵਲਜੀਤ ਚੋਂ ਕੈਵਿਨ ਹੋ ਜਾਂਦਾ। ਕੈਮ, ਸਾਨੂੰ ਹਰਪ ਕਰਨਾ ਪਿਆ। I think I don't know. I'm trying to think ਕਿਉਂਕਿ I understand from your experience. ਮੈਂ ਆਪਣੀ experience ਤੋਂ ਸੋਚਦੀ ਹਾਂ। I think inferior. Have you ever felt in yourself? ਕਦੇ ਤੁਹਾਨੂੰ ਆਪ ਨੂੰ ਵੀ ਹੋਇਆ ਹੋਣਾ ਹੈ? ਮੈਨੂੰ mentality wise feel ਹੁੰਦੀ ਆ ਮੈਂ ਕਦੇ like ਮੈਂ ਕਦੇ ਜਿਵੇਂ feel ਕਰਦੀ ਹਾਂ ਜਦੋਂ being born in America, ਤੇ ਜਦੋਂ ਮੈਂ ਕੋਈ like maybe straight from India ਜਾਂ ਕਿਸੇ ਨੂੰ ਦੇਖਦੀ ਹਾਂ, ਮੈਨੂੰ ਆਏ ਹੁੰਦਾ ਮੈਂਟੈਲਿਟੀ ਸਾਡੀ ਮੈਚ ਨਹੀਂ ਹੋਣੀ। ਪਰ ਆਈ ਨਹੀਂ, ਮੈਂ ਆਪਦੇ ਆਪ ਨੂੰ ਬੈਟਰ ਨਹੀਂ ਸਮਝਦੀ। ਆਈ ਥਿੰਕ ਮੈਂ ਸੋਚਦੀ ਹਾਂ ਲੈਵਲ ਡਿਫਰੈਂਟ ਹੈ। ਯੂ ਗੈਟ ਵਾਟ ਆਮ ਸੇਇੰਗ? But you agree? I do agree. I do think that. I think a lot of people shouldn't we be leaving it out ਕਿ ਹੁਣ ਨਹੀਂ ਮੈਂਟੈਲਿਟੀ। ਮੈਨੂੰ ਜਦੋਂ ਕੋਈ ਪੰਜਾਬੀ ਹੁੰਦਾ ਮੈਂ ਤਾਂ ਹੋਰ ਖੁਸ਼ ਹੁੰਦੀ ਹਾਂ, ਆਪਾਂ ਦੋਨੇ ਪੰਜਾਬੀ ਬੋਲਦੇ, that's good, like I like it, but I think mentality wise ਮੈਨੂੰ ਡਿਸਕਨੈਕਟ ਮੈਂ ਦੇਖਦੀ ਹਾਂ, ਹੈ ਨਾ? ਯਾ ਡਿਸਕਨੈਕਟ ਹੈਗਾ, ਕਿਉਂਕਿ ਜਿਹੜੀ ਮੇਰੀ ਸੋਚਣੀ ਆ ਉਹ ਕੰਪਲੀਟਲੀ ਡਿਫਰੈਂਟ ਹੈ ਕਿਸੇ ਦੀ, ਜਿਹੜੇ ਅੱਜ ਆਏ ਨੇ ਜਾਂ ਕੱਲ੍ਹ ਆਏ ਨੇ, ਰਾਈਟ? ਸੋ ਮੇਬੀ ਇਨਫੀਰੀਅਰ, ਮੇਬੀ ਆਈ ਥਿੰਕ ਮੈਨੂੰ ਲੱਗਦਾ that ਮੇਰਾ ਜਿਹੜਾ ਸੋਚਣਾ ਉਹਨਾਂ ਨਾਲੋਂ ਜ਼ਿਆਦਾ ਓਪਨ ਹੈ, that ਮੇਰੀ ਸੋਚਣੀ ਇੱਥੇ, ਇਹਨਾਂ ਦੀ ਇੱਥੇ ਹੈ। ਸੋ ਇਨ ਦੈਟ ਸੈਂਸ ਆਈ ਗੈਸ ਦੈਟਸ ਇਨਫੀਰੀਅਰ, ਰਾਈਟ? ਐਂਡ ਈਵਨ ਦੋ ਕਿ ਉਹ ਬਰਾਊਨ ਕਿਡਸ ਜਿੱਦਾਂ ਇੱਥੋਂ ਵਾਲੇ ਨੇ ਤੁਹਾਡੇ ਤੋਂ ਬੈਟਰ ਪੁੱਛ ਸਕਦਾ, ਮੇਬੀ ਆਈ ਡੋਂਟ ਨੋ। ਜਿੱਦਾਂ ਮੰਨ ਲਓ ਹੁਣ ਤੁਸੀਂ ਮੋਡੈਸਟੋ ਦੇ ਹੋ, ਰਾਈਟ? ਕਦੇ ਤੁਸੀਂ ਉੱਥੇ ਬੌਰਨ ਬਰੌਟ ਅਪ ਹੋਏ ਹੋਗੇ, ਹੁਣ ਤੱਕ ਤੁਸੀਂ LA ਮੂਵ ਹੋ ਗਏ ਨਾ। ਜਿੱਦਾਂ ਇੱਥੋਂ ਦੇ ਬਰੈਂਪਟਨ ਦੇ ਨੇ, ਜੇ ਕੋਈ ਇੱਥੋਂ ਬੌਰਨ ਹੋਇਆ ਨਾ, ਉਹ ਬਾਹਰ ਜਾ ਕੇ ਗੋਰੇ ਕਾਲਿਆਂ 'ਚ ਨਹੀਂ ਦੱਸੂਗਾ ਅਸੀਂ ਬਰੈਂਪਟਨ ਤੋਂ ਆ, ਉੱਥੇ ਮੋਡੈਸਟੋ ਤੋਂ ਆਈ ਡੋਂਟ ਨੋ ਇੱਦਾਂ ਇਹ ਟ੍ਰੈਂਡ ਹੈਗਾ ਕਿ ਨਹੀਂ? Why so coming to that? Because you know what, you're right, this is great. So Modesto is my Brampton ਤੇ LA is my Toronto, I guess, right? So ਮੈਨੂੰ ਆਏ ਹੁੰਦਾ ਮੈਂ ਨਹੀਂ ਉਹਨਾਂ ਨਾਲ ਐਸੋਸੀਏਟ ਕਰਦੀ ਕਿ ਉਹਨਾਂ ਦੀ ਮੈਂਟੈਲਿਟੀ ਤੇ ਲਾਈਫ ਡਿਫਰੈਂਟ ਆ। ਮੈਂ ਹੁਣ ਇੱਥੇ ਆ, ਮੈਂ already progress ਕਰ ਚੁੱਕੀ ਹਾਂ। So I think like ਕਿਉਂ own it, don't give a fuck, because they don't progress, right? ਉਹ ਪੰਜਾਬ 'ਚ ਰਹਿ ਜਾਂਦੇ ਆ। ਤੁਹਾਨੂੰ ਇੱਕ ਇਮੈਜਿਨ ਕਰੋ ਇੱਕ ਸਿਚੁਏਸ਼ਨ, ਰਾਈਟ? ਜੇ ਤੁਹਾਨੂੰ ਕੋਈ ਤੁਹਾਡੀ ਜਗ੍ਹਾ ਕਰਕੇ ਜੱਜ ਕਰ ਰਿਹਾ ਹੋਊਗਾ, fuck him. Not ਜਗ੍ਹਾ, not fuck him. like ਇੱਕ ਹੋਰ ਵਧੀਆ ਗੱਲ ਹੈ, ਜੇ ਤੁਸੀਂ ਕਰੋਗੇ accept, so they will get to know these guys are progressing too. Yeah. ਵੀ even ਜੇ Modesto ਵੀ improve ਹੋ ਰਿਹਾ ਹੈ, even people like you, I mean ਤੁਹਾਡੇ ਕਰਕੇ ਲੋਕਾਂ ਨੂੰ ਹੋ ਰਿਹਾ। No. But yeah, we represent Brampton as well. Yeah, but so you know what, ਅਸੀਂ ਦੱਸਦੇ ਹਾਂ ਅਸੀਂ ਕਿਉਂ ਕਰ ਰਹੇ ਹਾਂ, ਦੱਸਾਂਗਾ ਕਾਲਾਂ ਦੇ ਪਤਾ ਅਸੀਂ ਕਿਉਂ ਕਰ ਰਹੇ ਹਾਂ। ਠੀਕ ਹੈ, ਬਰੈਂਪਟਨ ਜੋ ਹੈ, ਬਟ ਐਟ ਅ ਪੁਆਇੰਟ ਆਫ ਟਾਈਮ ਅਸੀਂ ਉਹ ਕਾਲੇ ਨੂੰ ਵੀ ਲੈ ਕੇ ਆਏ, ਸਾਡੇ ਫਰੈਂਡ ਨੂੰ, ਬਲੈਕ ਹੈ ਐਲਨ। I know you might not be watching this, obviously. Too much Punjabi for me. Obviously. ਤੇ ਅਸੀਂ ਉਹਨੂੰ ਲੈ ਕੇ ਆਏ ਤੇ ਉਹਨੂੰ ਲਿਆ ਕੇ ਅਸੀਂ ਪੂਰਾ ਜ਼ੋਰ ਲਾਇਆ ਬਰੈਂਪਟਨ ਬਰਾਊਨ ਲੋਕਾਂ ਦੀ ਇਮੇਜ ਨੂੰ ਥੋੜ੍ਹਾ ਜਿਹਾ ਸੁਧਾਰਨ ਦੇ ਲਈ। ਭਾਵੇਂ 3-4 ਕਮੈਂਟਸ ਆਏ, ਬਟ ਲੋਕਾਂ ਨੇ ਦੇਖਿਆ, ਸਮਝੇ ਵੀ ਹਾਂ ਜਿਹੜੇ ਸਟੇਰੀਓਟਾਈਪਸ ਹੁੰਦੇ ਨੇ, ਜਿੱਦਾਂ ਕਿਰਪਾਨ ਵਾਲੇ ਟੈਰਰਿਸਟ ਨੇ, ਮਰਡਰ ਕਰ ਦੇਣਗੇ, ਉਹ ਗੱਲਾਂ ਕੀਤੀਆਂ। ਇੱਦਾਂ ਸੋਚਦੇ ਨੇ ਇੱਥੇ? ਅਰੇ ਇੱਥੇ ਹੁੰਦਾ ਹੈ ਨਿਊਜ਼ 'ਚ, ਉਹਨਾਂ ਨੇ ਆਪ ਦੱਸਿਆ ਇਹਦੇ ਵਾਈਟ ਲੋਕ ਇਹ ਸੋਚਦੇ ਨੇ ਵੀ ਜਿਨ੍ਹਾਂ ਨੇ ਕਿਰਪਾਨ ਪਾਈ ਹੈ ਦੇ ਮਾਈਟ ਬੀ ਸਲਿਟਿੰਗ ਯੂਰ ਥਰੋਟ ਰਾਈਟ ਅਵੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਨਾ, ਹਾਫ ਇਨਫੋਰਮੇਸ਼ਨ ਇਜ਼ ਅਗੇਨ। ਤੇ ਅਸੀਂ ਉਹ ਚੀਜ਼ਾਂ ਕਲੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ। ਹੋ ਸਕਦਾ ਅਸੀਂ ਵੀ ਜੇ ਦੂਜੇ ਟਾਈਪ ਦੇ ਹੁੰਦੇ ਅਸੀਂ ਵੀ ਕਹਿ ਦਿੰਦੇ ਵੀ ਨਹੀਂ ਅਸੀਂ ਨਹੀਂ ਹੈਗੇ, ਫੱਕ ਇਟ, ਹੋ ਸਕਦਾ ਕਰਦੇ ਹੋਣਗੇ। ਆਪਾਂ ਨਹੀਂ ਕਹਿੰਦੇ ਹੁੰਦੇ ਕਾਲੇ ਚੋਰੀ ਕਰਦੇ ਨੇ, ਜੋ ਆਪਾਂ ਕਹਿੰਦੇ। ਅਸੀਂ ਇਹ ਕੁਐਸਚਨ ਉਹਨੂੰ ਪੁੱਛਿਆ, ਮੈਂ ਕਿਹਾ ਬਰੋ ਹੁਣ ਤੇਰੀ ਸੁਸਾਇਟੀ ਦੇ ਅੰਦਰ ਸਾਡੇ ਇਹ ਆਉਂਦਾ ਵੀ ਕਾਲਿਆਂ ਦੇ ਸਕੂਲ ਜਿੱਥੇ ਨਿਆਣੇ ਜ਼ਿਆਦਾ ਨੇ ਉਹ ਸਕੂਲ ਚੇਂਜ ਕਰ ਦਿਓ।
ਸਹੀ ਗੱਲ ਹੈ। ਸੋ ਇੰਸਟੈਡ ਆਫ ਦੈਟ ਕਿ ਤੁਸੀਂ ਆਪਣੀ ਕਮਿਊਨਿਟੀ ਨੂੰ ਆਈ ਡੋਂਟ ਨੋ ਮੇਬੀ ਜੇ ਮੈਂ ਇੱਥੋਂ ਦੇ ਸਕੂਲ 'ਚ ਆਇਆ ਹੁੰਦਾ ਮੇਬੀ ਮੈਂ ਵੀ ਭੱਜਦਾ ਇਸ ਚੀਜ਼ ਤੋਂ ਆਪਣੀ ਆਈਡੈਂਟੀਟੀ ਤੋਂ ਕਿ ਮੈਂ ਬਰੈਂਪਟਨ ਤੋਂ ਨਹੀਂ ਫੱਕ ਇਟ। ਜੇ ਮੈਂ ਯੂਨੀਵਰਸਿਟੀ ਕਿਤੇ ਜਾਂਦਾ ਮੈਂ ਕਹਿ ਦਿੰਦਾ ਮੈਂ ਸਕਾਰਬਰੋ ਜਾਂ ਉਹਨਾਂ ਪਰ ਕਿਤੇ ਬੌਰਨ ਹੋਇਆ ਰਾਈਟ। ਸੋ ਇਹ reputation ਦੀ ਗੱਲ ਹੁੰਦੀ I think right maybe that's why like maybe ਤਾਂ ਹੀ ਭੱਜਦੇ ਆ ਕਿਉਂਕਿ I notice a lot of people ਜਿਨ੍ਹਾਂ ਨਾਲ ਮੈਂ hang out ਕੀਤਾ ਇੱਥੇ ਉਹ ਬਰੈਂਪਟਨ ਰਹਿੰਦੇ ਸੀ ਹੁਣ ਬਾਹਰ ਰਹਿੰਦੇ ਨੇ ਬਰੈਂਪਟਨ ਤੋਂ right like ਉਹ ਪਰੇ ਹੋਣਾ ਚਾਹੁੰਦੇ ਆ like ਜਾਂ ਉਹ ਆਪਦੀ ਕਿਤੇ ਨਾ ਕਿਤੇ ਉਹ ਠੀਕ ਵੀ ਨੇ I know why they're moving out ਕਿਉਂਕਿ ਕਾਫੀ ਸਾਰੇ ਜਿਵੇਂ ਹੁਣ ਇੰਟਰਨੈਸ਼ਨਲ ਸਟੂਡੈਂਟ ਆਏ ਨੇ ਕਾਫੀ ਸਾਰੇ ਲੋਕ ਐਵੇਂ ਦੇ ਆਏ ਨੇ ਐਕਸੀਡੈਂਟਸ ਹੁੰਦੇ ਨੇ ਠੀਕ ਹੈ ਹੋ ਰਹੇ ਨੇ ਅਤੇ ਉਸ ਚੀਜ਼ ਤੋਂ ਹੈਡੇਕ 'ਚ ਪੈਣਾ ਹੀ ਨਹੀਂ ਚਾਹੁੰਦੇ। So again what do you guys think about students? ਤੁਹਾਨੂੰ ਲੱਗਦਾ that ਜਿਹੜੀ immigration ਜਿਹੜੀ law student ਦੀ ਥੋੜੀ ਜਿਹੀ ਜ਼ਿਆਦਾ loose ਆ? Exactly it is. Yeah it is right. I would agree. ਤੇਰਾ ਹੀ different ਹੋਊਗਾ। ਬੋਲ I don't think so like ਜੇ ਤੁਸੀਂ ਟਰੂਡੋ ਹੋਏ next year ਤੁਸੀਂ ਕਿੰਨੇ allow ਕਰੋਗੇ? You know what student ਆਉਣ ਜੀ ਸਦਕੇ ਆਉਣ। ਅੱਛਾ ਠੀਕ ਹੈ। ਜਿਹੜਾ ਪਹਿਲਾਂ ਤੂੰ ਦੱਸ ਤੇਰਾ ਭਰਿਆ ਬੈਠਾ। No it's not ਭਰਿਆ ਬੈਠਾ ਮੈਨੂੰ ਲਾਈਕ ਯੂ ਨੋ ਕਿ ਉੱਥੇ ਕੋਈ ਫਿਊਚਰ ਹੈ ਨਹੀਂਗਾ ਐਂਡ ਦੇ ਵਿਲ ਸੀ ਫਿਊਚਰ ਹੇਅਰ। ਇੱਥੇ ਆਉਂਦੇ ਆ ਪੜ੍ਹਦੇ ਆ ਆਪਣਾ ਕੰਮ ਕਰਦੇ ਆ ਬਟ ਮੈਂ ਕਹਿੰਦਾ ਕਿ ਛੋਟਾ ਜਿਹਾ ਪੋਰਸ਼ਨ ਆ ਈਵਨ ਨਾਟ ਈਵਨ 1% ਵੀ ਆਲ ਜਜਿੰਗ them on that 0.1% ਆਪਾਂ ਉਹ ਨਾ ਕਰਕੇ ਕਰਦੇ ਆ। Birdie I would disagree. No you disagree I totally agree but ਇੱਥੇ ਜਿੱਦਾਂ ਆ ਗਏ ਇੱਥੇ ਦੀ ਇਕੋਨਮੀ ਨੂੰ ਕਿੰਨਾ ਫਰਕ ਮਿਲਿਆ ਉਸ ਚੀਜ਼ ਕਰਕੇ things are growing up. That's the thing happening bro ਕਿ ਅਗੇਨ ਯਾਰ ਜੁੱਤੀਆਂ ਦਾ ਮਾਰਨ ਲੱਗ ਜਾ ਮੇਰੇ ਮੈਂ ਆਪਣੀ ਮੈਂ ਇੱਥੋਂ ਦੀ ਹੈ ਨਹੀਂ ਮੈਂ ਤਾਂ ਪੁੱਛਦੀ ਹਾਂ ਇਹਨਾਂ ਨੇ ਭੱਜ ਜਾਣਾ ਜੁੱਤੀ ਸਾਡੇ ਪੈਣੀਆਂ ਨੇ। ਹੋ ਕੀ ਰਿਹਾ ਹੈ ਕਿ ਜਿਹੜੀ ਲੀਨੀਅੰਸੀ ਹੈ ਨਾ ਇਟ ਇਜ਼ ਹਾਰਮਿੰਗ ਕਿ ਤੁਸੀਂ ਇੱਕ ਯਾਰ ਲੈਵਲ ਹੁੰਦਾ ਲੈਵਲ ਮੈਂ ਉਹ ਕਲਾਸ ਦੀ ਗੱਲ ਨਹੀਂ ਕਰ ਰਿਹਾ ਕਿ ਥੋੜ੍ਹਾ ਤਾਂ ਕਲਾਸੀ ਹੋਵੇ ਬੰਦਾ ਐਟਲੀਸਟ ਜਿਵੇਂ ਇਹਨਾਂ ਨੇ ਸਕੋਰ ਥੱਲੇ ਸੁੱਟੀ ਜਾਂਦੇ ਸੀਗੇ ਏਜ ਦਾ ਕੋਈ ਉਹ ਨਹੀਂ ਹੈਗਾ ਇੱਕ ਯਾਰ ਮੈਚਿਓਰਿਟੀ ਵੀ ਹੁੰਦੀ ਹੈ ਏਜ ਦੀ ਇਮੈਚਿਓਰਿਟੀ ਦੇ ਨਾਲ ਇੱਥੇ ਆ ਰਹੇ ਨੇ ਬੈਕਗਰਾਊਂਡ ਚੈੱਕ ਦੇ ਅੰਦਰ ਘਪਲੇ ਨੇ ਜਿਵੇਂ ਇੱਥੇ ਆ ਰਹੇ ਨੇ ਉਹ ਉਹਨਾਂ ਦੇ ਵਰਕ ਪਰਮਿਟ ਇਹ ਉਹ ਸਟੱਡੀ ਪਰਮਿਟ ਫੇਕ ਨੇ ਉਹ ਚੱਲੀ ਜਾਂਦਾ ਲਾਈਕ ਜਿਹੜੀ ਲੀਨੀਅੰਸੀ ਹੈ ਨਾ ਉਹ ਪ੍ਰੋਬਲਮ ਕਰੂਗੀ। ਹੁਣ ਤੂੰ ਕਹਿ ਰਿਹਾ ਵੀ ਪਿੱਛੇ ਓਪਰਚੁਨਿਟੀ ਨਹੀਂ ਹੈਗੀ ਕਾਹਤੋਂ ਨਹੀਂ ਹੈਗੀ ਕਿਉਂਕਿ ਸਿਸਟਮ ਫੱਕਡ ਅਪ ਹੈ। ਹੁਣ ਇੱਥੇ ਜਿਵੇਂ ਆ ਰਹੇ ਨੇ ਧੜਾ ਆ ਰਹੇ ਨੇ ਅਤੇ ਸਿਰਫ ਲੋਕ ਨਹੀਂ ਆ ਰਹੇ ਜਿਹੜੇ ਐਲੀਮੈਂਟਸ ਵੀ ਆ ਰਹੇ ਨੇ AIL ਉਹ ਮਾੜੇ ਵੀ ਆਦਤਾਂ ਵੀ ਆ ਰਹੀਆਂ ਨੇ। ਬਰੈਂਪਟਨ ਦੇ ਅੰਦਰ ਦੇਖੋ ਵਾਈ ਬਰੈਂਪਟਨ ਇਜ਼ ਦੀ ਓਨਲੀ ਪਲੇਸ ਜਿਹੜਾ ਬੇਸਿਕ ਨੀਡ ਹਸਪੀਟਲ ਲਈ ਵੀ ਸਟਰਗਲ ਕਰ ਰਿਹਾ। that's not for international ਕਰਕੇ ਥੋੜੀ ਕਰ ਰਿਹਾ ਉਹ ਪਰ ਅਗੇਨ ਮੈਂ ਸਰਕਾਰ ਤੇ ਗੱਲ ਕਰ ਰਿਹਾ ਕਿ ਜੋ ਤੁਸੀਂ ਲੀਨੀਅੰਸੀ ਕਰ ਰਹੇ ਹੋ ਇਨਫਰਾਸਟਰਕਚਰ ਨਹੀਂ ਹੈ ਬੱਚੇ ਬੁਲਾਈ ਜਾਂਦੇ ਹੋ ਉਹਦੇ ਅੰਦਰ ਇਹ ਨਹੀਂ ਹੈ ਕਿ ਬੱਚਿਆਂ ਦਾ ਕਸੂਰ ਹੈ ਨਾ ਹੋਏ ਤੁਸੀਂ both ways but ਉਹੀ ਗੱਲ ਹੈ ਕਿ ਹੁਣ ਚੇਂਜਸ ਲਿਆ ਰਹੇ ਆ but ਉਹ ਟੂ ਲੇਟ ਆ ਔਰ ਇਹ ਚੇਂਜਸ ਉਹ ਇਸ ਕਰਕੇ ਨਹੀਂ ਲੈ ਕੇ ਆ ਰਹੇ ਕਿ ਲੈਟਸ ਥਿੰਕ ਅਬਾਊਟ ਕੈਨੇਡਾ ਐਂਡ ਬਰੈਂਪਟਨ ਉਹਨਾਂ ਦੀ ਬੱਸ ਹੋ ਗਈ ਹੈ ਹੁਣ ਐਗਜ਼ੈਕਟਲੀ ਉਹ ਹੁਣ ਪਰੇ ਸੁੱਟ ਰਹੇ ਸਾਰਿਆਂ ਨੂੰ ਕਿ ਓਕੇ ਹਾਂ ਕਿਉਂਕਿ ਇਹ ਹੈ ਹੀ ਨਹੀਂ ਜਦੋਂ ਇੱਕ ਹੋ ਗਿਆ ਨਾ ਕਿ ਪਹਿਲਾਂ ਐ ਸੀ ਹੁਣ ਜਮਾ ਹੀ ਸਾਹ ਨਹੀਂ ਆ ਰਿਹਾ ਉਦੋਂ ਉਹਨਾਂ ਨੇ ਹੱਥ ਧਰਿਆ ਪਹਿਲਾਂ ਸੋਚ ਲੈਂਦੇ। ਸੋ ਯਾ ਯੂ ਆਰ ਰਾਈਟ ਕਿ ਜੋ ਤੁਹਾਡਾ ਐਕਸਪੀਰੀਅੰਸ ਪੁੱਛਣਾ ਚਾਹੁੰਦੇ ਸੀ ਉਹ ਹੈ ਬਟ for the brown people born in here ਮੈਂ ਕਹੂੰਗਾ ਕਿਤੇ ਵੀ born ਤੁਸੀਂ ਹੁੰਦੇ ਹੋ embrace yourself. I mean I love my culture you know what I mean I think the thing I want to end with this is just the mentality ਜਿਹੜੀ ਸਾਰੀ ਉਮਰ ਮੈਨੂੰ you know ਖਾਂਦੀ ਰਹੀ ਆ and all we can do is ਜਿਵੇਂ ਜਿਹੜੀ like minded mentality ਦੇ ਲੋਕ ਉਹਨਾਂ ਨਾਲ ਤੁਸੀਂ ਰਹੋ ਅਤੇ ਹੋਪਫੁਲੀ ਜਿਨ੍ਹਾਂ ਨਾਲ ਡਿਬੇਟ ਕਰ ਸਕੋ ਜਿਨ੍ਹਾਂ ਕੋਲ ਤੁਹਾਡੀ ਸੇਮ ਮੈਂਟੈਲਿਟੀ ਅਤੇ ਹੋਪਫੁਲੀ ਉਹਨਾਂ ਨਾਲ ਤੁਸੀਂ ਕੁਛ ਸਿਖਾ ਸਕੋ ਰਾਈਟ ਤੇ ਜੇ ਨਹੀਂ ਸਿਖਾ ਸਕਦੇ ਚਲੋ ਨਹੀਂ ਸਿਖਾ ਸਕਦੇ। ਸੋ ਹਾਊ ਯੂ ਬਿਕਮ ਜੋਤੀ ਕੇ ਗਾਣਿਆਂ ਦੇ ਵਿੱਚ ਮੂਵੀਜ਼ ਦੇ ਵਿੱਚ ਪੰਜਾਬੀ ਇੰਡਸਟਰੀ ਹਾਊ ਯੂ ਗੈਟ ਅ ਬੇਸਿਕਲੀ ਸੋਸ਼ਲ ਮੀਡੀਆ ਤੇ ਕਦੋਂ ਆਏ ਤੇ ਕਿਵੇਂ ਸਟਾਰਟ ਹੋਇਆ? ਐਕਸੀਡੈਂਟਲੀ ਜਿਵੇਂ ਹੁਣ ਜਦ ਮੈਂ ਪਹਿਲਾਂ ਦੱਸਿਆ ਸੀ ਤੁਹਾਨੂੰ ਲਾਈਕ ਜਦੋਂ ਮੈਂ ਕੁੜੀ ਨਾਲ ਲੜਾਈ ਕੀਤੀ ਉਦੋਂ ਮੇਰੀ ਪਰਸਨੈਲਿਟੀ ਦੀ ਬਣੀ ਲਾਈਕ ਆਈ ਫੈਲ ਲਾਈਕ ਓਕੇ ਹੁਣ ਮੈਂ ਸਟਰੋਂਗ ਹਾਂ ਮੈਂ ਯੂ ਨੋ ਮੈਂ ਕਰ ਸਕਦੀ ਹਾਂ। ਸੋ ਇੱਕ ਮੇਰਾ ਸਮੈਸਟਰ ਆਫ ਸੀ ਕਾਲਜ ਤੋਂ ਅਤੇ ਮੈਂ ਘਰੇ ਸੀ ਜਦੋਂ ਲਾਈਕ ਮੰਮੀ ਡੈਡੀ ਘਰੇ ਨਹੀਂ ਹੁੰਦੇ ਸੀ ਮੰਮੀ ਘਰੇ ਨਹੀਂ। ਸੋ ਆਈ ਥਿੰਕ ਜਦੋਂ ਤੁਹਾਡੀ ਆਈ ਫੀਲ ਲਾਈਕ ਜਿਹੜੇ ਲੋਕ ਫਨੀ ਹੁੰਦੇ ਆ ਨਾ ਉਹਨਾਂ ਦੇ ਆਪਦੇ ਲਾਈਫ 'ਚ ਕੁਛ ਥਰੂ ਗਏ ਹੁੰਦੇ ਨੇ 100% ਰਾਈਟ ਕਿਉਂਕਿ ਤੁਸੀਂ the only who laugh a lot have been crying a lot 100% ਕਿਉਂਕਿ ਮੇਰੇ ਡੈਡੀ ਵੀ ਬਹੁਤ ਫਨੀ ਹੁੰਦੇ ਸੀ ਰਾਈਟ ਅਤੇ ਮੈਂ ਵੀ ਜਦੋਂ ਦੋਸਤਾਂ ਨਾਲ ਹੁੰਦੀ ਉਹ ਵੀ ਹਸਾਉਣੀ ਹੁੰਦੀ ਆ। ਸੋ ਮੈਨੂੰ ਫਰੈਂਡਸ ਆਲਵੇਜ਼ ਦੱਸਦੇ ਸੀ ਤੂੰ ਫਨੀ ਆ
ਤੇ ਵਾਈਨ ਸ਼ੁਰੂ ਹੋਈ ਸੀ ਉਦੋਂ ਯਾਦ ਆ ਵਾਈਨ 5 ਸੈਕਿੰਡ ਦੀ 6 ਸਕਿੰਟ ਦੀ then came dub smash and then everything I had dub smash for a while I forgot about dub smash ਵਾਈਨ ਹੁੰਦੀ ਸੀ right ਤੇ ਮੈਂ ਲੋਕਾਂ ਦੀ ਵੀਡੀਓ ਦੇਖਦੀ ਹੁੰਦੀ ਸੀ ਤੇ 6 second ਦੀ clip ਹੁੰਦੀ ਸੀ you supposed to make like ਉਦੋਂ viral ਕੁਛ ਪਤਾ ਨਹੀਂ ਸੀ ਕੀ ਹੁੰਦਾ nothing like that right YouTube ਹੈਗਾ ਸੀ but that was too much work so ਮੈਂ ਪਤਾ ਨਹੀਂ ਇੱਕ funny video ਪਾਈ like I think my first video was listening to English music versus Punjabi music like 6 ਸਕਿੰਟਾਂ ਦੀ ਵੀਡੀਓ ਸੀ ਇੱਕ ਮੈਂ English music ਦੇ ਨਾਲ ਬਸ ਇੱਦਾਂ ਕਰਦੀ ਸੀ ਤੇ ਜਦੋਂ ਪੰਜਾਬੀ ਮਿਊਜ਼ਿਕ ਕੀਤਾ ਮੈਂ ਇੱਦਾਂ ਕਰਤਾ ਮਾੜਾ ਜਿਹਾ right viral but I didn't know ਮੈਂ ਕਿਹਾ what the hell is going on like ਲੋਕ ਲਾਈਕ ਕਰੀ ਜਾਂਦੇ ਆ ਫਿਰ ਉਦੋਂ ਬਾਅਦ ਮੈਨੂੰ ਹਿਸਾਬ ਕਿਤਾਬ ਜਿਹਾ ਆ ਗਿਆ ਕਿ ਮੈਂ ਵੀਡੀਓ ਜਿਹੀਆਂ ਬਣਾਉਣੀਆਂ ਨੇ right ਪੰਜਾਬੀ ਵਾਈਨਸ ਬਹੁਤ ਬਿਗ ਹੋਇਆ ਸੀ ਉਦੋਂ ਫਿਰ ਸਾਰੇ ਮੈਂ ਆਲਵੇਜ਼ ਮੇਰੀ ਵੀਡੀਓ ਪੰਜਾਬੀ ਵਾਈਨ ਪੇਜ 'ਤੇ ਆ ਜਾਂਦੀ ਸੀ right million views whatever Jusreign ਵੀ ਉਦੋਂ ਸੀ right ਪਰ ਮੈਨੂੰ ਕੁਛ ਪਤਾ ਨਹੀਂ ਸੀ ਉਹਦਾ ਕੀ ਕਰਨਾ ਉਹ ਵੀਡੀਓ ਦੇ ਨਾਲ ਰਾਈਟ ਮੈਂ ਆਈ ਲਿਵ ਇਨ ਮੋਡੈਸਟੋਸ ਕੋਈ ਐਲੇ ਉਲੇ ਨਹੀਂ ਸੀ ਕੁਛ ਪਤਾ ਨਹੀਂ ਸੀ ਓਕੇ ਵਧੀਆ ਵਾਇਰਲ ਹੋ ਕੇ ਮੈਂ ਸਕੂਲ ਚਲੀ ਗਈ ਵਾਪਸ ਟੂ ਰਾਈਟ ਤੇ ਫਿਰ ਜਦੋਂ ਕੋਈ ਪੰਜਾਬੀ ਸ਼ੋਅ ਤੇ ਜਾਣਾ ਲੋਕਾਂ ਨੇ ਰੈਕਗਨਾਈਜ਼ ਕਰਨਾ ਹੈ ਤੇ ਜੋਤੀ ਲੋਕਲ ਸਟਾਰ ਲੋਕਲ ਸਟਾਰ ਤੇ ਮੈਨੂੰ ਲਾਈਕ ਮੈਨੂੰ ਤਾਂ ਹੋਰ ਤਰ੍ਹਾਂ ਲੱਗਿਆ ਲਾਈਕ ਵਾਟ ਦ ਹੈਲ ਇਜ਼ ਗੋਇੰਗ ਔਨ ਰਾਈਟ ਲੋਕ ਮੈਨੂੰ ਕਿਉਂ ਜਾਣਦੇ ਨੇ ਮੰਮੀ ਪਾਪਾ ਨਹੀਂ ਤੂੰ ਕੀ ਬਣ ਗਈ ਮਿਸ ਪੂਜਾ ਨੂੰ ਮਿਸ ਆਈ ਨੋ ਹਾਲੇ ਸੋ ਆਫਟਰ ਐਟ ਦੈਟ ਟਾਈਮ ਮੈਨੂੰ ਮੰਮੀ ਡੈਡੀ ਨੂੰ ਕੁਛ ਨਹੀਂ ਪਤਾ ਸੀ ਫਿਰ ਉਹਨਾਂ ਨੂੰ ਭੇਜਣ ਲੱਗ ਗਏ ਲੋਕ ਤੁਹਾਨੂੰ ਪਤਾ ਆਪਣੇ ਕਿਵੇਂ ਹੁੰਦੇ ਆ ਤੁਸੀਂ ਆਪਣੀ ਕੁੜੀ ਦੀ ਵੀਡੀਓ ਦੇਖੀ ਤੇ ਮੈਂ ਆਪਣੀ ਮੰਮੀ ਦੀ ਫਨ ਮੇਕ ਕਰਦੀ ਸੀ ਤੇ ਮੇਰੇ ਡੈਡੀ ਨੂੰ ਤਾਂ ਬਹੁਤ ਵਧੀਆ ਲੱਗਿਆ ਆਫ ਕੋਰਸ ਮੰਮੀ ਦੀ ਫਨ ਮੇਕ ਕਰਦੀ ਆ ਰਾਈਟ ਸੋ ਆਈ ਮੀਨ ਇੰਨਾ ਕੁਛ ਕਿਹਾ ਨਹੀਂ ਉਹਨਾਂ ਵਾਸਤੇ ਨਵਾਂ ਸੀ ਰਾਈਟ ਤੇ ਡੈਡੀ ਆਲਰੇਡੀ ਫੇਮਸ ਹੋਏ ਆਏ ਨੇ ਸੋ ਉਹਨਾਂ ਨੂੰ ਲਾਈਕ ਉਹ ਇੰਨਾ ਕੇਅਰ ਜੇ ਨਹੀਂ ਕਰਦੇ ਸੀ ਆਈ ਥਿੰਕ ਉਹਨਾਂ ਨੂੰ ਫਨੀ ਲੱਗਦਾ ਸੀ ਕਿਉਂਕਿ ਆਈ ਵਾਜ਼ ਇਨ ਲਾਈਕ ਜਿਵੇਂ ਹੁਣ ਥੋੜ੍ਹਾ ਜਿਹਾ ਲਾਈਕ ਯਾ ਵਟਐਵਰ ਆਈ ਐਮ ਮੋਰ ਆਊਟ ਦੇਅਰ ਉਦੋਂ ਤਾਂ ਵੈਰੀ ਇਨੋਸੈਂਟ ਵੀਡੀਓ ਸੀ ਸੋ ਦੇ ਡਿਡਨਟ ਰੀਲੀ ਸੇ ਐਨੀਥਿੰਗ ਨਾ ਹਾਂ ਜਾਂ ਨਾ ਪਰ ਕਿਸੇ ਨੇ ਭੇਜੀ ਸੀ ਉਹਨਾਂ ਨੂੰ ਵੀਡੀਓ So hੌਲੀ like ਮੈਨੂੰ brand deals ਆਉਣ ਲੱਗ ਗਏ like I didn't honestly ਮੈਨੂੰ ਕੁਛ I didn't really know what to do with it to be really honest with you ਹਾਲੇ ਤੱਕ ਵੀ ਮੈਨੂੰ ਪਤਾ ਨਹੀਂ ਮੈਂ ਕੀ you know everything every NBA players are really bad at business yeah exactly and that's pretty much me so I think ਮੇਰੇ ਨਾਲ everything just kind of kept coming to me right ਮੈਂ ਸਕੂਲ ਵੀ ਗਈ ਕਦੇ ਮੈਨੂੰ ਇੱਕ ਚੀਜ਼ like I never chased it I think ਹੁਣ maybe a little that's bit the way you get it yeah that's how you get it ਮੈਂ ਕਦੇ ਨਹੀਂ chase ਕੀਤਾ I wasn't like ਮੈਂ famous ਬਣਾ never ਮੈਂ follower ਲੈਣੇ ਆ never even till this day like ਮੈਨੂੰ millions of view ਮਿਲਦੇ ਨੇ ਪਰ ਮੈਨੂੰ ਮੇਰੇ follower match ਨਹੀਂ ਕਰਦੇ but I don't care ਕਿਉਂਕਿ I think ਮੇਰਾ name value ਹੈਗਾ right that's what matters for me but ਗਲਤੀ ਨਾਲ I think everything just kind of started coming to me ਹਨਾ till this day ਮੈਂ ਕਦੇ ਇੱਥੇ ਹੋਣੀ ਆ like hey Joty are you here so music video wise I don't really like doing music videos but ਮੈਂ ਮਿਸ ਪੂਜਾ ਨੂੰ ਇੰਨਾ ਲਵ ਕਰਦੀ ਸੀ growing up ਮੈਂ swear ਕਰਦੀ ਸੀ ਮੈਂ ਮਿਸ ਪੂਜਾ and this is manifestation I'm right then manifestation right I used to all the song like Chandigarh college all this college song this and that all that man yes all those gaane freaking Valeti Jat whatever all those gaane so I you knew. were not a whitewashed brown kid I was undercover Punjabi girl so hardcore undercover freaking straight Jatti girl but so whatever ਮੈਂ ਉਹਦੇ ਗਾਣੇ ਸੁਣਦੀ ਹੁੰਦੀ ਸੀ so I was in Vancouver for a wedding ਤੇ ਮੈਨੂੰ ਚੰਨੀ I know for a long time online ਤੇ ਉਹ ਕਹਿੰਦਾ I want you to be in a video ਤੇ ਮੈਂ ਕਿਹਾ I don't know send me the Ghana then it was a Miss Pooja Ghana I'm like 100% yeah because it makes sense and the one recently right yeah so ਕੀ ਕਹਿੰਦੇ ਆ what case right but that's to me manifestation I never asked for that and it wasn't even like for me I don't like to stand in front of somebody idda karna right that's not my style right so hoya and then Jasmine Sandless is from the same area as me Cali yeah te she knew I was there and she hit me up oh by chance all this mein honestly manifest kita si I always loved Jasmine te main always kiya si that see like we're going to connect one day connected now she's like my sister kendi Mumbai aajo right movie ਮੈਂ ਇੱਕ ਕੁੜੀ ਨੂੰ ਫੋਲੋ ਕਰਦੀ ਸੀ long time online ਤੇ I actually Alap used to message me back in the day ਕਹਿੰਦੇ ਮੇਰੇ ਮੰਮੀ ਡੈਡੀ ਦੀ ਵੀਡੀਓ ਬਹੁਤ ਲਾਈਕ ਕਰਦੀਆਂ ਨੇ right like ਕਰਦੇ ਨੇ I'm like that's so cool I'm a big fan of your mom Abar Noori ਹਨਾ ਮੇਰੀ ਫਰੈਂਡ ਨੇ ਮੈਸੇਜ ਕੀਤਾ ਕਹਿੰਦੀ would you like to be in a Punjabi movie in a UK Amar Noori is gonna be in there blah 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 what are the odds that ਮੈਂ ਉਹਨੂੰ ਕਿਹਾ ਸੀ ਇੱਕ ਦਿਨ ਮੈਂ ਤੇਰੀ ਮੰਮੀ ਨੂੰ ਬਹੁਤ ਪਸੰਦ ਕਰਦੀ ਹਾਂ have one big scene with her in the movie like just everything very like organically ਆਇਆ ਮੇਰੇ ਕੋਲ right ਮੈਂ ਆਪਦਾ ਵਰਕ ਕਰਦੀ ਹਾਂ ਮੈਂ ਜੌਬ ਕਰਦੀ ਹਾਂ ਤੇ ਮੈਨੂੰ organically ਸਾਰਾ ਕੁਛ ਆਇਆ so it's like ਗਲਤੀ ਨਾਲ ਭੁਲੇਖੇ ਨਾਲ
but it's like we always say, that's right? your only, but no, yeah, obviously you have a bachelor in that too. Yeah, I have a bachelor in that too. Also my podcast kita same kind of like this back in the day. We both famous hoya si because I was doing controversial topics, obviously. That's what I do, right? So just everything naturally ਮੈਨੂੰ ਹੁੰਦਾ, right? ਜਦੋਂ ਮੇਰਾ ਮੂਡ ਹੁੰਦਾ ਮੈਂ ਵੀਡੀਓ ਬਣਾਉਣੀ ਹੈ, ਜਦੋਂ ਮੈਨੂੰ like ਸੱਚੀ ਕਦੇ ਮੈਂ ਸ਼ਾਵਰ ਲੈਣੀ ਹੈ ਨਾ, ਮੈਂ ਅੱਜ ਸ਼ਾਵਰ ਤੋਂ ਬਾਅਦ ਆ ਕਹੂੰਗੀ, like it's just very moody, like ਮੇਰਾ ਜਿਹੜਾ ਮੂਡ ਹੁੰਦਾ ਮੈਂ ਉਹ ਕਰਦੀ ਹੁੰਦੀ ਹਾਂ. ਕਈ ਲੋਕਾਂ ਨੂੰ ਇਹੀ ਚੀਜ਼ ਨਹੀਂ ਸਮਝ ਆਉਂਦੀ, they think controversy ਇਫੈਕਟ ਕਰਦੀ ਹੈ, even you said sometimes you do, but ਕਈ ਵਾਰੀ ਲੋਕਾਂ ਨੂੰ ਐਂ ਲੱਗਦਾ ਤੇ ਜਾਣ ਕੇ ਕਰਦੀ ਹੈ. No, ਮੈਂ ਸੱਚੀ ਮੇਰੇ ਦਿਮਾਗ 'ਚ ਜਿਹੜੀ ਗੱਲ ਆਉਂਦੀ ਹੈ ਉਹੀ ਮੈਂ ਕਰ ਦਿੰਦੀ ਹਾਂ. like sometimes like not always is good ਜਿਹੜਾ ਕੁਛ ਮੈਂ ਕਹਿੰਦੀ ਹਾਂ, ਮੈਂ ਦਿਲੋਂ ਗੱਲ ਕਰਦੀ ਹਾਂ ਜਿਹੜਾ ਕੁਛ ਮੈਂ ਕਰਦੀ ਹਾਂ, like what I really feel ਮੈਂ ਕਹਿੰਦੀ ਹਾਂ. ਨਾਲੇ ਮੈਂ ਉੱਚੀ ਵੀ ਬਹੁਤ ਬੋਲਦੀ ਹਾਂ, I'm not usually ਗੁੱਸੇ ਬੋਲਦੀ ਹਾਂ ਇੱਦਾਂ ਆ passionately, right? but sometimes ਮੈਨੂੰ ਪਤਾ ਹੁੰਦਾ what's gonna, you know, ਅੱਗ ਥੋੜੀ ਜਿਹੀ ਕੀ ਲੱਗ ਜਾਣੀ ਹੈ, ਇੰਨਾ ਚਿਰ ਹੋ ਗਿਆ online, you know, I know what's gonna piss people off. she's owning to it. I know that ਅੱਗ ਕਿਵੇਂ ਲੱਗਦੀ ਹੈ. yeah, like ਮੈਨੂੰ ਪਤਾ ਕਿ I know like ਮੁੰਡੇ ਕਿਵੇਂ ਗੁੱਸੇ ਹੁੰਦੇ ਆ, I know, like I know the recipe, but it's not Chef Ramsay. yeah, I know, you know, little masala vada chala dena, you know. Joty Kay in the house. Yeah, but like for the most part it's all organic, right? like menu ਜਿਹੜਾ ਕੁਛ ਮਨ ਚ ਆਉਂਦਾ ਮੈਂ ਕਹਿ ਦਿੰਦੀ ਆ, and either you like it or you don't, and I think that's the number one thing that ਮੈਂ ਆਪਦੇ ਬਾਰੇ ਲਾਈਕ ਕਰਦੀ ਹਾਂ, ਤਾਂ ਮੇਰੀ ਬ੍ਰਾਂਡ ਜਿਹੜੀ even though ਕਈ ਲੋਕ ਨਹੀਂ ਲਾਈਕ ਕਰਦੇ, authentic ਆ, right? this is who I am. ਮੈਂ ਕੁਛ ਹੋਰ ਬਣਨ ਦੀ ਕੋਸ਼ਿਸ਼ ਨਹੀਂ ਕਰ ਰਹੀ, I'm not trying to dance, I'm not trying to do anything now, ਮੈਂ just live ਕਰ ਰਹੀ ਹਾਂ, this is just who I am. ਉਹ ਜਿਹੜਾ Insta TikTok ਹੈ, ਹਾਂਜੀ, I guess TikTok ਦੇ ਤੁਹਾਡੇ ਜਿਹੜੇ against and hate ਹੈ, TikTok ਜ਼ਿਆਦਾ hate ਹੁੰਦਾ ਮੈਨੂੰ. ਕਦੋਂ start ਕੀਤਾ TikTok ਵਗੈਰਾ? You know what, TikTok, actually I was going back to my TikTok, ਮੈਂ ਪਹਿਲੀ TikTok high school ਦੇ ਵਿੱਚ ਬਣਾਈ ਸੀ. That's how long TikTok's been around. Always some stupid dance like Damn Daniel, I don't know, something like that, right? I think I always made videos on TikTok. I think COVID ਤੇ ਮੈਂ ਜ਼ਿਆਦਾ ਥੋੜੀ ਜਿਹੀ ਪੋਪੂਲਰ ਹੋ ਗਈ ਸੀ, ਕਿਉਂਕਿ ਹੋਰ ਕੀ ਸੀ ਕਰਨ ਵਾਸਤੇ COVID ਟਾਈਮ ਤੇ ਵੀਡੀਓ ਬਣਾਉਣ ਦੇ ਵਗੈਰਾ, right? That's all it. So I think people that already knew me started knowing me again, right? ਕਿਉਂਕਿ ਮੈਂ ਥੋੜਾ ਜਿਹਾ ਸਟਾਪ ਕਰਤਾ ਸੀ ਕੰਮ ਕਰਕੇ. So I think COVID I got more popular. 2020? Yeah, I got more again. So ਮੇਰਾ already run ਹੈਗਾ ਸੀ, and then I got popular again, right? ਫਿਰ ਮੂਵੀਆਂ ਆ ਗਈਆਂ, then the music videos. Then I did something like commercials and stuff in Hollywood and stuff. What's the most hateful, like ਲੋਕਾਂ ਨੇ ਸਭ ਤੋਂ ਜ਼ਿਆਦਾ ਤੁਹਾਡੇ ਅਗੇਂਸਟ ਆ ਕੇ ਜਿਹੜੀ ਹੇਟ ਆਉਂਦੀ ਆ, ਉਹ ਕਿਹੜੀ ਗੱਲੋਂ ਆਉਂਦੀ ਆ? What I think is that ਇਹ ਕਿੱਦਾਂ ਕਹਿ ਕਿਵੇਂ ਸਕਦੀ ਆ, you know what I mean? like ਜਦੋਂ ਮੈਂ I think ਉਹ like ਆਪਦੇ ਆਪ ਨੂੰ ਇਹ ਸਮਝਦੀ ਕੀ ਹੈ type of comments. That's what it feels like ਸਮਝਦੀ as in? like I think my confidence really pisses up and off. I think that's what it is, right? Like ਇੰਨੀ ਅਸੀਂ ਇਹਨੂੰ ਗਾਣਾ ਕੱਢਦੇ ਆ ਫਿਰ ਵੀ ਹਟਦੀ ਨਹੀਂ ਹੈਗੀ, like that's what I think it really is. ਕਿਉਂਕਿ ਮੈਨੂੰ I number one thing they always just say is gusty, or the only comment that makes maybe because even confidence, ਜਾਂ ਫਿਰ maybe ਜਿਹੜੀ ਗਾਲ ਹੈ ਕਿਸੇ ਕੁੜੀ ਦੇ ਮੂੰਹ ਤੋਂ ਨਿਕਲਦੀ ਨਹੀਂ ਛੇਤੀ, ਜਿਵੇਂ ਜੈਸਮੀਨ ਆ, ਜਿਵੇਂ like ਮੈਂ ਭੈਣ ਚੋ ਕਰਦੀ ਰਹਿੰਦੀ or like that. yeah, maybe ਉਹ ਚੀਜ਼ ਛੇਤੀ ਟ੍ਰਿਗਰ ਕਰ ਜਾਂਦੀ ਹੈ ਵੀ ਉਹ ਆ ਕੀ ਹੋਇਆ, ਜੈਸਮੀਨ ਦਾ, ਪਰ ਉਹੀ ਚੀਜ਼ ਲੋਕਾਂ ਨੂੰ ਅਟਰੈਕਟ ਕਰਦੀ ਆ, ਮੁੰਡੇ ਕਰਦੇ ਨੇ ਆਨਲਾਈਨ, ਉਹੀ ਥਿੰਗ ਅਟਰੈਕਟ ਕਰਦੀ ਆ, like it goes both ways for me. even ਤੁਸੀਂ ਗੱਲ ਕੀਤੀ ਨਾ ਵੀ ਕਿੰਨੇ ਉਹ ਆਪਣੇ ਵਾਈਨਸ ਜਾਂ ਫਨੀ ਵੀਡੀਓਜ਼ ਜਿਹੜੀ ਫੁੱਲ ਔਨ ਐਡਲਟ ਸੀਨ ਵੀ ਐਡਲਟ ਗਾਲਾਂ ਇਹ ਉਹ ਮੁੰਡੇ ਕਰਨ, ਇਟਸ ਆਲ no problem, even with the pug. yeah, ਉਹ ਭੈਣ ਦੀ ਬੜਬੜ ਕੁੱਤੇ ਸੀ, ha everyone's like ha right? ਅੰਕਲ ਕਰਦਾ ਸ਼ਰਾਬ ਪੀਂਦਾ, ਇੰਨੀਆਂ ਗੰਦੀਆਂ ਕਲਾ ਵਾਇਰਲ ਵੀਡੀਓ. ਮੈਂ ਮਾੜਾ ਜਿਹਾ like funny ਭੈਣ ਚੋਦ ਕਿਹਾ ਤਾਂ oh my god fatherless behavior, like father ਨਹੀਂ ਸਿਖਾਇਆ like you know what I mean, like what do you mean? but ਮੈਂ ਏਦਾਂ like it's just for me, ਮੈਂ always like ਮੇਰੀ personality always tomboy ਰਹੀ ਹੈ, right? so that's just how I always talk. ਮੇਰੀ ਮੰਮੀ ਮੇਰੇ you know ਮਾਰਦੀ ਹੁੰਦੀ ਜਦੋਂ ਮੈਂ ਭੈਣ ਚੋਦ ਕਹਿੰਦੀ ਹਾਂ, it's not like ਮੇਰੀ ਮੰਮੀ ਕਹਿੰਦੀ ਕਿਆ ਕਰ ਗੁੱਸੇ ਹੁੰਦੇ ਆ, but that's just me, right? I've always been a tomboy. but ਇਹੀ ਗੱਲ ਜਿਹੜੀ ਭੈਣ ਚੋਦ ਕਹਿਣੀ attract ਕਰਦੀ ਆ ਲੋਕਾਂ ਨੂੰ, that's the funny part about exactly. it. yeah, that's what attracts them. like in India ਵਾਲੇ ਜਿਹੜੇ ਨੇ ਉਹ ਲਵ ਕਰਦੇ ਨੇ, ਕਿਉਂਕਿ I don't look like I would, ਮੈਂ ਇੱਦਾਂ ਬੋਲਦੀ ਹਾਂ, right? ਉਹਨਾਂ ਨੂੰ like ਇਹ ਕਿੱਥੋਂ ਸਿੱਖੀ, ਕਿੱਥੋਂ ਆ, especially Hindi speaking, ਅਰੇ ਭੈਣ ਚੋਦ ਇਹ ਕਹਾਂ ਸੇ ਬੋਲ ਰਹੀ ਹੈ, ਇਹ ਭੈਣ ਚੋਦ ਇਹ ਕੌਣ ਆ, ਲੱਗਦੀ ਕੈਸੀ ਹੈ? yeah, but I don't know, I think the hate. do you think some portion
are genuinely caring for you ਕਿ ਨਾ ਬੋਲੇ ਗਾਲਾਂ ਨਾ ਕੱਢੇ ਚੰਗਾ ਨਹੀਂ ਲੱਗਦਾ ਬਿਨਾਂ ਗਾਲਾਂ ਦੇ ਵੀ maybe a small portion, maybe like uncles and like, you know, ਜਿਹੜੇ ਥੋੜੇ ਜਿਹੇ ਵੱਡੇ ਹੁੰਦੇ ਆ, yeah, a little bit, ਮੰਮੀ ਕਹਿੰਦੀ ਹੁੰਦੀ ਹੈ like uncles and stuff, but I think at this point ਲੋਕ ਮੇਰੀ personality ਜਾਣਦੇ ਨੇ, so I don't think ਉਹ ਦਿਨ so you say that's what you are? That's just, I mean, I'm not a pancho. but you don't mind saying that and all? I mean, I don't mind saying, I mean, I'm not going to go out to my uncle or auntie, be like, auntie, pancho, roti banao. Like, I'm not going to say something like that. Yeah. I say it's just like, maybe just carefree personality, you know what I mean? Like, I don't really mean any harm by it. Carefree means, I would have this. If you want to answer it, you can. If you don't, you cannot. ਇੱਕ ਹੁੰਦਾ ਵੀ ਕਹਿ ਦੇਣਾ ਕੇਅਰ ਫਰੀ ਮੀਨਸ ਕਿ ਚਲੋ ਗੱਲ ਹੋ ਰਹੀ ਹੈ ਜਿਵੇਂ ਅਸੀਂ ਕਰਦੇ ਹਾਂ ਸਾਡੇ ਮੂੰਹ ਚੋਂ ਨਿਕਲ ਜਾਂਦਾ ਭੈਣ ਚੋ ਫੱਕ ਇਹ ਵੋ ਬਟ ਇੱਕ ਹੁੰਦਾ ਕਿ ਗੱਲ ਹੀ ਉੱਥੋਂ ਪਿਕ ਹੋਣੀ ਜਦੋਂ ਤੁਸੀਂ ਉਹ ਗੱਲ ਹੀ ਉੱਥੋਂ ਟ੍ਰਿਗਰ ਚੱਕ ਰਹੇ ਹੋ ਲੋਕਾਂ ਦੀ ਇਹ ਪ੍ਰੋਬਲਮ ਆਉਂਦੀ ਹੈ ਕਿ ਸਿਰਫ ਗੱਲ ਇੱਥੋਂ ਹੀ ਕਿਉਂ ਚੱਕ ਗਈ ਜਿਵੇਂ ਉਹ ਗਸਤੀ ਇਹ ਵਾਲੀ ਵੀਡੀਓ ਸੀ ਬਟ ਤੇਰੀ ਮਾਂ ਗਸਤੀ ਤੇਰੀ ਭੈਣ ਆਈ ਡੋਨਟ ਨੋ ਮੇਬੀ ਤੁਸੀਂ ਉਹ ਕਮੈਂਟਸ ਤੁਹਾਨੂੰ ਇੰਨੇ ਜ਼ਿਆਦਾ ਆ ਰਹੇ ਨੇ ਤੁਹਾਨੂੰ ਚੀਜ਼ ਬਾਦਰ ਕਰ ਰਹੀ ਹੈ ਜਸਟ ਟੂ ਸਟਾਪ ਦੈਟ ਯੂ ਆਰ ਗੋਇੰਗ ਫॉर दैट ਬਟ ਹਾਊ ਇਜ਼ the gusty one anything that one was ਉਹ ਤਾਂ ਮੈਂ like you ਜਿਹੜੀ ਉਹ ਗਸਤੀ ਵੀਡੀਓ ਸੀ ਉਹ ਮੇਰੀ ਫਰੈਂਡ ਨਾਲ ਅਸੀਂ ਬੈਠੇ ਸੀ ਰਾਈਟ ਅਸੀਂ ਜੋਕਿੰਗ ਕਰ ਰਹੇ ਸੀ I was like ਯਾਰ ਮੈਂ ਉੱਥੇ I can be in a suit ਅੰਮ੍ਰਿਤ ਛਕ ਤੇ ਇੱਦਾਂ ਕਰਾਂ ਮੈਨੂੰ ਫਿਰ ਵੀ ਗਸਤੀ ਕਹਿਣਗੇ like that's we were just doing a joke right ਤੇ ਜੈਸਮਿਨ ਸਾਨ ਨਾਲ ਵੀ ਮੈਂ ਗੱਲ ਕੀਤੀ ਸੀ ਉਹਨੂੰ ਵੀ ਕਹਿੰਦੀ ਮੈਨੂੰ ਵੀ ਕਰਦੇ ਰਹਿੰਦੇ ਕਹਿੰਦੀ ਮੈਂ ਇੰਨੀ ਵਧੀਆ ਗਾਣਾ ਪਾਉਂਗੀ ਤੇ ਮੈਨੂੰ ਕਹਿਣ ਲੱਗ ਜਾਣਗੇ I'm like dude that's just what they do right so ਮੈਂ jokingly ਆਪਦੀ ਫਰੈਂਡ ਨਾਲ ਬੈਠੀ ਸੀ ਮੈਂ ਕਿਹਾ ਮੇਰਾ ਜੀ ਕਰਦਾ ਉਹਨਾਂ ਨੂੰ ਕਮਾ ਤੇਰੀ ਮਾਂ ਗਸਤੀ ਜਰਾ ਤੇ ਫਿਰ ਮੈਂ ਕਿਹਾ you know what ਮੈਂ ਵੀਡੀਓ 'ਚ ਹੀ ਪਾ ਦੇਣੀ ਆ right I was like fuck it like for all the ਕੁੜੀਆਂ ਜਿਨ੍ਹਾਂ ਨੂੰ ਸੁਣਨੀਆਂ ਪੈਂਦੀਆਂ ਨੇ ਇਹ ਗੱਲਾਂ ਉਹਨਾਂ ਵਾਸਤੇ ਆ ਇਹ ਗੱਲ right but that was honestly I mean I wasn't gussy it was just funny right ਤੁਸੀਂ ਸਾਰਾ ਦਿਨ ਮੈਨੂੰ ਕਹਿੰਦੇ ਰਹਿੰਦੇ ਹੁਣ ਮੈਂ ਤੁਹਾਨੂੰ ਕਹਿ ਤਾ ਤੁਹਾਡੀ ਗਲੀ ਦੀ ਗਾਂ ਨੂੰ ਕਹਿ ਤਾ so what right like ਤੁਸੀਂ ਮੈਨੂੰ that's like kind of again you know the recipe to Oh, I already knew what that was going to do, right? But actually, a lot of people thought it was funny. Then a lot of guys were like, it's not gusty, it's gusty. It doesn't fucking matter. Fuck, whatever. Same cheese, right? Gusty, gushed, whatever. But so you were coming ki ye cheez pehla lokan vallo aayi it was never you. It was never me, right? So like for me pehla main kade I never really I mean I did say pancho like undercover with my friends ha ha he right? Obviously we all do. Yeah, nobody can ਜੇ ਕੋਈ ਪੰਜਾਬ ਚ ਹੈਗਾ ਇਹ ਨਾ ਕੋਈ ਕਹਦੇ ਅਸੀਂ ਤਾਂ ਗਾਲਾਂ ਨਹੀਂ ਕੱਢਦੇ ਆ ਯਾਰ ਸਹੀ ਕੱਢਦੇ ਆ like all the time like I you know I grew up around kabaddi players all I heard was Madi this Panti this blah, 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 right but I don't say those India words. ਦਾ ਕਿਸ level ਦਾ god of now new god of cricket after every wicket after every century he be like oh really Virat Kohli yeah but God forbid right but no so I mean I never say the other god maybe I might say PDL but not say the word yeah but I know but ਮੇਰੇ ਜਦੋਂ ਮੈਂ online ਇੱਕ ਦਿਨ ਸੀ ਮੈਥੋਂ ਗਲਤੀ ਨਾਲ you know what PDL right yeah it took me some time to process what actually but I don't say it I just say PDL but ਮੇਰੇ ਇੱਕ ਦਿਨ ਵੀਡੀਓ ਚੋਂ ਗਲਤੀ ਨਾਲ ਨਿਕਲ ਗਿਆ ਸੀ ਮੂੰਹ ਚੋਂ right so then it just worked for me right I was like okay so ਮੈਂ ਕੱਢ ਸਕਦੀ ਚਲੋ ਕੱਢ ਲੈਂਦੀ ਆ but I literally it just comes out so ਪਹਿਲਾਂ ਮੈਂ ਕੱਟ ਕਰ ਦਿੰਦੀ ਸੀ ਹੁਣ ਮੈਂ ਕੱਟ ਨਹੀਂ ਕਰਦੀ right but it can have a negative effect too because ਕਈ ਮੁੰਡਿਆਂ ਨੂੰ ਨਹੀਂ ਚੰਗਾ ਲੱਗਦਾ right like they're like oh ਅਸੀਂ ਨਹੀਂ ਇਹਦੇ ਨਾਲ ਗੱਲ ਕਰਨੀ ਉਹ ਨਾ ਕਰੋ ਫਿਰ ਕੋਈ ਗੱਲ ਨਹੀਂ ਮੈਂ ਤਾਂ exactly ਇਹੀ ਇਸੇ ਚੀਜ਼ ਤੇ ਅੱਗੇ ਆਉਣਾ ਸੀਗਾ don't you think so it would be affecting your future too and what if nobody ਕੋਈ ਪਿਓ ਨਹੀਂ ਚਾਹੁੰਦਾ ਵੀ ਉਹਨਾਂ ਦੇ ਬੱਚੇ ਐਵੇਂ ਗਾਲਾਂ ਕੱਢਦੇ ਫਿਰਨ ਅੰਦਰੋਂ ਅੰਦਰੀ we all know they would but what do you think ਕਿ ਮੇਰੀ ਮੰਮੀ ਨਹੀਂ ਲਾਈਕ ਕਰਦੀ obviously ਮੇਰੀ ਮੰਮੀ ਕਹਿੰਦੀ ਰਹਿੰਦੀ obviously she would be asking ਕੱਲ ਨੂੰ ਤੇਰੇ ਬੱਚੇ ਕੱਢਣਗੇ ਫਿਰ yeah don't you think you're influencing others too I mean there's so many other worse things to be influenced by my one banjo isn't going to do anything you know what I mean not even forget about people yourself ਵੀ ਤੁਸੀਂ ਇਸ ਚੀਜ਼ ਨੂੰ ਕੈਰੀ ਫਾਰਵਰਡ ਤੁਸੀਂ ਦੇਖੋ ਵੀ I should be stop ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਹਾਂ ਜਦੋਂ ਲੋਕੀ ਰੋਕੇ ਉਦੋਂ ਮੈਂ ਰੁਕ ਜੂੰਗੀ yeah probably ਜਦੋਂ ਲੋਕੀ ਰੋਕ ਕੇ ਮੈਂ ਰੁਕੀ ਪਰ ਲੋਕਾਂ ਨੂੰ your take ਕਿ ਕੱਲ ਨੂੰ imagine if you'll be having kids if I was having kids honestly I would want them to be whoever they want to be but I would be like respectfully raida you know what I mean I would tell them you know ਇਹਨਾਂ ਨੂੰ ਨਹੀਂ ਕਹੀਦਾ ਇੱਦਾਂ ਨਹੀਂ ਕਹਿੰਦੇ ਜੇ ਕਹਿਣੀ ਆ ਮੇਰੇ ਮੂਹਰੇ ਵੀ ਨਹੀਂ ਕਹੀਦਾ ਆਪਦੇ ਕੋਲ ਹੀ ਕਹੀ you know what I mean I would probably say that right obviously ਮੇਰੇ ਕੋਲੇ ਬੱਚੇ ਹੈ ਨਹੀਂ so I can't really say anything
but I would never want my kids not to be something they don't want to be, or I want them to be authentically themselves, but respect yourself. I can say panchod all day long, but मैं अपनी मम्मी नू कदे इदां नहीं गल करनी, मैं कदे किसी बजुर्ग नाल नहीं इदां गल करनी, मैं always respectfully जी हाँ जी everything कहना, right? Just because online मेरी personality इदां दी है, इदां मतलब नहीं हैगा मेरे कोल self respect है नहीं, मैनू पता time and place की है, right? So I think that's what I would tell my kids, right? Because these are the only two things which are bashing you out, ਗਾਲਾਂ ਤੇ ਕੱਪੜੇ ਬਾਰੇ ਆਪਾਂ ਆਲਰੇਡੀ ਗੱਲ ਕਰ ਰਹੇ ਹਾਂ ਕਿ it goes from honestly ਜਿੰਨੀਆਂ ਕੱਪੜੇ ਬਾਰੇ ਜਿੰਨਾ ਕਹਿੰਦੇ ਗਾਲਾਂ ਬਾਰੇ ਨਹੀਂ ਕਹਿੰਦੇ it's more about the ਗਾਲਾਂ ਤਾਂ ਹਲੇ like ਚੱਲ ਜਾਂਦਾ ਮੈਥੋਂ, ਕੱਪੜੇ ਬਾਰੇ ਨਹੀਂ ਹਟਦੇ ਹੈਗੇ ਹਨਾ, ਤੇ ਕੱਪੜੇ ਬਾਰੇ ਜਾਂ ਜਿਵੇਂ like ਮੈਂ joking ਕਰਦੀ ਹਾਂ, oh ਹੁਣ ਤੂੰ 40 ਸਾਲ ਦੀ ਹੋ ਗਈ ਹਟ ਜਾ, like first of all I'm not even 40 ਸਾਲ ਦੀ, but like ਆਂਟੀ ਇਹ ਉਹ ਇੱਦਾਂ ਦੀਆਂ ਗੰਦੀਆਂ ਗੱਲਾਂ ਕਰਨੀਆਂ, right? Like those kind of things, ਮੈਨੂੰ degrading ਗੱਲਾਂ ਕਰਨੀਆਂ, it's more degrading than the gala, to be honest. It's not mostly about the gala on it, it's more about ਕਿਵੇਂ ਮੈਂ ਲੱਗਦੀ ਹਾਂ, ਮੈਂ ਕੀ ਕਰਦੀ ਹਾਂ, ਮੈਂ ਕੀ ਸਮਝਦੀ ਹਾਂ ਆਪਦੇ ਆਪ ਨੂੰ, those are the most worst comments. ਹੁਣ ਜਦੋਂ ਮੇਰੇ ਡੈਡੀ ਦੀ ਡੈਥ ਹੋ ਗਈ, ਹੁਣ ਇੱਦਾਂ ਦੇ fatherless behavior, fatherless ਹੁਣ ਆਹ ਨਵਾਂ ਚੱਕਿਆ ਹੋਇਆ ਇਹਨਾਂ ਨੇ, so it's always something, right? ਜੇ ਮੈਂ ਗਾਲਾਂ ਕੱਢਦੀ ਜੇ ਗਾਲਾਂ ਬੰਦ ਵੀ ਕਰਦੀ there's always going to be something, so I might as well just do whatever I want to do, see whatever I want to say, right? Yeah, so if you want to know the worst comment that I've ever got, I think it was ਜਦੋਂ ਮੈਂ ਪਹਿਲੀ ਵਾਰੀ cancel ਹੋਈ ਸੀ, I'm not gonna say why, they said that they want to cut my mom's throat and my throat and put it at the Harmandir Sahib. That's what they said. That was the worst comment. Over Sikhi, somebody that was a Sikh, Singh Pagala, yeah, ਤੇ ਇਹੋ ਜਿਹੀ ਗੱਲਾਂ ਸੁਣ ਕੇ like I don't ever say anything like that online for me to deserve those kind of words, ਹੈ ਨਾ, ਮੈਂ ਥੋੜੀ ਕਦੇ ਕਿਹਾ ਇੱਦਾਂ ਦੀਆਂ ਚੀਜ਼ਾਂ, so ਆਪਾਂ ਜਦੋਂ ਅੱਗੇ ਪਹਿਲਾਂ ਗੱਲ ਕਰਦੇ ਸੀ ਰਿਲੀਜਨ ਬਾਰੇ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਰਿਲੀਜਨ ਤੋਂ ਪਰੇ ਲੈ ਕੇ ਜਾਂਦੀਆਂ ਨੇ, ਰਾਈਟ? ਲਾਈਕ ਜਦੋਂ ਤੁਸੀਂ ਸਿੱਖਣਾ ਵੀ ਨਹੀਂ ਮੰਗਦੇ, ਕਰਨਾ ਵੀ ਨਹੀਂ ਮੰਗਦੇ ਗੱਲ, ਲਾਈਕ ਕਦੇ ਮੈਂ ਡਰ ਜਾਂਦੀ ਹਾਂ, ਲਾਈਕ ਲੈਟਸ ਸੇ ਇਟਸ ਅ ਸਿੱਖ ਹਾਲੀਡੇ, ਮੈਂ ਕਵਾਂ ਜਾਂ ਨਾ, ਡਰ ਲੱਗਦਾ, ਜੇ ਗਲਤੀ ਨਾਲ ਇੱਕ ਵੀ ਵਰਡ ਗਲਤ ਹੋ ਗਈ ਬਸ ਹੋ ਗਿਆ ਕੰਮ, ਰਾਈਟ? ਸ਼ੁਡਨਟ ਬੀ ਲਾਈਕ ਦੈਟ, ਰਾਈਟ? ਇੱਦਾਂ ਦੀ ਗੱਲ ਥੋੜ੍ਹੀ ਹੋਣੀ ਚਾਹੀਦੀ ਹੈ. ਸੋ ਆਈ ਥਿੰਕ ਇਸੇ ਗੱਲ ਤੋਂ ਸਿੱਧੂ ਨੇ ਕਿਹਾ ਸੀ ਨਾ, ਪੱਗ ਇਕੱਲੀ ਤੁਹਾਡੀ ਥੋੜ੍ਹੀ ਮੇਰੀ ਵੀ, ਪੱਗ ਮੈਂ ਵੀ ਬੰਨੀ ਹੈ ਇਕੱਲੀ ਤੁਹਾਡੇ, ਜਿੰਨਾ ਨਾ ਧਰਮ ਜਿੰਨਾ ਤੁਹਾਡਾ ਆ ਸਾਡਾ ਵੀ ਨਹੀਂ, ਪਰ ਉਹ ਸਮਝਦੇ ਇਕੱਲਾ ਸਾਡਾ, ਲਾਈਕ ਮੈਨੂੰ ਆਲਵੇਜ਼ ਕਹਿੰਦੇ ਆ ਲੀਵ ਆਰ ਕਲਚਰ ਦੈਨ, ਲੀਵ ਆਰ ਰਿਲੀਜਨ ਦੈਨ, ਮੈਂ I can't just erase my identity, you know what I mean? But that's going back to that topic, like going back to the comments and things like that. The worst comments I get are from religious people, fake religious people, ਕਿਉਂਕਿ ਜਿਹੜੇ ਸੱਚੀ religious ਹੁੰਦੇ ਇੱਦਾਂ ਦੀਆਂ ਗੱਲਾਂ ਨਹੀਂ ਕਰਦੇ. They might explain you or tell you the references. ਉਹ ਜਾ ਉਹਨਾਂ ਨੂੰ ਮੈਂ ਕੁਛ ਕਰਦੀ ਨਹੀਂ, ਜਾਂ ਮੇਰਾ ਲੈਣਾ ਦੇਣਾ ਨਹੀਂ ਉਹਨਾਂ ਦੇ ਨਾਲ, ਉਹਨਾਂ ਦੀ ਕਮਿਊਨਿਟੀ ਡਿਫਰੈਂਟ ਹੈ. ਜਿਹੜੇ religious ਲੋਕ ਹੈ, why are they going to be on Joty Kay's page? Like I'm not your audience, you're not my audience, you know what I mean? Meri audience ਹੈਗੀ ਆ people that probably my age mostly look, right? My audience meri different ਹੈ, ਜਿਹੜੇ real religious ਲੋਕ ਹੈ, they have no business being on my page, even on social media. Yeah, ਗਲਤੀ maybe ਗਲਤੀ ਨਾਲ ਆ ਜਾਂਦੇ ਹੋਣੇ, but I don't think like I'm the target, you know, they're my target audience, right? So ਜਿਹੜੇ ਕਰਦੇ ਹੁੰਦੇ, I think ਉਹਨਾਂ ਨੂੰ ਬਸ ਰੀਜ਼ਨ ਚਾਹੀਦਾ ਹੁੰਦਾ ਕਿਸ ਨੂੰ ਗਲਤ ਕਹਿਣਾ, right? Have ever extremely religious person ਜਦੋਂ ਤੁਹਾਡੇ ਨਾਲ one on one ਮਿਲਿਆ ਉਦੋਂ ਕੁਛ ਐਵੇਂ ਦੀ ਗੱਲ ਰਹੀ ਹੈ, ਕੁਛ ਕਿਵੇਂ ਦਾ ਐਕਸਪੀਰੀਅੰਸ ਸੀਗਾ? ਫੈਮਿਲੀ 'ਚ ਵੀ ਹੁੰਦੇ ਨੇ ਐਵੇਂ ਦੇ, ਮਤਲਬ ਆਈਡੀਅਲ ਰਿਲੀਜੀਅਸ ਨਾ, ਸਾਡੇ ਕੋਲ ਏਡੀ ਵੱਡੀ ਫੈਮਿਲੀ ਨਹੀਂ ਲਾਈਕ ਟੂ ਟਾਕ ਟੂ, ਬਟ ਆਈ ਥਿੰਕ ਮੇਰੇ ਨਾਲ ਰਿਲੀਜੀਅਸ ਪਰਸਨ, ਆਈ ਥਿੰਕ ਉਹਨਾਂ ਨੇ ਕਿਹਾ ਸੀ ਐਕਚੁਅਲੀ ਰੀਅਲੀ ਗੁੱਡ ਥਿੰਗ ਦੈਟ ਮੈਂ ਅਗਰੀ ਨਹੀਂ ਕਰਦਾ ਜਿਹੜੇ ਲੋਕ ਤੈਨੂੰ ਗਲਤ ਕਹਿੰਦੇ ਨੇ, there's like ਇਹ ਆਪਣੀ ਸਿੱਖੀ ਦੀ representation ਨਹੀਂ ਹੈਗੀ. That's what he told me. I remember him talking to me. He's like, he was a young one, yeah, older. He's like, so please ਪੁੱਤ ਤੁਸੀਂ ਆਏ ਨਾ ਸੋਚੋ ਸਾਰੇ ਸਿੱਖ ਇੱਦਾਂ ਦੇ ਹੁੰਦੇ ਆ. Because I had said something one time that ਮੈਂ ਆਪਦਾ ਕੜਾ ਲਾ ਦੇਣਾ, ਮੈਨੂੰ ਗੁੱਸਾ ਚੜਿਆ ਸੀ, right? I was like, I don't even want to represent anymore. ਹੁਣ ਤਾਂ ਮੈਂ ਪਾਉਣੀ ਆ. ਤੇ ਉਹ ਕਹਿੰਦੇ don't like ਪੁੱਤ ਇੱਦਾਂ ਨਹੀਂ, ਇਹ ਨਹੀਂ representation ਹੈਗੀ ਆਪਣੇ, ਹੈ ਨਾ? It's like sure ਤੂੰ ਕੋਈ ਤੂੰ ਮਾੜਾ ਜਿਹੀ like mistake ਕੀਤਾ ਆ, ਪਰ ਇਹਦਾ ਆਏ ਮਤਲਬ ਨਹੀਂ ਹੈਗਾ that ਤੂੰ ਗਲਤ ਹੈ, ਤੂੰ wrong ਹੈ, ਇੱਦਾਂ ਦੀ ਗੱਲਾਂ ਤੂੰ deserve ਨਹੀਂ ਕਰਦੀ. And then he had told me, he's like, ਸਿੱਖੀ ਸਿੱਖਣ ਵਾਸਤੇ ਆ, right?
Sikhi teacher, he's like, you're supposed to be a teacher, you're supposed to be a learner. He's like, the whole Sikhi is about learning, है ना. ਤੇ ਇੰਨੇ ਪਿਆਰ ਨਾਲ ਮੈਨੂੰ ਸਮਝਾਇਆ ਸੀ ਤਾਂ it made me think like, okay, there's still hope in Sikhi, right? Okay, ਫਿਰ ਮੇਰਾ ਜੀ ਕੀਤਾ, like ਮੈਂ ਕਿਹਾ thank you so much, ਹੈ ਨਾ. ਮੈਂ ਕਿਹਾ ਕਿਉਂਕਿ ਮੇਰਾ ਵਿਸ਼ਵਾਸ ਉੱਡ ਗਿਆ ਸੀ, like I did, right? ਮੈਂ ਕਿਹਾ ਮੇਰਾ ਜੀ ਕਰਦਾ ਸੀ ਮੈਂ ਕੁਛ ਨਾ ਕਵਾਂ. He said ਨਹੀਂ, he's like, ਜਿਹੜੀ ਤੂੰ ਛੋਟੀ ਜਿਹੀਆਂ ਚੀਜ਼ਾਂ ਪੋਸਟ ਕਰਦੇ ਕੋਈ ਤਾਂ ਦੇਖੂਗਾ, like if I repost something about Sikhi or something, ਕਿਸੇ ਨੂੰ ਤਾਂ ਦਿਸੂਗਾ, right? And like I have a good reach or whatever. He's like, ਆਪਦੀ ਕੌਮ ਨੂੰ ਭੁੱਲੀਦਾ ਨਹੀਂ ਹੁੰਦਾ just because a couple bad apples. That's what he told me. So to me, that was the best thing I ever heard, because he was saying like, even if you're wrong, ਉਹ ਜ਼ਿਆਦਾ ਗਲਤ ਨੇ ਤੈਨੂੰ ਇੱਦਾਂ ਕਹਿਣ ਵਾਸਤੇ, right? He said, he didn't say you're right. ਮੈਨੂੰ ਕਿਹਾ ਸੀ ਮੈਂ wrong, yeah, but I mean ਕਿਹਾ ਸੀ that ਉਹ ਸਹੀ ਨਹੀਂ ਹੈਗੇ ਜਿਹੜੇ ਕਹਿੰਦੇ ਨੇ. So I think that was one of the best things that I heard. And he even followed me. Yeah, he even followed. He's like, ਮੈਂ ਤੈਨੂੰ follow ਕਰਦਾ ਆ. He's like, I think ਤੇਰਾ ਦਿਲ ਚੰਗਾ ਆ, you know, you just need some good guidance or whatever. I'm like, okay, cool, like, you know, you see me, ਤੁਸੀਂ ਮੈਨੂੰ ਦੇਖਦੇ ਹੋ, like ਤੁਹਾਨੂੰ ਪਤਾ that ਮੈਂ like ਗਲਤ ਨਹੀਂ ਕਹਿਣ ਦੀ ਕੋਸ਼ਿਸ਼ ਕਰ ਰਹੀ, right? Like I'm just, maybe I don't have guidance, or ਕਦੇ ਮੈਂ ਗੁੱਸੇ 'ਚ ਕਹਿ ਦਿੰਦੀ ਹਾਂ ਕੁਛ ਦਿਲੋਂ, right? ਗਲਤ ਨਿਕਲ ਜਾਂਦਾ ਆ, but I'm a human being at the end of the day. ਮੈਂ ਮਸ਼ੀਨ ਤਾਂ ਹੈ ਨਹੀਂ, ਹੈ ਨਾ. ਕੁਛ ਤਾਂ ਮੇਰੇ, ਜੇ ਮੈਂ 10 ਸਹੀ ਚੀਜ਼ਾਂ ਕਹੀਆਂ ਇੱਕ ਤਾਂ ਗਲਤ ਨਿਕਲੂਗੀ, ਜੇ 10 ਗਲਤ ਕਹੀਆਂ ਇੱਕ ਵੀ ਸਹੀ ਨਿਕਲੂਗੀ, right? Kind of like Andrew Tate. Oh, he says ਬਕਵਾਸ all day long. ਇੱਕ ਵਧੀਆ ਗੱਲ ਕਹਿ ਦਿੰਦਾ, ਸਾਰੇ ਉਹਨੂੰ wow, he's so, my God, smart, right? If somebody's bullshitting you 24 hours, ਇੱਕ ਤਾਂ ਵਧੀਆ ਗੱਲ ਨਿਕਲੂਗੀ. Vice versa. ਜੇ ਮੈਂ ਸਾਰਾ ਦਿਨ ਚੰਗੀ ਗੱਲ ਕਹਿਣੀ, ਕੁਛ ਤਾਂ ਗਲਤ ਮੇਰੇ ਤੋਂ maybe ਨਿਕਲੂਗਾ, right? ਆਪਾਂ human ਆ every day. ਇੱਕ last ਥੋੜਾ ਜਿਹਾ, but this is the biggest and this is the most extreme question which goes against you, so yeah, we'll be making a reel out of it. And this is this ਕਿ ਹੋ ਸਕਦਾ, ਜਿੱਦਾਂ ਤੁਸੀਂ ਆਲਰੇਡੀ ਕਹਿ ਹਟੇ ਹੋ ਕਿ ਮੇਰੇ ਕੋਲ ਸਪਾਈਸ ਹੈ, ਮੈਨੂੰ ਪਤਾ ਹੈ ਕਿੱਦਾਂ ਹੋ ਸਕਦਾ ਤੁਸੀਂ ਇਹ ਗਾਲਾਂ ਤੇ ਜਿਹੜੇ ਕੱਪੜਿਆਂ ਦਾ ਕਮੈਂਟਸ ਆਉਂਦੇ ਨੇ, ਮੇਬੀ ਤੁਸੀਂ ਉਹ ਜਾਣ ਕੇ ਕਰਦੇ ਹੋ ਸੋ ਦੈਟ ਟੂ ਗੈਟ ਕਲਾਊਡ ਮੋਰ ਰੀਚ, ਹੋਰ ਲੋਕਾਂ ਤੱਕ ਜਾਵਾਂ ਤੇ ਮੇਬੀ ਮੈਨੂੰ ਮੇਰਾ ਕੰਮ ਐਵੇਂ ਚੱਲੇ. What's your No, the way I dress is the way I dress regardless. Actually, every day I dress like this, but like kade, you know, party beach, you know, I work really hard for my body. If people know, मैं वो workout करदी हूँ, मैं actually मोटी हुंदी सी, so you know, यही body है मेरे कोले, जितना चर कर सकते हैं, थोड़ा जा less show off the abs, but no, I never post pictures for clout. I already know I have that clout, if you think about it. Now, videos ਜਿਵੇਂ ਤੁਸੀਂ ਕਹਿੰਦੇ ਹੋ, if I ever say anything, ਜਿਹੜੀਆਂ like viral ਹੋਈਆਂ ਨੇ, like about like ਜਿਹੜੀ ਮੈਂ ਗਲਤੀ ਨਾਲ ਕਿਸ ਨੂੰ ਕਹਿਣੀ ਆ or something, that's always on accident, always. Always ਮੇਰੇ ਨਾਲ ਇੱਦਾਂ ਹੁੰਦਾ, ਜਿਹੜੀਆਂ videos ਮੈਨੂੰ ਲੱਗਦੀਆਂ ਨਹੀਂ viral ਹੋਣੀਆਂ ਉਹੀ ਹੁੰਦੀਆਂ ਨੇ, like, and I'm like shit, you know what I mean? ਜਿਵੇਂ ਮੇਰੀ ਸਭ ਤੋਂ viral video ਹੋਈ ਸੀ ਤਾਂ ਮੈਂ ਕਿਸੇ ਨੂੰ response ਕੀਤਾ ਕਿਉਂਕਿ ਉਹ ਮੈਨੂੰ ਕਹਿੰਦਾ ਮੈਂ ਮੇਕਅਪ ਜ਼ਿਆਦਾ ਲਾਇਆ ਸੀ, right? And I was like, teri saale dukhdi or something like that. Yeah, but I didn't do that because I was trying to go viral. Main sachi puchdi si teri dukhdi. Like, what the fuck do you want from me, right? So no, I never post like the very genuine videos ne jehdi main boldi no, never to go viral. Maybe like if I post with somebody, like for example me and AK make voiceovers or something, yeah, of course wo ta aapa viral karan di koshish kar rahe hain, right? But not ever like, do I know something that's going to piss people off? Yes, that I do on purpose. ਜਿਵੇਂ ਜਦੋਂ ਮੈਂ ਇੱਦਾਂ ਕਹਿੰਦੀ ਹਾਂ, like ਇੱਕ ਵਾਰੀ ਮੈਂ ਕਿਹਾ ਸੀ ਜਦੋਂ ਮੈਂ ਕੈਨੇਡਾ ਆਈ ਸੀ, ਮੈਂ ਕਿਹਾ ਕੈਨੇਡਾ ਦੇ ਵਿੱਚ ਕੋਈ ਸੋਹਣੇ ਮੁੰਡੇ ਹੈ ਨਹੀਂ, ਮੈਨੂੰ ਕੋਈ ਵੀ ਸੋਹਣਾ ਮੁੰਡਾ, ਮੈਨੂੰ ਪਤਾ ਸੀ ਅੱਗ ਲੱਗਣੀ ਆ ਤੇ ਅੱਗ ਲੱਗ ਗਈ, right? So like those kind of things, yeah, but I think ਜਿਵੇਂ religion or something like that, no, I don't use that for clout at all. Yeah, but mundiyan nu mainu pata kiਵੇਂ ਅੱਗ ਲਾਉਣੀ ਹੈ. ਬਹੁਤ brown ਮੁੰਡੇ are so easy to piss off, dude. ਇੰਨਾ ਉਹਨਾਂ ਦਾ ego, ਜਿਹੜਾ ਇੰਨਾ ਕੀ ego ਹੁੰਦਾ, ਜਿਹੜਾ ਐਡਾ ਵੱਡਾ ego ਇੰਨਾ ਕੁ ਰਹਿ ਜਾਂਦਾ ਉਹਨਾਂ ਦਾ, I swear to God. ਮੈਨੂੰ ਪਤਾ ਸਾਰੇ ਆਪਾਂ ਨੂੰ ਕਹਿ ਰਹੀ ਆ, ਨਹੀਂ ਤੁਹਾਨੂੰ ਨਹੀਂ, ਜਿਹੜੇ ਬਾਹਰ ਨੇ, ਤੁਸੀਂ ਤਾਂ ਠੀਕ ਹੋ, ਆਪਾਂ ਤਾਂ ਬੋਲਣਾ ਹੀ ਨਹੀਂ ਕੁਛ ego. Yeah, ਨਹੀਂ ਜੇ ਮੈਂ ਕਿਹਾ ਕੋਈ ਸੋਹਣੇ ਮੁੰਡੇ, ਤੁਸੀਂ ਥੋੜੀ ਕੇਅਰ ਕਰਨੀ ਹੈ, you guys are doing your own thing. ਪਹਿਲਾਂ ਚ ਮੰਨਾਂਗੇ ਅਸੀਂ ਨਹੀਂ ਸੋਹਣੇ, ਸਹੀ ਗੱਲ ਆ. No, but like ਇੱਦਾਂ ਦੀਆਂ ਗੱਲਾਂ, like funny ਗੱਲਾਂ, right? Like ਜਾ ਮੈਨੂੰ ਕਦੇ ਮੈਂ ਇੱਦਾਂ ਦੀ ਗੱਲ ਕਰਨੀ, ਯਾਰ ਮੈਨੂੰ ਬੰਦਾ ਨਹੀਂ ਲੱਭਦਾ, blah blah blah. I'm not really looking for a ਬੰਦਾ, but it's like a gimmick, ਹੈ ਨਾ, gimmick ਹੈ, like ਮੈਂ ਸਟੋਰੀ ਬਣਾਈ ਹੋਈ ਹੈ, ਮੈਨੂੰ ਲੱਭਦਾ ਹੀ ਨਹੀਂ ਹੈਗਾ, ਇਹ ਸੀਰੀਅਸ ਲਾ ਲੈਂਦੇ ਨੇ ਗੱਲ.
ਤੂੰ ਇਦਾਂ ਦੀ ਤਾਈ ਨਹੀਂ ਤੈਨੂੰ ਲੱਭਦਾ ਹੈਗਾ and I'm just like ਚੱਲ ਕੋਈ ਨਹੀਂ whatever like ਇਦਾਂ ਦੀਆਂ ਗੱਲਾਂ those kind of things ਮੈਂ seriously not to go viral but to ਅੱਗ ਲਾਉਣੀ ਮਾੜੀ ਜੀ ਮਸਾਲਾ ਲਾ ਦਿੰਦੇ ਅਸੀਂ ਸੋ ਅੱਜ ਕੱਲ੍ਹ ਚੱਲ ਰਿਹਾ ਨਵਾਂ ਓਨਲੀ ਫੈਨਸ ਸੋ ਵਾਟਸ ਯੂਰ ਟੇਕ ਔਨ ਇਟ ਕਿਉਂਕਿ ਤੁਹਾਨੂੰ ਵੀ ਸੋਸ਼ਲ ਮੀਡੀਆ 'ਤੇ ਕਰਦੇ ਤੇ ਕਮੈਂਟਸ ਦੇ ਵਿੱਚ ਦੇਖੀ ਗਈ ਹੈ ਗੱਲ ਕਿ why don't you join so like you're wearing a bikini already why don't you even take that off too and join OnlyFans so that makes me upset ਕਿਉਂਕਿ I've been wearing bikinis before OnlyFans so ਮੈਨੂੰ ਗੁੱਸਾ ਚੜਦਾ ਹੈ like ਜਦੋਂ ਮੈਨੂੰ ਇਦਾਂ ਦੀ ਗੱਲ ਕਹਿੰਦੇ ਨੇ because why so you think just because ਮੈਂ ਆਪਦੀ ਲਾਈਫ ਫ੍ਰੀਲੀ ਲਿਵ ਕਰਨੀ ਆ that ਮੈਨੂੰ ਹੁਣ OnlyFans ਜਾ ਕੇ ਆਪਦੀ ਬੋਡੀ ਵੇਚਣੀ ਪੈਣੀ ਹੈ you know what I mean but I don't have any I wouldn't do it but I don't have anything against somebody that's doing it that's you're comfortable doing that ਤੇ ਤੁਸੀਂ ਇੱਦਾਂ ਪੈਸੇ ਬਣਾਉਣੇ ਆ go for it because there would be no OnlyFans if it wasn't for ਕੀ ਕਹਿੰਦੇ ਤਰਕੀ ਮੁੰਡੇ thirsty ਮੁੰਡੇ right ਜੇ thirsty ਮੁੰਡੇ ਨਾ ਹੁੰਦੇ OnlyFans ਹੁੰਦੇ ਨਹੀਂ ਸੀ why is porn the number one like searched thing in the world because of Monday basically I mean, I'm sure and especially it's been searched in those countries which are most conservative Middle East India is the most the ones that talk shit the most are the ones that search it the most you want to say that ਜੋ ਤੂੰ ਸਟਾਰਟ ਸਾਨੂੰ ਸ਼ੋ ਕਰ ਰਿਹਾ ਸੀਗਾ ਜਿਹੜੀ ਗੱਲ ਤੂੰ ਦੱਸੀ ਨਹੀਂ ਸੀ ਗੋਰਿਆਂ ਨੇ ਹਟਾਈ no that's something about go ahead even people should know with sexual education so basically we definitely need that in India India is the only place Indians are India is the only place ਜਿੱਥੇ ਇਹ ਚੀਜ਼ ਹੁੰਦੀ ਸੀਗੀ sexual education ਕਾਮਾ ਸੂਤਰਾ ਉੱਥੇ ਇਨਵੈਂਟ ਹੋਈ ਸੀ that's where they invented and ਹਰ ਸਕੂਲ 'ਚ ਹਰ ਜਗ੍ਹਾ ਪੜ੍ਹਾਈ ਜਾਂਦੀ ਸੀ ਇਹ ਚੀਜ਼ but when ਜਦੋਂ ਗੋਰੇ ਗਏ 200 ਸਾਲ ਪਹਿਲਾਂ ਜਾਂ 250 ਸਾਲ ਜੋ ਵੀ ਰਾਜ ਕੀਤਾ ਉਹਨੇ when they went there and they were surprised ਕਿ how these guys are so ahead of us ਕਿ ਇਸ ਚੀਜ਼ ਦੇ ਵਿੱਚ ਕਿਉਂਕਿ it's not a big thing but pottery ਇਦਾਂ ਅੱਜ ਕੱਲ੍ਹ ਕੀਤਾ ਜਾਂਦਾ ਕਿ it's a big thing but that was a very common thing taboo so what they did they removed that thing sexual education from syllabus and which has never been introduced after even they went back to British like they went and then was the birth of OnlyFans and porn and everything because now look when ਇਹ ਬੰਦੇ ਤੋਂ ਤੁਸੀਂ sex education ਲੈ ਲਿਆ like it's kind of like ਜਦੋਂ ਤੁਸੀਂ ਬੱਚੇ ਤੋਂ toy ਨਹੀਂ ਲੈ ਲੈਂਦੇ like ਤੂੰ ਆ ਨਹੀਂ ਕਰਨਾ ਉਹ ਨਹੀਂ ਕਰਨਾ ਫਿਰ ਜ਼ਿਆਦਾ ਕਰਦੇ they do it the most so India ਦੇ ਵਿੱਚ ਕਿੰਨਾ forbidden ਬਣਾਇਆ ਹੋਇਆ like sex and things of that sort even though ਕੁੜੀਆਂ ਨੂੰ ਵਿਆਹ ਕਰਾ ਦਿੰਦੇ ਸੀ 15-16 ਸਾਲ ਦੀਆਂ ਵਿਚਾਰੀਆਂ ਨੂੰ right like it's just so sexualized but look okay let me reverse for a country that is so against sex now do you see Bollywood movies right Bollywood movies hana it's basically like borderline soft porn now right ਉਹਨਾਂ ਨੂੰ ਕਿਉਂ ਨਹੀਂ ਕੋਈ ਕਹਿੰਦਾ ਹੈਗਾ ਮੇਰੇ ਮਗਰ ਪਏ ਹੋ ਤਾਂ ਮੈਂ ਬਕੀਨੀ ਪਾਈ ਆ that started OnlyFans but if freaking what do you call it one of the Kapoor girls are doing it ਠੰਟਣਾ ਫਿਰ ਤਾਂ ਬਹੁਤ ਵਧੀਆ ਚੱਲਦਾ ਸੀਟੀਆਂ ਮਾਰ ਕੇ it's their zero size wow looking like a wow but it's because they're it's their actresses so it's okay right it just makes no sense to me and maybe they are not Punjabi or so maybe that's why they are okay but ਠੀਕ ਹੈ ਤੁਸੀਂ ਕਰਨਾ ਕਰੋ ਨਹੀਂ ਹੈਗੀ ਨਾ ਤੱਕ ਪਤਾ ਇਸ ਚੀਜ਼ ਤੇ ਇਦਾਂ ਕਹਿ ਸਕਦਾ no Sonu Bajo look at Sonu Bajo oh she's be wearing some racy things now like or Sonu Bajo ne to bahut love kar raha I shouldn't be talking but Neeru Bajwa what about it everybody go online search Neeru Bajwa Bollywood movie Prince Vivek Oberoi was starring in it and Neeru Bajwa was in bikini in Bollywood hate story ਉਹ ਤਾਂ ਚਲੋ ਨਿਕਲ ਗਈ ਨਾ ਤਾਂ ਪੰਜਾਬੀ ਹੈ ਨਹੀਂ ਕੁੜੀ but nobody said anything nobody did ਕਿਉਂਕਿ ਉਸ ਟਾਈਮ ਇਹਨਾਂ ਟਿਕਟੌਕ ਨਹੀਂ ਸੀ ਇੰਸਟਾ ਨਹੀਂ ਸੀ ਜੇ ਮੈਂ ਬਕੀਨੀ ਆ ਗਈ ਨਾ ਮੂਵੀ ਦੇ ਵਿੱਚ ਦੇਖੋ ਕੀ ਕਿਹਨੇ ਗੰਦ ਪਾਇਆ ਕੁੜੀ ਨੇ like you know but some people we are not saying ਕਿ ਨੀਰੂ ਬਾਜਵਾ ਗਲਤ ਹੈ ਤੁਸੀਂ ਇਹ ਦੇਖੋ no she's not ਗਲਤ at all no ਤੁਸੀਂ ਇਹ ਦੇਖੋ it's a movie she's an actress go for it girl ਸਿਰਫ ਇਹ ਚੀਜ਼ ਕਹਿਣਾ ਚਾਹ ਰਿਹਾ ਕਿ ਉਸ ਟਾਈਮ ਜਦੋਂ ਗੱਲ ਜ਼ਿਆਦਾ ਚੱਕੀ ਨਾ ਜਾਵੇ ਸਮਾਜ ਦੇ ਅੰਦਰ ਵੀ ਤੁਸੀਂ ਉਸ ਚੀਜ਼ ਨੂੰ ਉਸ ਨਜ਼ਰੀਏ ਨਾਲ ਦੇਖੋ ਜਿਹਨੇ ਦੇਖਣਾ ਦੇਖ ਲਿਆ ਮੈਂ ਵੀ ਉਦੋਂ ਮੂਵੀ ਦੇਖੀ ਮੈਂ ਉਹਦੇ ਅਰਾਊਂਡ ਹੀ ਦੇਖੀ ਸੀ ਜੱਟ ਐਂਡ ਜੂਲੀਅਟ ਵੀ ਉਹਦੇ ਅਰਾਊਂਡ ਹੀ ਆਈ ਸੀ ਜਦੋਂ ਪ੍ਰਿੰਸ ਆਇਆ ਉਸ ਨੇ ਕਿਹਾ ਨੀਰੂ ਬਾਜਵਾ ਏਦਾਂ ਸੋ ਸਾਡੀ ਨੀਰੂ ਸਾਡੀ
ਤੇ ਉਹੀ ਅੱਖਾਂ ਦੇ ਨਾਲ ਜੇ ਮੈਂ ਹੋਰਾਂ ਨੂੰ ਦੇਖਿਆ, ਜੇ ਮੇਰੇ ਅੰਦਰ ਠਰਕ ਨਹੀਂ ਤੇ I was like ਠੀਕ ਹੈ, no problem ਕਿਉਂਕਿ ਤੁਹਾਡੀ ਮਾਈਂਡ ਇੱਦਾਂ ਨਹੀਂ. ਆਲਸੋ ਆਈ ਥਿੰਕ ਫੇਕ ਆਊਟਰੇਜ ਟੂ, ਰਾਈਟ? ਜਦੋਂ ਕੋਈ ਇੱਕ ਬੰਦਾ ਆਊਟਰੇਜ ਕਰਦਾ that ਬਕੀਨੀ ਪਾਈ ਫਿਰ ਸਾਰੇ ਕਰਨਗੇ, ਰਾਈਟ? ਜੇ ਕਿਸੇ ਨੇ ਕੋਈ ਗੱਲ ਜੀ ਨਹੀਂ ਕੀਤੀ ਫਿਰ ਕੋਈ ਨਹੀਂ ਕੁਝ ਕਹਿੰਦਾ ਹੈਗਾ, because maybe ਉਹ ਕੁੜੀ ਉਹਨਾਂ ਨੂੰ ਰਿਸਪੌਂਸ ਨਹੀਂ ਕਰ ਰਹੀ. That's all they want. That's all. Maybe that's probably what it is. So yeah, ਸਾਡਾ ਸਟੈਂਡ ਦਾ ਓਨਲੀ ਫੈਨਸ ਨੂੰ ਲੈ ਕੇ ਕਲੀਅਰ ਹੈ. ਤੁਸੀਂ ਤਾਂ ਫਿਰ ਵੀ ਕਹਿ ਰਹੇ ਹੋ ਨਾ ਕਿ if they feel like they want to do it, ਠੀਕ ਹੈ, ਉਹਨਾਂ ਦੀ body ਹੈ, that's their decision, right? That's their decision, but what we would say, don't do it. ਦੁਨੀਆ ਦੇ ਅੰਦਰ ਤੁਹਾਡਾ ਟੇਕ, ਇਹ ਸਾਡਾ ਟੇਕ. No, I understand. ਮੈਂ ਤਾਂ ਇਹੀ ਕਹੂੰਗਾ ਕਿ ਇਸ ਚੀਜ਼ ਦੀ ਥੋੜਾ ਜਿਹਾ there should be a full stop. After every sentence there is a full stop, right? ਇਸ ਚੀਜ਼ ਦੇ ਉੱਤੇ ਜਾ ਕੇ ਤੇ ਉਹ full stop ਲਾਉਣ ਲਈ ਮੈਂ ਕੁੜੀਆਂ ਨੂੰ ਕਹਿ ਹੀ ਨਹੀਂ ਰਿਹਾ. ਮੁੰਡੇ ਹਾਪੜ ਜੋ ਕਰੀ ਫੋਟੋਆਂ ਵੇਚਦੀਆਂ ਉੱਥੇ, ਲਾਈਕ what if it's not, ਮੈਂ ਉਦਾਂ ਹੀ ਤੁਹਾਨੂੰ I don't know, ਮੈਂ ਪਿਕ ਬ੍ਰੇਨ ਕਰ ਰਹੀ ਹਾਂ, ਲਾਈਕ what if it's just ਉਹਨਾਂ ਨੇ ਓਨਲੀ ਫੈਨਸ ਬਣਾਇਆ ਪਰ ਜਿਹੜੀਆਂ ਫੋਟੋਆਂ ਉਹ ਇੰਸਟਾਗ੍ਰਾਮ ਤੇ ਪੋਸਟ ਕਰਦੀ ਸੀ ਉਹ ਬਸ ਉੱਥੇ ਕਰਦੀ ਹੈ, not like nudity or anything like that, just bikini photos. What's wrong? What same ਚੀਜ਼ ਤੁਹਾਡੇ ਵਾਸਤੇ? You think just the OnlyFans brand is bad? No, the thing happening, ਕਿਉਂ ਦੱਸਦਾ. Okay. I would say ਕਿ even though watching excess of porn is bad, ਕਿੱਦਾਂ ਹੁਣ OnlyFans ਦੇ ਨਾਲ ਇੱਦਾਂ ਨਹੀਂ ਤੁਸੀਂ ਆਪਣੀ ਬੋਡੀ ਦਿਖਾ ਰਹੇ ਹੋ, ਮੇਰੀ ਤਾਂ ਹੈ ਨਹੀਂ, ਮੈਂ ਕਿਉਂ ਦਿਖਾਵਾਂ? ਤੁਸੀਂ ਦਿਖਾਓ, ਠੀਕ ਹੈ, ਉੱਥੇ ਤੁਸੀਂ ਦਿਖਾਓ. ਮੈਂ ਕਿਉਂ ਕਹਿ ਰਿਹਾ ਕਿ ਉਹ ਨਾ ਕਰੋ. ਹੁਣ ਜੇ ਮੰਨ ਲਓ ਵੀ ਅਮਨ ਨੇ OnlyFans ਕਿਸੇ ਤੋਂ ਦੇਖਿਆ, ਠੀਕ ਹੈ, ਨਾ OnlyFans ਕੀ ਕਰਦਾ, ਉਹਦੇ ਅੰਦਰ ਨਾ ਮੈਸੇਜਿੰਗ ਦੀ ਆਪਸ਼ਨ ਵੀ ਆਉਂਦੀ ਹੈ, ਉਹਦੇ ਅੰਦਰ ਇੱਕ ਪਰਸਨਲ ਟੱਚ ਹੈ. ਦੈਟਸ ਦ ਬੈਡ ਥਿੰਗ ਅਬਾਊਟ OnlyFans. Even you might not have ever been on it. I have seen the shit. ਕਿੱਦਾਂ I have not been. I have been how the structure is going through OnlyFans ਦਾ. ਜੇ ਮੈਂ ਗਿਆ ਹੁੰਦਾ ਮੈਂ ਤਾਂ ਤਾਰੀਫ ਕਰਨੀ ਸੀ, yes could you join it. So the thing is ਉਹਦੇ ਅੰਦਰ ਕੀ ਹੁੰਦਾ ਕਿ personalized messages, even though the bots are doing it. ਕਿੰਨੀ ਗੋਰੀ ਕਾਲੀਆਂ ਐਵੇਂ ਦੀਆਂ ਨੇ. bots doing it? Oh wow. Yes, ਗੋਰੀ ਕਾਲੀਆਂ ਦੀ ਪ੍ਰੋਫਾਈਲ ਵੀ bots ਹੈਂਡਲ ਕਰ ਰਹੀਆਂ ਨੇ. ਈਵਨ ਐਂਡਰੂ ਟੇਟ ਦੇ ਉੱਤੇ ਬਲੇਮ ਇਹ ਸੀਗਾ ਕਿ ਉਹਦਾ ਥੋੜਾ ਐਕਸਟ੍ਰੀਮ ਸੀਗਾ. ਪੌਰਨ ਵੈਬਸਾਈਟ ਹੈ, I don't know, they used to do live sexual chatting and all, right? ਬੰਦਿਆਂ ਦੇ ਨਾਲ one on one rooms ਬਣੇ ਹੁੰਦੇ ਨੇ. Many pimps are doing that too. Oh, now to make money. ਜਿੱਦਾਂ ਅਸੀਂ ਪੈਸੇ ਬਣਾਉਣੇ ਆ. Yeah, online pimping. It's a big thing. It's been happening for like past 10 years, I would say. I could see how. Yeah, digital pimping. People do so. And OnlyFans ਦੇ ਨਾਲ ਵੀ ਇਹੀ ਹੋ ਰਿਹਾ. ਹੁਣ ਜਿਹੜੇ ਲਾ ਲਓ So you think it's a gateway? It is, obviously it is. Just imagine ਕਿ ਇੱਕ ਕੁੜੀ ਗਈ, ਸ਼ੁਰੂ ਕਰ ਲਿਆ, ਹੁਣ ਉਹ ਕਰੋਗੇ. ਚਲੋ ਉਹ ਨਹੀਂ ਵੀ ਕਰਦੇ. Okay, still on the second end ਕਿ ਹੁਣ ਜਿਹੜੇ ਮੁੰਡੇ ਨੂੰ OnlyFans ਦੀ ਆਦਤ ਪੈ ਗਈ, ਉਹਨੇ ਦੇਖਿਆ ਵੀ ਯਾਰ ਇਹ ਘੈਂਟ ਆ, ਵਾਓ, ਇਹਦੇ ਨਾਲ ਮੇਰੀ ਮੈਸੇਜ ਹੋ ਰਹੀ, ਇਹ ਵੋ. ਇਮੈਜਿਨ ਹਿਮ ਫਾਲਿੰਗ ਫॉर ਅ ਰਿਲੇਸ਼ਨਸ਼ਿਪ, ਵੁੱਡ ਹੀ ਬੀ ਫੇਥਫੁਲ? ਨੋ, ਬਿਕੋਜ਼ ਉਹਨੂੰ ਪਹਿਲਾਂ ਹੀ ਕਹਿ ਲਓ ਵੀ ਬੈਸਟ ਚਾਕਲੇਟ ਕਿਹੜੀ ਹੈ, ਸਿਲਕ ਜਾਂ ਕੈਡਬਰੀ ਜਾਂ ਲੈਂਡ ਖਾਣ ਦੀ ਆਦਤ ਪੈ ਗਈ ਹੈ. ਵਾਈ ਵੁੱਡ ਹੀ ਗੋ ਫॉर ਦੇਸੀ ਗੁੜ? But that's the thing also. Deteriorating. I know it's been ਕਿ ਉਹਨਾਂ ਦੀ ਸਾਈਡ ਤੇ ਹੀ ਪ੍ਰੋਬਲਮ ਹੈ. ਹਾਂ, ਉਹਨਾਂ ਦੀ ਸਾਈਡ ਤੇ ਪ੍ਰੋਬਲਮ ਹੈ. ਜਿਹੜਾ ਚੀਟਰ ਆ ਉਹ ਤਾਂ ਚੀਟਰ ਹੋਣਾ ਹੀ ਹੈ. ਬਟ ਤੁਸੀਂ ਇਹ ਵੀ ਦੇਖੋ ਵੀ ਚਲੋ ਮੰਨਦੇ ਹਾਂ 100 ਚੋਂ 80 ਮੁੰਡੇ ਉਹ ਨੇ ਜਿਹੜੇ ਚੀਟਰ ਹੈ, ਉਹ ਚੀਟਰ ਹੈ. 20 ਹੋ ਸਕਦਾ ਹੈ ਕਿ we don't 20% ਲਾ ਲਓ ਵੀ ਜਿਹੜੇ ਮੈਂਟਲੀ ਅਨਸਟੇਬਲ ਨੇ ਜਾਂ ਫਿਰ ਜਿਨ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਕੋਈ ਨਹੀਂ, ਡੈਸਪੀਰੇਸ਼ਨ ਦੇ ਅੰਦਰ ਜਾ ਕੇ OnlyFans ਉੱਤੇ ਜਾ ਰਹੇ ਨੇ. ਬਟ ਜੇ OnlyFans ਨਾ ਐਗਜ਼ਿਸਟ ਕਰਦਾ, ਉਹ ਪ੍ਰੋਬਲਮ ਹੀ ਨਹੀਂ ਹੋਣੀ ਸੀ, ਉਹ ਉੱਥੇ ਰੁਕ ਜਾਣੇ ਸੀ. ਅਗੇਨ ਉਹ ਫਰਸਟ੍ਰੇਸ਼ਨ ਕਿਤੇ ਨਾ ਕਿਤੇ ਨਿਕਲਣੀ ਸੀ. But ਜੇ OnlyFans ਨਾ ਹੋ ਗਿਆ, there's porn sites. ਜੇ porn sites and there's chat sites. There's not chat site, there's Hollywood movies. Then there's Showtime movies ਜਿਹੜੇ Hollywood ਦੇ ਵਿੱਚ sex ਦਿਖਾਉਂਦੇ ਆ. There will always be something. Exactly, there would always be. But ਇਹਦੇ ਚ ਮੈਂ ਨਹੀਂ ਚਾਹੁੰਦਾ ਵੀ ਆਪਣੇ even ਹੁਣ ਤਾਂ no, that's why ਜੇ ਤੁਸੀਂ ਨਹੀਂ ਚਾਹੁੰਦੇ 100%. I understand. ਮੈਂ ਆਪਣਾ ਰੀਜ਼ਨ ਦੱਸਿਆ ਕਿ ਮੈਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਇਹਦੇ ਅੰਦਰ ਰਿਪਰੈਜ਼ੈਂਟ ਹੋਣਾ ਕਿਉਂ ਨਹੀਂ ਦੇਖਣਾ ਚਾਹੁੰਦਾ ਵੀ we have a lot of good things to do. We are way better than this. Yeah, even ਹੁਣ ਤਾਂ AI ਦੀ ਜਨਰੇਟਡ ਵੀ ਟੈਸਟਿੰਗ ਕਰਨ ਲੱਗ ਗਿਆ. ਅੱਛਾ, yes, ਇਹ ਕਹਾਂ ਪੜ੍ਹ ਲਈ ਹੋ? ਇਹ ਪੜ੍ਹ ਲਈ ਨਹੀਂ. ਹੁਣ ਇਸ ਟਾਈਮ ਮੋਸਟ ਫੇਮਸ ਗਰਲ ਇੱਕ ਹੋ ਰਹੀ ਆ, and AI generated ਆ, getting more followers. Seriously? Yeah, and these things gonna take over OnlyFans ਤੇ. ਹਾਂ, so ਉਹਨਾਂ ਨੇ real people ਵੀ ਨਹੀਂ ਹੋਣੇ. ਲੈ ਲਓ ਕਿਉਂ ਨੂੰ wow, and they'll be on computer. Wow. I don't know. But yeah, this is going on right now. It's trending guys time कि कुड़ी Instagram ਤੇ ਬਹੁਤ famous ਹੋ ਰਹੀ ਹੈ, and she's AI, not even a real person.
I mean, feeling bad for them. Damn, maybe I should make my own AI. Means you want to go? You guys wanted me to be OnlyFans. I won't, but this one will. AI Joty Kay. That's so funny. I mean, like, see, look, if it's not OnlyFans, it's AI. Kuch ta kuch hona hi hona hai. What do they call it in Punjabi? Kalyug. So yeah, all in all, again coming to the thing, there is no supply if there is no demand. Exactly. So why are the most girls get famous? ਜਿਵੇਂ Kim Kardashian ਕਿਵੇਂ famous ਹੋਈ ਸੀ, right? ਤੇ ਹੁਣ ਸਾਰੇ ਉਹਦੇ ਕੱਪੜੇ ਬਾਏ ਕਰਦੇ ਨੇ, ਆਪਣੇ ਕੱਪੜੇ ਬਾਏ ਕਰਦੇ, ਆਪਣੇ ਐਕਸਾਈਟਡ ਹੁੰਦੇ ਜਦੋਂ ਕਲੱਬ ਤੇ ਹੁੰਦੀ, ਕਿਤੇ ਵੀ ਹੁੰਦੀ, ਕੁਛ ਵੀ ਕਰਦੀ ਹੈ, everything she does, ਆਪਣੇ ਕਿੰਨੇ ਉਹਨੂੰ ਫੋਲੋ ਕਰਦੇ. If you go click on Kim Kardashian right now, how many mutual friends do you have that are ਆਪਣੇ? So many, right? But why? Supply and demand. ਉਹਨੂੰ ਜੇ ਮੈਂ sex tape leak ਕੀਤੀ ਹੁੰਦੀ, you think I would be famous? Probably. Supply and demand, right? ਸਾਡੇ ਇੱਕ ਦੀਦੀ ਹੋਈ ਸੀ ਨਾ MMS ਲੀਕ, ਉਹਦਾ ਤਾਂ ਜੀਣਾ ਹਰਾਮ ਕਰਤਾ ਸੀਗਾ. ਕਿਹਨਾਂ ਨੇ? ਆਪਣਿਆਂ ਨਹੀਂ, ਇੱਕ ਦੀਦੀ ਹੋਈ ਸੀਗੀ, ਪਰ ਠੀਕ ਹੈ. But was she like famous kind of? ਜਿਵੇਂ ਹੁਣ Kim, oh okay, so that's why, right? ਜਿਹੜੇ ਹੁਣ ਜਿਹੜੇ already public eye ਦੇ ਵਿੱਚ ਆ, right? ਵੈਸੇ ਇੱਕ ਗੱਲ ਹੈ, ਚਲੋ ਸੈਕਸ ਟੇਪ ਵਗੈਰਾ ਆਪਣੇ ਇੰਸਟਾਗ੍ਰਾਮ ਹੈਂਡਲਸ ਕਈ ਐਵੇਂ ਦੇ ਨੇ, ਉਹ ਗਰੁੱਪਸ ਬਣਾ ਕੇ ਵੇਚਦੇ ਨੇ MMS, ਐਂਡ ਆਪਣੇ ਮੁੰਡੇ ਪੰਜਾਬ 'ਚ ਬੈਠੇ ਮੁੰਡੇ, ਇੱਥੇ ਬੈਠੇ ਮੁੰਡੇ ਬਾਏ ਕਰਦੇ ਨੇ ਉਹਨੂੰ. Okay, I'll tell you more brief. Wait. I'll tell you more brief on it. That's happening. No, it doesn't. How is it happening? It's kind of sasta OnlyFans. One person downloading things from OnlyFans, making a WhatsApp group and asking for 100 rupees. Okay, join it. I'll send you videos there. What? ਪੰਜਾਬ Netflix ਆਇਆ. And ਜੇ ਦਿਮਾਗ ਇਹ ਹੋਰ ਗੱਲਾਂ ਨੂੰ ਯੂਜ਼ ਕਰਦੇ, ਕਿੰਨੇ ਸਮਾਰਟ ਬੰਦੇ ਹੁੰਦੇ ਨਾ. ਜੇ ਉਹ ਗਰੁੱਪ 'ਚ ਚੱਲ ਗਏ ਤੁਸੀਂ, then after that videos there will be new link. Okay, join this group for this videos. And pay 100 rupees. And ਉਹ pay ਕਰ ਦਿੰਦੇ. Supply and demand. See, that's why ਸਭ ਤੋਂ ਵੱਡੀ ਗੱਲ ਇਹ ਤਾਂ ਕਹਿ ਰਹੇ ਨੇ ਕਿ OnlyFans ਤੋਂ ਡਾਊਨਲੋਡ ਕਰਦੇ ਨੇ. No, boyfriend girlfriend ਦੇ ਪਰਸਨਲ ਵੀਡੀਓਜ਼ ਜਿਹੜੇ ਨੇ ਉਹ ਉੱਥੇ ਲੀਕ ਹੁੰਦੇ ਨੇ. Yeah, it's not like sasta OnlyFans. That's why I said ਕਿ ਉੱਥੇ ਜਿਹੜੇ unreleased ਨੇ ਉਹ release ਕੀਤੇ ਜਾਂਦੇ ਆ. Oh my god. And that could be fucking someone's life too. That definitely 100%. Not the person who's watching it, but the person who is. I mean, that's also like privacy, right? Privacy ਨੂੰ ਕਰਦੇ ਨੇ ਉਹ. ਉਹਨਾਂ ਨੇ ਤਾਂ fake number ਲੈ ਕੇ ਕਰ ਦੇਣਾ. ਉਹ ਤਾਂ ਕਰਨਾ ਹੀ ਕਰਨਾ ਇਹਨਾਂ ਨੇ. ਆਪਣੇ ਨਾ ਜਿਹੜੇ ਕੀ ਕਹਿੰਦੇ ਆ ਹੇਰਾ ਫੇਰੀ ਤੇ ਨੰਬਰ 1 ਹੁੰਦੇ ਨੇ, ਹਨਾ. ਇਦਾਂ ਦੀ ਚੀਜ਼ਾਂ ਪੱਟ ਲੱਭ ਲੈਂਦੇ ਆ. ਜੌਬ ਕਰਨੀ, ਉਹ ਨਹੀਂ ਕਰਨੀ ਇਹਨਾਂ ਨੇ. ਤੁਸੀਂ ਇਹ ਗੱਲ, ਤੁਸੀਂ go start making apps or something. ਇੰਨੇ ਸਮਾਰਟ ਹੋ ਤੁਸੀਂ, ਹੋਰ ਐਪ ਬਣਾ ਲਓ ਤੁਸੀਂ. You're making money already, that's what matters. ਬਕਵਾਸ. I don't see, I'm so innocent, ਮੈਨੂੰ ਪਤਾ ਹੀ ਨਹੀਂ ਸੀ ਇਦਾਂ ਦੇ ਕੰਮ. I'm like, what are you talking about? So at the end, do we have anything to talk about? Anything at the end you want to share, message or anything? Yeah, man. Honestly, what I want to share is that. And we have one more thing ਜਿਹੜੀ ਆਪਾਂ ਉੱਥੇ ਕੱਟ ਕਰਤੀ ਸੀਗੀ, ਕਿ ਜੇ ਫੈਮਲੀਜ਼ ਹਾਰਡਸ਼ਿਪ 'ਚ ਹੁੰਦੀਆਂ ਨੇ, ਜੇ ਪੇਰੈਂਟਸ ਹਾਰਡ ਟਾਈਮ ਤੋਂ ਜਾ ਰਹੇ ਹੁੰਦੇ ਨੇ, ਤੇ ਕਈ ਵਾਰੀ ਬੱਚੇ ਵੀ ਉਵੇਂ ਦੇ. ਰਿਮੈਂਬਰ ਯੂ ਵਰ ਅਬਾਊਟ ਟੂ ਸੇ ਸਮਥਿੰਗ ਔਨ ਦਿਸ, ਕਿ ਬੱਚੇ ਵੀ ਕਈ ਵਾਰੀ ਐਵੇਂ ਦੇ ਹੁੰਦੇ ਨੇ 12 ਤੋਂ 17 ਸਾਲ ਦੀ ਉਮਰ ਦੇ, ਜਿਹੜੇ ਹੁੰਦੇ ਹੀ ਕੁੱਤੇ ਦੇ ਹੱਡ ਨੇ. yeah ਜਿਵੇਂ okay, so yeah, like parenting ਵੀ ਤੁਸੀਂ like again ਹੁਣ ਮੈਂ I went through a lot, right? ਤੇ ਮੇਰੇ parents did the best that they could, but ਫਿਰ ਵੀ ਮੈਂ ਚੰਗੀ ਭਲਾ ਰਹੀ ਹਾਂ. ਥੈਂਕ ਯੂ ਮੰਮੀ ਡੈਡੀ, ਲਵ ਯੂ. ਪਰ ਕਈ ਵਾਰੀ ਮੰਮੀ ਡੈਡੀਜ਼ ਕੈਨ ਡੂ ਐਵਰੀਥਿੰਗ, ਰਾਈਟ? ਸਾਰਾ ਕੁਛ ਸਹੀ ਕਰ ਸਕਦੇ ਨੇ ਉਹ. ਫੈਮਿਲੀ ਵਧੀਆ ਹੋ ਸਕਦੀ ਹੈ, ਸਾਰਾ ਕੁਛ ਦਿੱਤਾ ਹੁੰਦਾ ਆਪਦੇ ਬੱਚਿਆਂ ਨੂੰ, ਸਾਰਾ ਕੁਛ ਸਮਝਾਇਆ ਹੁੰਦਾ, ਐਵਰੀਥਿੰਗ, ਰਾਈਟ? ਪਰ ਜਿਨ੍ਹਾਂ ਨੇ ਮਾੜਾ ਬਣਨਾ ਹੀ ਉਹ ਬਣਨਗੇ ਹੀ, right? Do you see a lot of people, I'm sure in Canada, ਉਹਨਾਂ ਨੂੰ ਸਾਰਾ ਕੁਛ ਮਿਲਿਆ ਹੋਇਆ, right? ਜਾਂ maybe even America too, ਕੁਛ ਉਹਨਾਂ ਦੇ ਮੰਮੀ ਡੈਡੀ ਕਿੰਨੇ ਸਾਊ ਹੁੰਦੇ, ਕਿੰਨੇ ਨਾਈਸ ਹੁੰਦੇ ਨੇ, right? ਪਰ ਜਿਨ੍ਹਾਂ ਨੇ ਬੁਰਾ, ਜਿਨ੍ਹਾਂ ਨੇ ਲਿਖਿਆ ਹੋਇਆ ਉਹਨਾਂ ਨੇ ਲਿਖਿਆ ਹੋਇਆ. It doesn't matter. There's no manual to parenting. ਤੇ ਮੈਂ ਇਹ ਲਰਨ ਕੀਤਾ growing up. ਮੈਂ ਬਹੁਤ ਗੁੱਸੇ ਹੁੰਦੀ ਸੀ ਆਪਦੇ ਮੰਮੀ ਡੈਡੀ ਦੇ ਨਾਲ. ਲਾਈਕ ਕਦੇ sorry dad, ਮੈਂ ਡੈਡੀ ਨੂੰ ਕਹਿੰਦੀ ਹੁੰਦੀ ਸੀ ਲਾਈਕ ਮੇਰੇ ਨਾਲ ਵਿਆਹ ਕੌਣ ਕਰੂਗਾ ਤੁਹਾਡੇ ਕਰਕੇ, ਦੇਖੋ ਤੁਹਾਡੇ ਆਪਦੇ ਆਪ ਨੂੰ, ਲਾਈਕ ਇੱਦਾਂ ਦੀਆਂ ਗੱਲਾਂ ਮੈਂ ਕਦੇ sorry dad, ਗੁੱਸੇ 'ਚ ਹੋ ਜਾਂਦਾ, right? But like I said, ਜਿਹੜੀ ਮੈਂ ਤੁਹਾਨੂੰ ਕੋਟ ਦੱਸੀ ਸੀ that it's your parents' first life too. ਤੁਹਾਡੇ ਮੰਮੀ ਡੈਡੀ ਦੀ ਪਹਿਲੀ ਜ਼ਿੰਦਗੀ ਆ ਇਹ, right? So ਆਪਾਂ ਨੂੰ ਮਾੜਾ ਜਿਹਾ ਆਪਦੇ ਮੰਮੀ ਡੈਡੀ ਨੂੰ ਗ੍ਰੇਸ ਦੇਣੀ ਚਾਹੀਦੀ ਆ.
ਜਿਵੇਂ ਉਹ ਵੀ ਆਪਣੇ ਨਾਲ ਹੀ ਗਰੋ ਅਪ ਹੋ ਰਹੇ ਨੇ, ਉਹ ਵੀ ਆਪਣੇ ਨਾਲ ਹੀ ਸਿੱਖ ਰਹੇ ਨੇ। ਤੇ ਮੈਂ ਹੁਣ ਮੈਨੂੰ ਤਾਂ ਹੀ ਮੈਂ ਆਪਣੀ ਮੰਮੀ ਹੁਣ ਜਦੋਂ ਵੀ ਮੈਨੂੰ ਗਾਲਾਂ ਕੱਢਦੀ ਮੈਂ ਸੁਣਦੀ ਨਹੀਂ you know, one ear out the other, but ਆਪਾਂ ਨੂੰ ਆਪਦੇ ਮੰਮੀ ਡੈਡੀ ਨੂੰ ਗ੍ਰੇਸ ਦੇਣੀ ਚਾਹੀਦੀ ਆ, you know what I mean? ਉਹਨਾਂ ਦੀ ਵੀ ਪਹਿਲੀ ਜ਼ਿੰਦਗੀ, ਆਪਣੀ ਵੀ ਜ਼ਿੰਦਗੀ ਹੈ। ਆਪਾਂ ਸੋਚਦੇ ਹਾਂ ਉਹ ਸੁਪਰ ਹੀਰੋ ਨੇ, ਉਹਨਾਂ ਦੇ ਵੀ ਫੀਲਿੰਗਸ ਹੈ, ਉਹ ਆਪਦੇ ਮੰਮੀ ਡੈਡੀ ਨੂੰ ਛੱਡ ਕੇ ਆਏ ਨੇ, ਆਪਦੀ ਲਾਈਫ ਛੱਡ ਕੇ ਆਏ ਨੇ, ਆਪਾਂ ਭੁੱਲ ਜਾਂਦੇ ਹਾਂ। ਸੋ ਦੈਟਸ ਵਨ ਥਿੰਗ ਆਈ ਵੁੱਡ ਸੇ। ਅਤੇ ਆਲਸੋ ਆਪਾਂ ਟਾਈਮ ਨਹੀਂ ਦਿੰਦੇ ਹੈਗੇ ਆਪਦੇ ਮੰਮੀ ਡੈਡੀ ਨੂੰ, ਰਾਈਟ? ਆਈ ਵਿਸ਼ ਮੈਂ ਆਪਦੇ ਮੰਮੀ ਨੂੰ ਦਿੰਦੀ, ਡੈਡੀ ਨੂੰ ਜ਼ਿਆਦਾ ਟਾਈਮ ਦਿੱਤਾ ਹੁੰਦਾ। ਟਾਈਮ ਮੁੜ ਕੇ ਨਹੀਂ ਆਉਂਦਾ ਵਾਪਸ, ਰਾਈਟ? what if ਰਹਿਣ ਦਿੰਦੇ ਹਾਂ। ਅਤੇ ਇੱਕ ਹੋਰ ਗੱਲ, you know, if you are going through something that I similar went through, right, just know you're not alone. ਤੁਸੀਂ ਇਕੱਲੇ ਨਹੀਂ ਹੈਗੇ। ਅਤੇ if you could, you should talk to somebody that's really close to you, or sometimes ਜਦੋਂ ਤੁਸੀਂ ਕਹਿੰਦੇ ਸੀ ਕਦੇ ਵਧੀਆ ਹੁੰਦਾ ਉਹਨਾਂ ਨਾਲ ਗੱਲ ਕਰਨ ਵਾਸਤੇ ਜਿਹਨੂੰ ਤੁਸੀਂ ਜਾਣਦੇ ਹੀ ਨਹੀਂ, like a therapist, right? ਕਿਉਂਕਿ ਕੋਈ ਆਈ ਨਹੀਂ ਹੁੰਦਾ that ਉਹ ਸਾਨੂੰ ਜੱਜ ਕਰਨਗੇ ਜਾਂ ਕੁਛ, ਪਰ ਜ਼ਰੂਰ ਕਿਸੇ ਨਾਲ ਗੱਲ ਕਰੋ, ਬਿਕਾਜ਼ ਅਫੈਕਟ ਬਹੁਤ ਹੁੰਦਾ ਤੁਹਾਡੀ ਲਾਈਫ ਦੇ ਵਿੱਚ, ਰਾਈਟ? ਆਪਣਾ ਭੇਤ ਸਹੀ ਜਗ੍ਹਾ ਤੋਂ, ਹਾਂਜੀ, ਸਹੀ ਜਗ੍ਹਾ ਤੋਂ, ਸਹੀ ਜਗ੍ਹਾ ਤੋਂ, ਰਾਈਟ? ਐਂਡ ਆਈ ਥਿੰਕ ਅੱਜ ਕੱਲ੍ਹ ਜ਼ਿਆਦਾ ਮੈਂਟਲ ਹੈਲਥ ਓਪਨ ਹੈ ਲੋਕ ਗੱਲਾਂ ਕਰਨ ਵਾਸਤੇ, ਸਪਿਰਿਚੁਅਲੀ ਐਂਡ ਥਿੰਗਸ ਆਫ ਦੈਟ ਸੋਰਟ, ਰਾਈਟ? ਹੁਣ ਜ਼ਿਆਦਾ ਰਿਸੋਰਸ ਨੇ, ਪਹਿਲਾਂ ਹੁੰਦੇ ਨਹੀਂ ਸੀ, ਬਟ ਡੈਫੀਨੈਟਲੀ ਟੇਕ ਐਡਵਾਂਟੇਜ ਆਫ ਦੋਜ਼ ਰਿਸੋਰਸਿਸ, ਕਿਉਂਕਿ ਜੇ ਤੁਹਾਨੂੰ ਲੱਗਦਾ ਦੈਟ ਤੁਹਾਨੂੰ ਅਫੈਕਟ ਨਹੀਂ ਕਰੂਗਾ, ਜੋ ਤੁਸੀਂ ਵੱਡੇ ਹੋਣੇ ਬਹੁਤ ਜ਼ਿਆਦਾ ਅਫੈਕਟ ਕਰਦਾ। ਜਿਵੇਂ ਮੇਰੀ ਆਊਟਲੁੱਕ ਰਿਲੇਸ਼ਨਸ਼ਿਪ ਨਾਲ ਜਾਂ ਮੁੰਡਿਆਂ ਨਾਲ ਜਾਂ ਕੁਛ ਵੈਰੀ ਡਿਫਰੈਂਟ ਆ, ਰਾਈਟ? ਮੈਨੂੰ ਹਾਲੇ ਹੀਲਿੰਗ ਹੋ ਰਹੀ ਹੈ, ਲਾਈਕ ਮੈਂ ਟਰਸਟ ਨਹੀਂ ਕਰਦੀ ਕਿਸੇ ਨੂੰ, ਮੈਂ ਰਿਲੇਸ਼ਨਸ਼ਿਪ ਤੋਂ ਡਰਦੀ ਹਾਂ, ਲਾਈਕ you know, I don't know, ਮੈਂ ਲਾਈਕ I don't want to be in a relationship, ਮੈਂ ਡਰਦੀ ਹਾਂ, ਰਾਈਟ? ਲਾਈਕ ਮੇਰੇ ਕੋਲ ਇੰਨਾ ਕੁਛ ਹੈ, ਮੈਂ ਆਪਦੀ ਲਾਈਫ ਦੇ ਵਿੱਚ ਕੀਤਾ ਇਹ ਕਿਵੇਂ ਸਮਝੂਗਾ, you know? Because domestic violence, drug abuse are the things ਜਿਹੜਾ ਇਨਸਾਨ ਦੀ, ਬੱਚੇ ਦੀ ਇੱਕ ਟ੍ਰੇਡ ਬਦਲ ਦਿੰਦਾ very ਬਹੁਤ ਜ਼ਿਆਦਾ। ਅਤੇ ਕਈ ਲੋਕ ਕਦੇ ਨਿਕਲਦੇ ਨਹੀਂ ਹੈਗੇ ਉਸ ਸਾਈਕਲ ਦੇ ਵਿੱਚੋਂ, ਰਾਈਟ? ਐਟ ਆਲ। ਕਈ ਉਹੀ ਸਾਈਕਲ ਦੇ ਵਿੱਚ ਪੈ ਜਾਂਦੇ ਆ। ਵੀ ਨੀਡ ਟੂ ਬ੍ਰੇਕ ਦੈਟ ਸਾਈਕਲ। ਐਂਡ ਆਈ ਥਿੰਕ ਵਟ ਆਈ ਵਾਂਟ ਟੂ ਸੇ ਇਜ਼ ਲਾਈਕ ਅ ਲਾਟ ਆਫ ਲੋਕ ਜਦੋਂ ਮੈਨੂੰ ਗਲਤ ਕਹਿੰਦੇ ਆ ਤੂੰ ਆਪਦੇ ਮੰਮੀ ਡੈਡੀ ਬਾਰੇ ਜਾਂ ਸਾਰੀਆਂ ਗੱਲਾਂ ਕਿਉਂ ਕਰਦੀਆਂ, ਇਸ ਕਿਉਂ ਜੇ ਆਪਾਂ ਨਹੀਂ ਕਰਾਂਗੇ ਨਾ ਫਿਰ ਦੂਜਿਆਂ ਨੂੰ ਹੈਲਪ ਕਿਵੇਂ ਕਰ ਸਕਦੇ ਹਾਂ ਆਪਾਂ, ਰਾਈਟ? ਲਾਈਕ ਮੈਨੂੰ ਆਈ ਹੁੰਦਾ ਲਾਈਕ ਮੈਂ ਇੰਨੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ, ਕੋਈ ਚੀਜ਼ ਲਾਈਕ ਕੋਈ ਰੀਜ਼ਨ ਤਾਂ ਹੋਊਗਾ, ਲਾਈਕ ਇੱਦਾਂ ਮੇਰੇ ਨਾਲ ਹੋਇਆ, ਇੱਦਾਂ ਥੋੜੀ ਕਿਤੇ ਰੁਕ ਸਕਦਾ ਸੀਗਾ, ਐਗਜ਼ੈਕਟਲੀ, ਬਟ ਰੀਜ਼ਨ ਤਾਂ ਹੋਣਾ। ਬਾਬਾ ਜੀ ਨੇ ਮੈਨੂੰ ਇੰਨਾ ਕੁਛ ਦਿਖਾਇਆ ਤੇ ਕੀਤਾ ਮੇਰੇ ਨਾਲ, ਮੇਬੀ ਮੈਂ ਕਿਸੇ ਨੂੰ ਹੈਲਪ ਕਰ ਸਕਾਂ, ਰਾਈਟ? ਇੱਕ ਵੀ, 2 3 ਜਿੰਨੇ ਮਰਜ਼ੀ ਵੀ ਹੋਣ, ਰਾਈਟ? ਕਿਉਂਕਿ ਜਦੋਂ ਮੈਂ ਛੋਟੀ ਹੁੰਦੀ ਸੀ ਮੈਂ ਵਿਸ਼ ਕਰਦੀ ਸੀ ਜੇ ਮੈਨੂੰ ਕੋਈ ਕਹੇ ਤਾਂ ਤੂੰ ਇਕੱਲੀ ਨਹੀਂ ਹੈਗੀ, ਮੈਂ ਵਿਸ਼ ਕਰਦੀ ਸੀ ਮੈਨੂੰ ਕੋਈ ਕਹੇ ਸਾਰਾ ਕੁਛ ਠੀਕ ਹੋ ਜਾਊਗਾ, ਹੈ ਨਾ? ਸੋ ਜੇ ਤੁਹਾਨੂੰ ਕੋਈ ਹੈ ਨਹੀਂ ਕਹਿਣ ਵਾਸਤੇ, ਮੈਂ ਤੁਹਾਨੂੰ ਕਹੂੰਗੀ ਤਾਂ ਤੁਸੀਂ ਇਕੱਲੇ ਨਹੀਂ ਹੈਗੇ, ਅਤੇ ਹੋਪਫੁਲੀ ਤੁਹਾਡੇ ਨਾਲ ਵਨ ਡੇ ਸਾਰਾ ਕੁਛ ਠੀਕ ਹੋ ਜਾਊਗਾ। ਐਂਡ ਪਲੀਜ਼ ਟਾਕ ਟੂ ਸਮਬਡੀ। ਅਤੇ ਜੇ ਕੋਈ ਤੁਹਾਡੇ ਘਰ ਦੇ ਵਿੱਚ ਜ਼ਿਆਦਾ ਪੀਂਦਾ ਆ ਉਹਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਕਦੇ ਆਪਾਂ ਨੂੰ ਐਂ ਲੱਗਦਾ ਹੁੰਦਾ ਪੀਂਦਾ ਆ ਕੋਈ ਗੱਲ ਨਹੀਂ ਹੈਗੀ। ਜਿਵੇਂ ਡਰਿੰਕਿੰਗ ਜਿਹੜੀ ਹੁੰਦੀ ਹੈ, ਇੱਕ ਵੀ ਗੇਟਵੇ ਟੂ ਸਮਥਿੰਗ ਐਲਸ, ਅਤੇ ਡਿਜ਼ੀਜ਼ ਹੁੰਦੀ ਹੈ। ਲੋਕ ਸਮਝਦੇ ਆ ਲਾਈਕ ਜੇ ਬੰਦਾ ਤੁਹਾਨੂੰ ਪਿਆਰ ਕਰਦਾ ਜਾਂ ਕੁੜੀ ਤੁਹਾਨੂੰ ਪਿਆਰ ਕਰਦੀ ਉਹ ਸ਼ਰਾਬ ਛੱਡ ਦੂਗਾ, ਦੈਟਸ ਨਾਟ ਟਰੂ। it's like a mental illness almost, ਹੈ ਨਾ? ਅਡਿਕਸ਼ਨ ਹੁੰਦੀ ਹੈ, ਅਡਿਕਸ਼ਨ ਮੈਂਟਲ ਇਲਨੈਸ ਵਾਂਗੂ ਹੁੰਦੀ ਹੈ। ਜਿਵੇਂ ਤੁਸੀਂ ਕੋਈ ਬਿਮਾਰ ਬੰਦੇ ਨੂੰ ਹੈਲਪ ਕਰੋਗੇ ਉਵੇਂ ਤੁਹਾਨੂੰ ਐਲਕੋਹੋਲਿਕ ਨੂੰ ਹੈਲਪ ਕਰਨਾ ਚਾਹੀਦਾ ਹੈ। ਸੋ ਜੇ ਆਪਾਂ ਹੋਪਫੁਲੀ ਬਹੁਤ ਐਜੂਕੇਸ਼ਨ ਹੋਰ ਲੋਕਾਂ ਨੂੰ ਸਿਖਾ ਸਕਦੇ ਹਾਂ that addiction ਕਿੰਨੀ ਗਲਤ ਚੀਜ਼ ਹੈ ਅਤੇ ਕਿੰਨੀ ਅਫੈਕਟ ਕਰਦੀ ਹੈ ਬੱਚਿਆਂ ਨੂੰ, ਹੈ ਨਾ? ਸੋ ਇਹੀ ਬੇਨਤੀ ਹੈ, ਰਾਈਟ? ਆਈ ਹੋਪ ਯੂ ਗਾਈਜ਼ ਟੂ ਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਹੈਲਪ ਕਰਨ ਦੀ ਕੋਸ਼ਿਸ਼ ਕਰੋ, ਐਜੂਕੇਟ ਕਰਨ ਦੀ ਕੋਸ਼ਿਸ਼ ਕਰੋ ਦੈਟ ਇਹ ਚੰਗੀ ਚੀਜ਼ ਨਹੀਂ, ਕਿੰਨੀ ਅਫੈਕਟ ਕਰਦੀ ਹੈ ਨਾ। ਐਂਡ ਗੋਲ ਕੀ ਹੈ? ਮੌਤ ਆ, ਅਤੇ ਬੱਚਿਆਂ ਦਾ ਲਾਈਫ ਮਰੂਨ ਹੋ ਜਾਂਦੀ ਹੈ, ਘਰ ਵਾਲੀ ਕਿੱਥੇ ਜਾਊਗੀ, ਕੀ ਕਰੂਗੀ, ਸਭ ਤੋਂ ਵੱਡੀ ਗੱਲ ਤੁਸੀਂ ਤਾਂ ਫਿਰ ਵੀ ਚਲੋ ਆਈ ਨੋ ਤੁਹਾਡਾ ਉਸ ਪਾਸਟ ਦਾ ਇੱਕ ਇੰਪ੍ਰਿੰਟ ਤੁਹਾਡੀ ਲਾਈਫ 'ਤੇ ਹਮੇਸ਼ਾ ਰਹੂਗਾ, ਆਲਵੇਜ਼, ਬਟ ਈਵਨ ਇਫ ਆਈ ਅਜ਼ਿਊਮ ਕਿ ਜੋ ਤੁਸੀਂ 20 25 30 ਤੱਕ ਉਹ ਚੀਜ਼ ਦੇਖੀ ਜਿਸ ਇਨਸਾਨ ਨਾਲ ਹੋ ਰਹੀ ਹੈ ਉਹਦੀ ਲਾਈਫ ਕਿੰਨੀ ਬੱਤਰ ਹੋਈ ਅਤੇ ਉਹ ਕਿਵੇਂ ਐਕਸਪਾਇਰ ਹੋਇਆ, ਹਿਜ਼ ਲਾਈਫ ਇਜ਼ ਡੀਲ ਡਨ, you guys can still grow out of it, so 100% for the sake of that person, ਜੇ ਤੁਸੀਂ ਉਹ person ਵੀ ਹੋ please avoid ਕਰੋ, help ਲਓ। and one thing I would say ਤੁਹਾਡੇ ਲਈ ਵੀ ਕਿ ਜੇ ਤੁਹਾਨੂੰ ਲਾਈਫ 'ਚ ਕਦੇ ਵੀ ਐਵੇਂ ਦਾ ਮਿਲੂਗਾ ਨਾ ਸਾਨੂੰ ਵੀ ਦੱਸਿਓ, ਜੇ ਅਸੀਂ ਇਸ ਚੀਜ਼ ਦੇ ਅੰਦਰ ਕੁਛ ਵੀ ਕਰ ਸਕਦੇ ਹਾਂ। ਜੇ ਕੋਈ ਕਮਿਊਨਿਟੀ ਦੇ ਨਹੀਂ ਕੋਈ ਆਰਗੇਨਾਈਜੇਸ਼ਨ ਸਾਹਮਣੇ ਆਉਣਾ ਚਾਹੁੰਦੀ ਹੈ ਜਿਹੜੀ ਸਾਡੀ ਕਮਿਊਨਿਟੀ ਲਈ ਕੰਮ ਕਰਨਾ ਚਾਹੁੰਦੀ ਹੈ, ਐਨੀ ਡੇ ਈਵਨ ਵੀ ਮਾਈਟ ਨਾਟ ਬੀ ਏਬਲ ਟੂ ਡੂ ਐਜ਼ ਮਚ ਐਜ਼, ਬਟ ਸਟਿਲ ਛੋਟਾ ਕਰਕੇ ਵੀ ਆਪਾਂ ਹੈਲਪ ਜ਼ਰੂਰ ਕਰਾਂਗੇ। ਐਂਡ ਦੋਜ਼ ਹੂ ਆਰ ਵਾਚਿੰਗ ਇਟ
ਦੋਜ਼ ਹੂ ਕੇਮ ਫਰੋਮ ਜੋਤੀ's ਪੋਸਟ ਔਰ ਸਾਡੇ ਪੋਸਟ ਤੋਂ ਜਿਹੜੇ ਵੀ ਆਉਣਗੇ ਪਲੀਜ਼ ਜੇ ਤੁਸੀਂ ਕੁਛ ਵੀ ਕਰ ਸਕਦੇ ਹੋ ਐਵੇਂ ਦਾ then of course we should join in 100% and who knows ਕਿ ਕਿਨੂੰ ਹੈਲਪ ਰੀਚ ਕਰ ਸਕਦੇ ਹੋ ਤੁਸੀਂ right I'm dead sure ਕਾਫੀ ਸਾਰੇ ਲੋਕ ਨੇ ਸਿਰਫ ਇਹ ਨਹੀਂ ਹੈ ਕਿ ਅਸੀਂ alcoholic ਜਾਂ drug abuse ਵਾਲੇ ਜਿਹੜੇ domestic violence anything mental health whatever depression anxiety yeah a lot of people drink ਕਰਦੇ ਕਿਉਂਕਿ depression ਨੂੰ ਇਹਨਾਂ ਨੂੰ handle ਨਹੀਂ ਕਰਨਾ ਆਉਂਦਾ 2022 2023 ਇੰਨਾ ਹਾਰਡ ਟਾਈਮ ਜਾ ਰਿਹਾ ਫਾਈਨੈਂਸਿਸ ਦੇ ਅਕੋਰਡਿੰਗ ਲੋਕੀ ਹੁਣ ਜ਼ਿਆਦਾ ਇਹਦੇ ਸ਼ਿਕਾਰ ਹੋਣਗੇ ਯੂ ਨੋ ਵਾਈ ਵੀ ਆਰ ਡੂਇੰਗ ਮੋਰ ਪੋਡਕਾਸਟ ਇਨ ਦੈਟ ਬਿਕਾਜ਼ ਤੁਸੀਂ ਦੇਖ ਲਿਓ ਆਉਣ ਵਾਲੇ ਟਾਈਮ ਦੇ ਅੰਦਰ ਲੋਕਾਂ ਦੇ ਜਿਵੇਂ ਸੋਸ਼ਲ ਮੀਡੀਆ ਨੇ ਇਹਨਾਂ ਚੀਜ਼ਾਂ ਬਾਰੇ ਮੈਨੂੰ ਪਤਾ ਲੋਕਾਂ ਦੇ ਸਮਝ ਵੀ ਨਹੀਂ ਆਉਣੀ ਉੱਤੋਂ ਦੀ ਨਿਕਲ ਜਾਣੀ ਹੈ ਬਟ ਦੀ 60 ਥਿੰਗ ਸ਼ਿਟ ਜਿਹੜੀ ਅਸੀਂ ਚਲਾਵਾਂਗੇ ਵੀ ਈਵਨ ਆਈ ਐਮ ਡੂਇੰਗ ਦਿਸ ਈਵਨ ਵੀ ਆਰ ਪ੍ਰਮੋਟਿੰਗ ਆਰ ਸੈਲਫ ਬਟ ਇਟਸ ਅ ਡਿਜ਼ੀਜ਼ ਇਹ ਲੋਕਾਂ ਨੂੰ ਐਨਜ਼ਾਈਟੀ ਡਿਪਰੈਸ਼ਨ ਹਾਲੇ ਜੋ ਦੇਖਿਆ ਗਿਆ ਵਰਸਟ ਇਜ਼ ਯੈਟ ਟੂ ਕਮ trust me you'll see save it ਤੁਸੀਂ ਦੇਖ ਲਿਓ ਅੱਗੇ ਇਹ ਚੀਜ਼ ਹਾਲੇ ਖਰਾਬ ਹੋਣੀ ਹੈ ਕੀ ਕਹਿਣ ਲੱਗਾ ਸੀਗਾ ਜਸਟ ਵਾਂਟ ਟੂ ਟੈਲ ਯੂ ਕਿ ਜੇ ਕੋਈ ਪ੍ਰੋਬਲਮ ਹੁੰਦੀ ਹੈ ਨਾ ਇਟਸ ਨਾਟ ਫੈਮਿਲੀ ਜਾਂ ਜੋ ਵੀ ਹਾਰਡਸ਼ਿਪ ਹੈ ਨਾ ਸਮਟਾਈਮਸ ਇੱਕ ਬੰਦੇ ਦੀ ਸਹੀ ਬੰਦੇ ਦੀ ਐਡਵਾਈਸ ਚੇਂਜ ਯੂਰ ਵਰਲਡ 100% ਹੈ ਨਾ ਸੋ ਆਲਵੇਜ਼ ਟਾਕ ਵਿਦ ਦ ਰਾਈਟ ਪਰਸਨ ਸਹੀ ਗੱਲ ਹੈ ਯਾ ਐਂਡ ਵਨ ਐਡਵਾਈਸ ਲਿਟਰਲੀ that's happened with me when I have no place to go I was like ਕਿ ਲਾਈਫ 'ਚ ਹੁਣ ਕਰਨਾ ਕੀ ਆ then one mentor and he took 1 minute to answer my question and that changed my life 100% and that's what it is so always ਕਿਸੇ ਨੂੰ ਵੀ ਕੋਈ ਗੱਲ ਹੋਵੇ first find whoever close to you ਤੈਨੂੰ ਲੱਗਦਾ ਕਿ ਹਾਂ ਬਈ ਵਧੀਆ ਬੰਦਾ and ਜੋ ਵੀ ਤੁਸੀਂ ਲਾਈਫ 'ਚ ਆਪਾਂ ਇੰਨੇ ਲੋਕਾਂ ਨੂੰ ਮਿਲਦੇ we know who's doing good who's doing bad so we can take yourself with good people too ਜਿਹੜੇ ਤੁਹਾਨੂੰ ਵਧੀਆ ਫੀਲ ਕਰਾਉਂਦੇ ਤੁਹਾਨੂੰ ਪਿਆਰ ਕਰਦੇ ਨੇ right but to go to the ਜਿਹੜੀ one advice will change your life ਜਿਹੜੀ ਮੇਰੀ ਫਰੈਂਡ ਨੇ ਕਿਹਾ ਸੀ ਜਦੋਂ ਮੈਂ ਰੋਂਦੀ ਹੁੰਦੀ ਸੀ ਆਪਦੇ ਘਰੇ ਕਹਿੰਦੀ that you need to save yourself ਤੇ ਤੈਨੂੰ ਜਾਣਾ ਚਾਹੀਦਾ I think that saved my life honestly ਜਿਵੇਂ ਮੈਂ ਰੋਜ਼ ਉੱਥੇ ਰਹਿੰਦੀ ਘਰੇ ਮੈਂ always ਸੋਚਦੀ ਹੁੰਦੀ ਸੀ ਮੈਂ ਕਿਉਂ ਰਹਿਣੀ ਆ I wanna kill myself ਕੀ ਪਤਾ ਹੈ ਨਾ ਤੇ ਉਹਨੇ ਮੈਨੂੰ ਕਿਹਾ ਮੂਵ ਹੋ ਜਾ ਇੱਥੋਂ and I went to LA ਤੇ ਮੈਂ ਆਪਦੇ ਡੈਡੀ ਨੂੰ ਲੂਜ਼ ਕੀਤਾ ਮੈਂ ਆਪਦੀ ਮੰਮੀ ਨੂੰ ਵੀ ਲੂਜ਼ ਕਰ ਸਕਦੀ ਸੀ at least ਮੇਰੀ ਕਿਸੇ ਨੇ ਮੈਨੂੰ ਕਿਹਾ ਸੀ ਤੂੰ ਰੋਨੀ ਆਪਦੇ ਡੈਡੀ ਬਾਰੇ ਤੂੰ ਆਪਦੀ ਮੰਮੀ ਨੂੰ ਬਚਾਇਆ ਮੈਨੂੰ ਹਮੇਸ਼ਾ ਫਿਰ ਮੈਂ ਉਸ ਤਰੀਕੇ ਨਾਲ ਮੈਂ ਸੋਚਿਆ ਫਿਰ ਮੈਂ ਕਿਹਾ that's true I did save my mom even my brother 100% ਕਹਿੰਦੇ you might have lost exactly ਤੇ ਮੈਨੂੰ ਇਹ ਕਿਸੇ ਨੇ ਏਦਾਂ ਕਿਹਾ ਤੇ I was like wow I did ਮੈਂ ਪਹਿਲੀ ਸੀ ਜਿਹੜੀ ਗਈ ਆ ਤੇ ਫਿਰ ਮੰਮੀ ਆਈ ਫਿਰ ਭਰਾ ਆਇਆ ਤੇ ਮੰਮੀ ਨੇ ਮੈਨੂੰ ਕਿਹਾ ਵੀ ਇੱਕ ਵਾਰੀ ਮੰਮੀ ਕਹਿੰਦੀ ਤੂੰ ਮੈਨੂੰ ਬਚਾਇਆ ਉਸ ਟਾਈਮ ਜੇ ਕੋਈ ਦੇਖਦਾ ਕਹਿੰਦੇ ਇਹਨਾਂ ਦੀ ਕੁੜੀ ਘਰੋਂ ਭੱਜ ਗਈ exactly but instead I mean not that I want any credit or anything like that but I'm just saying ਮੇਰੀ friend ਨੇ ਮੈਨੂੰ ਕਿਹਾ ਸੀ ਉਹ ਵੀ non Indian ਨੇ ਕਹਿੰਦੀ that ਉਹਨੇ ਰੋਜ਼ ਦੇਖਦੀ ਸੀ ਮੈਨੂੰ ਰੋਂਦੀ ਨੂੰ ਹਨਾ ਮੈਨੂੰ ਹੁੰਦਾ ਆ ਅਸਰ ਹੁੰਦਾ ਆ right ਤੇ ਕਹਿੰਦੀ you need to get out of here ਇੱਥੋਂ ਤੈਨੂੰ ਜਾਣਾ ਚਾਹੀਦਾ ਮੈਂ ਗਈ ਮੰਮੀ ਗਈ ਭਰਾ ਗਿਆ ਹੁਣ obviously ਡੈਡੀ ਦੇ ਡੈਥ ਆਪਾਂ ਡੀਲ ਕਰਦੇ ਹਾਂ but it was meant to be happening it's meant to be ਹਨਾ ਉੱਥੋਂ ਜਿੱਥੇ ਡਾਰਕ ਪਲੇਸ ਸੀ ਨਿਕਲ ਗਏ ਉੱਥੋਂ ਨਿਕਲ ਗਏ ਜਿਹੜੀ ਗੱਲਾਂ ਕਰਦੇ ਸੀ ਲੋਕੀ ਕੁਛ ਕਰਦੇ ਸੀ ਇੰਨਾ ਅਫੈਕਟ ਹੁੰਦਾ ਸੀ ਮੈਂਟਲ ਹੈਲਥ ਤੇ ਉਹ ਚੋਂ ਨਿਕਲ ਗਏ ਹੁਣ ਹੁਣ ਆਈ ਨਹੀਂ ਹੁੰਦਾ ਜਿਵੇਂ ਕਲਾਊਡ ਹੈ ਸਾਡੇ ਉੱਤੇ ਜਿਵੇਂ ਕੌਣ ਕੀ ਕਹੂਗਾ ਜਿਹੜਾ ਕੁਛ ਮੰਮੀ ਕਰਨਾ ਮੰਗਦੀ ਹੈ ਭਰਾ ਮੈਂ ਕੁਛ ਕਰਨੀ ਆ ਖੁਸ਼ੀ ਤਰ੍ਹਾਂ ਕਰਦੇ ਹਾਂ ਅਸੀਂ ਹਨਾ ਸੋ ਉਹੀ ਕਈ ਲੋਕ ਤਾਂ ਇਸ ਚੀਜ਼ ਦੇ ਵਿੱਚ ਇਹ ਸੋਚ ਦਿੰਦੇ ਕਿ ਅਸੀਂ ਚੁੱਪ ਰਹਾਂਗੇ ਥੋੜਾ ਟਾਈਮ ਆ ਨਿਕਲ ਜੂਗਾ ਡੈਫੀਨੇਟਲੀ ਉਹ ਨਿਕਲ ਵੀ ਜਾਊਗਾ ਟਾਈਮ ਬਟ ਦਿਸ ਇਜ਼ ਯੂਰ ਲਾਈਫ ਇਹ ਟਾਈਮ ਬਾਰ-ਬਾਰ ਆਉਣਾ ਆ ਐਂਡ ਹਰ ਵਾਰੀ ਤੁਸੀਂ ਚੁੱਪ ਨਹੀਂ ਰਹਿ ਸਕਦੇ ਯੂ ਹੈਵ ਟੂ ਟਾਕ ਵਿਦ ਸਮਵਨ you have to find a right person right solutions and you have to fight fear has the two meanings of just fight for everything and win and other one is ਕਿ ਭੱਜ ਜਾਓ ਬਸ ਜਿਵੇਂ ਰੱਗ ਹੁੰਦਾ ਨਾ ਜੇ ਤੁਸੀਂ ਰੱਗ ਦੇ ਥੱਲੇ ਬਸ ਝਾੜੂ ਮਾਰੀ ਜਾਓਗੇ ਏਡਾ ਵੱਡਾ ਹੋ ਜਾਊਗਾ ਰਾਈਟ ਲੁੱਕ ਤਾਂ ਗਿਆ ਪਰ ਏਡਾ ਵੱਡਾ ਆ ਹੁਣ ਰਾਈਟ So, but yeah, that's the advice I would give of talk. And one more thing I have to ask ਕਿ ਹੁਣ ਜਿਹੜੇ ਉਹ relatives ਤੁਹਾਨੂੰ ਸਾਈਡ ਤੇ ਕਰ ਗਏ ਸੀਗੇ ਹੁਣ ਜਦੋਂ ਤੁਹਾਡੀ ਵਾਪਸ ਸਿਚੁਏਸ਼ਨ ਠੀਕ ਹੋਈ ਆ how are they oh god ਪੁੱਛੂ ਨਾ ਹੁਣ ਜਦੋਂ ਮੈਂ ਜ਼ਿਆਦਾ ਥੋੜੀ ਜਿਹੀ ਪਪੂਲਰ ਹੋਈ ਆ ਮੈਸੇਜ ਕਰਦੇ ਨੇ ਉਹ ਜੋਤੀ ਦੇਖ ਤੂੰ ਕਿੰਨਾ ਵਧੀਆ ਕਰਦੀ ਆ ਉਦੋਂ ਹਾਂ that's the reason ਏਦਾਂ ਹੁੰਦਾ ਆ ਰਾਈਟ ਕਿੰਨਾ ਵਧੀਆ ਕਰੀ ਉਹ ਤੈਨੂੰ ਯਾਦ ਆ ਮੈਂ ਕੌਣ ਆ ਬਾਬਾ ਬਲਾ ਲਾਈਕ ਮੈਂ ਤੈਨੂੰ ਖਦਾਇਆ ਸੀਗਾ ਯਾਰ ਏਦਾਂ ਦੀਆਂ ਗੱਲਾਂ ਮੈਂ ਚੱਲ ਤਾਂ ਮਿਲਾ ਦੇ ਮੈਨੂੰ ਮਿਸ ਪੂਜਾ ਦੇਖ ਲੈ ਏਦਾਂ ਹੀ ਹੁੰਦਾ ਰਾਈਟ ਜਦੋਂ ਮੈਂ ਤੁਹਾਨੂੰ ਕਿਹਾ ਜਦੋਂ ਥੱਲੇ ਹੁੰਨੇ ਕੋਈ ਨਹੀਂ ਪੁੱਛਦਾ ਜਦੋਂ ਉੱਪਰ ਹੁੰਨੇ ਸਾਰੇ ਆ ਜਾਂਦੇ ਐਗਜ਼ੈਕਟਲੀ ਸੋ ਫੋਕਸ ਜਿਹੜੇ ਤੁਸੀਂ ਦੇਖ ਰਹੇ ਹੋ ਨਾ ਤੁਸੀਂ ਜੋ ਕਰਨਾ ਯਾਰ ਕਰੋ
ਨਾ ਕਿਸੇ ਨੇ ਤੁਹਾਨੂੰ ਹੈਲਪ ਕਰਨੀ ਹੈ ਤੇ ਕੋਈ ਤੁਹਾਨੂੰ ਪੁੱਲ ਡਾਊਨ ਵੀ ਨਹੀਂ ਕਰ ਸਕਦਾ। ਉਹ ਜ਼ੋਰ ਲਾਉਣਗੇ, ਦੇ ਕੈਨ ਨੈਵਰ ਲਿਟਰਲੀ ਪੁੱਲ ਯੂ ਡਾਊਨ। ਉਹਨਾਂ ਜ਼ੋਰ ਲੱਗ ਜਾਏਗਾ ਜਿੰਨਾ ਮਰਜ਼ੀ ਲੱਗੇ, ਰਾਈਟ। ਕੋਈ ਤੁਹਾਨੂੰ ਥੱਲੇ ਨਹੀਂ ਲੈ ਕੇ ਆ ਸਕਦਾ ਐਕਸੈਪਟ ਯੋਰਸੈਲਫ। ਤੁਸੀਂ ਬਿਲੀਵ ਨਾ ਕਰੋ ਕਿ ਤੁਹਾਡੇ ਬਾਰੇ ਜੋ ਨੈਗੇਟਿਵ ਕਹੀਏ, ਫੋਕੇ ਪੰਪ ਵੀ ਨਾ ਛਕੋ ਕਿਸੇ ਦੇ। ਯੂ ਸ਼ੁੱਡ ਨੋ ਯੋਰ ਵਰਥ। ਐਂਡ ਮਾੜੀ ਤੋਂ ਮਾੜੀ ਸਿਚੁਏਸ਼ਨ ਦਾ ਹੱਲ ਹੈ ਇਸ ਦੁਨੀਆ ਦੇ ਅੰਦਰ, ਸੁਇਸਾਈਡ ਅਤੇ ਕੁਛ ਵੀ। ਹੁਣ ਇਹਨਾਂ ਤੋਂ ਐਕਸਟਰੀਮ ਕੀ ਹੋਊਗਾ ਜਿਹੜਾ ਛੋਟਾ ਜਿਹਾ ਬੱਚਾ ਆਪਣੇ ਪਿਓ ਦੇ, ਸਪੈਸ਼ਲੀ ਬੀਇੰਗ ਅ ਧੀ, ਗੋਡਿਆਂ 'ਤੇ ਆ ਕੇ, ਦੈਟਸ ਕਾਈਂਡ ਆਫ, ਮੈਂ ਉਹ ਚੀਜ਼ ਇਮੈਜਿਨ ਕੀਤੀ ਐਂਡ ਫੱਕ ਇਟ ਲਿਟਰਲੀ ਆਈ ਫੈਲਟ ਦੈਟ। ਉਸ ਤੋਂ ਬੁਰਾ ਕੁਛ ਨਹੀਂ ਹੋ ਸਕਦਾ। ਸੋ ਸ਼ੀ ਗਰੂ ਆਊਟ ਆਫ ਇਟ ਐਂਡ ਨੋਬਡੀ ਨੋਜ਼ ਕਿ ਇਹਨਾਂ ਦੀ ਟਿਕਟੋਕ ਅੱਜ ਤੁਸੀਂ ਸਕਰੋਲ ਕਰਕੇ ਦੇਖ ਲਓ, ਇਹ ਕੁੜੀ ਨੇ ਇੰਨਾ ਦੁੱਖ ਦੇਖਿਆ ਹੋਊਗਾ, ਇਹ ਝੂਠ ਬੋਲਦੀ ਹੋਣੀ ਆ। ਯੂ ਕੈਨ ਇਮੈਜਿਨ ਵਟਐਵਰ ਦ ਫੱਕ ਯੂ ਵਾਂਟ ਟੂ। ਇਹਨਾਂ ਦੇ ਨਾਲ ਹੋਇਆ, ਵੀ ਬਿਲੀਵ ਦੈਟ। ਐਂਡ ਜੇ ਕਿਸੇ ਨਾਲ ਵੀ ਹੋ ਰਿਹਾ, ਇੱਕ ਵੀ ਬੰਦਾ ਤੁਸੀਂ ਦੇਖ ਰਹੇ ਹੋ, ਇਹ ਪੂਰੀ ਵੀਡੀਓ ਜੋ ਵੀ ਅਸੀਂ ਕੀਤਾ ਤੁਹਾਡੇ ਲਈ ਕੀਤਾ, ਹਿੰਮਤ ਨਾ ਹਾਰੋ, ਫੱਕ ਇਟ, ਨਾ ਹਾਰੋ। ਕੋਈ ਲੋੜ ਹੈ ਕਿਸੇ ਕੋਲੇ ਜਾਓ, ਕੋਈ ਨਹੀਂ ਹੈਗਾ, ਸਾਡੇ ਕੋਲੇ ਆਓ। ਅਸੀਂ ਵੀ ਨਹੀਂ ਗੱਲ ਕਰਦੇ ਜੇ ਬਾਈ ਚਾਂਸ ਮੈਸੇਜ ਨਹੀਂ ਦੇਖ ਹੁੰਦਾ। ਗੁਰਦੁਆਰਾ ਸਾਹਿਬ ਹੈ, ਮੰਦਿਰ ਹੈ, ਮਸਜਿਦ ਹੈ, ਕੁਛ ਨਾ ਕੁਛ ਹੈ। there is something out there, something for you, even if it's not religion, if it's nothing, something's there for you, something. Yep, and nobody can take away you, ਹੈ ਨਾ। ਜਿਵੇਂ ਕੋਈ ਤੁਸੀਂ ਨਹੀਂ ਬਣ ਸਕਦੇ, your life is your life, be authentically yourself, ਹੈ ਨਾ। ਆਪਦੇ ਆਪ ਨੂੰ ਪਿਆਰ ਕਰੋ, ਆਪਦੇ ਆਪ ਨੂੰ ਲਰਨ ਕਰੋ, ਆਪਦੇ ਆਪ ਨੂੰ ਸਿੱਖੋ, ਹੈ ਨਾ। ਕੀ ਤੁਹਾਨੂੰ ਵਧੀਆ ਲੱਗਦਾ, ਕੀ ਨਹੀਂ ਲੱਗਦਾ, ਕੀ ਤੁਹਾਨੂੰ ਰਵਾਉਂਦਾ, ਕੀ ਤੁਹਾਨੂੰ ਵਧੀਆ ਫੀਲ ਕਰਦਾ। love yourself, ਦੂਜਿਆਂ ਦਾ ਕੋਈ ਫਿਕਰ ਨਾ ਕਰੋ। ਜਿਵੇਂ ਇਹ ਕਹਿੰਦੇ ਸੀ, love yourself and take care of your mental health and so end note from my side. ਹਾਂਜੀ ਤੁਸੀਂ ਦੱਸੋ। so I end up with a little story, ਛੋਟੀ ਜੀ ਕਹਾਣੀ ਆ ਸਾਰਿਆਂ ਲਈ। ਲਾਈਕ ਇਹ ਛੋਟੇ ਹੁੰਦੇ ਮੈਂ ਦਾਦੀ ਤੋਂ ਸੁਣਦਾ ਹੁੰਦਾ ਸੀ। ਸੋ ਇੱਕ ਬੱਚਾ ਗੱਡੀ ਦੇ ਵਿੱਚ ਬੈਠਾ ਸੀ ਬੈਕ ਸੀਟ 'ਤੇ ਆਪਣੇ ਪੇਰੈਂਟਸ ਦੇ ਨਾਲ, ਅਤੇ ਜਾ ਰਿਹਾ ਸੀਗਾ। ਅਤੇ ਪਿੰਡੀਆਂ ਦੇ ਮੋੜਾਂ ਦੇ ਉੱਤੇ ਕੀ ਹੁੰਦਾ, ਹਰ ਮੋੜ ਦੇ ਉੱਤੇ ਆਪਾਂ ਜਦੋਂ ਗੱਡੀ ਭਜਾ ਕੇ ਲੰਘਦੇ ਨਾ, ਕੁੱਤੇ ਮਗਰ ਪੈ ਜਾਂਦੇ ਆ। ਉੱਥੇ ਹੁੰਦਾ ਨੋਰਮਲ ਗੱਲ ਆ। ਸੋ ਕੁੱਤੇ ਭੌਂਕਦੇ ਆ, ਮਗਰ ਪੈਂਦੇ ਆ। ਉਹ ਕਹਿੰਦਾ ਮੰਮੀ ਗੱਡੀ ਰੋਕੋ। ਉਹ ਉੱਤਰਦਾ, ਕੁੱਤਿਆਂ ਦੇ ਰੋੜੇ ਮਾਰਨ ਲੱਗ ਜਾਂਦਾ, ਭਜਾ ਦਿੰਦਾ। ਦੈਨ ਉਹ ਅਗਲੇ ਮੋੜ 'ਤੇ ਜਾਂਦਾ ਅਤੇ ਉੱਥੇ ਸੇਮ ਆਹੀ ਚੀਜ਼ ਹੁੰਦੀ ਆ। ਉਹਨੂੰ ਫਿਰ ਕਹਿੰਦਾ ਆਪਾਂ ਗੱਡੀ ਰੋਕੋ, ਮੈਂ ਉਹਨਾਂ 'ਤੇ ਪੱਥਰ ਮਾਰ ਕੇ ਆਉਣੇ ਆ। ਸੋ ਦੈਟਸ ਵਾਟ ਯੂ ਡੂ। ਐਂਡ ਜੋ ਤੀਜੇ ਮੋੜ 'ਤੇ ਉਹਨਾਂ ਨੂੰ ਆਖਿਆ ਕਹਿੰਦਾ ਮੰਮੀ ਨਹੀਂ ਚੱਲਦੇ ਰਹੋ, ਗੱਡੀ ਹੁਣ ਨਹੀਂ ਰੋਕਣੀ, ਕਿ ਓਕੇ। ਸੋ ਉਹਦੀ ਮੰਮੀ ਉਹਨੂੰ ਸਮਝਾਉਂਦੀ ਬੇਟਾ ਲਾਈਕ ਯੂ ਨੋ ਲਾਈਫ ਦੇ ਵਿੱਚ ਇੱਦਾਂ ਹੀ ਹੁੰਦਾ, ਕੁੱਤੇ ਤੁਹਾਡੇ ਮਗਰ ਭੌਂਕੂਗੇ, ਬਟ ਯੂ ਹੈਵ ਅ ਸਮਵੇਅਰ, ਇੱਕ ਪਲੇਸ ਆ ਜਿੱਥੇ ਤੁਸੀਂ ਜਾਣਾ ਆ। ਯੂ ਕੈਂਟ ਸਟਾਪ ਯੂਰ ਸੈਲਫ ਐਵਰੀ ਟਾਈਮ ਜਸਟ ਟੂ ਥਰੂ ਸਟੋਨਸ ਐਂਡ ਦੈਮ, ਯਾ ਜਸਟ ਮੂਵ ਔਨ। ਤੁਸੀਂ ਗੱਡੀ 'ਚ ਬੈਠੋ, ਤੁਹਾਡਾ ਕੁਛ ਨਹੀਂ ਕਰ ਸਕਦੇ। ਦੇ ਜਸਟ ਬਾਰਕ ਔਨ ਯੂ, ਬਟ ਦੇ ਕੈਨ ਡੂ ਨਥਿੰਗ ਟੂ ਯੂ ਗਾਈਜ਼, ਨੋ ਹਾਰਮ, ਨਥਿੰਗ। ਯਾ ਆਪਣਾ ਟਾਈਮ ਨਾ ਖਰਾਬ ਕਰੋ, ਜਸਟ ਮੂਵ ਇਨ ਯੂਰ ਲਾਈਫ ਔਨ ਰਾਈਟ ਡਾਇਰੈਕਸ਼ਨ ਐਂਡ ਰੀਚ ਕਰੋ ਜਿੱਥੇ ਤੁਸੀਂ ਜਾਣਾ ਆ। ਦੈਟਸ ਇਟ। ਸੋ ਆਪਣਾ ਐਂਡ ਗੋਲ ਰੱਖੋ and focus, that's important. ਬਾਕੀ ਜੋ ਮਰਜ਼ੀ ਹੋਵੇ। What a nice one. What a nice, eh? I love it. So how was wow, that was a really good one. how did you like the podcast? It was good. I felt very comfortable. Thank you. I mean, ਆਪਾਂ ਇੰਨੀਆਂ ਗੱਲਾਂ ਕੀਤੀਆਂ ਨਾ, ਮੈਂ ਤੁਹਾਨੂੰ ਕਿਹਾ ਸੀ ਕੱਲੇ 2 ਘੰਟੇ ਆਪਣੇ 4 ਘੰਟੇ ਹੋ ਗਏ। so that shows that shows that like good, you know, good time ਹੋਇਆ। I felt comfortable. Thank you for making me feel comfortable. ਕਦੇ ਪਤਾ ਨਹੀਂ ਹੁੰਦਾ, you know, but no, vice versa. It was completely on you, ਕਿਉਂਕਿ being a ਕੁੜੀ ਜੋ ਤੁਸੀਂ ਗੱਲਾਂ ਕਰ ਗਏ ਹੋ, I'm 100% sure ਕੋਈ ਵੀ ਨਹੀਂ ਕਰਕੇ ਜਾਊਗਾ, ਕੋਈ ਵੀ ਨਹੀਂ ਦੱਸੂਗਾ। It was always under the rug kind of a thing, ਕਿ ਮੇਰੀ ਫੈਮਿਲੀ ਸਭ ਤੋਂ ਘੈਂਟ ਸੀ ਕਿ ਤੁਸੀਂ ਫੁੱਦੂ ਹੋ। So yeah, thanks a lot for talking, ਕਿਉਂਕਿ ਇਹ ਸਾਡੇ ਲਈ ਨਹੀਂ ਆ, for the people who actually need it. It was for you. And thank you so much for coming. Oh, thank you guys. And yeah, at the thanks end, for the ketchup. The ketchup chips are so good, guys. I'm American. American ne ਇਹਨਾਂ ਨੂੰ ਮਿਲਦੇ ਨਹੀਂ ਸਾਨੂੰ ਬਹੁਤ ਸਵਾਦ ਹੈ। ਮੈਂ ਤਾਂ ਚੱਕ ਤੇ ਦੇਖੋ, especially with the Canada Dry. Oh yeah, authentic Canada, right? I love it. Where is poutine? Oh my, ਉਹੀ ਰਹਿ ਗਿਆ ਸੀ, right? Poutine. So yeah, at the end again it was Joty Kay, ਕਹਾਣੀ was ਘੈਂਟ ਸੀ। ਤੇ again ਤੁਸੀਂ ਕਿਸੇ ਵੀ live, it was for Joty too, and it was for ਦਿਲਜੋਤ, and it was for everybody. ਜਿੰਨੀ ਦੇਰ ਤੱਕ ਕੁੱਤਾ ਦੰਦੀ ਨਹੀਂ ਵੜਦਾ, it's okay, ignore, and yeah, ਜੇ ਵੜਦਾ ਆ ਮੇਰੇ ਵਾਂਗੂ ਲੜੋ। no, I'm just kidding. ਵੜਦਾ ਤਾਂ ਹੈ ਹੀ ਨਹੀਂ, ਵੜਦੇ ਨਹੀਂ, ਭੌਂਕਦੇ ਜਾ ਰਹੇ ਆ। ਭੌਂਕਣ ਵਾਲੇ ਵੱਢਣ ਵਾਲਾ ਤਾਂ ਕੋਈ ਹੈ ਹੀ ਨਹੀਂ। ਸਹੀ ਗੱਲ ਆ। So yeah, keep enjoying, keep watching us and learn whatever best learn. exactly, ਕਿਤੋਂ ਵੀ ਚੰਗੀ ਚੀਜ਼ ਜੇ ਕੁਛ ਮਾੜੀ ਚੀਜ਼ ਹੋਈ ਆ, just ignore it. That's it. You can take good things a lot from it. Thank you so much, Joty. Thank you. Thanks a lot for coming in. See ya.